कोई एक अखबार दिखा दो जे उन्होंने कि उन्होंने तक नहीं पहुंचिया ये गल्लां जे साढ़े तक पहुंचिया उन्होंने तक नहीं पहुंचिया होणगियां जे उन्होंने करना ही कुछ नहीं तो फिर सानू की लोड़ है इहो जिहे जथेदारां दी ते इहो जिही श्रोमणी कमेटी दी फिर सानू की लोड़ है। सो इस करके वीरो अज आपां इकट्ठे होए आ बेशक उहदी माफ़ी वाली वीडियो भी मेरा ख्याल आ गई है पता लगा इत्थे आ के बेशक आ गई है पर फिर भी सानू सख्त स्टैंड रखना चाहीदा कल नूं कुछ होर बोल के फिर माफ़ी मंग जाएगा जे असी सख्त स्टैंड नहीं अपनाउंदे तो इंज ही असी इकट्ठ करके घर चले जावे साढ़े पल कुछ नहीं पैना बहुत इकट्ठ असी यहोजा किए ने पहला भी जो गुरु ग्रंथ साहब की बेदबी हुई उदों धरने आप किन्ने लाए साढ़े शहर के इत्थे डी एस पी सी सरदार बलकार सिंह उन्होंने सुनेहा आया धरना चुक दौ मैं क्या भी असी नहीं चुकते क्योंकि धरना मेरा नहीं ये हरेक पंथ दर्दी का धरना है। तो कुछ दिन बाद सानू उन्हों का सुनेहा मिलिया तुहाडा मोर्चा हाईजैक हो गया असी तुसी की करांगे जिन्हां नूं असी आगू मन के बैठे हाँ वह हाईजैक हो जाते हैं असी तो उन्होंने मगर लगना जे साडे आगू इमानदारी दे नाल गुरु साहब के सिद्धांत उत्ते पहरा देण वाले ने बाबा जरनैल सिंह वाली सोच रखण वाले ने मेरा ख्याल है भी सानू कोई नहीं हरा सकता तो कोई नहीं हिला सकता। सो मेरी यही बेनती है हाथ बन के जे अज आप इतने इकट्ठे हुए हाँ असी कोई फैसला करके जाइए ये ना भी इतने दो चार स्पीचा दे के मेरे वर्गे असी मुड़ के घर आपो अपने घर बैठे होइए तो मुड़ यहोजा कोई होर आए फिर इतिहास के बाबत गुरबाणी के बाबत अप शब्द बोल के चले जाए तो फिर असी इकट्ठे हो जाइए वो पानी विचों मधाणी पाया कुछ नहीं निकलेगा पोखर वीर नीर वरोलीए माखण नहीं दिसे। सो कुछ नहीं निकलेगा निकलेगा तो जे असी किसी फैसले फैसला को लड़ाई वाल तुरीए इंज असी इकट्ठे होकर कोई प्राप्ति नहीं कर सकांगे। हाथ बन के बेनती जिन्हां भी जथेबंदियां आईयां ने सब नूं इत्थे आउण ते जीआं आखदे आ जो ये उपराला ये जो कदम उठाया शलाघा योग है असी सारे तुहाडे नाल आ शहर वासी इलाका निवासी तुहाडे नाल आ असी अगे हो आप करना जां उहदे ते कानूनी बनदी कारवाई करवाउणी आ ते संगत ने हंगारा भरिया आप फिर एक यह भी बेनती है कि आप इतों चल करके प्रशासन के दरवाजे पर जाना जा इतें बहना मेरा अपना निजी विचार है कि सानू प्रशासन के दरवाजे पर नहीं जाना चाहिए प्रशासन चल करके साढ़े को आए जे तो मेरी बेनती नाल तुसीं सहमत हाँ तो आप इतने बैठे रहना है ये मेरा फैसला नहीं ये हुक्म नहीं जे करिए गुरबाणी पढ़िए जिन्ना चिर तक कानूनी बनती कार्रवाई की कागजी नकल जिन्ना चिर एफ आई आर कट करके सानू नहीं देंदे गुरमुखो उन्ना चिर इतों जाना नहीं किसी ने जे तो अपना यह फैसला है कि आप बनती कानूनी कार्रवाई करवानी है तो जिन्ना चिर तक प्रशासन कानूनी कार्रवाई कमेटी आप बाबा दीप सिंह महापुरखों का जिहड़ा इतिहासक श्री गुरु रामदास सरोवर के कंढे परिक्रमा दे विच अस्थानिया आप भी उन्होंने ढाण नहीं देना क्योंकि इन्हों का ढवाण का शुरू काल तो आदि काल तो रवैया रहा आप श्रोमणी कमेटी के अहदेदारा की बोलण की हमायत की गल करते हैं गुरमुखो इन्होंने तो 84 का अटैक कराया 36 गुरुद्वारे ढवाए श्री अकाल तख्त साहब ढवाया हरिमंदर साहब के अंदर गोलियां वजिया अनेक नौजवान बच्चे माई भाई शहीद होए ये गुरमुख बदौलत की दी है श्रोमणी गुरुद्वारा प्रबंधक कमेटी की। इस करके मैं अपना फर्ज समझदा होया आने वाले समय के जी आप मुश्किल आनी आ आप सावधान रहना कि श्रोमणी गुरुद्वारा प्रबंधक कमेटी को बाबा दीप सिंह हुणां दा जिहड़ा शहीदी स्थान परिक्रमा के अंदर आ वह भी आप ढाण नहीं देना जेकर तुसी मेरे फैसले नाल सहमत हो भी आप इत्थे बहना जां प्रशासन दे ते उल्ट नहीं होना आओ आप हुण विचार ना करिए आप अरदास बेनती करके अपना जिहड़ा फैसला लैणा जां मोर्चा जां जिहड़ी कारवाई आप करवानी आप उहदे वल वधीए। मैं अपने वालों समुचे रूप दे विच समुचियां संगतां दा तहे दिल तों धन्नवाद आओ फतेह बुला करके सारा सारे आप अरदास शामिल होईए सारयां दा धन्नवाद गज के आखो जी वाहिगुरु जी का खालसा वाहिगुरु जी।
ਸ੍ਰੀ ਤੇਗ ਬਹਾਦਰ ਸਿਮਰਿਆ ਕਰਨਾ ਦਿਆਵਾ ਤਾਈ ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਈ ਸਹਾਇ। ਦਸਾਂ ਹੀ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਉਪਦੇਸ਼ ਦਾ ਧਿਆਨ ਧਰਕੇ ਬੋਲੋ ਜੀ ਸ੍ਰੀ ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਖ ਚਲਾਈ ਤੇਗ ਵਾਹੀ ਦੇਖ ਕੰਡਿਤ ਕੀਤਾ ਤਿੰਨਾਂ ਪਿਆਰਿਆਂ ਸਚਿਆਰਾਂ ਦੀ ਪਵਿੱਤਰ ਕਮਾਈ ਦਾ ਝੰਡ ਧਰਕੇ ਬੋਲੋ ਜੀ ਸ੍ਰੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮਹਿਤ ਸੀ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲਹਾਈਆਂ ਚਰਖੜੀਆਂ ਤੇ ਚੜੀ ਤਾਨਾਰਿਆਂ ਨਾਲ ਚਰਵਾਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਸਿਦਕੂ ਕੇਸਾਂ ਸੁਵਾਸਾਂ ਸੰਗ ਨਿਭਾਇਆ ਤਿੰਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰਕੇ ਬੋਲੋ ਜੀ ਸ੍ਰੀ ਪੰਜਾਂ ਤਖਤ ਵਾਹਿਗੁਰੂ ਨਾਮ ਜਹਾਜ ਹੈ ਜੋ ਸਰਦਾ ਕਰ ਸੇ ਮੰਦੇ ਬੋਲੇ ਸੋ ਨਿਹਾਲ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਕੇ ਕਾਰਵਾਈ ਕਰੇ ਉਹਦੇ ਤੇ ਟਕਰਾਅ ਦਾ ਮਾਹੌਲ ਕਿਉਂ ਬਣਾ ਰਿਹਾ ਵਾ ਪ੍ਰਸ਼ਾਸਨ? ਸੋ ਪ੍ਰਸ਼ਾਸਨ ਨੂੰ ਤਾਂ ਹੁਣ ਚੱਕਦੇ ਸੀ ਵੀ ਐਫ ਆਈ ਆਰ ਕੱਟ ਕੇ ਸਾਡੇ ਹੱਥ ਫੜਾਉਂਦੇ, ਕਿਉਂਕਿ ਜੇ ਕਿਤੇ ਅਜਿਹਾ ਕੰਮ ਕਿਸੇ ਸਿੱਖ ਨੌਜਵਾਨ ਨੇ ਕੀਤਾ ਹੁੰਦਾ ਨਾ ਹੁਣ ਤੱਕ ਸਮੇਤ ਟੱਬਰ ਚੱਕਿਆ ਹੋਣਾ ਸੀ ਸਾਰਾ। ਪਰ ਇੱਥੇ ਗੱਲ ਉਹਨਾਂ ਲੋਕਾਂ ਦੀ ਆ ਜਿਹੜੇ ਹੱਥ ਚੁੱਕੇ ਨੇ ਸਰਕਾਰੀ ਜਿਹੜੇ ਪਲਾਂਟਰ ਬੰਦੇ ਨੇ, ਆਪਾਂ ਜਾਣਦੇ ਆਪਰੇਸ਼ਨ ਡੋਮੀਨੋਸ ਦੇ ਤਹਿਤ ਇਹ ਲੋਕ ਪਲਾਂਟ ਕਰਦੇ ਗਿਆ ਸੀ ਤੇ ਅੱਜ ਉਹ ਲੋਕ ਉੱਠ ਕੇ ਸਾਡੇ ਸੁੱਖੀ ਆਪੂ ਸਿੱਖ ਜਥੇਬੰਦੀਆਂ ਵੱਲੋਂ ਇੱਕ ਫੈਸਲਾ ਲਿਆ ਗਿਆ ਵਾ ਕਿ ਪਰਚਾ ਦਰਜ ਹੋਊਗਾ ਗੁਰਦਾਸ ਮਾਨ 'ਤੇ ਅਤੇ ਫਿਰ ਹੀ ਅਸੀਂ ਵਾਪਸ ਮੁੜਾਂਗੇ, ਕਿਉਂਕਿ ਗੁਰਦੁਆਰਾ ਸਾਹਿਬ 'ਚ ਇੱਕ ਅਹਿਮ ਮੀਟਿੰਗ ਹੁੰਦੀ ਆ ਨਕੋਦਰ ਦੇ ਵਿੱਚ। ਆ ਸੰਗਤਾਂ ਨਾਲ ਜੁੜੀਆਂ ਹੈਗੀਆਂ ਵਾ ਤਸਵੀਰਾਂ ਤੁਸੀਂ ਜਿਹੜੀਆਂ ਵੇਖ ਰਹੇ ਹੋ ਅਕਾਲ ਚੈਨਲ 'ਤੇ। ਫੈਸਲਾ ਕੀਤਾ ਗਿਆ ਕਿ ਜੇ ਪ੍ਰਸ਼ਾਸਨ ਪਰਚਾ ਦਰਜ ਕਰੂਗਾ ਗੁਰਦਾਸ ਮਾਨ 'ਤੇ ਤਾਂ ਫਿਰ ਹੀ ਵਾਪਸ ਮੁੜਾਂਗੇ ਅਸੀਂ। ਵੇਖਦੇ ਹਾਂ ਗੁਰਦਾਸ ਮਾਨ 'ਤੇ ਪਰਚਾ ਦਰਜ ਹੁੰਦਾ, ਕਿਉਂਕਿ ਕੁਛ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਹਦੇ ਵਿੱਚ ਗੁਰਦਾਸ ਮਾਨ ਜਿਹੜੇ ਕਿ ਡੇਰੇ ਨੂੰ ਮੰਨਦਾ ਵਾ, ਉਹ ਹੋਸ ਪੈਰੋਕਾਰ ਮੰਨਦਾ, ਉਹਨੂੰ ਕਹਿੰਦਾ ਕਿ ਇਹ ਗੁਰੂ ਸਾਹਿਬ ਦੀ ਅੰਸ਼ ਵਸਤ ਦੇ ਵਿੱਚੋਂ, ਗੁਰੂ ਅਮਰਦਾਸ ਜੀ ਅੰਸ਼ ਵਸਤ ਦੇ ਵਿੱਚੋਂ ਆ। ਉਹ ਤੋਂ ਬਾਅਦ ਦੇ ਵਿੱਚ ਸਿੱਖ ਸੰਗਤ ਦੇ ਵਿੱਚ ਰੋਸ ਪਣਪਦਾ ਕਿ ਇੱਕ ਡੇਰੇਦਾਰ ਚਿਲਮਾ ਪੀਣ ਵਾਲਾ ਜਿਹੜਾ ਉਹ ਗੁਰੂ ਸਾਹਿਬ ਦੀ ਅੰਸ਼ ਵਸ ਕਿਵੇਂ ਹੋ ਸਕਦਾ, ਰੋਜ਼ ਜਾਗਦਾ ਵਾ। ਉਹ ਤੋਂ ਬਾਅਦ ਦੇ ਵਿੱਚ ਸਿੱਖ ਜਥੇਬੰਦੀਆਂ ਦਾ ਇੱਕ ਵੱਡਾ ਇਕੱਠ ਜਿਹੜਾ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਵੱਡਾ ਇਕੱਠ ਆ, ਉਹ ਹੁਣ ਪ੍ਰਸ਼ਾਸਨ 'ਤੇ ਦਬਾਅ ਬਣਾਉਣ ਵਾਸਤੇ ਕਿ ਪਰਚਾ ਦਰਜ ਹੋਣਾ ਚਾਹੀਦਾ ਵਾ ਪ੍ਰਸ਼ਾਸਨ 'ਤੇ ਦਬਾਅ ਬਣਾਉਣ ਖਾਤਰ ਪੁਲਿਸ ਥਾਣੇ ਵਾਲੇ ਪਾਸੇ ਜਾ ਰਿਹਾ। ਭਾਈ ਅਮਰੀਕ ਸਿੰਘ ਜੀ ਨਾਲ ਸਾਡੇ ਨਾਲ ਹੈਗੇ ਆ, ਮੈਨੂੰ ਫਤਿਹ ਸਾਂਝ ਪਾਉਂਦੇ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ। ਕੀ ਫੈਸਲਾ ਹੋਇਆ ਹੁਣ ਸਮੁੱਚੀ ਸੰਗਤ ਦਾ? ਇਹ ਫੈਸਲਾ ਆਇਆ ਵੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਉਣੀ ਆ, ਉਹਨੂੰ ਮਾਫ਼ ਨਹੀਂ ਕਰਨਾ, ਕਿਉਂਕਿ ਇਹ ਕਿੱਥੋਂ ਦਾ ਅਸੂਲ ਆ ਵੀ ਅੰਦਰ ਵੜ ਕੇ ਗਲਤੀ ਕਰੋ, ਅੰਦਰ ਵੜ ਕੇ ਮਾਫ਼ੀ ਮੰਗੋ। ਨਹੀਂ, ਇਸ ਤਰ੍ਹਾਂ ਕਦੇ ਵੀ ਨਹੀਂ ਹੋਣਾ। ਉਹਦੇ 'ਤੇ ਸੰਗਤਾਂ ਦਾ ਫੈਸਲਾ ਵੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਉਣੀ ਆ, ਮਾਫ਼ ਅਸੀਂ ਨਹੀਂ ਕਰਨਾ, ਕਿਉਂਕਿ ਸਿੱਖ ਨਹੀਂ ਗਾ ਉਹ, ਨਾ ਹਿੰਦੂ ਆ, ਨਾ ਮੁਸਲਮਾਨ ਆ, ਨਾ ਸਿੱਖ, ਨਾ ਇਸਾਈ, ਉਹਦਾ ਕੋਈ ਵੀ ਧਰਮ ਨਹੀਂ ਗਾ। ਇਸ ਕਰਕੇ ਜਿਹੜੇ ਬੰਦੇ ਦਾ ਕੋਈ ਵੀ ਧਰਮ ਨਹੀਂ ਉਹਨੂੰ ਅਸੀਂ ਮਾਫ਼ੀ ਕਿਵੇਂ ਦੇ ਸਕਦੇ? ਨਾਲੇ ਉਹ ਸਿੱਖ ਸੰਗਤ ਕੋਲ ਆਇਆ ਹੀ ਨਹੀਂ, ਕਿਸੇ ਜਥੇਬੰਦੀ ਦੇ ਸਾਹਮਣੇ ਕੋਈ ਪੇਸ਼ ਹੀ ਨਹੀਂ ਹੋਇਆ, ਉਹਨੇ ਕੋਈ ਆਪਣੀ ਗਲਤੀ ਦਾ ਅਹਿਸਾਸ ਨਹੀਂ ਕੀਤਾ। ਇਹ ਮਾਫ਼ੀ ਮਾੜੀ ਗੱਲ ਜਿਹੜੀ ਆ ਇਹ ਬਾਅਦ ਵਿੱਚ ਵੇਖੀ। ਉਹਨੇ ਵੀਡੀਓ ਪਾਈ ਆ ਸ਼ਾਇਦ ਸਵੇਰੇ, ਉਹਨੇ ਕਿਹਾ ਕਿ ਮੈਂ ਅੰਸ ਬੰਸ ਨਹੀਂ ਸੀ ਕਿਹਾ, ਇਹ ਕੁੱਲ ਦੇ ਹਿਸਾਬ ਨਾਲ ਕਹਿੰਦਾ ਕਿਹਾ, ਕੀ ਲੱਗਦਾ ਉਹ ਅਧੂਰੀ ਜੀ ਗੱਲਬਾਤ ਨਹੀਂ ਲੱਗਦੀ? ਇਹ ਤਾਂ ਹੁਣ ਸਭ ਕੁਛ ਕਹੂਗਾ ਜੋ ਕਿਹਾ,
ਸੰਗਤਾਂ ਸਾਰੀਆਂ ਨੂੰ ਪਤਾ ਉਹਦੀ ਵੀਡੀਓ ਬਣੀ ਆ, ਜੋ ਬੋਲਿਆ ਉਹਨੇ ਬਹੁਤ ਗਲਤ ਬੋਲਿਆ, ਇਤਰਾਜ਼ਯੋਗ ਬੋਲਿਆ, ਇਸ ਤਾਂ ਹੀ ਤਾਂ ਸੰਗਤਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ। ਅੱਜ ਮੁੱਕਰਦਾ ਅਤੇ ਉਦੋਂ ਇਹਨੂੰ ਪਤਾ ਨਹੀਂ ਵੀ ਜਿਹੜੀਆਂ ਗੱਲਾਂ ਜਿਹੜੀ ਮੈਂ ਤੁਲਨਾ ਕਿਹਨਾਂ ਦੇ ਕਰਨ ਲੱਗਾ ਉਹ ਇਹ ਤੁਲਨਾ ਦੇ ਬਰਾਬਰ ਹੈਗੇ ਆ। ਉਹਨਾਂ ਦੇ ਵਰਗਾ ਤਾਂ ਕੋਈ ਵੀ ਦੁਨੀਆ 'ਤੇ ਨਾ ਪਹਿਲਾਂ ਹੋਇਆ, ਨਾ ਹੁਣ ਅਤੇ ਨਾ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ। ਭੱਟ ਸਾਹਿਬਾਨਾਂ ਨੇ ਫਰਮਾਨ ਕੀਤਾ ਨਾ, ਪੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਿਆ। ਉਹਨਾਂ ਵਰਗਾ ਕੋਈ ਵੀ ਨਹੀਂ ਬਣ ਸਕਦਾ, ਉਹਨਾਂ ਦੇ ਨਾਲ ਤੁਲਨਾ ਦੇਣੀ ਜਿਹੜੀ ਆ ਇਹ ਬਹੁਤ ਹਾਸੋਹੀਣੀ ਗੱਲ ਆ। ਧਾਰਾ ਕਿਹੜੀ ਲੱਗਣੀ ਚਾਹੀਦੀ ਆ, ਕੀ ਲੱਗਦਾ ਤੁਹਾਨੂੰ? ਪ੍ਰਸ਼ਾਸਨ ਕੋਲ ਆਈ ਹੈ ਸੰਗਤ, ਇਹ ਤਾਂ ਹੁਣ ਪ੍ਰਸ਼ਾਸਨ ਦਾ ਕੰਮ ਹੈ ਨਾ ਵੀ ਕਿਹੜੀ ਧਾਰਾ ਲਾਉਣੀ ਆ। ਜੇ ਉਹਦੇ ਨਾਲ ਧਾਰਾ ਦੇ ਨਾਲ ਸੰਗਤ ਸਹਿਮਤ ਹੋਊਗੀ ਤਾਂ ਹੀ ਇੱਥੋਂ ਜਾਣਗੇ, ਜਿੰਨਾ ਚਿਰ ਸੰਗਤਾਂ ਦੇ ਮਨਾਂ ਦੀ ਤਸੱਲੀ ਨਾ ਹੋਈ ਉਹਨਾਂ ਚਿਰ ਇੱਥੋਂ ਜਾਣਗੇ ਨਹੀਂ। ਫਿਰ ਉਹਨਾਂ ਚਿਰ ਇੱਥੇ ਥਾਣੇ ਦੇ ਮੂਹਰੇ ਪਹੁੰਚ ਚੁੱਕੇ ਆ? ਹਾਂਜੀ, ਥਾਣੇ ਦੇ ਦਰਵਾਜ਼ੇ ਅੱਗੇ ਆ। ਜਿਸ ਤਰ੍ਹਾਂ ਸੰਗਤਾਂ ਦਾ ਫੈਸਲਾ ਹੋਊਗਾ ਆਪਾਂ ਸੰਗਤਾਂ ਦੇ ਨਾਲ ਸਹਿਮਤ ਹਾਂ ਜੀ। ਧੰਨਵਾਦ ਜੀ ਭਾਈ ਸਾਹਿਬ, ਸਾਡੇ ਨਾਲ ਹੈਗਾ ਭਾਈ ਸਾਹਿਬ, ਕੀ ਲੱਗਦਾ? ਸਿੰਘ ਸਾਹਿਬ ਨੇ ਕਹਿ ਦਿੱਤਾ ਕਿ ਜਿੰਨਾ ਚਿਰ ਸਿੱਖ ਸੰਗਤ ਫੈਸਲਾ ਕਰਨਗੀਆਂ, ਜੇ ਕਹਿਣਗੇ ਪਰਚਾ ਤਾਂ ਜੁੜਨਾ ਚਾਹੀਦਾ, ਉਹਨਾਂ ਚਿਰ ਅਸੀਂ ਵਾਪਸ ਨਹੀਂ ਜਾਵਾਂਗੇ। ਹਾਂਜੀ ਹਾਂਜੀ, ਸਿੰਘ ਸਾਹਿਬ ਨੇ ਜਿਹੜਾ ਵਚਨ ਕਰਤਾ ਉਹਦੇ ਉੱਤੇ ਅਸੀਂ ਪੂਰੇ ਫੁੱਲ ਚੜ੍ਹਦੇ ਹਾਂ। ਅਸੀਂ ਇਹਦੀ ਮਾਫ਼ੀ ਨੂੰ ਕਿਵੇਂ ਵੇਖਦੇ ਹਾਂ ਅਸੀਂ ਗੁਰਦਾਸ ਮਾਨ ਦੇ? ਮਾਫ਼ੀ ਥੋੜ੍ਹੀ ਇਹੋ ਜਿਹੇ ਕੁੱਤੇ ਬੰਦੇ ਨੂੰ ਮਾਫ਼ੀ ਕੀ ਦੇਣੀ? ਗੰਦਾ ਬੰਦਾ ਜਿਹੜਾ ਗੁਰੂ ਸਾਹਿਬ ਵਾਲੇ ਸ਼ਬਦਾਵਲੀ ਗਲਤ ਬੋਲਦਾ ਹੈ। ਇਹ ਸਰਸੇ ਵਾਲੇ ਦਾ ਚੇਲਾ, ਇਹਦੀ ਮਾਂ ਚੇਲੀ ਉਹਦੀ, ਸਰਸੇ ਵਾਲੇ ਰਾਮ ਰਹੀਮ ਦੀ ਲੋਕਟ ਪਾਇਆ ਉਹਨਾਂ ਗਲ ਦੇ ਵਿੱਚ। ਇਹ ਦੁਸ਼ਟ ਬੰਦੇ ਦਾ ਚੇਲਾ, ਗੁਰੂ ਨਾਲ ਇਹਦਾ ਕੀ ਵਾਸਤਾ? ਪਹਿਲਾਂ ਵੀ ਇੱਕ ਵਿਵਾਦਤ ਬਿਆਨ ਸੀ ਇਹਦਾ, ਜੇ ਆਪਾਂ ਪਿੱਛੇ ਜੇ ਗੱਲ ਕਰਦੇ ਹਾਂ ਪੰਜਾਬੀ ਮਾਂ ਬੋਲੀ 'ਤੇ ਵੀ, ਉਹ ਤੋਂ ਪਹਿਲਾਂ ਇਹਨੇ ਇੱਕ ਵਾਰੀ ਹਿੰਦੂ ਭਾਈਚਾਰੇ ਦੇ ਵਿਰੋਧ ਦੇ ਵਿੱਚ ਇੱਕ ਬਿਆਨ ਤਾਂ, ਜਿਹਦਾ ਮਾਫ਼ੀ ਮੰਗੀ ਸੀ ਉਦੋਂ। ਇਹਨੇ ਸ਼ਬਦਾਵਲੀ ਬਹੁਤ ਗਲਤ ਵਰਤੀ ਸੀ, ਪਰ ਉਹਦੀ ਵੀ ਇਹਨੇ ਮਾਫ਼ੀ ਨਹੀਂ ਮੰਗੀ, ਕਿਉਂਕਿ ਇਹ ਸੋਚਦਾ ਮੈਂ ਮਤਲਬ ਕੌਮ ਦਾ ਕੋਈ ਰਖਵਾਲਾ ਨਹੀਂ ਨਾ ਹੈਗਾ ਇਸ ਕਰਕੇ। ਰਖਵਾਲਾ ਕਿਉਂ ਨਹੀਂ ਕੌਮ ਦਾ? ਇਹਨੂੰ ਜਾਪਦਾ ਨਾ, ਇਹਨੂੰ ਇਹ ਨਹੀਂ ਨਾ ਪਤਾ ਕੌਮ ਦੇ ਵਿਚਾਰ ਹੈਗੇ ਜਗ ਦੀ ਜ਼ਮੀਰ ਵਾਲੇ, ਇਹ ਗੱਲ ਨਹੀਂ ਨਾ ਹੈਗੀ। ਧੰਨਵਾਦ ਜੀ। ਡਿਮਾਂਡ ਹੈ ਬਿਲਕੁਲ, ਅਸੀਂ ਵੀ ਇਸ ਗੱਲ ਨੂੰ ਸਾਰੇ ਓਪਨ, ਹਰ ਬੰਦਾ ਮੰਨਦਾ ਆ ਕੋਈ ਵੀ ਗੱਲ ਹੁੰਦੀ ਹੈ ਨਾ, ਜਿਹੜੀ ਤੁਸੀਂ ਜਿਹੜੀ ਗੱਲ ਚਲੋ ਲੈ ਕੇ ਆਏ ਹੋ ਉਹਦੇ ਵਿੱਚ ਕੋਈ ਗਲਤ ਨਹੀਂ ਹੈਗੀ ਗੱਲ, ਚਲੋ ਗਲਤੀ ਹੋਈ ਆ ਬੰਦੇ ਕੋਲੋਂ ਹੈ ਨਾ, ਅਤੇ ਉਹ ਚਲੋ ਇਸ ਚੀਜ਼ ਨੂੰ ਮੰਨਵੀਂ ਹਾਂਜੀ ਹਾਂ ਹਾਂ ਚਲੋ ਮੰਨ ਲੈਂਦੇ ਆਪਾਂ ਗੱਲ ਤੁਹਾਡੀ ਸਿੰਘ ਸਾਹਿਬ। ਹਾਂਜੀ ਜੀ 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 ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਦਿੱਤਾ ਗਿਆ। ਜੇਕਰ ਜਦੋਂ ਚੰਦ ਗਿਣਤੀ ਵਿੱਚ ਸਿੰਘਾਂ ਨੇ ਆ ਕਰਕੇ ਕਾਨੂੰਨੀ ਬਣਦੀ ਕਾਰਵਾਈ ਦੀ ਮੰਗ ਕੀਤੀ ਉਦੋਂ ਪ੍ਰਸ਼ਾਸਨ ਮੰਨ ਲੈਂਦਾ ਅਤੇ ਸਾਨੂੰ ਇੰਨੀ ਜਦੋਂ ਜਦ ਨਾ ਕਰਨੀ ਪੈਂਦੀ। ਇਹ ਗਲਤੀ ਅਣਗਹਿਲੀ ਪ੍ਰਸ਼ਾਸਨ ਦੀ ਆ, ਨਾ ਕਿ ਸਿੱਖ ਸੰਗਤਾਂ ਦੀ ਆ, ਸਾਰੇ ਆਪੋ ਆਪਣੇ ਕਾਰੋਬਾਰਾਂ ਵਾਲੇ ਆ, ਕਾਰੋਬਾਰ ਛੱਡ ਕਰਕੇ ਅੱਜ ਇੱਥੇ ਆਏ ਆ। ਜੇਕਰ ਪ੍ਰਸ਼ਾਸਨ ਉਦੋਂ ਬਣਦੀ ਕਾਰਵਾਈ ਕਰ ਦਿੰਦਾ ਅਤੇ ਸੰਗਤਾਂ ਨੂੰ ਇੰਨੀ ਗਿਣਤੀ ਵਿੱਚ ਭਾਰੀ ਗਿਣਤੀ ਵਿੱਚ ਇਕੱਤਰ ਹੋਣ ਦੀ ਕੋਈ ਲੋੜ ਨਹੀਂ ਸੀ। ਸਿੰਘ ਸਾਹਿਬ ਤੁਹਾਡੀ ਗੱਲ ਕੋਈ ਸ਼ੱਕ ਨਹੀਂ ਇਹਦੇ ਵਿੱਚ ਜੀ, ਅਸੀਂ ਵੀ ਇਸ ਗੱਲ ਨੂੰ ਤੁਹਾਡੀਆਂ ਜਿਹੜੀਆਂ ਭਾਵਨਾਵਾਂ ਜਿਹੜੀ ਦੇਖੋ ਮੈਂ ਤੁਹਾਨੂੰ ਦੱਸਦਾ ਜੀ, ਦੇਖੋ ਆਪਾਂ ਸਾਰੀ ਜਿਹੜੀ ਗੱਲ ਆ, ਕਿਉਂਕਿ ਸਾਰੇ ਵੀਡੀਓ ਅਸੀਂ ਵੀ ਕੱਲ੍ਹ ਹੀ ਦੇਖ ਲਈ ਸੀਗੀ, ਅਤੇ ਚਲੋ ਸਵੇਰ ਦਾ ਮਾਫ਼ੀ ਮੰਗਣ ਕਰਕੇ ਥੋੜ੍ਹਾ ਜਿਹਾ ਸਾਨੂੰ ਵੀ ਇਹ ਗੱਲ ਹੋ ਗਈ ਸੀ ਵੀ ਚਲੋ ਜੇ ਬੰਦਾ ਸਿੰਘ ਸਾਹਿਬ ਮੈਂ ਤੁਹਾਡੀ ਗੱਲ ਨਾ ਬਿਲਕੁਲ, ਦੇਖੋ ਆਪਾਂ ਜੇ ਸਿੱਖ ਧਰਮ ਦੀ ਗੱਲ ਕਰਦੇ ਨਾ, ਗੁਰੂ ਗ੍ਰੰਥ ਸਾਹਿਬ ਦੀ ਨਿਮਰਤਾ ਤੋਂ ਸ਼ੁਰੂ ਹੁੰਦੀ ਆ, ਅਤੇ ਜਦੋਂ ਇੱਕ ਬੰਦਾ ਚਲੋ ਮਾਫ਼ੀ ਮੰਗਦਾ, ਚਲੋ ਮੈਂ ਇਹ ਗੱਲ ਨੂੰ, ਇਹ ਤੁਹਾਡੀ ਹੋ ਸਕਦਾ ਰਾਏ ਮੇਰੇ ਨਾਲ ਅਲੱਗ ਵੀ ਹੋ ਸਕਦੀ ਹੈ, ਮੈਂ ਜਸਟ ਜੋ ਮੈਂ ਫੀਲ ਕਰਦਾ ਇਹ ਗੱਲ ਨੂੰ, ਮੈਂ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਆਸਥਾ ਰੱਖਦਾ। ਜੇ ਚਲੋ ਇੱਕ ਬੰਦਾ ਗਲਤੀ ਕਰਕੇ ਜੇ ਮਾਫ਼ੀ ਮੰਗਦਾ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਦਿਲ ਵੱਡਾ ਰੱਖ ਕੇ ਆਪਾਂ ਨੂੰ ਉਹ ਬੰਦੇ ਨੂੰ ਦੇਖੋ ਆਪਣੇ ਨਾਲ ਖਿੱਚ ਸਕਦੇ ਆਪਾਂ ਉਸ ਬੰਦੇ ਨੂੰ। ਨਹੀਂ ਨਹੀਂ ਮੈਂ ਬਿਲਕੁਲ ਐਗਰੀ ਹਾਂ, ਮੈਂ ਵੀ ਸੰਗਤ ਨੂੰ ਵੀ ਤੁਹਾਡੇ ਨਾਲ ਹੀ ਹਾਂ ਜੀ। ਇਹ ਪਹਿਲੀ ਗਲਤੀ ਨਹੀਂ, ਗਲਤੀ ਤੇ ਗਲਤੀ ਆ, ਗਲਤੀ ਪਹਿਲਾਂ ਰੋਕ ਲੱਗਣੀ ਚਾਹੀਦੀ ਹੈ ਬਸ। ਦੇਖੋ ਜੀ ਇੱਕ ਮਿੰਟ, ਜੇ ਤਾਂ ਤੁਸੀਂ ਬਣਦੀ ਕਾਨੂੰਨੀ ਕਾਰਵਾਈ ਕਰੋਗੇ ਠੀਕ ਆ, ਨਹੀਂ ਤਾਂ ਫਿਰ ਮੁਰਦਾਬਾਦ ਜਿੰਦਾਬਾਦ ਹੋਊਗੀ, ਫਿਰ ਉਹਦੇ ਵਿੱਚ ਨਿਕਲੂਗਾ ਕੀ ਆ? ਪਲੀਜ਼ ਵੀ ਸਰਦਾਰ ਸਾਹਿਬ, ਨਹੀਂ ਨਹੀਂ ਮੈਂ ਕਹਿੰਦਾ ਤੁਹਾਡੇ ਨਾਲ ਇੱਦਾਂ ਬੇਨਤੀ ਨਹੀਂ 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 ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਨਾ, ਮੈਂ ਤੁਹਾਡੀ ਗੱਲ ਨਾਲ ਬਿਲਕੁਲ, ਦੇਖੋ ਤੁਸੀਂ ਸਾਨੂੰ ਤੁਸੀਂ ਸਾਨੂੰ ਇੱਦਾਂ ਨਾ, ਤੁਸੀਂ ਸਾਨੂੰ
ਦਿਓ ਜਿਹੜਾ ਲਿਖਤੀ ਦਿਓ ਸਾਨੂੰ ਹੈ ਨਾ ਅਤੇ ਕੋਈ ਨਹੀਂ ਅਸੀਂ ਆਪਣੇ ਅਫਸਰ ਨਾਲ ਗੱਲ ਕਰਕੇ ਜੋ ਵੀ ਹੈ ਦੇਖੋ ਇਹਦੇ ਵਿੱਚ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਤੁਸੀਂ ਜਿਹੜੀ ਇੱਕ ਮਿੰਟ ਅਸੀਂ ਵਾਹਿਗੁਰੂ ਤੁਹਾਡੇ ਨਾਲ ਬਹਿਸ ਨਹੀਂ ਕਰਨ ਵਾਸਤੇ ਆਏ ਸਾਡਾ ਟੂ ਦੀ ਪੈਂਟ ਫੈਸਲਾ ਵੀ ਬਣਦੀ ਕਾਨੂੰਨੀ ਕਾਰਵਾਈ ਉਹਦੀ ਨਕਲ ਸਾਨੂੰ ਦਿਓਗੇ ਤਾਂ ਜਾਣਾਂਗੇ ਨਹੀਂ ਤਾਂ ਹਜ਼ਰੀਆਂ ਵਿਸਾਲੀ ਤਾਂ ਮਹਿਣ ਲੱਗੇ ਹਾਂ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਪਹੁੰਚੇ ਆ ਸਾਹਮਣੇ ਤਸਵੀਰਾਂ ਵੇਖ ਸਕਦੇ ਹੋ ਸਰਦਾਰ ਗੁਰਿੰਦਰਜੀਤ ਸਿੰਘ ਇੱਥੇ ਜਿਹੜੇ ਕਿ ਗੱਲਬਾਤ ਵੀ ਕਰ ਰਹੇ ਆ ਇਸ ਟਾਈਮ ਦੇ ਉੱਤੇ ਤੇ ਹਰੇਕ ਦਾ ਹੱਕ ਆ ਹਨਾ ਕੋਈ ਕਿਸੇ ਨੂੰ ਸ਼ਿਕਾਇਤ ਆ ਬੰਦੇ ਨੇ ਕ੍ਰਾਈਮ ਕੀਤਾ ਜੀ ਕੀਤਾ ਕਿ ਨਹੀਂ ਕੀਤਾ ਉਹ ਬੰਦਾ ਮੁਜਰਮ ਹੈ ਕਿ ਨਹੀਂ ਹੈ ਇਹ ਗੱਲ ਦੱਸ ਦਿਓ ਵੀ ਉਹ ਬੰਦੇ ਨੇ ਧਾਰਮਿਕ ਭਾਵਨਾ ਨੂੰ ਹੱਟ ਕੀਤਾ ਜਾਂ ਨਹੀਂ ਕੀਤਾ ਬਣਦਾ ਕਿ ਨਹੀਂ ਬਣਦਾ ਕਾਨੂੰਨੀ ਕਾਰਵਾਈ ਅਸੀਂ ਮਾਫੀ ਤੋਂ ਮਤਲਬ ਨਹੀਂ ਸਾਨੂੰ ਕੋਈ ਜੀ ਮਾਫੀ ਨਾਲ ਗੱਲ ਕਰਨ ਤੋਂ ਸਾਨੂੰ ਮਾਫੀ ਨਾਲ ਕੋਈ ਮਤਲਬ ਨਹੀਂ ਹੈ ਜੀ ਉਹਨੇ ਮੰਗੀ ਨਹੀਂ ਮੰਗੀ ਅਸੀਂ ਉਹਨੇ ਆਪਦੇ ਘਰੇ ਬੈਠ ਕੇ ਮਾਫੀ ਮੰਗ ਲਈ 200,000 ਬੰਦੇ ਦੇ ਵਿੱਚ ਉਹ ਬੋਲ ਗਿਆ ਤੇ ਆਪਦੇ ਘਰੇ ਬੈਠ ਕੇ ਮਾਫੀ ਮੰਗ ਲਈ ਵਧੀਆ ਕੰਮ ਆ ਜੀ ਚਲੋ ਕੋਈ ਨਹੀਂ ਤੁਹਾਡੀ ਗੱਲ ਜਿਹੜੀ ਆਪਣੀ ਜਗ੍ਹਾ ਤੁਹਾਡਾ ਹੱਕ ਹੈ ਬਿਲਕੁਲ ਜੀ ਆਪਣੇ ਆਪ ਨਹੀਂ ਉੱਤੇ ਕਾਰਵਾਈ ਕਰ ਸਕਦਾ ਬਿਨਾਂ ਸ਼ਿਕਾਇਤ ਤੋਂ ਜੀ ਕੋਈ ਨਹੀਂ ਚੱਲ ਰਹੀ ਜੀ ਇਹ ਗੱਲਬਾਤ ਇਸੇ ਵਾਸਤੇ ਆਪਾਂ ਗੱਲ ਕਰ ਰਹੇ ਹਾਂ ਅਜੇ ਤਾਂ ਗੱਲ ਸ਼ਾਸਨਿਕ ਅਜੇ ਥੋੜ੍ਹਾ ਜਿਹਾ ਅਜੇ ਤਾਂ ਅਸੀਂ ਇਹਨਾਂ ਨਾਲ ਗੱਲਬਾਤ ਆਏ ਹਾਂ ਅਜੇ ਇਹਨਾਂ ਦੀ ਗੱਲ ਸੁਣਨ ਵਾਸਤੇ ਆਏ ਹਾਂ ਅਜੇ ਫਰਦਰ ਸੀਨੀਅਰ ਅਫਸਰ ਨਾਲ ਗੱਲ ਕਰਾਂਗੇ ਸਾਰੀ ਕਰਾਂਗੇ ਗੱਲ ਸੁਣਨ ਨੂੰ ਤਿਆਰ ਨਹੀਂ ਉਹ ਕਹਿ ਰਹੇ ਨੇ ਕਿ ਸਾਡੇ ਵਾਸਤੇ ਇਨਸਾਫ ਇਹੀ ਹੈ ਕਿ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ FIR ਦਰਜ ਕੀਤੀ ਜਾਵੇ ਦੇਖੋ ਜੀ ਸਾਰਾ ਜੋ ਵੀ ਹਾਲਾਤ ਹੈਗੇ ਨੇ ਸਾਰੇ ਉਹਨਾਂ ਦਾ ਵੈਰੀਫਾਈ ਕਰਕੇ ਜੋ ਅੱਗੇ ਬਣਦੀ ਕਾਰਵਾਈ ਉਹਦੇ ਬਾਅਦ ਨਾ ਮਿਲੀ ਅਸੀਂ ਉਹਨਾਂ ਚਿਰ ਜਾਣਾ ਨਹੀਂ ਇੱਥੇ ਬੈਠੇ ਹਾਂ ਹੁੰਦਾ ਹੈ ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਪਤਾ ਕਾਂਗਰਸੀ ਟਿਕਟ ਦਾ ਕਹਿੰਦੇ ਦਾਅਵੇਦਾਰ ਇਸ ਏਰੀਏ ਦੇ ਵਿੱਚ ਹੋ ਸਕਦਾ ਪ੍ਰੈਸ਼ਰ ਹੋਵੇ ਉਸ ਚੀਜ਼ ਦਾ ਸਾਨੂੰ ਇੱਥੇ ਲੋਕਲ ਬੰਦਿਆਂ ਤੋਂ ਪਤਾ ਲੱਗਿਆ ਨਿਮਾਣਾ ਜੀ ਸਾਡੇ ਨਾਲ ਜੁੜ ਚੁੱਕੇ ਨਿਮਾਣਾ ਜੀ ਕੀ ਲੱਗਦਾ ਤੁਹਾਨੂੰ ਭਾਵਨਾਵਾਂ ਭੜਕਾਉਣ ਦਾ ਪਰਚਾ ਦਰਜ ਹੋਣ ਦੀ ਗੱਲ ਹੋਣ ਦੀ ਹੈ ਮੈਨੂੰ ਲੱਗਦਾ ਥੋੜ੍ਹਾ ਜਿਹਾ ਆਪਾਂ ਨੂੰ ਬਾਹਰ ਨਿਕਲ ਜਾਣਾ ਚਾਹੀਦਾ ਹੁਣ ਸੰਗਤ ਦੇ ਨਾਲੋਂ ਅਤੇ ਆਪਾਂ ਗੱਲਬਾਤ ਕਰਦੇ ਹਾਂ ਪਰਮਜੀਤ ਜੀ ਥੋੜ੍ਹਾ ਇੱਧਰ ਨੂੰ ਆ ਜਾਓ ਕੀ ਲੱਗਦਾ ਇਹਦੇ ਵਿੱਚ ਪਰਚਾ ਦਰਜ ਹੋਣ ਦੀ ਪ੍ਰਸ਼ਾਸਨਿਕ ਅਧਿਕਾਰੀ ਕਹਿੰਦੇ ਕਿ ਜੀ ਗੱਲਬਾਤ ਚੱਲ ਰਹੀ ਆ ਪਰਚਾ ਦਰਜ ਕਰਾਂਗੇ ਅਸੀਂ ਥੋੜ੍ਹੀ ਦੇਰ ਟਾਈਮ ਲੱਗਦਾ ਹਾਂਜੀ ਇਹ ਸੀਨੀਅਰ ਅਫਸਰ ਆਏ ਨੇ ਹੁਣ ਅਸੀਂ ਆਸ ਕਰਦੇ ਹਾਂ ਕਿ ਇਹ ਸੰਗਤ ਦੀਆਂ ਭਾਵਨਾ ਨੂੰ ਸਮਝਣਗੇ ਵੇਖੋ ਮੈਟਰ ਆ ਵੀ ਮਾਫੀ ਜਿਹੜੀ ਆ ਉਹ ਮੰਗ ਲੈਣੀ ਇੱਕ ਠੀਕ ਆ ਉਹਨੇ ਮੰਗ ਲਈ ਪਰ ਇਸ ਤਰ੍ਹਾਂ ਵਾ ਵੀ ਆਪਾਂ ਗੁਨਾਹ ਵੀ ਤਾਂ ਵੇਖੀਏ ਨਾ ਕੀ ਆ ਇਹ ਤਾਂ ਕੋਈ ਇਹ ਹੈ ਨਹੀਂ ਵੀ ਕਿਸੇ ਅਣਜਾਣ ਨੇ ਗਲਤੀ ਕਰਤੀ ਆ ਮਾਫੀ ਉਹਦੀ ਹੁੰਦੀ ਆ ਮੰਜੀ ਜਿਹੜਾ ਕੋਈ ਅਣਜਾਣਤਾ 'ਚ ਗਲਤੀ ਕਰ ਦਿੰਦਾ ਕਿ ਮੈਨੂੰ ਪਤਾ ਨਹੀਂ ਮੈਂ ਤੁਹਾਡੀ ਛਾਂ ਦੇ ਵਿਰੁੱਧ ਬੋਲਤਾ ਇੱਕ 50-60 ਸਾਲ ਦਾ ਸੁਲਝਿਆ ਹੋਇਆ ਬੰਦਾ ਜਿਹਨੇ ਇੰਨਾ ਚਿਰ ਹੋ ਗਿਆ ਜਿਹਨੂੰ ਜਿਹੜਾ ਕਹਿੰਦਾ ਮੈਨੂੰ ਬੜਾ ਗਿਆਨ ਆ ਉਸ ਬੰਦੇ ਵੱਲੋਂ ਬੜਾ ਪ੍ਰੀ ਪੈਡ ਤਰੀਕੇ ਦੇ ਨਾਲ ਪਲੈਨ ਕਰਕੇ ਉਹ ਪੰਕਤੀ ਦੀ ਵਰਤੋਂ ਕੀਤੀ ਉਹਨੇ ਫਿਰ ਉਹਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਨਕੋਦਰ ਵਾਲਾ ਲਾਡੀ ਸ਼ਾਹ ਵਾ ਉਹ ਪਾਤਸ਼ਾਹ ਦੀ ਅੰਸ ਮੰਸ ਦੇ ਵਿੱਚੋਂ ਕਿਉਂ ਪ੍ਰਭਾਵ ਕੀ ਪਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੇ ਲੋਕ ਸਾਹਮਣੇ ਬੈਠੇ ਆ ਉਹਨਾਂ ਦੇ ਮਨਾਂ ਵਿੱਚ ਇਹ ਪ੍ਰਭਾਵ ਪਵੇ ਵੀ ਇਹ ਗੁਰੂ ਸਾਹਿਬ ਦੇ ਵਾਰਸ ਨੇ ਫਿਰ ਅਸੀਂ ਇਹਨਾਂ ਨੂੰ ਗੁਰੂ ਸਾਹਿਬ ਦੀ ਨਿਗਾਹ ਨਾਲ ਵੇਖੀਏ ਫਿਰ ਉਹ ਪੰਕਤੀ ਵੀ ਜਿਹੜੀ ਬੋਲ ਰਿਹਾ ਵਾ ਇਸ ਤੋਂ ਪਹਿਲਾਂ ਆਲਰੇਡੀ ਹੁਣ ਨੈੱਟ ਦੇ ਉੱਤੇ ਸਾਨੂੰ ਕਿਉਂਕਿ ਅਸੀਂ ਸੁਣਦੇ ਨਹੀਂ ਸੀਗੇ ਹੁਣ ਸਾਡੇ ਕੋਲ ਸਾਹਮਣੇ ਆ ਰਿਹਾ ਬੜੀਆਂ ਗੁਰਬਾਣੀ ਦੀਆਂ ਪਵਿੱਤਰ ਪੰਕਤੀਆਂ ਦੀ ਵਰਤੋਂ ਇਹ ਉਸ ਲਾਡੀ ਸ਼ਾਹ ਦੇ ਵਾਸਤੇ ਕਰਦਾ ਐਜ਼ ਏ ਪ੍ਰੈਜ਼ੈਂਟ ਕਰਦਾ ਜਿੱਦਾਂ ਉਹ ਉਹਦੇ 'ਚੋਂ ਕਿਹਾ ਕਿ ਮੈਂ ਤਾਂ ਅੰਸਵੰਸ ਕਿਹਾ ਵਾ ਸ਼ਾਇਦ ਉਹ ਕੁਛ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਉਸ ਚੀਜ਼ ਨੂੰ ਕੋਈ ਤੋੜ ਮਰੋੜ ਕੇ ਨਹੀਂ ਜੀ ਉਹਨਾਂ ਦੇ ਪੇਜ ਦੇ ਉੱਤੇ ਚੱਲਦੇ ਲਾਈਵ ਦੇ ਵਿੱਚੋਂ ਕਲਿੱਪ ਲਈ ਗਈ ਆ ਉਹ ਫੋਰੈਂਸਿਕ ਜਾਂਚ ਹੋ ਜਾਣੀ ਆ ਜੇ ਅਸੀਂ ਮੰਨ ਲਓ ਅੱਜ ਪਰਚਾ ਕਰਾ ਦਿੰਦੇ ਹਾਂ ਅਤੇ ਪਰਚਾ ਕਰਾਉਣ ਤੋਂ ਬਾਅਦ ਪੁਲਿਸ ਜਾਂਚ ਕਰੂਗੀ ਨਾ ਜੇਕਰ ਅਸੀਂ ਗਲਤ ਪਰਚਾ ਕਰਾਇਆ ਉਹ ਸਾਡੇ 'ਤੇ ਕਾਰਵਾਈ ਕਰ ਦੇਣ
कल दे सिख नुमाइंदे कुछ बैठे है एस एफ पी साहब के दफ्तर जो उत्थे कार्रवाई नहीं होगी तुहानू लगता कि थाने दे विच जिद्दे तुसीं खड़े हो इस टाइम इत्थे वा कार्रवाई हो सकदी है? देखो असीं बैन नहीं जी आए, असीं बेनती करिए, असीं टकराव नहीं चाहुंदे, असीं पहलां वी बेनती कीती सी, हुण असीं टकराव नहीं करना चाहुंदे। इह प्रशासन का फर्ज बनता कि लॉ एंड आर्डर नूं मेनटेन रखना कि नहीं रखना। जे किसी दी भावनावां साडीआं वी उही भावनावां ने, असीं चाहुंदे हां कि असीं समां थमां दवांगे इहनां नूं, जे उन्ने चिर च साडे तों कोई साडी बेनती स्वीकार करदे ठीक आ, ते फिर अगला जिहड़ा प्रोग्राम असीं जो सोचिआ वा उह असीं करांगे जी। पिछे जे एक वीडियो वायरल होंदी सी, एक पासे सूरी सी, एक पासे भुपिंदर सिंह 6 जून सी, भुपिंदर सिंह 6 जून ते परचा दर्ज हो जांदा केवल बोलण दे उत्ते ही, पर गुरदास मान ते परचा क्यों नहीं दर्ज हो रहा? सूरी ते उहदा परचा दर्ज होया है ही। गल करदे आ कि जे किते अजिही गल किते मेरे बारे बंदे वर्गो कीती गई हुंदी, किसे सिख नौजवान ने कीती हुंदी, जिवें सरसे वाले दे खिलाफ किसे ने बोलता सी ते चक्की उत्ते परचा हो गया सी 295 दा, एक पखंडी जिहड़ा बलात्कारी बंदा उहदे उत्ते टिक्का टिप्पणी करन ते परचा हो गया, एक किकू शारदा कमेडियन सीगा जिहड़ा उहते कार्रवाई हो जांदी है, जदकि सिर्फ उहने नकल ਕੀਤੀ ਸੀਗੀ। ਅਤੇ ਇੱਥੇ ਤਾਂ ਗੁਰੂ ਸਾਹਿਬਾਨ ਜਿਹੜੇ ਜਗਤ ਗੁਰੂ ਨੇ ਉਹਨਾਂ ਦੀ ਗੱਲ ਆ, ਅਤੇ ਉਹਦੇ ਬਾਵਜੂਦ ਹੀ ਪ੍ਰਸ਼ਾਸਨ ਇੰਨਾ ਢਿੱਲ ਵਿਖਾ ਰਿਹਾ ਵਾ, ਬੜੀ ਹੈਰਾਨਗੀ ਵਾਲੀ ਗੱਲ ਆ। ਮੈਨੂੰ ਤਾਂ ਲੱਗਦਾ ਸਾਨੂੰ ਇੱਥੇ ਆਉਣ ਦੀ ਲੋੜ ਨਹੀਂ ਸੀ ਚਾਹੀਦੀ, ਪ੍ਰਸ਼ਾਸਨ ਨੂੰ ਆਪਣੇ ਆਪ ਚਾਹੀਦਾ ਸੀ, ਜਦੋਂ ਵੀਡੀਓ ਆ ਗਈ ਉਹਦੀ ਪੁਲਿਸ ਜਾਂਚ ਕਰਦੇ, ਚੱਕ ਕੇ ਉੱਤੇ ਕਾਰਵਾਈ ਕਰ ਦਿੰਦੇ। ਮਾਫੀ ਮੰਗਣ ਨੂੰ ਕਿਵੇਂ ਵੇਖਦੇ ਆ? ਗੁਰਦਾਸ ਮਾਨ ਨੇ ਮਾਫੀ ਦੀ ਇੱਕ ਵੀਡੀਓ ਪਾਈ ਹੈਗੀ। ਮਾਫੀ ਦਿੱਤੀ ਜਾਂਦੀ ਹੈ ਸਰਦਾਰ ਜੀ ਗਲਤੀ ਦੀ, ਗੁਨਾਹ ਦੀ ਮਾਫੀ ਨਹੀਂ ਹੁੰਦੀ। ਅਤੇ ਗੁਨਾਹ ਇੱਕ ਵਾਰ ਹੁੰਦਾ, ਗਲਤੀ ਇੱਕ ਵਾਰ ਹੁੰਦੀ ਹੈ, ਦੋ ਵਾਰ ਉਹਦਾ ਵਾਰ ਵਾਰ ਕਰ ਰਿਹਾ ਪੰਜਾਬੀ ਮਸਲੇ। ਤੁਸੀਂ ਦੱਸੋ ਉਹਨੇ ਪੰਜਾਬੀਆਂ ਨੂੰ ਕੀ ਕਿਹਾ ਸੀ? ਉਹ ਬੱਤੀਆਂ ਬਣਾ ਬਣਾ ਸਾਨੂੰ ਕਹਿੰਦਾ ਸੀ ਵੀ ਤੁਸੀਂ ਲੈ ਲਓ। ਕਿਹੋ ਜਿਹਾ ਲੋਕ ਨੇ, ਕਿੱਦਾਂ ਦੀ ਮਾਨਸਿਕਤਾ ਇਹਨਾਂ ਲੋਕਾਂ ਦੀ? ਪਹਿਲਾਂ ਵੀ ਇਹਨੇ ਕੀਤੀ ਸੀ ਹਿੰਦੂ ਭਾਈਚਾਰਾ ਦੇ ਵਰਖਿਲਾਫ ਵੀ ਇੱਕ ਵਾਰੀ ਇਹਨਾਂ ਨੇ ਕੋਈ ਟਿੱਪਣੀ ਇਹੋ ਜਿਹੀ ਕੀਤੀ ਸੀ, ਉਹ ਤੋਂ ਬਾਅਦ 'ਚ ਵੀ ਮਾਫੀ ਮੰਗ ਕੇ ਉਹਨੇ ਖਹਿੜਾ ਛੁਡਾ ਲਿਆ। ਉਹ ਤਾਂ ਮੂੰਹ ਪੈ ਗਿਆ ਨਾ ਵੀ ਹਿੰਦੂ ਭਾਈਚਾਰੇ ਨੇ ਦਰਿਆ ਵੱਡਾ ਦਿਲ ਦਰਿਆ ਕਰਕੇ ਮਾਫ਼ ਕਰਤਾ, ਪਰ ਇਹਨਾਂ ਲੋਕਾਂ ਨੂੰ ਤਾਂ ਮੂੰਹ ਪੈ ਗਿਆ। ਅੱਜ ਇਹਨੇ ਇਹ ਕਰਤੂਤ ਕੀਤੀ ਆ, ਕੱਲ੍ਹ ਨੂੰ ਇਸ ਤੋਂ ਵੱਡੀ ਕਰੂਗਾ। ਇਹਦੇ 'ਤੇ ਉੱਥੇ ਲਾਡੀ ਸ਼ਾਹ ਦੀਆਂ ਜਿਹੜੀਆਂ ਫੋਟੋਆਂ ਲਾਉਂਦੇ ਨੇ ਜੀ, ਥੱਲੇ ਗੁਰਬਾਣੀ ਦੀਆਂ ਪਵਿੱਤਰ ਪੰਕਤੀਆਂ ਲਿਖੀਆਂ ਹੁੰਦੀਆਂ ਨੇ, ਉਹਨੂੰ ਐਂ ਸੰਬੋਧਨ ਕਰਦੇ ਆ ਜਿਵੇਂ ਉਹ ਬੜਾ ਸੰਤ ਪ੍ਰਗਟ ਹੋਇਆ ਹੁੰਦਾ। ਸੰਤ ਸਮਝ ਨਹੀਂ ਹੁੰਦਾ ਕਿਹੜਾ ਜਿਹਾ ਸੰਤ ਆ ਜਿਹੜਾ ਤੰਬਾਕੂ ਦਾ ਸੇਵਨ ਕਰਦਾ ਵਾ, ਬੀੜੀਆਂ ਦਾ ਸੇਵਨ ਕਰਦਾ, ਸੁਲਫਾ ਪੀਂਦਾ ਵਾ, ਆਉਣ ਵਾਲੇ ਨੂੰ ਪ੍ਰਸ਼ਾਦ ਵੀ ਤੰਬਾਕੂ ਦਿੰਦਾ। ਜੇ ਉਹਨਾਂ ਵਾਸਤੇ ਕੋਈ ਸਤਿਕਾਰਯੋਗ ਹੈ, ਸਾਨੂੰ ਇਹ ਦੱਸੋ ਵੀ ਉਹਦਾ ਇਤਿਹਾਸ ਕੀ ਆ? ਕਿਉਂਕਿ ਹਰ ਇੱਕ ਮਹਾਂਪੁਰਸ਼ ਦਾ, ਹਰ ਇੱਕ ਪੀਰ ਫਕੀਰ ਦਾ ਇੱਕ ਇਤਿਹਾਸ ਹੁੰਦਾ, ਉਹਦਾ ਕੋਈ ਜੀਵਨ ਹੁੰਦਾ ਪਿਛਲਾ, ਕੀ ਜੀਵਨ ਆ ਸਾਡੇ ਲੋਕਾਂ ਦਾ ਜਿਨ੍ਹਾਂ ਲੋਕਾਂ ਨੇ ਇੱਕ ਨੌਜਵਾਨ, ਵੇਖੋ ਕਿੰਨੇ ਵੱਡੇ ਪੱਧਰ 'ਤੇ ਇਸ ਨੌਜਵਾਨੀ ਨੂੰ ਕਿੱਥੇ ਲਾ ਦਿੱਤਾ। ਇਹ ਗੁਰਦਾਸ ਮਾਨ ਸਿੱਖਾਂ ਦਾ ਬੱਚਾ ਹੋ ਕੇ ਅਤੇ ਜਾ ਕੇ ਉੱਥੇ ਬਣ ਕੇ ਕਹਿੰਦਾ ਕਿ ਮੈਂ ਕੰਜਰੀ ਹੋ ਕੇ ਨੱਚਣ ਡਿਆ, ਕਿਹੋ ਜਿਹੀ ਸੋਚ ਇਹਨਾਂ ਲੋਕਾਂ ਦੀ? ਫਿਰ ਕੁਛ ਗੁਰਬਾਣੀ ਦਾ ਤੁਕਾਂ ਹਵਾਲਾ ਦੇ ਕੇ ਕਿਹਾ ਸੀ ਕਿ ਮੈਂ ਮਾਫ਼ੀ ਮੰਗ ਚੁੱਕਾ ਵਾਂ ਮੈਂ ਵਿੱਚ। ਇਹੀ ਤਾਂ ਬਾਬਾ ਜੀ ਗੱਲ ਆ ਵੀ ਇਹਨਾਂ ਨੇ ਗੁਰਬਾਣੀ ਦੀ ਵਰਤੋਂ ਰੱਖ ਲਈ ਨਿੱਜੀ ਮੁਫਾਦਾਂ ਵਾਸਤੇ। ਕੋਈ ਲੀਡਰ ਉੱਠਦਾ ਸਟੇਜ 'ਤੇ ਚੜ੍ਹਦਾ, ਸਟੇਜ 'ਤੇ ਚੜ੍ਹ ਕੇ ਅਤੇ ਗੁਰਬਾਣੀ ਦੀਆਂ ਪਵਿੱਤਰ ਪੰਕਤੀਆਂ ਦੀ ਵਰਤੋਂ ਕਰ ਲੈਂਦਾ, ਕੋਈ ਲੀਡਰ ਵਾਸਤੇ ਕਰ ਲੈਂਦਾ। ਘਾਟ ਮੈਨੂੰ ਲੱਗਦਾ ਸਾਡੇ 'ਚ ਵੀ ਅਸੀਂ ਆਹ ਫੜੀਆਂ ਨੇ ਅਤੇ ਫੜ ਕੇ ਅਸੀਂ ਸਿਰਫ ਦਿਖਾਵੇ ਵਾਸਤੇ ਰੱਖ ਲਈਆਂ। ਮੈਨੂੰ ਲੱਗਦਾ ਵੀ ਜਿਨ ਚਿਰ ਇਹਨਾਂ ਨੂੰ ਫੇਰਦੇ ਨਹੀਂ ਨਾ, ਉਨ ਚਿਰ ਗੱਲ ਵੀ ਨਹੀਂ ਬਣਨੀ। ਦੇਖੋ ਜਿਹੜਾ ਗੁਰਦਾਸ ਮਾਨ ਨੇ ਗੱਲ ਕੀਤੀ ਹੈ ਅੰਸ਼ਵੰਸ਼ ਦੀ, ਅਤੇ ਦੇਖੋ ਜਿਹੜਾ ਇਹ ਲਾਡੀ ਸ਼ਾਹ ਆ ਅਤੇ ਗੁਰੂ ਅਮਰਦਾਸ ਪਾਤਸ਼ਾਹ ਨੇ, ਅਮਰਦਾਸ ਪਾਤਸ਼ਾਹ ਭੱਲੇ ਸਨ ਅਤੇ ਇਹ ਵੀ ਭੱਲਿਆਂ ਦੀ ਕੁੱਲ 'ਚੋਂ ਆ, ਇਹੋ ਗੁਰਦਾਸ ਮਾਨ ਕਹਿ ਰਿਹਾ, ਇਹ ਗੁਰਦਾਸ ਮਾਨ ਕਹਿ ਰਿਹਾ। ਪਰ ਗੱਲ ਆ ਕਿ ਦਸਮ ਪਾਤਸ਼ਾਹ ਦਾ ਘੋੜਾ ਤੰਬਾਕੂ ਦੇ ਖੇਤਾਂ 'ਚੋਂ ਨਹੀਂ ਲੰਘਿਆ, ਅਤੇ ਜਿਹੜਾ ਇਹਨਾਂ ਦਾ ਪੀਰ ਆ ਜਿਹਨੂੰ ਇਹ ਮੰਨਦਾ ਉਹ ਇਹਨੂੰ ਮੁਬਾਰਕ ਆ, ਇਹਦਾ ਧਰਮ ਆ। ਪਰ ਸਾਡੇ ਗੁਰੂ ਸਾਹਿਬ ਨੇ ਤੰਬਾਕੂ ਦੇ ਸੇਵਨ ਤੋਂ ਮਨ੍ਹਾ ਕੀਤਾ ਔਰ ਸਿੱਖੀ ਜਿਹੜੀ ਆ ਉਹ ਸਿੱਖੀ ਨੂੰ ਮਾਨਤਾ ਦਿੱਤੀ ਕਿ ਨਾ ਕਿ ਅੰਸ਼ਵੰਸ਼ ਨੂੰ। ਜੇ ਅੰਸ਼ਵੰਸ਼ ਨੂੰ ਮਾਨਤਾ ਦੇਣੀ ਹੁੰਦੀ ਤਾਂ ਗੁਰੂ ਨਾਨਕ ਪਾਤਸ਼ਾਹ, ਬਾਬਾ ਲਖਮੀ ਦਾਸ ਜੀ ਹੈ ਨਾ, ਬਾਬਾ ਸ਼੍ਰੀ ਚੰਦ ਜੀ, ਉਹਨਾਂ ਨੂੰ ਦੇ ਸਕਦੇ ਸਨ। ਉਹਨਾਂ ਨੇ ਮਾਨਤਾ ਦਿੱਤੀ ਸਿੱਖੀ ਨੂੰ। ਸੋ ਇਸ ਤਰ੍ਹਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਢਹਿ ਢਰੀ ਹਮਲਾ ਕਰਨ ਵਾਲਾ ਮੁੱਖ ਦੋਸ਼ੀ ਜਨਰਲ ਬਰਾੜ, ਫੌਜ ਦਾ ਮੁਖੀ, ਇੱਕ ਪਾਸੇ ਉਹ ਬਰਾੜ ਆ, ਦੂਜੇ ਪਾਸੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਵੀ ਬਰਾੜ ਨੇ। ਅਤੇ ਕੀ ਹੁਣ ਤੁਸੀਂ ਇਹਨਾਂ ਦਾ, ਉਹ ਦੋਸ਼ੀ ਹੈ, ਦੁਸ਼ਟ ਆ, ਫੌਜ ਦਾ ਮੁਖੀ, ਤੁਸੀਂ ਅੰਸ਼ਵੰਸ਼ ਕਿੱਦਾਂ ਗਿਣ ਲਓਗੇ? ਸਿੱਖ ਧਰਮ ਦੇ ਵਿੱਚ ਕੋਈ ਮਾਨਤਾ ਨਹੀਂ ਅੰਸ਼ਵੰਸ਼ ਨੂੰ। ਸੋ ਗੁਰਦਾਸ ਮਾਨ ਜਿਹਨੂੰ ਮੰਨਦਾ ਉਹ ਮੰਨੇ, ਉਹ ਧਰਮ ਉਹਨਾਂ ਦਾ, ਉਹਨੂੰ ਮੁਬਾਰਕ ਆ। ਪਰ ਲੇਕਿਨ ਵਾਰ ਵਾਰ ਪਹਿਲਾਂ ਪੰਜਾਬੀਆਂ 'ਤੇ ਹਮਲਾ ਕੀਤਾ, ਉਸ ਤੋਂ ਪਹਿਲਾਂ ਹਿੰਦੂਆਂ ਦੇ ਉੱਪਰ ਹਮਲਾ ਕੀਤਾ, ਹੁਣ ਉਹਨੇ ਫਿਰ ਸਿੱਖ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਤੁਲਨਾ ਕਰਕੇ। ਸੋ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਸਾਨੂੰ ਵਾਇਰਲ ਹੋਈ ਸੀ ਜਿਹਦੇ ਵਿੱਚ ਸਰੀ ਸ਼ਹਿਰ ਦੇ ਵਿੱਚ ਇੰਨੇ ਕੁਛ ਬੋਲਿਆ ਸੀ ਪੰਜਾਬੀ ਮਾਂ ਬੋਲੀ ਅਤੇ ਹਿੰਦੀ ਬੋਲੀ ਦੇ ਉੱਤੇ, ਉਹ ਤੋਂ ਬਾਅਦ ਜਦੋਂ ਵਿਰੋਧ ਹੁੰਦਾ ਵਾ, ਵਿਰੋਧ ਤੋਂ ਬਾਅਦ 'ਚ ਇਹਨੇ ਇੱਕ ਵੱਟੀ ਦੀ ਗੱਲ ਕੀਤੀ ਸੀ ਕਿ ਜਦੋਂ ਇਹਦੇ ਵਿਰੋਧ ਦੇ ਵਿੱਚ ਕੁਛ ਭਾਈਚਾਰਾ ਕੁਛ ਵੀਰ ਸਾਡੇ ਉਹ ਵਿਖਾ ਰਹੇ ਅਤੇ ਕਰਕੇ ਵੱਟੀ ਬਣਾ ਕੇ ਨਾਲ ਲੈ ਲਓ, ਮਤਲਬ ਕਿ ਇੱਕ ਲਫਜ਼ ਗਲਤ ਸੀ, ਪਰ ਅਜੇ ਤੱਕ ਉਸ ਚੀਜ਼ ਦੀ ਮਾਫ਼ੀ ਨਹੀਂ ਮੰਗੀ। ਕੱਲ੍ਹ ਵਾਲਾ ਲੱਗਦਾ ਸੀ ਕਿ ਜ਼ਿਆਦਾ ਵਿਰੋਧ ਹੋ ਗਿਆ ਤਾਂ ਕਰਕੇ ਇਹਨੇ ਘਰ ਬੈਠ ਕੇ ਮਾਫ਼ੀ ਮੰਗ ਲਈ ਹੋਊ। ਦੇਖੋ
एक अणजाण बंदा गलती करता उसकी गलती माफ़ की जा सकती है। ये गलती जान बुझ के की है। जे इदा ही माफिया देने लग पे तो फिर तो कल जड़ा मर्जी उठ के सिख तुम हमला करे तो घर बैठे माफ़ी मंगले जान छड़ जू इदा की जान नहीं छुड़ी। नहीं मंग की हैगी है सिख जो तुम भी नाल आए हो सिख जथेबंद इतने बैठे की मंग की? बस साड़ी तो असी तो इतने सर प्रशासन फर्ज प्रशासन तो सरकार का सी कि इन्होंने वीडियो इन्हों को प्रूफ सारे पे आ इन्हों परचा दर्ज करके गिरफ्तार कर लेना चाहिए सीगा। ठीक है, सो प्रशासन की ढिल मठ ने सानू इतने मजबूर किया थाने आने। हुण भी असी निम्रता सर बेनती करना है कोई टकराव कर नहीं आए। सो प्रशासन की सरकार को बेनती है कि उत्ते एफ आई आर दर्ज करके उनके गुनाहों की बनती सज़ा उन्हें दिती जाए। जे प्रशासन ये नहीं मनता फिर सिख जथेबंदियों ने जो फैसला लेने असी ना लाना। धन्यवाद माणा जी, फिर आप मिलते हैं क्योंकि इस टाइम तस्वीर तो हम नकोदर तो खा रहे हैं। नकोदर उ धरती हैगी है जिथे डेरिया के पैरोकार जरा कि बनया हुआ वा गुरदास मान जिन्हों की उतों का एक पैरोकार बनाया हुआ है। तो उस डेरे के गुरु साहब की अंश बंश दसी सी, गुरु साहब की अंश बंश के गलबात की सी कि गुरु साहब अंश बंश में आ प्रशासनिक अधिकारी भी चाहते हैं कि कोई ना कोई मिल बैठ के हल हो जाए क्योंकि प्रशासनिक अधिकारी जो कि पहले तो ही जो गुरदास साहब फैसला लिया गया उस बाद थाने के बिल्कुल सामने आके बैठ गए आ जिहड़े कि अधिकारी हुण प्रशासनिक अधिकारियों वालों एक मीटिंग की जाऊगी। अंदर प्रशासनिक अधिकारी बैठ चुके आ, परमजीत कालेज जी नूं मैसेज ला दिता गया वा। वो मेन जिहड़े पांच या सत्त मैंबर जिन्हें भी अपने उन्होंने होणगे वह गलबात करनगे। पर जिहड़ी मेन मंग की हैगी इस टाइम के उत्ते खास करके सिख जथेबंदी वालों कि जे गुरदास मान से परचा दर्ज होगा तो फिर ही इतों हटांगे। वेखते हाँ अगली कार्रवाई की हो सकती है कि गुरदास मान से परचा दर्ज होंदा क्योंकि कल दियां एक कुछ जथेबंदियां जिहड़ियां कि एस एस पी दफ्तर का घराओ किया हैगा वा कल का ही उत्थे बैठिया है वा खास करके जलंधर के जे वह कोई प्रैशर नहीं बनता जे वह कोई प्रैशर नहीं बनता तो कि अज वाला कोई प्रैशर बनेगा कि अज दर्जा परचा दर्ज होगा। ये वेखते हैं तस्वीर थोड़े सामने आ नकोदर बिल्कुल थाने के सामने तस्वीर है वा जिथे सिख जथेबंद के नुमाइंदे भी पहुंचे है तो प्रशासनिक अधिकारी भी कोशिश कर रहे हैं कि कुछ ना कुछ सिखावे माहौल के जी भी गलबात वो पूरी हो सके। प्रशासनिक अधिकारी अंदर बैठ चुके आ जोड़े इतों के मुख प्रबंधक है खास करके थाने दे पहुँच चुके आ। उन्होंने यो गलबात की है कि आओ आप एक बार मिल के बैठ के प्रशासनिक उच्च अधिकारियों गलबात करते हैं वेखते हैं कोई नतीजा निकलता। मैं तस्वीर तुम्हें एक दिखा देना कि ये सदर थाना है वा नकोदर यो ही शहर हैगा वा जिते कि गुरदास मान की एक वीडियो वायरल होंगी डेरे दे उस डेरे दे जिथे उन्हें गुरु साहब के नाल तुलना कर दी गई सी डेरे के पैरोकार की गुरु साहब के नाल तुलना की सी। उस तो बाद दे सिख जथेबंदियों के रोह पण बजांदा फेसबुक की गल करते हैं तो लगातार सोशल मीडिया उत्ते वायरल हो रही सी वीडियो विरोध दे विच ते कल सिख जथेबंदियों का पहलो एक्शन सी। कुछ सिख जथेबंदियां बैठिया है मैं इस टाइम के उत्ते जलंधर के कुछ जथेबंदियों के नुमाइंदे इतने पहुँच चुके हैं हुण गलबात करन वास्ते प्रशासनिक अधिकारियों के नाल अगे जा रहे हैं। प्रशासनिक अधिकारियों गलबात करन वास्ते पहुँच रहे हैं जिते परमजीत अकाली जी आ अमरीक सिंह जनाला जी तो होर जिहड़े कि मेन नुमाइंदे है खास करके पंथक जथेबंदियों वालों वो जिहड़े अगे लग के जिहड़े कि प्रशासनिक अधिकारियों गलबात करन वास्ते पहुँच रहे ਮਨਜੀਤ ਸਿੰਘ ਜੀ ਵੇਖੋ ਗੱਲਾਂ ਤਾਂ ਆਪਾਂ ਜਿੰਨੀਆਂ ਮਰਜ਼ੀ ਕਰੀਏ ਮੇਰੀ ਬੇਨਤੀ ਸੁਣਿਓ ਗੱਲਾਂ ਆਪਾਂ ਜਿੰਨੀ ਮਰਜ਼ੀ ਕਰੀਏ ਜੀ ਗੱਲ ਤਾਂ ਸਪਸ਼ਟ ਹੀ ਆ ਜੀ ਵੀ ਐਫ ਆਈ ਆਰ ਦਰਜ ਕਰੋ ਜੀ ਦੋਸ਼ੀ ਤੁਹਾਡੇ ਸਾਹਮਣੇ ਆ ਸਬੂਤ ਅਸੀਂ ਤੁਹਾਨੂੰ ਦੇਤਾ ਪੈਨ ਡਰਾਈਵ ਤੁਹਾਨੂੰ ਦੇ ਦਿੰਦੇ ਆ ਚੀਜ਼ ਕਲੀਅਰ ਆ। ਅੱਛਾ ਫਿਰ ਸਭ ਤੋਂ ਵੱਡੀ ਗੱਲ ਵੀ ਦੋਸ਼ੀ ਤੇ ਮਾਫੀ ਮੰਗ ਰਿਹਾ ਨਾ ਉਹ ਵੀ ਕਲੀਅਰ ਹੋ ਗਿਆ ਵੀ ਉਹ ਗੁਨਾਹ ਕੀਤਾ ਤੇ ਮਾਫੀ ਮੰਗ ਰਿਹਾ ਡੈਟ ਸਰ ਆਪ ਜੀ ਕਾਨੂੰਨੀ ਕਾਰਵਾਈ ਕਰੋ ਉਹ ਆਪਣਾ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰੇ ਜੀ ਬੇਨਤੀ ਹੈ। ਵੇਖੋ ਅਸੀਂ ਬੜੇ ਪ੍ਰੇਮ ਸਤਿਕਾਰ ਨਾਲ ਆਪ ਜੀ ਨੂੰ ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ ਹਾਂ ਕਿਉਂਕਿ ਫਿਰ ਇਸ ਤੋਂ ਬਾਅਦ ਸੰਗਤ ਦਾ ਇਹ ਹੁਕਮ ਆ ਵੀ ਅਸੀਂ ਜਾ ਕੇ ਡੇਰੇ ਗਾੜੀ ਬਹਿ ਜਾਣਾ ਕੱਲ੍ਹ ਜੀ ਗੱਲਬਾਤ ਕਰਨ ਵਾਸਤੇ ਜਾਓਗੇ ਲਾਅਨ ਆਰਡਰ ਜਿਹੜਾ ਵਾ ਉਹ ਖਰਾਬ ਹੋਵੇ ਅਸੀਂ ਚਾਹੁੰਦੇ ਹਾਂ ਸ਼ਾਂਤੀ ਕਾਇਮ ਰਹੇ ਪੰਜਾਬ ਦੇ ਵਿੱਚ ਕਿਉਂਕਿ ਅੱਗੇ ਵੀ 78 ਤੋਂ ਸ਼ੁਰੂ ਹੋਇਆ ਸੀ ਕੰਮ ਇੱਥੇ
उदों भी इस तरह के पखंडी ने करतूत करके तो साढ़े सिख शहीद कराए इतने, फिर उस तो बाद 84 वापरी कि कुछ होया। अजिहे लोग ने जिहड़े अग लाउंदे ने ਉਹ ਅੱਗ ਲਾਉਂਦੇ ਨੇ, ਤੁਸੀਂ ਵੀ ਲੰਘੇ ਹੋਏ ਹੋ, ਅਸੀਂ ਵੀ ਉਹ ਹਟਾਇਆ ਹੋਇਆ ਵਾ, ਸਾਰੇ ਪਰਿਵਾਰਾਂ ਨੇ ਸਾਡੇ ਕਈ ਜੀ ਗਏ ਨੇ। ਇਸ ਕਰਕੇ ਮੇਰੀ ਬੇਨਤੀ ਹੈ ਵੀ ਉਹੋ ਜਿਹਾ ਇਹ ਲੋਕ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕਰਦੇ, ਪਰ ਅਸੀਂ ਫਿਰ ਵੀ ਸ਼ਾਂਤ ਹਾਂ। ਵੇਖੋ ਅਸੀਂ ਡੇਰੇ ਨਹੀਂ ਗਏ ਪਹਿਲਾਂ, ਅਸੀਂ ਪ੍ਰਸ਼ਾਸਨ ਕੋਲ ਆਏ ਹਾਂ, ਪਰ ਇੱਕ ਘੰਟੇ ਦਾ ਸਮਾਂ ਉਹ ਸਾਰੀ ਸੰਗਤ ਕਹਿ ਰਹੀ ਹੈ ਕਿ ਦੇ ਦਿੰਦੇ ਪ੍ਰਸ਼ਾਸਨ ਨੂੰ ਇੱਕ ਘੰਟੇ ਤੱਕ, ਜੇ ਆਪ ਜੀ FIR ਕਰ ਦਿੰਦੇ ਹੋ ਠੀਕ ਆ, ਇਹਦੇ ਸੰਗਤ ਦਾ ਇਹ ਫੈਸਲਾ ਵੀ ਅਸੀਂ ਡੇਰੇ ਗਾੜੀ ਬਹਿ ਜਾਣਾ ਚਾਹ ਕੇ। ਸਮਝੀ ਜੀ, ਜਾਓਗੇ ਅੰਤ ਗੱਲਬਾਤ ਕਰਨ ਵਾਸਤੇ ਤੁਹਾਨੂੰ ਬੁਲਾਇਆ ਗਿਆ? ਨਹੀਂ, ਉਹਨਾਂ ਨੂੰ ਮੈਂ ਅਸੀਂ ਦੇਤਾ ਜੀ, ਸੰਗਤ ਦਾ ਸੁਨੇਹਾ ਦੇਤਾ, ਜੋ ਸੰਗਤ ਦਾ ਹੁਕਮ ਆ, ਜਥੇਬੰਦੀਆਂ ਦੇ ਆਗੂ, ਸੰਗਤ ਦੇ ਵਿੱਚ ਹੀ ਫੈਸਲਾ ਹੋਊਗਾ, ਸੰਗਤ ਦੇ ਵਿੱਚ ਹੀ ਹੋਊਗਾ ਜੀ, ਅਸੀਂ ਅੰਦਰ ਜਾ ਕੇ ਗੱਲ ਨਹੀਂ ਕਰਨੀ ਜੀ। ਸਾਰੀ ਸੰਗਤ ਦਾ ਜਥੇਬੰਦੀਆਂ ਦਾ ਹੁਕਮ ਹੈ ਜੀ। ਪਰਮਜੀ ਤਾਂ ਕੱਲ ਹੀ ਸਾਡੇ ਨਾਲ ਜੁੜੇ ਸੀ, ਤਾਂ ਉਹਨੇ ਇੱਕ ਗੱਲ ਕੀਤੀ ਆ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਚਾਹੀਦਾ ਕਿ ਕੁਛ ਨਾ ਕੁਛ ਮਸਲਾ ਹੱਲ ਕਰ ਦੇਣ। ਜੇ ਮਸਲਾ ਹੱਲ ਨਹੀਂ ਕਰਦੇ, ਪਹਿਲਾਂ ਹੀ ਪ੍ਰਸ਼ਾਸਨ ਵਾਲੇ ਪਾਸੇ ਆਏ ਹਾਂ, ਜੇ ਪ੍ਰਸ਼ਾਸਨਿਕ ਅਧਿਕਾਰੀ ਕੋਈ ਮਸਲਾ ਹੱਲ ਨਹੀਂ ਕਰਦੇ ਤਾਂ ਫਿਰ ਹੋ ਸਕਦਾ ਡੇਰੇ ਵਾਲੇ ਪਾਸੇ ਜਾ ਕੇ ਵੀ ਸਾਨੂੰ ਜਾਣਾ ਪਊਗਾ। ਪਰ ਅਸੀਂ ਇਹ ਕਦਮ ਨਹੀਂ ਪੁੱਟਾਂਗੇ, ਸਾਡੀ ਪਹਿਲ ਹੈਗੀ ਆ ਪ੍ਰਸ਼ਾਸਨ ਦੇ ਵਾਲੇ ਪਾਸੇ ਕਿ ਇੱਕ ਪ੍ਰਸ਼ਾਸਨਿਕ ਅਧਿਕਾਰੀਆਂ ਵਿੱਚ ਪਹਿਲਾਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਜੇ ਪਰਚਾ ਗੁਰਦਾਸ ਮਾਨ 'ਤੇ ਦਰਜ ਹੁੰਦਾ ਤਾਂ ਠੀਕ ਆ, ਨਹੀਂ ਤਾਂ ਅਗਲੀ ਰਣਨੀਤੀ ਜਿਹੜੀ ਲੀਕ ਦਿੱਤੀ ਆ ਕਿ ਇੱਕ ਘੰਟੇ ਬਾਅਦ ਹੋ ਸਕਦਾ ਕਿ ਡੇਰੇ ਵਾਲੇ ਪਾਸੇ ਨੂੰ ਕੂਚ ਕਰ ਦਿੱਤਾ ਜਾਵੇ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਪਹੁੰਚੇ ਹੋ, ਤੁਸੀਂ ਵੀ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਗੁਰੂ ਅਮਰਦਾਸ ਮਹਾਰਾਜ ਜੀ ਦੇ ਨਾਲ ਤਾਂ ਕੋਈ ਵੀ ਤੁਲਨਾ ਨਹੀਂ ਕੀਤੀ ਜਾ ਸਕਦੀ। ਜਿੱਥੇ ਜਿੰਨੇ ਵੀ ਇਸ ਚੀਜ਼ ਦਾ ਕੀਤਾ, ਗੁਰੂ ਸਾਹਿਬ ਨੇ ਤਾਂ ਆਪਣੀ ਸੰਤਾਨ ਦਾ ਲਿਹਾਜ ਨਹੀਂ ਸੀ ਲਿਆ ਰਾਮ ਰਾਏ ਦਾ, ਕਿ ਉਹਨੇ ਗਲਤ ਇਸਤੇਮਾਲ ਗੁਰਬਾਣੀ ਦਾ ਕੀਤਾ ਸੀ, ਮਿੱਟੀ ਮੁਸਲਮਾਨ ਕੀ ਜਗ੍ਹਾ ਬੇਈਮਾਨ ਕੀ ਕਿਹਾ ਸੀ। ਗੁਰਦਾਸ ਮਾਨ ਜਿਹੜਾ ਇਹ ਹੁਣ ਤੋਂ ਨਹੀਂ, 1984-85 86 ਤੋਂ ਹੀ ਇਹ ਚੱਲਦਾ ਆ ਰਿਹਾ। ਜਿਹੜੀਆਂ ਗੱਲਾਂ ਦਾ ਅਸੀਂ ਧਿਆਨ ਹੀ ਨਹੀਂ ਸੀ ਦਿੱਤਾ ਇਸ ਪਾਸੇ, ਜਾਂ ਗੱਲਾਂ ਹੋਈਆਂ ਨਹੀਂ, ਅਦੋ ਇਹਨੇ ਕਿਹਾ 13 ਨੂੰ ਛੱਡੋ, 26 ਨੂੰ ਲੈ ਲਓ, ਮਤਲਬ 13 ਦੀ 26 ਬਣਾਉਣ ਦਾ ਵੀ ਯਤਨ ਕੀਤਾ ਬਾਬੇ ਨਾਨਕ ਜੀ ਨੇ। ਬਹੁਤ ਕੁਛ ਹੋਇਆ ਪੰਜਾਬੀ ਦਾ, ਇਹਨੇ ਇੱਥੋਂ ਤੱਕ ਕਹਿ ਤਾ ਇਹ ਬੱਤੀ ਲੈ ਕੇ, ਮਤਲਬ ਉਹ ਆਪਾਂ ਲਫ਼ਜ਼ ਕੈਮਰੇ 'ਤੇ ਨਹੀਂ ਬੋਲ ਸਕਦੇ। ਹਾਂਜੀ, ਸਭ ਕੋਲ ਅਤੇ ਇਹ ਗੁਰੂ ਸਾਹਿਬ ਨੇ ਕਹਿੰਦੇ ਪਰਮਾਤਮਾ ਡਾਂਗ ਨਹੀਂ ਮਾਰਦਾ, ਮਤ ਮਾਰਦਾ। ਹੁਣ ਮਤ ਮਾਰੀ ਆ ਅਤੇ ਹੁਣ ਇਹਨੇ ਇਹ ਕੁਝ ਬੋਲਿਆ, ਅਤੇ ਇਹਦੀ ਜਿਹੜੀ ਇਹਨੂੰ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਆ। ਅਤੇ ਇਹ ਵੀ ਅਸੀਂ ਸ਼ੁਕਰਾਨਾ ਕਰਦੇ ਹਾਂ ਕੌਮ ਦਾ ਕਿ ਕੌਮ ਹੁਣ ਜਾਗੀ ਆ, ਦੇਰ ਆਏ ਦਰੁਸਤ ਆਏ, ਹੁਣ ਸਿੰਘਾਂ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਅਤੇ ਇਹਦੇ ਉੱਤੇ ਜਿਹੜੀ ਦਰੁਸਤ ਜਿਹੜੀ ਆ ਉਹ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਧੰਨਵਾਦ ਵੀਰ ਜੀ। ਤਸਵੀਰਾਂ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਦੁਬਾਰਾ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰਨ ਵਾਸਤੇ ਕੁਛ ਮੇਨ ਨੁਮਾਇੰਦੇ ਅੱਗੇ ਵੱਧ ਚੁੱਕੇ ਆ। ਉਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਕਿ ਉਹਨਾਂ ਨੂੰ ਬਾਹਰ ਲਿਆਓ, ਅਸੀਂ ਅੰਦਰ ਬਹਿ ਕੇ ਨਹੀਂ, ਜੋ ਵੀ ਫੈਸਲਾ ਹੋਊਗਾ ਸੰਗਤ ਦਾ ਫੈਸਲਾ ਹੋਊਗਾ, ਇਹ ਸਾਡਾ ਇਕੱਲਿਆਂ ਦਾ ਕੋਈ ਫੈਸਲਾ ਨਹੀਂ ਹੈਗਾ। ਬਿਲਕੁਲ ਥਾਣੇ ਦੇ ਸਾਹਮਣੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਕੋਦਰ ਦੇ ਵਿੱਚ ਆ, ਨਕੋਦਰ ਦੇ ਉਸ ਥਾਣੇ ਦੀਆਂ ਜਿੱਥੇ ਉਹਨਾਂ ਕਿਹਾ ਕਿ ਪਹਿਲ ਕਦਮੀ ਅਸੀਂ ਪਹਿਲਾਂ ਪ੍ਰਸ਼ਾਸਨ ਵਾਲੇ ਪਾਸੇ ਕੀਤੀ ਆ, ਕਿਉਂਕਿ ਪਹਿਲ ਕਦਮੀ ਪ੍ਰਸ਼ਾਸਨ ਵਾਲੇ ਪਾਸੇ ਆ। ਜੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਤਾਂ ਇੱਕ ਘੰਟੇ ਦਾ ਅਲਟੀਮੇਟਮ ਆ, ਇੱਕ ਘੰਟੇ ਦਾ ਟਾਈਮ ਦਿੱਤਾ ਗਿਆ ਵਾ ਕਿ ਜੇ ਇੱਕ ਘੰਟੇ ਤੱਕ ਪ੍ਰਸ਼ਾਸਨਿਕ ਅਧਿਕਾਰੀ ਕੋਈ ਕਾਰਵਾਈ ਨਹੀਂ ਕਰਦੇ, ਪਰਚਾ ਦਰਜ ਨਹੀਂ ਹੁੰਦਾ ਗੁਰਦਾਸ ਮਾਨ 'ਤੇ, ਅਸੀਂ ਅਗਲੀ ਰਣਨੀਤੀ ਉਲੀਕਾਂਗੇ। ਅਗਲੀ ਰਣਨੀਤੀ ਵੀ ਪਰਮਜੀਤ ਕਾਲੀ ਨੇ ਹੁਣੇ ਨਿੱਕੀ ਹੈਗੀ ਜਿਹੜੀ ਦੱਸਿਆ ਕਿ ਅਸੀਂ ਇਹ ਤੋਂ ਬਾਅਦ ਦੇ ਵਿੱਚ ਹੋ ਸਕਦਾ ਡੇਰੇ ਵਾਲੇ ਪਾਸੇ ਨੂੰ ਚੱਲੀਏ, ਅਤੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਟਕਰਾਅ ਹੋਵੇ। ਉਹਨੇ ਵੀ ਗੱਲ ਕਹੀ ਕਿ ਅਸੀਂ ਨਹੀਂ ਚਾਹੁੰਦੇ ਕੋਈ ਟਕਰਾਅ ਹੋਵੇ, ਟਕਰਾਅ ਹੋਣ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਯੋਗ ਕਦਮ ਪੁੱਟਣ, ਪ੍ਰਸ਼ਾਸਨਿਕ ਅਧਿਕਾਰੀ ਨੂੰ ਚਾਹੀਦਾ ਕਿ ਇਹ ਪਰਚਾ ਦਰਜ ਹੋਵੇ, ਪਰਚਾ ਦਰਜ ਹੋਣ ਤੋਂ ਬਾਅਦ ਦੇ ਵਿੱਚ ਹੀ ਇਹ ਕੋਈ ਮਸਲਾ ਅੱਗੇ ਠੰਡਾ ਪੈ ਸਕਦਾ ਵਾ, ਨਹੀਂ ਤਾਂ ਅਸੀਂ ਹੋ ਸਕਦਾ ਅਗਲੀ ਰਣਨੀਤੀ ਇੱਕ ਘੰਟੇ ਬਾਅਦ ਉਲੀਕ ਦਾਂਗੇ, ਅਤੇ ਉਹਨਾਂ ਕਿਹਾ ਕਿ ਅਸੀਂ ਉਸ ਡੇਰੇ ਵਾਲੇ ਪਾਸੇ ਕੂਚ ਕਰ ਦਾਂਗੇ। ਤਸਵੀਰਾਂ ਉਸ ਥਾਣੇ ਦੀਆਂ ਵਾ, ਸਦਰ ਥਾਣਾ, ਜਿੱਥੇ ਕਿ ਇਸ ਟਾਈਮ ਦੇ ਉੱਤੇ ਗੱਲਬਾਤ ਹੋਣ ਜਾ ਰਹੀ ਆ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਵਾਸਤੇ ਨੁਮਾਇੰਦੇ ਕੁਛ ਪਹੁੰਚ ਚੁੱਕੇ ਆ। ਇਹਦੇ ਪਾਸੇ ਪ੍ਰੋਟੈਸਟ ਵੀ ਬਾਹਰ ਚਾਲੂ ਹੋ ਚੁੱਕਾ ਵਾ। ਥਾਣਾ ਸਦਰ ਨਕੋਦਰ ਦੀਆਂ ਤਸਵੀਰਾਂ ਵਾ, ਥਾਣਾ ਸਦਰ ਨਕੋਦਰ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਆ, ਜਿੱਥੇ ਕਿ ਬਾਹਰ ਮੇਨ ਉਹਨਾਂ ਦੇ ਗੇਟ ਦੇ ਉੱਤੇ ਪਰਚਾ ਦਰਜ ਹੋਣ ਦੀ ਕਾਰਵਾਈ ਨੂੰ ਲੈ ਕੇ ਇੱਕ ਮੋਰਚਾ ਆਰੰਭ ਦਿੱਤਾ ਗਿਆ ਵਾ ਕਿ ਜੇ ਪ੍ਰਸ਼ਾਸਨ ਵੱਲੋਂ ਪਰਚਾ ਦਰਜ ਨਹੀਂ ਕੀਤਾ ਜਾਂਦਾ ਉਹ ਤੋਂ ਪਹਿਲਾਂ ਤਾਂ ਅਸੀਂ ਇੱਕ ਘੰਟੇ ਬਾਅਦ ਹੋ ਸਕਦਾ ਡੇਰੇ ਵਾਲੇ ਪਾਸੇ ਨੂੰ ਕੂਚ ਕਰਾਂਗੇ ਅਤੇ ਡੇਰੇ ਪ੍ਰਸ਼ਾਸਨ ਵੱਲੋਂ ਸਾਨੂੰ ਨਹੀਂ ਆ ਰਹੀ ਹੈ ਦਿੱਤਾ ਜਾਂਦਾ, ਸੋ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਕੋਦਰ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਆ, ਇਹ ਵੱਖੋ ਵੱਖਰੇ ਥਾਵਾਂ ਤੋਂ ਪਹੁੰਚੇ ਹੋਏ ਜਿਹੜੀ ਸਿੱਖ ਸੰਗਤ ਆ, ਤਸਵੀਰਾਂ
ਤੁਸੀਂ ਵੇਖ ਰਹੇ ਹੋ ਪੁਲਿਸ ਸਟੇਸ਼ਨ ਹੈਗਾ ਵਾ ਨਕੋਦਰ ਦਾ, ਸ਼ਹਿਰ ਨਕੋਦਰ ਦਾ ਪੁਲਿਸ ਸਟੇਸ਼ਨ ਆ। ਉਹਦੇ ਸਾਹਮਣੇ ਤਸਵੀਰਾਂ ਵਾ, ਇੱਕ ਪਾਸੇ ਅੰਦਰ ਜਾ ਚੁੱਕੇ ਆ, ਮੇਨ ਨੁਮਾਇੰਦੇ ਅੰਦਰ ਜਾ ਚੁੱਕੇ ਆ, ਗੱਲਬਾਤ ਪ੍ਰਸ਼ਾਸਨ ਹੋਊਗੀ। ਪਰ ਇੱਕ ਘੰਟੇ ਦਾ ਟਾਈਮ ਦਿੱਤਾ ਕਿ ਇੱਕ ਘੰਟੇ ਤੱਕ, ਉਹ ਵੀ ਸੰਗਤ ਦਾ, ਉਹਨਾਂ ਕਿਹਾ ਕਿ ਸੰਗਤ ਦਾ ਫੈਸਲਾ ਹੋਊਗਾ, ਅਸੀਂ ਕੋਈ ਫੈਸਲਾ ਅੰਦਰ ਬੈਠ ਕੇ ਨਹੀਂ ਕਰ ਸਕਦੇ, ਜੋ ਫੈਸਲਾ ਸੰਗਤ ਕਰੂਗੀ ਅਸੀਂ ਉਹ ਹੀ ਫੈਸਲਾ ਲਵਾਂਗੇ। ਸੰਗਤ ਦਾ ਫੈਸਲਾ ਸੀ ਕਿ ਗੁਰਦਾਸ ਮਾਨ ਤੇ ਪਰਚਾ ਦਰਜ ਹੋਣਾ ਚਾਹੀਦਾ, ਸੰਗਤ ਦਾ ਫੈਸਲਾ ਗੁਰਦਾਸ ਮਾਨ ਤੇ ਪਰਚਾ ਦਰਜ ਹੋਣਾ ਚਾਹੀਦਾ। ਵੇਖਦੇ ਹਾਂ ਕਿ ਇੱਕ ਘੰਟੇ ਦਾ ਟਾਈਮ ਹੈਗਾ, ਇੱਕ ਘੰਟੇ ਦੇ ਵਿੱਚ ਕਿਹੜੀ ਕਾਰਵਾਈ ਹੁੰਦੀ ਆ, ਕੀ ਪਰਚਾ ਦਰਜ ਹੋਊਗਾ ਇੱਕ ਘੰਟੇ ਤੱਕ। ਜੇ ਪਰਚਾ ਦਰਜ ਨਹੀਂ ਹੁੰਦਾ ਤਾਂ ਇਹਨਾਂ ਕਿਹਾ ਕਿ ਅਸੀਂ ਅਗਲੀ ਕਾਰਵਾਈ ਵੀ ਰੰਭਾਂਗੇ, ਜੇ ਅਗਲੀ ਕਾਰਵਾਈ ਹੋਊਗੀ ਕਿ ਡੇਰੇ ਵਾਲੇ ਪਾਸੇ ਨੂੰ ਕੂਚ ਕੀਤਾ ਜਾਊਗਾ। ਤਸਵੀਰਾਂ ਵੇਖ ਰਹੇ ਹੋ, ਬੀੜੀ ਫੂਕ ਸ੍ਰੀ ਗੁਰੂ ਅਮਰਦਾਸ ਜੀ ਦੀ ਵੰਸ਼ ਦੱਸ ਕੇ ਗੁਰੂ ਸਾਹਿਬ ਦਾ ਨਿਰਾਦਰ ਕਰਨ ਵਾਲੇ ਬੇਹੋ ਤੱਕ ਵਈਆ ਗੁਰਦਾਸ ਮਾਨ ਨੂੰ ਗ੍ਰਿਫਤਾਰ ਕਰੋ। ਪਰਚਾ ਦਰਜ ਹੋਣ ਦੀ ਗੱਲ ਹੋ ਰਹੀ ਆ, ਗ੍ਰਿਫਤਾਰੀ ਦੀ ਗੱਲ ਹੋ ਰਹੀ ਆ, ਸ਼ਬਦਾਂ ਨੂੰ ਮਰੋੜ ਕੇ ਜਿਹੜੇ ਵਿਚਾਰ ਕਰਦੇ ਨੇ, ਅੱਜ ਸਾਨੂੰ ਇਕੱਠੇ ਹੋਣਾ ਚਾਹੀਦਾ। ਇਕੱਠੇ ਹੋ ਕੇ ਜੇ ਕਦੇ ਮਸਲਾ ਹੱਲ ਨਹੀਂ ਹੁੰਦਾ, ਨਹੀਂ ਜਾਣਾ ਚਾਹੀਦਾ। ਇਹਨੂੰ ਨੱਥ ਪਊਗੀ ਤੇ ਬਾਕੀ ਨੂੰ ਨੱਥ ਪੈਣੀ ਆ। ਇੱਥੇ ਸਾਰਿਆਂ ਨੇ ਬੈਠੇ ਰਹਿਣਾ, ਅੱਜ ਮਸਲਾ ਹੱਲ ਹੋ ਗਏ, ਦੋ ਦਿਨਾਂ ਨੂੰ ਹੋਵੇ, ਤਿੰਨਾਂ ਨੂੰ ਹੋਵੇ, ਉਹਨਾਂ ਚਿਰ ਅਸੀਂ ਉੱਠ ਕੇ ਨਹੀਂ ਜਾਣਾ। ਸਾਰਿਆਂ ਨੂੰ ਬੇਨਤੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਮਾਂ ਪਹਿਲਾਂ ਉਸ ਗੁਰਦਾਸ ਮਾਨ ਦੀ ਇੱਕ ਵੀਡੀਓ ਅਪਲੋਡ ਹੋ ਗਈ, ਜਿਹਦੇ ਵਿੱਚ ਉਹ ਕਹਿੰਦਾ ਵੀ ਗੁਰੂ ਅਮਰਦਾਸ ਮਹਾਰਾਜ ਦੀ ਭੱਲੇ ਦਿਨ ਦੇ ਵਿੱਚ ਸੀ ਤੇ ਮੇਰਾ ਸਾਈਨ ਵੀ ਉਹਦੇ ਵਿੱਚੋਂ। ਬੇਸ਼ੱਕ ਹੋਵੇ, ਸ਼ਾਇਦ ਇਤਿਹਾਸ ਦੇ ਵਿਦਿਆਰਥੀਆਂ ਨੂੰ ਪਤਾ ਹੋਵੇ, ਕਦੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕੁੱਲ ਦੇ ਵਿੱਚੋਂ ਬਾਬਾ ਖੇਮ ਸਿੰਘ ਬੇਦੀ ਉਹਨੇ ਕੁਤਾਹੀ ਕੀਤੀ ਸੀ ਤੇ ਸਿੱਖ ਸੰਗਤਾਂ ਨੇ ਇਹਨੂੰ ਅਕਾਲ ਤਖ਼ਤ ਸਾਹਿਬ ਤੋਂ ਖਾਰਜ ਕਰ ਦਿੱਤਾ ਸੀ। ਇੱਥੇ ਕੇਵਲ ਕੁੱਲਾਂ ਦੀ ਗੱਲ ਨਹੀਂ, ਕਿਸੇ ਕੁੱਲ ਚੋਂ ਕੋਈ ਹੋ ਸਕਦਾ ਹੈ। ਜੇ ਭੰਡੇ ਕੁੱਲ ਦੇ ਵਿੱਚੋਂ ਜੋ ਅਸੀਂ ਸਿਰਦੇ ਉਠਾ ਲਈਏ, ਉਹ ਗੁਰੂ ਅਮਰਦਾਸ ਮਹਾਰਾਜ ਦੀ ਬਰਾਬਰੀ ਕਰੇਗਾ? ਬਿਲਕੁਲ ਨਹੀਂ ਹੋ ਸਕਦਾ। ਸੋ ਸਾਡੀ ਇਹੀ ਮੰਗ ਆ ਵੀ ਪਰਚਾ ਦਰਜ ਹੋਣਾ ਚਾਹੀਦਾ, ਉਸ ਤੋਂ ਬਾਅਦ ਹੀ ਸੰਗਤ ਜਾਵੇਗੀ। ਸੋ ਇਹ ਆਪ ਜਿੰਨੇ ਵੀ ਆਲੇ ਦੁਆਲੇ ਦੇ ਨਗਰਾਂ ਦੇ ਵਿੱਚੋਂ ਦੂਰ ਦੁਰਾਡੇ ਤੋਂ ਸਾਰੀਆਂ ਸਿੱਖ ਸੰਸਥਾ ਆਈਆਂ, ਜਥੇਬੰਦੀਆਂ ਆਈਆਂ, ਅਸੀਂ ਇੱਥੇ ਨਕੋਦਰ ਵਿੱਚ ਪਹੁੰਚਣ ਉੱਤੇ ਉਹਨਾਂ ਨੂੰ ਜੀਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਵੀ ਜਿੰਨਾ ਵੀ ਸਮਾਂ ਆਪਾਂ ਨੂੰ ਬੈਠਣਾ ਪਵੇ, ਸ਼ਾਂਤਮਈ ਤਰੀਕੇ ਦੇ ਨਾਲ ਬੈਠਣਾ। ਸਾਡੀ ਹੋਰ ਕਿਸੇ ਨਾਲ ਕੋਈ ਲੋੜ ਤਾਂ ਨਹੀਂ, ਸਾਡੀ ਸਿਰਫ ਮੰਗ ਆ ਵੀ ਜਿਹੜਾ ਵੀ ਗੁਰੂ ਸਾਹਿਬ ਦੇ ਖਿਲਾਫ ਅਪ ਸ਼ਬਦ ਬੋਲਦਾ ਹੈ ਜਾਂ ਕਿਸੇ ਦੇ ਨਾਲ ਉਹਦਾ ਤੁਲਨਾਤਮਕ ਅਧਿਐਨ ਕਰਦਾ, ਅਸੀਂ ਉਹਨੂੰ ਕਦੇ ਨਹੀਂ ਬਖਸ਼ਾਂਗੇ। ਜੇ ਇੱਕ ਵੀ ਬੰਦੇ ਨੂੰ ਨੱਥ ਪੈ ਜਾਵੇ ਇਹਨਾਂ ਸਾਰਿਆਂ ਦੇ ਵਿੱਚੋਂ, ਬਾਕੀ ਸਾਰੇ ਆਪਣੇ ਆਪ ਚੁੱਪ ਹੋ ਜਾਣੇ। ਕਾਰਨ ਇਹੀ ਆ, ਸਾਡੀ ਸੁਣਵਾਈ ਕੋਈ ਨਹੀਂ, ਅਸੀਂ ਰੌਲਾ ਪਾ ਕੇ ਇਕੱਠੇ ਹੋ ਕੇ ਘਰਾਂ ਨੂੰ ਚਲੇ ਜਾਂਦੇ ਹਾਂ ਤੇ ਮੁੜ ਆਪ ਹੁਦਰੀਆਂ ਸ਼ੁਰੂ ਹੋ ਜਾਂਦੀਆਂ। ਸੋ ਇਸ ਕਰਕੇ ਬੇਨਤੀ ਆਪ ਸਾਰਿਆਂ ਨੂੰ ਕਿ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ, ਆਪਾਂ ਫੈਸਲਾ ਕੁੱਲ ਜੰਗ ਲੜਨ ਲਈ ਇਕੱਠੇ ਹੋਏ ਹਾਂ, ਨਾ ਕਿ ਆਪੋ ਆਪਣੇ ਵਿਚਾਰ ਦੇ ਕੇ ਮੈਂ ਵੀ ਘੜੀ ਨੂੰ ਚਲਾ ਜਾਣਾ, ਕੋਈ ਦੂਜਾ ਵੀ ਚਲਾ ਜਾਵੇ। ਸੋ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਜ਼ਰੂਰ ਉਹ ਹੀ ਬੈਠੇ ਜਿਹਦੇ ਮਨ ਵਿੱਚ ਵਿਸ਼ਵਾਸ ਆ ਵੀ ਅਸੀਂ ਪਰਚਾ ਦਰਜ ਕਰਾ ਕੇ ਜਾਣਾ, ਜਿਹੜਾ ਫੈਸਲਾ ਕਰ ਚੁੱਕਾ ਵੀ ਮੈਂ ਤੇ ਤਮਾਸ਼ਮੀ ਬਣ ਕੇ ਆਇਆ, ਸਪੀਚ ਸੁਣਨੀ ਘਰਾਂ ਨੂੰ ਚਲੇ ਜਾਣਾ, ਬੇਸ਼ੱਕ ਕਰਾ ਜਾਵੇ, ਹੁਣੇ ਚਲਾ ਜਾਵੇ। ਜ਼ਰੂਰ ਇਹ ਗੱਲ ਮਨ ਦੇ ਵਿੱਚ ਵਸਾਇਓ, ਇਹ ਸਾਡੀ ਸਾਰਿਆਂ ਦੀ ਲੜਾਈ ਹੈ। ਅੱਜ ਇਹਨੇ ਆਖਿਆ, ਕੱਲ ਨੂੰ ਕੋਈ ਦੂਜਾ ਉੱਠੇਗਾ ਇਸੇ ਡੇਰੇ ਤੋਂ, ਹੋਰ ਕੋਈ ਆਖੇਗਾ, ਕੱਲ ਨੂੰ ਕੀ ਚਾਹੇਗਾ ਉਹ ਆਖੇਗਾ। ਜੇ ਅੱਜ ਇਹਦਾ ਮੂੰਹ ਬੰਦ ਕਰ ਦਿੱਤਾ ਜਾਵੇ ਤਾਂ ਸਭ ਤੋਂ ਚੰਗੀ ਗੱਲ ਆ। ਸੋ ਇਹ ਬੇਨਤੀਆਂ ਤੋਂ ਹਰ ਕਰਿਓ। ਮੈਂ ਬੇਨਤੀ ਕਰਾਂਗਾ, ਯਾਨੀ ਇੰਦਰਜੀਤ ਸਿੰਘ ਮਜੂਹਾ ਉਹ ਆਪ ਜੀ ਦੇ ਨਾਲ ਰੋਸ਼ਨ ਨੂੰ ਸਾਂਝ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਿਦਵਾਨ ਸੱਜਣ ਜਿਨ੍ਹਾਂ ਨੇ ਆਪ ਜੀਆਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ, ਧੰਨਵਾਦ ਉਹਨਾਂ ਦਾ। ਪਹੁੰਚੀਆਂ ਹੋਈਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਉਹਨਾਂ ਦਾ ਵੀ ਧੰਨਵਾਦ। ਵੀਰੋ ਅਕੋਠੀ ਪੰਥ ਦੇ ਠੇਕੇਦਾਰ ਅਖਵਾਉਣ ਵਾਲੇ ਜਿਹੜੇ ਆ ਨਾ, ਜਿਹਨਾਂ ਨੇ ਗ੍ਰੰਥ ਦਾ ਸਤਿਕਾਰ ਨਹੀਂ ਕੀਤਾ ਉਹ ਪੰਥ ਦਾ ਕੀ ਕਰ ਸਕਦੇ ਆ? ਜੇ ਸਾਡਾ ਗ੍ਰੰਥ ਸਲਾਮਤ ਹੈ ਤੇ ਪੰਥ ਸਲਾਮਤ ਹੈ, ਜੇ ਸਾਡਾ ਗ੍ਰੰਥ ਸਲਾਮਤ ਨਹੀਂ ਨਾ ਤਾਂ ਪੰਥ ਵੀ ਸਲਾਮਤ ਨਹੀਂ ਰਹਿ ਸਕਦਾ। ਇਹਨਾਂ ਲੋਕਾਂ ਨੂੰ ਜਿਹੜੇ ਧਰਮ ਦੇ ਠੇਕੇਦਾਰ ਬਣੇ ਹੋਏ ਨੇ ਨਾ, ਇਹ ਅਖੌਤੀ ਅੱਜ ਦਾ ਅਕਾਲੀ ਆਗੂ ਨੇ ਨਾ,
सारी जी गल क्योंकि सारे वीडियो असं भी कल ही देख ली सी तो चलो सवेर का माफ़ी मंगने करके थोड़ा जहा सू भी ये गल हो गई थी चलो जो बंदा चलो सिंह साहब मैं तो गल बिल्कुल देखो आप जे सिख धर्म की गल करते हैं गुरु ग्रंथ साहब की निम्रता तो शुरू होंगी है तो जो एक बंदा चलो माफ़ी मंगता चलो मैं ये गलू हो सकता राय मेरे को अलग भी हो सकती है मैं जस्ट जो मैं फील करता गल मैं भी गुरु ग्रंथ साहब आस्था रखता जे चलो एक बंदा गलती करके जे माफ़ी मंगता तो अपन थोड़ा दिल वड्डा रख के अपन वो बंदे देखो अपने खिंच सकते हैं बंदे नहीं मैं बिल्कुल एग्री हाँ मैं भी संगत नूं भी तुहाडे नाल ही हां जी आपां भी तुहाडे नाल हां बिल्कुल पहली गलती नहीं गलती ते गलती है गलती पहला जो कानूनी कार्रवाई बनदे करके क्योंकि अपने मन के अंदर एक दर्द लेके आईया हैं दर्द अभी प्रशासन दस रहे हैं तो सिख संगत का दर्द की है क्योंकि असं गुरु साहबाना की बेअदबी कदे जिंदगी च बर्दाश्त नहीं कर सकते सानू पहला गुरु है उस तो बाद सानू होर कोई जथेबंदी है जां कोई होर लीडर है असी गुरु अमरदास जी दे बराबर सो किसे भी भावे कोई नशई होवे ओदी असी तुलना क्यों बर्दाश्त कर लांगे गुरु अमरदास जी ने अपने जीवन दे अंदर सानू बड़ियां सेधां दित्तियां हन ठीक है कि आपू अपने कम डेरेदार करी जाए असी गुरदारों में दखल नहीं देंदे पर जे कोई डेरेदार जां डेरेदार दा कोई चेयरमैन आ सो गुरु अमरदास जी दे बराबर किसे तुलना करदा जतन करदा अज सिंह संगत दी भावनावां जख्मी हो चुकियां हन असी प्रशासन तो ही मंग करदे आ ते जिहड़ियां सिख संगत दी भावनावां जख्मी ने उहनां दा दुख दर्द समझे होए जो संगतां दी मंग है सो उस पखंडी ते फरी दर्ज कीती जावे तां जो सिख संगतां दे हिरदे शांत हो सकण मैं सारियां संगतां नूं आया कहिंदा ते नाल ही बेनती करदा कि नकोदर दीआं संगतां सारियां संगतां जिहड़ियां बाहरों आईआं ने उहनां दी सेवा वास्ते तत्पर ने सो जदों तक मोर्चा चलेगा लगातार चलेगा जदों तक सो प्रशासन वालों सानू निहाल ही दिता जाता है सो बेनती प्रवान करियो वाहिगुरु जी का खालसा वाहिगुरु जी की फतेह वाहिगुरु जी का खालसा वाहिगुरु जी की फतेह जन राम सिंह जी का बहुत बहुत धन्यवाद इन्हों का हम मैं बेनती करा जन कुलदीप सिंह जी मुझे और मंच से आने अपने विचार संगत के सामने रख जन कुलदीप सिंह जी निजर वाहेगुरु जी का खालसा वाहेगुरु जी की फतेह आप जी पता है सानू कल गुरदास मान की गल नहीं करनी चाहिए होर भी बहुत ज्यादा कलाकार ने जिहड़े बड़िया फती शब्दावली बोल रहे हैं जे असी एकत्र होंगे हाँ साडा मसला हल नहीं हुंदा तां असीं अपने अपने घरां नूं वापस मुड़ जांदे हां अज असीं जद तक साडा मसला हल नहीं हुंदा जदों तक इन्हां नूं नस नहीं पाई जांदी उदों तक साडा मसला हल नहीं होणा इहो जिहे बहुत सारे हैगे ने बंदे जिहड़े सानूं वध घट गुरबाणी ते शब्दां नूं मरोड़ तोड़ के जिहड़े विचार करदे ने
ਅੱਜ ਸਾਨੂੰ ਸਾਰੇ ਇਕੱਠੇ ਹੋਣਾ ਚਾਹੀਦਾ। ਇਕੱਠੇ ਹੋ ਕੇ ਜੇ ਕੋਈ ਮਸਲਾ ਹੱਲ ਨਹੀਂ ਹੁੰਦਾ ਨਹੀਂ ਜਾਣਾ ਚਾਹੀਦਾ, ਇਹਨੂੰ ਨੱਥ ਪਊਗੀ ਤੇ ਬਾਕੀਆਂ ਨੂੰ ਨੱਥ ਪੈਣੀ ਆ। ਇੱਥੇ ਸਾਰਿਆਂ ਨੇ ਬੈਠੇ ਰਹਿਣਾ, ਅੱਜ ਮਸਲਾ ਹੱਲ ਹੋਵੇ, ਦੋ ਦਿਨਾਂ ਨੂੰ ਹੋਵੇ, ਤਿੰਨਾਂ ਨੂੰ ਹੋਵੇ, ਉਹਨਾਂ ਚਿਰ ਅਸੀਂ ਤੋਂ ਉੱਠ ਕੇ ਨਹੀਂ ਜਾਣਾ। ਸਾਰਿਆਂ ਨੂੰ ਬੇਨਤੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਸਮਾਂ ਪਹਿਲਾਂ ਉਸ ਗੁਰਦਾਸ ਮਾਨ ਦੀ ਇੱਕ ਵੀਡੀਓ ਅਪਲੋਡ ਹੁੰਦੀ, ਜਿਹਦੇ ਵਿੱਚ ਉਹ ਕਹਿੰਦਾ ਵੀ ਗੁਰੂ ਅਮਰਦਾਸ ਮਹਾਰਾਜ ਵੀ ਭੱਲੇ ਕੁਲ ਦੇ ਵਿੱਚੋਂ ਸੀ ਤੇ ਮੇਰਾ ਸਾਇੰਸ ਵੀ ਉਹਦੇ ਵਿੱਚੋਂ। ਬੇਸ਼ੱਕ ਹੋਵੇ, ਸ਼ਾਇਦ ਇਤਿਹਾਸ ਦੇ ਵਿਦਿਆਰਥੀਆਂ ਨੂੰ ਪਤਾ ਹੋਵੇ, ਕਦੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕੁਲ ਦੇ ਵਿੱਚੋਂ ਬਾਬਾ ਖੇਮ ਸਿੰਘ ਬੇਦੀ, ਉਹਨੇ ਕੁਤਾਹੀ ਕੀਤੀ ਸੀ ਤੇ ਸਿੱਖ ਸੰਗਤਾਂ ਨੇ ਇਹਨਾਂ ਨੂੰ ਅਕਾਲ ਤਖ਼ਤ ਸਾਹਿਬ ਤੋਂ ਖਾਰਜ ਕਰ ਦਿੱਤਾ ਸੀ। ਇੱਥੇ ਕੇਵਲ ਕੁੱਲਾਂ ਦੀ ਗੱਲ ਨਹੀਂ, ਕਿਸੇ ਕੁੱਲ ਚੋਂ ਕੋਈ ਹੋ ਸਕਦਾ ਹੈ, ਜੇ ਭੱਲੇ ਕੁੱਲ ਦੇ ਵਿੱਚੋਂ ਤੇ ਅਸੀਂ ਸਿਰ ਤੇ ਬਿਠਾ ਲਈਏ, ਉਹ ਗੁਰੂ ਅਮਰਦਾਸ ਮਹਾਰਾਜ ਦੀ ਬਰਾਬਰੀ ਕਰੇਗਾ? ਬਿਲਕੁਲ ਨਹੀਂ ਹੋ ਸਕਦਾ। ਸੋ ਸਾਡੀ ਇਹੀ ਮੰਗ ਆ ਵੀ ਪਰਚਾ ਦਰਜ ਹੋਣਾ ਚਾਹੀਦਾ, ਉਸ ਤੋਂ ਬਾਅਦ ਹੀ ਸੰਗਤ ਜਾਵੇਗੀ। ਸੋ ਇਹ ਆਪ ਜਿੰਨੇ ਵੀ ਆਲੇ ਦੁਆਲੇ ਦੇ ਨਗਰਾਂ ਦੇ ਵਿੱਚੋਂ ਦੂਰ ਦੁਰਾਡੇ ਤੋਂ ਸਾਡੀਆਂ ਸਿੱਖ ਸੰਗਤਾਂ ਆਈਆਂ, ਜਥੇਬੰਦੀਆਂ ਆਈਆਂ, ਅਸੀਂ ਇੱਥੇ ਨਕੋਦਰ ਵਿੱਚ ਪਹੁੰਚਣ ਉੱਤੇ ਉਹਨਾਂ ਨੂੰ ਜੀਆ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਵੀ ਜਿੰਨਾ ਵੀ ਸਮਾਂ ਆਪਾਂ ਨੂੰ ਬੈਠਣਾ ਪਵੇ, ਸ਼ਾਂਤਮਈ ਤਰੀਕੇ ਦੇ ਨਾਲ ਬੈਠਣਾ। ਸਾਡੀ ਹੋਰ ਕਿਸੇ ਨਾਲ ਕੋਈ ਲੋਕ ਨਹੀਂ, ਸਾਡੀ ਸਿਰਫ ਮੰਗ ਆ ਵੀ ਜਿਹੜਾ ਵੀ ਗੁਰੂ ਸਾਹਿਬ ਦੇ ਖਿਲਾਫ ਅਪ ਸ਼ਬਦ ਬੋਲਦਾ ਹੈ ਜਾਂ ਕਿਸੇ ਦੇ ਨਾਲ ਉਹਦਾ ਤੁਲਨਾਤਮਕ ਅਧਿਐਨ ਕਰਦਾ, ਅਸੀਂ ਉਹਨੂੰ ਕਦੇ ਨਹੀਂ ਬਖਸ਼ਾਂਗੇ। ਜੇ ਇੱਕ ਵੀ ਬੰਦੇ ਨੂੰ ਨੱਥ ਪੈ ਜਾਵੇ ਇਹਨਾਂ ਸਾਰਿਆਂ ਦੇ ਵਿੱਚੋਂ, ਬਾਕੀ ਸਾਰੇ ਆਪਣੇ ਆਪ ਚੁੱਪ ਹੋ ਜਾਣੇ। ਕਾਰਨ ਇਹੀ ਆ, ਸਾਡੀ ਸੁਣਵਾਈ ਕੋਈ ਨਹੀਂ, ਅਸੀਂ ਰੌਲਾ ਪਾ ਕੇ ਇਕੱਠੇ ਹੋ ਕੇ ਘਰਾਂ ਨੂੰ ਚਲੇ ਜਾਂਦੇ ਹਾਂ ਤੇ ਮੁੜੇ ਆਪ ਹੁਦਰੀਆਂ ਸ਼ੁਰੂ ਹੋ ਜਾਂਦੀਆਂ। ਸੋ ਇਸ ਕਰਕੇ ਬੇਨਤੀ ਆਪ ਸਾਰਿਆਂ ਨੂੰ, ਜੇ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ, ਆਪਾਂ ਫੈਸਲਾ ਕੁੱਲ ਜੰਗ ਲੜਨ ਲਈ ਇਕੱਠੇ ਹੋਏ ਹਾਂ, ਨਾ ਕਿ ਆਪੋ ਆਪਣੇ ਵਿਚਾਰ ਦੇ ਕੇ ਮੈਂ ਵੀ ਘੜੀ ਨੂੰ ਚਲਾ ਜਾਣਾ, ਕੋਈ ਦੂਜਾ ਵੀ ਚਲਾ ਜਾਵੇ। ਸੋ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਜ਼ਰੂਰ ਉਹ ਹੀ ਬੈਠੇ ਜਿਹੜੇ ਮਨ ਵਿੱਚ ਵਿਸ਼ਵਾਸ ਆਵੇ, ਅਸੀਂ ਪਰਚਾ ਦਰਜ ਕਰਾ ਕੇ ਜਾਣਾ। ਜਿਹੜਾ ਫੈਸਲਾ ਕਰ ਚੁੱਕਾ ਵੀ ਮੈਂ ਤੇ ਤਮਾਸ਼ਮੀਨ ਬਣ ਕੇ ਆਇਆ, ਸਪੀਚ ਸੁਣਨੀ ਘਰਾਂ ਨੂੰ ਚਲੇ ਜਾਣਾ, ਬੇਸ਼ੱਕ ਚਲਾ ਜਾਵੇ, ਹੁਣੇ ਚਲਾ ਜਾਵੇ। ਜ਼ਰੂਰ ਇਹ ਗੱਲ ਮਨ ਦੇ ਵਿੱਚ ਵਸਾਇਓ, ਇਹ ਸਾਡੀ ਸਾਰਿਆਂ ਦੀ ਲੜਾਈ ਹੈ। ਅੱਜ ਇਹਨੇ ਆਖਿਆ, ਕੱਲ ਨੂੰ ਕੋਈ ਦੂਜਾ ਉੱਠੇਗਾ ਇਸੇ ਡੇਰੇ ਤੋਂ, ਹੋਰ ਕੋਈ ਆਖੇਗਾ, ਕੱਲ ਨੂੰ ਕੀ ਜਾਏਗਾ ਉਹ ਆਖੇਗਾ। ਜੇ ਅੱਜ ਹੀ ਇਹਦਾ ਮੂੰਹ ਬੰਦ ਕਰ ਦਿੱਤਾ ਜਾਵੇ ਤੇ ਸਭ ਤੋਂ ਚੰਗੀ ਗੱਲ ਆ। ਸੋ ਇਹ ਬੇਨਤੀ ਪ੍ਰਵਾਨ ਕਰੋ। ਮੈਂ ਬੇਨਤੀ ਕਰਾਂਗਾ ਗਿਆਨੀ ਇੰਦਰਜੀਤ ਸਿੰਘ ਬਜੂਹਾ, ਉਹ ਆਪ ਜੀ ਦੇ ਨਾਲ ਕੁਛ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਿਦਵਾਨ ਸੱਜਣ ਜਿਨ੍ਹਾਂ ਨੇ ਆਪ ਜੀਆਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ, ਧੰਨਵਾਦ ਉਹਨਾਂ ਦਾ। ਪਹੁੰਚੀਆਂ ਹੋਈਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਉਹਨਾਂ ਦਾ ਵੀ ਧੰਨਵਾਦ। ਵੀਰੋ, ਅਕੌਂਠੀ ਪੰਥ ਦੇ ਠੇਕੇਦਾਰ ਅਖਵਾਉਣ ਵਾਲੇ ਜਿਹੜੇ ਆ ਨਾ, ਜਿਨ੍ਹਾਂ ਨੇ ਗ੍ਰੰਥ ਦਾ ਸਤਿਕਾਰ ਨਹੀਂ ਕੀਤਾ, ਉਹ ਪੰਥ ਦਾ ਕੀ ਕਰ ਸਕਦੇ ਆ? ਜੇ ਸਾਡਾ ਗ੍ਰੰਥ ਸਲਾਮਤ ਹੈ ਤੇ ਪੰਥ ਸਲਾਮਤ ਹੈ। ਜੇ ਸਾਡਾ ਗ੍ਰੰਥ ਸਲਾਮਤ ਨਹੀਂ ਨਾ, ਤਾਂ ਪੰਥ ਵੀ ਸਲਾਮਤ ਨਹੀਂ ਰਹਿ ਸਕਦਾ। ਇਹਨਾਂ ਲੋਕਾਂ ਨੂੰ ਜਿਹੜੇ ਧਰਮ ਦੇ ਠੇਕੇਦਾਰ ਬਣੇ ਹੋਏ ਨੇ ਨਾ, ਇਹ ਅਖੌਤੀ ਅਕਾਲੀ ਆਗੂ ਨੇ ਨਾ, ਇਹ ਆਪਣੀਆਂ ਕੁਰਸੀਆਂ ਪੱਕੀਆਂ ਕਰਦੇ ਤੁਲੇ ਹੋਏ ਆ। ਇਹਨਾਂ ਨੂੰ ਨਾ ਪੰਥ ਨਾਲ ਪਿਆਰ ਹੈ, ਨਾ ਗ੍ਰੰਥ ਦੇ ਨਾਲ ਪਿਆਰ ਹੈ। ਜੇ 1978 ਨਾ ਹੁੰਦਾ ਤਾਂ 84 ਵੀ ਨਾ ਹੁੰਦਾ। ਅੱਜ ਫਿਰ ਆਪਾਂ ਨਕੋਦਰ ਦੇ ਵਿੱਚ ਇਕੱਠੇ ਹੋਏ ਆ। 86 ਦੇ ਵਿੱਚ ਕੀ ਹੋਇਆ? ਸਾਨੂੰ ਫਿਰ ਇਨਸਾਨ ਮਿਲ ਗਿਆ, ਸਾਡੇ 5 ਸਿੰਘ ਸ਼ਹੀਦ ਹੋ ਗਏ। ਕਿਸੇ ਨੇ ਹਾਂ ਦਾ ਨਾਰਾ ਮਾਰਿਆ, ਕਿਸੇ ਧਾਰਮਿਕ ਆਗੂ ਨੇ ਜਾਂ ਕਿਸੇ ਰਾਜਸੀ ਆਗੂ ਨੇ। ਸਿਰਫ ਆਪਣੀ ਸਲਾਮਤੀ ਵਾਸਤੇ ਹਰੇਕ ਸਾਲ ਇਕੱਠੇ ਹੁੰਦੇ ਆ। ਕੀ ਕਹਿੰਦੇ ਆ ਕਿ ਅਸੀਂ ਮੋਰਚੇ ਲਾਵਾਂਗੇ, ਗੱਲਾਂ ਕਰਾਂਗੇ, ਕੁਝ ਨਹੀਂ ਹੋਵੇਗਾ। ਅੱਜ ਮੈਂ ਤਾਂ ਇੱਕ ਗੱਲ ਕਹਿੰਦਾ ਹਾਂ ਕਿ ਜੇ ਅੱਜ ਇੱਥੇ ਆਪਾਂ ਮੋਰਚਾ ਲਾਇਆ ਹੈ ਨਾ, ਜਿੰਨਾ ਚਿਰ ਸਾਨੂੰ ਸਾਡੇ ਮੋਰਚੇ ਦੇ ਵਿੱਚ ਕਾਮਯਾਬੀ ਨਹੀਂ ਮਿਲਦੀ, ਜੋ ਪੰਥ ਚਾਹੁੰਦਾ ਹੈ
जो गुरु नानक दे नाल प्यार करन वालियां सिख संगतां जुड़ियां ने, चाहे उहनूं एक दिन लग जावे, चाहे दस मिनट लग जाण, चाहे दस दिन लग जाण, गुरु नानक दे नाल जिहड़े प्यार करन वाले सिख ने उह सारे इत्थे मोर्चा ला के बैठणगे। साडे आगू साहिबान कहे ने उह वचन करके आउणगे, जिहड़ी टेबल टाक होवेगी, जो भी फैसला संगत नूं मंजूर होवेगा ना ओही कीता जावेगा। मैं फिर बेनती करदा हां, पहला नूरपुरी साहब आपणियां नूं कह के हटे ने ना, जेकर एक दे नक दे विच नकेल पाली जावे तां कल नूं कोई दूसरा नहीं उठ सकदा। अज जे इह जनतक माफी मंग रहा है सोशल मीडिया दे उपर आण के, इहनूं पहला सोचना चाहीदा सीगा कि मैं इहो जी गल ना कहां जिहदे नाल गुरु नानक नूं प्यार करन वालियां सिख संगतां दे फिर बेवलूदरे जाण। जे पंजाबी भाषा की गल होंदी आ ते इह कहिंदा कि साडी मातृ भाषा हिंदी आ, मैं कैनेडा सा, कैनेडा ने की कुछ आख्या है ਤੁਸੀਂ ਜਾਣਦੇ ਹੋ, ਉਹ ਗੱਲ ਕਹਿਣ ਵਾਲੀ ਨਹੀਂ ਕਿ ਜਿਹੜੀ ਇੱਥੇ ਕਹਿ ਦਿੱਤੀ ਜਾਵੇ। ਇਹ ਕਿਉਂ ਹੁੰਦਾ ਹੈ, ਇਹ ਆਪ ਨੀ ਕਹਿ ਰਿਹਾ, ਇਹਦੇ ਪਿੱਛੋਂ ਜਿਹੜੀਆਂ ਤਾਰਾਂ ਹਿੱਲ ਰਹੀਆਂ ਨੇ, ਚਾਹੇ ਉਹ ਅਕਾਲੀ ਹੋਣ, ਚਾਹੇ ਉਹ ਬੀਜੇਪੀ ਵਾਲੇ ਹੋਣ, ਚਾਹੇ ਉਹ ਆਰ ਐਸ ਐਸ ਵਾਲੇ ਹੋਣ, ਜੋ ਇਹਦੀਆਂ ਤਾਰਾਂ ਹਿਲਾਉਂਦੇ ਨੇ, ਇਹ ਉਹ ਕੁਝ ਆਖੀ ਜਾਂਦਾ ਹੈ। ਇਹ ਰਾਜਸੀ ਪਿੜ ਦੇ ਵਿੱਚ ਆਪਣੇ ਪੈਰ ਪੱਕੇ ਕਰਨ ਵਾਸਤੇ ਇਹ ਪੰਥ ਨੂੰ ਤੇ ਗ੍ਰੰਥ ਨੂੰ ਅੱਗੇ ਲਾ ਕੇ ਆਪਣੇ ਰਾਗੂ ਦੇ ਵਿੱਚੋਂ ਜੋ ਆ ਬਾਕੀ ਆਪਣਾ ਪੱਕਾ ਕਰਨਾ ਚਾਹੁੰਦਾ ਹੈ। ਦੇਖੋ ਵੀਰੋ, ਜੇਕਰ ਇਹਨਾਂ ਨੂੰ ਰਾਜਸੀ ਪਿੜ ਦੇ ਵਿੱਚ ਆਉਂਦਾ ਹੈ, ਜਿੱਦਾਂ ਇਹਨੇ ਅੱਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ ਦੇ ਲਈ ਬਚਨ ਗੱਲਾਂ ਕਹੀਆਂ ਨੇ, ਆਪਾਂ ਉਹਦਾ ਵਿਰੋਧ ਕਰਨ ਵਾਸਤੇ ਇਕੱਠੇ ਹੋਏ ਆ। ਯਾਦ ਰੱਖਿਓ, ਜੇ ਕੱਲ ਨੂੰ ਰਾਜਸੀ ਪਿੜ ਦੇ ਵਿੱਚ ਆਉਂਦਾ ਹੈ, ਇਹੋ ਜਿਹਾ ਦੇ ਮੂੰਹ ਤੇ ਟਕਾ ਕੇ ਛੱਪਰ ਮਾਰਿਓ ਕਿ ਇਹਦਾ ਕਹਿਣ ਜੋਗਾ ਨਾ ਕਹਿ ਸਕ ਰਹਿ ਸਕੇ ਵੀ ਮੈਂ ਇਹ ਕੀਤਾ ਉਹ ਕੀਤਾ। ਖਿਮਾ ਲਈ ਜਾਂਚਨਾ, ਜੇਕਰ ਕੁਝ ਕਿਹਾ ਹੋਵੇ ਖਿਮਾ ਦੀ ਜਾਂਚਨਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੁੱਤਰ ਲਾਲ ਗਿਆਨੀ ਇੰਦਰਜੀਤ ਸਿੰਘ ਜੀ ਬਜੁਰਗਾ ਹੁਣ ਮੈਂ ਬੇਨਤੀ ਕਰਾਂਗਾ ਸਰਕਾਰ ਜੋ ਵੀਰ ਪ੍ਰਦੀਪ ਸਿੰਘ ਜੀ ਆਪ ਜੀ ਦੇ ਨਾਲ ਦੋ ਚਾਰ ਮਿੰਟ ਵਾਸਤੇ ਸ਼ਬਦ ਸਾਂਝੇ ਕਰਨਗੇ। ਵੀਰ ਪ੍ਰਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਨੂੰ ਸਾਰਿਆਂ ਨੂੰ ਭਾਈ ਪਤਾ ਹੈ, ਜਿਵੇਂ ਜਿਵੇਂ ਸਮਾਂ ਲੰਘਦਾ ਜਾਂਦਾ ਹੈ, ਸਿੱਖਾਂ ਨੂੰ ਟੋ ਟੋ ਕੇ ਵੇਖਦੇ ਆ ਕਿ ਹੈ ਜਾਂ ਇਹਨਾਂ ਦੀ ਜ਼ਮੀਰ ਮਰ ਗਈ ਹੈ। ਪਠਾਣੇ ਦੇ ਉੱਪਰ ਬੇਨਤੀ ਚੈਨਲ ਉੱਪਰ ਦੇਖੋ ਸਾਈਨ ਬੋਰਡ ਤੇ ਕੀ ਲਿਖਿਆ, ਸ਼ੁਭ ਕਰਮਨ ਤੇ ਕਬਹੂ ਨਾ ਕਰੋ। ਤੇ ਆਪਣਾ ਇਸ ਤੋਂ ਵੱਡਾ ਹੋਰ ਸ਼ੁਭ ਕਰਮ ਕਿਹੜਾ ਹੈ ਸਿੱਖਾਂ ਦਾ? ਤੇ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੀਸਰੀ ਜੋਤ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਰਾਬਰ ਇੱਕ ਨਸ਼ੇੜੀ ਨੂੰ ਕੀਤਾ ਜਾਵੇ। ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹ ਮਤ ਭੁੱਲ ਜਾਇਓ ਕਿ ਸਿੱਖ ਸੁੱਤੇ ਹੋਏ ਆ, ਕਿਉਂਕਿ ਨਾ ਵੇਖੋ ਇਹ ਭਰਿਓ, ਇਹ ਚੁੱਲ੍ਹੇ ਵਿੱਚ ਨੱਪੇ ਹੋਏ ਕੋਲੇ ਨੇ ਜਿਹਨਾਂ ਨੂੰ ਹਵਾ ਲੱਗਦਿਆਂ ਭਾਂਬੜ ਮੱਚਦੇ ਆ। ਤੇ ਇਹੋ ਜਿਹੀ ਕੁੱਤਾ ਹੀ ਅੱਗੇ ਤੋਂ ਨਾ ਹੋਵੇ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਭਈ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਜਿਹੜੇ ਆਉਣ ਵਾਲੇ ਇਹੋ ਜਿਹੇ ਨਚਾਰ ਨੇ ਇਹਨਾਂ ਦੀ ਜਮਾਤ ਜਿਹੜੀ ਜ਼ਬਾਨ ਹੈ ਉਹਨੂੰ ਲਗਾਮ ਲੱਗ ਜਾਵੇ। ਸੋਚਣ ਕਿ ਹੈ ਨੇ ਸਿੱਖ ਕੌਮ ਵਾਲੇ, ਤੇ ਉਹ ਸਿੱਖ ਕੌਮ ਵਾਲੇ ਨੇ ਭਾਈ ਜਿਨ੍ਹਾਂ ਨੇ ਵੱਡੇ ਵੱਡੇ ਮੁਗਲਾਂ ਦੇ ਮੂੰਹ ਮੋੜ ਛੱਡੇ ਆ, ਕਦੀ ਡਰੇ ਨਹੀਂ। 1.25 ਲੱਖ ਦੇ ਨਾਲ ਖੜਨ ਵਾਲਾ ਏ, 40 ਸਿੰਘ ਜਿਹੜਾ ਏ ਚਮਕੌਰ ਦੀ ਗਲੀ ਵਿੱਚ 40 ਲੱਖ ਦੇ ਨਾਲ ਲੜਨ ਵਾਲਾ ਡਰਨ ਵਾਲਾ ਨਹੀਂ। ਇਹ ਭੁਲੇਖਾ ਕੱਢ ਦਿਓ ਕਿ ਸਿੱਖ ਕੌਮ ਨੂੰ ਤੁਸੀਂ ਟੋਕੇ ਦੇਖੋਗੇ ਤੇ ਚੁੱਪ ਕਰਕੇ ਬਹਿ ਜਾਣਗੇ। ਸਾਡਾ ਸਭ ਤੋਂ ਵੱਡਾ ਸ਼ੁਭ ਕਰਮਨ ਇਹੀ ਆ, ਸਭ ਤੋਂ ਵੱਡਾ ਸ਼ੁਭ ਕੰਮ ਇਹੀ ਆ ਕਿ ਅਸੀਂ ਆਪਣੇ ਗੁਰੂ ਦੀ ਖਾਤਰ ਖੜੇ ਆ। ਅਸੀਂ ਨਾ ਅੱਜ ਬਰਦਾਸ਼ਤ ਕਰੀਏ, ਨਾ ਆਉਣ ਵਾਲੇ ਸਮੇਂ ਚ ਕਰੀਏ, ਸਾਨੂੰ ਭਾਵੇਂ ਸ਼ਹੀਦੀਆਂ ਦੇਣੀਆਂ ਪੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਨੂੰ ਵੀਰ ਪ੍ਰਦੀਪ ਸਿੰਘ ਜੀ, ਹੁਣ ਮੈਂ ਬੇਨਤੀ ਕਰਾਂਗਾ ਭਾਈ ਮਨੀ ਸਿੰਘ ਜੀ ਗ੍ਰੰਥੀ ਸਭਾ ਦੇ ਵੱਲੋਂ ਸਤਿਕਾਰ ਦੇ ਭਾਈ ਤਰਵੰਤ ਸਿੰਘ ਜੀ ਆਪ ਜੀ ਦੇ ਨਾਲ ਕੁਝ ਵਚਨ ਸਾਂਝੇ ਕਰਨ ਲਈ। ਭਾਈ ਤਰਵੰਤ ਸਿੰਘ, ਭਾਈ ਦਿਲਬਾਰ ਸਿੰਘ ਜੀ, ਮਾਫੀ ਚਾਹੁੰਦਾ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਬੜੀ ਗਰਜਵੀਂ ਆਵਾਜ਼ ਦੇ ਵਿੱਚ, ਬੁਲੰਦ ਆਵਾਜ਼ ਦੇ ਵਿੱਚ ਫਤਿਹ ਸਾਂਝੀ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਗਰਜਵੀ ਆਵਾਜ਼ ਚ ਫਤਿਹ ਬੁਲਾਓ, ਪ੍ਰਸ਼ਾਸਨ ਤੱਕ ਪਤਾ ਲੱਗੇ ਵੀ ਬਾਹਰ ਖਾਲਸਾ ਜਾਗਿਆ ਹੋਇਆ ਬੈਠਾ ਹੈ ਤੇ ਸੁੱਤੇ ਨੂੰ ਘਰੇ ਹੀ ਨੇ। ਜਿਹੜਾ ਜਾਗਿਆ ਹੋਇਆ, ਜਿਹਨਾਂ ਦੀ ਜ਼ਮੀਰਾਂ ਜਾਗੀਆਂ ਹੋਈਆਂ, ਜਿਹਨਾਂ ਨਾਲ ਗੁਰੂ ਨਾਲ ਪਿਆਰ ਆ, ਉਹ ਆ ਕੇ ਬੈਠੇ ਤੇ ਜਾਣ ਵਾਲੇ ਨਹੀਂ ਹੈ, ਬਹਿਣ ਵਾਲੇ ਹੀ ਹੈ।
ਇਹ ਜੇ ਬਹਿ ਜਾਣ ਤੇ ਠੋਣੇ ਔਖੇ ਹੋ ਜਾਂਦੇ ਆ। ਇਸ ਕਰਕੇ ਗਰਜਣੀ ਆਵਾਜ਼ ਦੇ ਵਿੱਚ ਕਿਹੜੀ ਪਤਾ ਲੱਗ ਜਾਣ ਗੋਦਰ ਵਾਲਿਆਂ ਨੂੰ ਕਿ ਖਾਲਸਾ ਜਿੱਥੇ ਬਾਕੀ ਉਹ ਆਇਆ ਵਾ ਜਾਂ ਪਿਓਰ ਖਾਲਸਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਣੀ ਦਾ ਵਚਨ ਹੈ ਜੇ ਜੀਵੈ ਸਤ ਲੱਥੀ ਜਾਏ ਸਤ ਹਰਾਮ ਜਿੱਦਾ ਜਿਸ ਖਾਏ। ਭਾਵ ਜੇ ਜਿਉਂਦੇ ਜੀ ਕੋਈ ਸਾਡੇ ਬਾਪ ਦੀ ਪੱਗ ਨੂੰ ਹੱਥ ਪਾਵੇ ਜਾਂ ਸਾਡੀ ਪੱਗ ਨੂੰ ਹੱਥ ਪਾਵੇ ਤੇ ਇਨਸਾਨ ਉਸ ਪੱਗ ਦੀ ਬੇਇੱਜ਼ਤੀ ਨੂੰ ਬੇਇੱਜ਼ਤੀ ਨਾ ਸਮਝੇ ਮਹਿਸੂਸ ਹੀ ਨਾ ਕਰੇ ਤਾਂ ਉਹ ਇਨਸਾਨ ਹੀ ਕਾਹਦਾ ਹੋਇਆ। ਸਾਡਾ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਡਾ ਇਸ਼ਟ ਹੈ ਜਿਹਦੇ ਵਿੱਚੋਂ ਨਿਤ ਗੁਰਬਾਣੀ ਦੇ ਬਚਨ ਸਾਂਝੇ ਕੀਤੇ ਜਾਂਦੇ ਨੇ ਸਭੇ ਸਾਂਝੀ ਵਾਰਸਦਾਇਨ ਕੋਈ ਨਾ ਦਿਸੇ ਬਾਹਰਾ, ਜਿਸ ਵਿੱਚ ਆਵਾਜ਼ ਆਉਂਦੀ ਹੈ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸ਼ਬਦ ਪੂਜਿਆ ਕੌਣ ਪੜੇ ਕੌਣ ਮੰਦੇ। ਜਿਸ ਗ੍ਰੰਥ ਦੇ ਵਿੱਚ ਕੇਵਲ ਤੇ ਕੇਵਲ ਸਮੁੱਚੀ ਮਾਨਵਤਾ ਨੂੰ ਸੱਚ ਦੇ ਨਾਲ ਪਰਮਾਤਮਾ ਨਾਲ ਜੋੜਦਾ ਉਪਦੇਸ਼ ਦਿੱਤਾ ਉਸ ਰਚਨਹਾਰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ ਪਾਵਨ ਬਾਣੀ ਦਾ ਜਿਹੜਾ ਉਹਨੇ ਸ਼ਬਦ ਪੜਿਆ ਗੁਰਦਾਸ ਮਾਨ ਸਾਡਾ ਜੀ ਨਹੀਂ ਕਰਦਾ ਪਰ ਉਹਦਾ ਨਾਂ ਲਈਏ ਕਿਉਂਕਿ ਇਹੋ ਜਿਹੇ ਬੰਦੇ ਦਾ ਨਿਗੁਰੇ ਕਾ ਹੈ ਨਾਉ ਬੁਰਾ, ਦਿਲ ਨਹੀਂ ਕਰਦਾ ਪਰ ਬਾਰ ਬਾਰ ਲਫ਼ਜ਼ ਬੋਲਣੇ ਪੈਂਦੇ ਹੈ। ਸਤਿਗੁਰੂ ਦਾ ਉਹਨੇ ਸ਼ਬਦ ਪੜਿਆ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇੱਕ ਪਾਸੇ ਗੁਰੂ ਅਮਰਦਾਸ ਪਾਤਸ਼ਾਹ ਤੇ ਇੱਕ ਪਾਸੇ ਇਹਦਾ ਆਪਦਾ ਬਾਬਾ। ਤੁਸੀਂ ਸਾਰੇ ਇੰਟਰਨੈਟ ਚੰਗੀ ਤਰ੍ਹਾਂ ਜਾਣਦੇ ਚਲਾਉਂਦੇ ਹੋ ਇਹਦੀਆਂ ਤੀਜੇ ਕੁ ਦਿਨ ਹਰ ਇੱਕ ਗੁਰੂ ਬਦਲ ਕੇ ਵੀਡੀਓ ਪਈਆਂ ਹੁੰਦੀਆਂ। ਅੱਜ ਕੱਲ ਹੀ ਵੀਡੀਓ ਇੱਕ ਲੋਲੂ ਜਾਂ ਗੁਰੂ ਉਹਦੇ ਕੋਲ ਬੈਠਾ ਹੈ, ਇੱਕ ਪਤਾ ਨੀ ਕਿਹਦੇ ਕੋਲ ਬੈਠਾ ਸੀ ਜਿਹਦੇ ਉਹਨੇ ਪੈਰਾਂ ਚ ਢੁੰਗਣਾ ਪਾਈਆਂ ਸਨ, ਹੱਥਾਂ ਦੇ ਵਿੱਚ ਚੂੜਾ ਪਾਇਆ, ਨੱਥਾਂ ਪਾਈਆਂ ਸੀ ਕਿੰਨੀਆਂ ਵਧੀਆ। ਇਹ ਭਾਵ ਪਤਾ ਨੀ ਕਿੱਥੇ ਕਿੱਥੇ ਲੋਕ ਜਾਣ ਵਾਲੇ ਨੇ। ਇਹ ਨਹੀਂ ਕਹਿ ਸਕਦੇ ਆਪਾਂ ਕਹਿ ਦਾਂਗੇ ਕਿ ਉਹਨਾਂ ਨੇ ਸ਼ਾਇਦ ਜਾਣੇ ਚ ਗਲਤ ਕਰ ਦਿੱਤੀ ਜਾਂ ਜਾਣੇ ਚ ਗਲਤ ਬੋਲ ਦਿੱਤੇ, ਬਿਲਕੁਲ ਨਹੀਂ, ਬਿਲਕੁਲ ਹੋਸ਼ ਦੇ ਵਿੱਚ ਉਹਨੇ ਸਾਰਾ ਕੁਝ ਬੋਲਿਆ ਹੈ ਤੇ ਸਾਨੂੰ ਵੀ ਆਪਣਾ ਹੋਸ਼ ਜਗਾਉਣਾ ਪੈਣਾ ਹੈ। ਸਿੱਖ ਕੌਮ ਅੱਜ ਬੜੀ ਵੱਡੀ ਪੱਧਰ ਦੇ ਉੱਤੇ ਇਹਨਾਂ ਮਸਲਿਆਂ ਨੂੰ ਸੁਲਝਾਉਣ ਵਾਸਤੇ ਇੱਕ ਮੁੱਠ ਹੋਣਾ ਪੈਣਾ, ਆਪਣੇ ਸਾਰੇ ਗੁੱਸੇ ਗਲਵੇ ਆਪਣੀਆਂ ਸਾਰੀਆਂ ਪਿਛਲੀਆਂ ਅਗਲੀਆਂ ਜੋ ਸਾਡੀਆਂ ਆਪਣੀਆਂ ਵਿਚਾਰਾਂ ਉਹਨਾਂ ਨੂੰ ਦੋ ਕੁਝ ਸਮੇਂ ਲਈ ਝੋਲੇ ਚ ਪਾ ਕੇ ਇਹੋ ਜਿਹੇ ਲੋਕਾਂ ਨੂੰ ਲੱਥ ਪਾਈਏ। ਇਹ ਤੀਜੀ ਘਟਨਾ ਹੈ ਆ ਥੋੜੇ ਕੁ ਦਿਨਾਂ ਦੇ ਵਿੱਚ। ਪਹਿਲਾਂ ਇੱਕ ਕੁਲਦੀਪ ਸੀ ਸ਼ਾਇਦ ਉਹਨੇ ਅੰਮ੍ਰਿਤਸਰ ਜਿਹੜਾ ਉਹਨੇ ਲਾਇਆ ਸੀ ਆਪਣਾ ਅਖਾੜਾ ਗੁਰੂ ਦੀ ਹਜ਼ੂਰੀ ਵਿੱਚ ਤੇ ਉਹਨੇ ਕਿਹਾ ਸੀ ਆ ਮੈਂ ਲੋਕ ਤੱਕ ਦਰਬਾਰ ਸਾਹਿਬ ਬੋਲ ਸਕਦਾ। ਫਿਰ ਉਸ ਤੋਂ ਬਾਅਦ ਇੱਕ ਸੇਠੀ ਸੀ ਜਿਹੜਾ ਉਹ ਸ਼ਾਇਦ ਕੋਈ ਹੋਟਲ ਦਾ ਮਾਲਕ ਸੀ, ਉਹਨਾਂ ਨੇ ਵੀ ਗੁਰਬਾਣੀ ਦੀਆਂ ਪੰਕਤੀਆਂ ਗਾਈਆਂ। ਸਾਡੀ ਜਾਗੀ ਹੋਈ ਕੌਮ ਦੇ ਆਗੂਆਂ ਨੇ ਉਹਨਾਂ ਨੂੰ ਬਣਦੀ ਕਾਰਵਾਈ ਕਰਾ ਕੇ ਉਹਨਾਂ ਦੇ ਉੱਪਰ ਜਿਹੜਾ ਹੈ ਉਹ ਉਹਨਾਂ ਨੂੰ ਸਜ਼ਾਵਾਂ ਦਵਾਈਆਂ। ਉਸ ਤੋਂ ਬਾਅਦ ਇਹ ਇਨਸਾਨ ਜਿਹੜਾ ਪੂਰੇ ਆਲ ਵਰਲਡ 'ਚ ਆਪਣੇ ਆਪ ਨੂੰ ਫੇਮਸ ਹੈ, ਪਰ ਸੋਚਣ ਦੀ ਲੋੜ ਹੈ ਵੀ ਇਹੋ ਜਿਹੇ ਲੋਕ ਗਲਤੀਆਂ ਕਰਦੇ ਕਿਉਂ ਨੇ, ਕਰਦੇ ਵੀ ਨੇ ਜਾਂ ਕਰਵਾਉਂਦੇ ਨੇ ਲੋਕ ਇਹਨਾਂ ਕੋਲੋਂ। ਅੱਜ ਅਸੀਂ ਜਿੰਨੇ ਵੀ ਇਕੱਠੇ ਹੋਏ ਆ ਸਾਡਾ ਇੱਕੋ ਇੱਕ ਮਕਸਦ ਹੈ ਵੀ ਅਸੀਂ ਕੋਈ ਬੰਦਾ ਕਿਸੇ ਨੂੰ ਆਪਣੇ ਜਾਤੀ ਤੌਰ ਤੇ ਪੂਜੀ ਜਾਵੇ ਮੰਨੀ ਜਾਵੇ ਸਾਡਾ ਕਿਸੇ ਨਾਲ ਕੋਈ ਇਹ ਵਿਰੋਧ ਨਹੀਂ ਹੈ ਵੀ ਅਸੀਂ ਕਹਾਂਗੇ ਤੂੰ ਉਹਨੂੰ ਕਿਉਂ ਮੰਨਦਾ ਹੈ, ਆਪਦੀ ਉਹਦੀ ਬੰਦੇ ਦੀ ਆਪਦੀ ਆਜ਼ਾਦੀ ਹੈ ਮੰਨੀ ਜਾਵੇ, ਪਰ ਕੋਈ ਇਨਸਾਨ ਆਪਣੇ ਗੁਰੂ ਦੀ ਦੂਜੇ ਗੁਰੂ ਨਾਲ ਤੁਲਨਾ ਕਰੇ, ਹਾਂ ਦੁਨਿਆਵੀ ਤੌਰ ਤੇ ਜਿਹਦੇ ਨਾਲ ਮਰਜ਼ੀ ਤੁਲਨਾ ਕਰੀ ਜਾਓ ਸਾਨੂੰ ਕੋਈ ਦੁੱਖ ਨਹੀਂ, ਪਰ ਉਸ ਗੁਰੂ ਨਾਲ ਤੁਲਨਾ ਕੀਤੀ ਗਈ ਜਿਸ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਪਾਵਨ ਬਾਣੀ ਆਨੰਦ ਸਾਹਿਬ ਹਰ ਇੱਕ ਸਿੱਖ ਬੜੀ ਸ਼ਰਧਾ ਨਾਲ ਪੜਦਾ ਹੈ। ਜਿਸ ਆਨੰਦ ਸਾਹਿਬ ਦਾ ਪਾਵਨ ਪਾਠ ਭਾਵੇਂ ਸਾਡੇ ਘਰੇ ਖੁਸ਼ੀ ਤੇ ਭਾਵੇਂ ਗਮੀ ਹੋਵੇ ਆਨੰਦ ਸਾਹਿਬ ਪੜ੍ਹ ਕੇ ਸਾਡੀ ਜਿਹੜੀ ਹੈ ਅਰਦਾਸ ਸੰਪੂਰਨ ਹੁੰਦੀ ਹੈ। ਉਹਨਾਂ ਪੰਕਤੀਆਂ ਦੀ ਇਹ ਦੁਰਵਰਤੋਂ ਲੋਕ ਕਾਰਨ ਇਹਦਾ ਮਤਲਬ ਇਹਨਾਂ ਨੇ ਕਿਤੇ ਨਾ ਕਿਤੇ ਸਾਨੂੰ ਜਿਹੜਾ ਹੈ ਉਹ ਸਮਝਿਆ ਹੋਇਆ ਵੀ ਸਿੱਖ ਕੌਮ ਅਵੇਸਲੀ ਹੋ ਗਈ ਹੈ, ਜਦੋਂ ਆਏ ਤੇ ਮਰਜ਼ੀ ਜੋ ਮਰਜ਼ੀ ਗੱਲ ਕਹਿ ਦੋ ਉਹਦੇ ਕਿਤੇ ਪੁੱਛਣ ਵਾਲਾ ਹੈ ਪਰ ਨਹੀਂ। ਦੂਜੀ ਗੱਲ ਅੱਜ ਜੋ ਬਹੁਤਾਂ ਲੋਕਾਂ ਵੀਰਾਂ ਨੇ ਥੱਲੇ ਜੋ ਅਸੀਂ ਪੋਸਟਾਂ ਪਾਉਣੇ ਨਾ ਕਮੈਂਟ ਕਰਦੇ ਤੁਹਾਡੇ ਵੀ ਆਪਣੇ ਸਾਰਿਆਂ ਨੇ ਕਮੈਂਟ ਆ ਰਹੇ ਉਹਨੇ ਮਾਫ਼ੀ ਮੰਗ ਲਈ ਜੀ। ਮੈਂ ਗੱਲ ਕਹਿੰਦਾ ਕਿ ਮਾਫ਼ੀ ਲਫ਼ਜ਼ ਇੱਕ ਇਹੋ ਜਿਹਾ ਬਣ ਗਿਆ ਜਿਹੜਾ ਲਫ਼ਜ਼ ਸਾਡੇ ਅੱਜ ਘਰਾਂ ਦੇ ਵਿੱਚ ਜਾਂ ਸਾਡੇ ਆਮ ਜ਼ਿੰਦਗੀ ਦੇ ਵਿੱਚ ਇੱਕ ਲਫ਼ਜ਼ ਆ ਗਿਆ ਵੀ ਦੋ ਚਪੇੜਾ ਮਾਰ ਕੇ ਕਹੋ ਸੌਰੀ, ਇਹ ਗੱਲ ਥੋੜਾ ਹੋਈ। ਹੁਣ ਆਪਾਂ ਇੱਥੇ ਮੰਨ ਲਓ ਗੁਰਦਾਸ ਮਾਨ ਵਾਲਿਆਂ ਨੂੰ ਕਹੇ ਵੀ ਦਸ ਤੇਰੇ ਚਪੇੜਾ ਮਾਰ ਦੇ ਤੇ ਕਹਿ ਦਾਂਗੇ ਸੌਰੀ ਮਾਫ਼ ਕਰ ਲੇਗਾ, ਉਹਦੇ ਚੇਲੇ ਨਹੀਂ ਭੜਕਣਗੇ। ਕਹਿਣ ਤੋਂ ਭਾਵ ਵੀ ਇਹ ਜਿਹੜਾ ਮਾਫ਼ੀ ਸੌਰੀ ਲਫ਼ਜ਼ ਹੈ ਜਿਹੜਾ ਕੋਈ ਇਹ ਕੋਈ ਬਹੁਤਾ ਵੱਡਾ ਸ਼ਬਦ ਅੱਜ ਨਹੀਂ ਰਹੇਗਾ ਸਾਡੇ ਆਪਦੇ ਹਿਰਦਿਆਂ ਦੇ ਕਰਕੇ, ਕਿਉਂਕਿ ਸਾਡੇ ਹਿਰਦਿਆਂ ਦੇ ਉੱਤੇ ਉਸ ਗੁਰੂ ਇਸ਼ਟ ਦਾ ਬੜਾ ਪਿਆਰ ਤੇ ਸਤਿਕਾਰ ਹੈ। ਜਿਹੜਾ ਗੁਰੂ ਸਭੇ ਸਾਂਝੀ ਵਾਰ ਦਾ ਉਪਦੇਸ਼ ਦਿੰਦਾ ਹੋਵੇ ਉਸ ਗੁਰੂ ਘਰ ਦੀ
ਤੇ ਉਸ ਗੁਰੂ ਦੀ ਇਹੋ ਜਿਹੇ ਮਨੁੱਖਾਂ ਨਾਲ ਤੁਲਨਾ ਹੋਵੇ ਜਿਹਨੂੰ ਕੋਈ ਨਾ ਜਿਹਦੇ ਬਾਪ ਦਾ ਪਤਾ, ਨਾ ਜਿਹਦੀ ਮਾਂ ਦਾ ਪਤਾ, ਨਾ ਜਿਹਦੇ ਕੋਈ ਪਰੇ ਵਿਕਾਰ ਦਾ ਪਤਾ ਵੀ ਕੀ ਕੀਤਾ ਹੈ। ਤੂੰ ਮਨ ਭਾਵੇਂ ਸੌ ਵਾਰੀ ਮਨ ਜੋ ਮਰਜ਼ੀ ਕਰੀ ਜਾ, ਸਾਨੂੰ ਇਹਦੇ ਨਾਲ ਕੋਈ ਦੁੱਖ ਨਹੀਂ, ਪਰ ਤੇਰੀ ਇਹ ਹਿੰਮਤ ਕਿਵੇਂ ਪਈ ਵੀ ਤੂੰ ਸਿੱਖ ਕੌਮ ਦੀ ਉਸ ਸ਼ਖਸੀਅਤ ਗੁਰੂ ਦੇ ਨਾਲ ਇਸ ਮਨੁੱਖ ਦੀ ਤੁਲਨਾ ਕਰੇ ਜਿਹੜਾ ਕੱਚਾ ਤੇ ਪਿੱਲਾ ਹੈ, ਜਿਹੜਾ ਆਪਣੇ ਆਪ ਚ ਕੁਝ ਵੀ ਨਹੀਂ, ਨਾ ਜਿਹਨੂੰ ਕੋਈ ਜਾਣੇ ਨਾ ਪਛਾਣੇ। ਸੋ ਸਿੱਖ ਸੰਗਤ ਜੀ, ਤੁਹਾਡੇ ਅੱਗੇ ਇੱਕੋ ਅਪੀਲ ਹੈ ਕਿ ਜੇ ਇਹ ਮੋਰਚੇ ਲੱਗਦੇ ਹੈ ਤੇ ਮੋਰਚਾ ਦਾ ਮਕਸਦ ਹੋਵੇ ਕਿ ਅਸੀਂ ਜਿਸ ਮਕਸਦ ਲਈ ਬੈਠੇ ਹੈ ਉਹ ਮਕਸਦ ਪੂਰਾ ਹੋਵੇ, ਫਿਰ ਅਸੀਂ ਆਪਣੀਆਂ ਪਿਛਲੀਆਂ ਗਰਜਾਂ ਜਾਂ ਆਪਣੇ ਪਿਛਲੇ ਜਿਹੜੇ ਕੋਈ ਸਾਡੇ ਆਪਸੀ ਮਤਭੇਦ ਨੇ ਉਹ ਪਾਸੇ ਰੱਖ ਕੇ ਜਿਸ ਮਕਸਦ ਲਈ ਇਕੱਠੇ ਹੋਏ ਹੈ ਉਹ ਮਕਸਦ ਸਾਡਾ ਨਿਸ਼ਾਨਾ ਬਣੇ ਤੇ ਅਸੀਂ ਜੋ ਕਾਰਵਾਈ ਕਰਾਉਣਾ ਚਾਹੁੰਦੇ ਹਾਂ ਉਹ ਹੋਵੇ ਤੇ ਫਿਰ ਆਪਾਂ ਜਾਈਏ। ਸਵਾਲ ਤਾਂ ਆਵੇਗਾ, ਮਾਫ਼ੀ ਦੇਣ ਵਾਲੇ ਘਰੇ ਬੈਠੇ ਦੇਈ ਜਾਂਦੇ ਫੋਨਾਂ ਤੇ ਮਾਫ਼ੀਆਂ ਵਿੱਚ, ਅੱਜ ਤੈਨੂੰ ਮਾਫ਼ੀ ਹੈ ਤੇ ਮਾਫ਼ੀ ਮੰਗਣ ਕਿੰਨਾ ਤੋਂ ਦਿਆ ਹੈ? ਜਿਨ੍ਹਾਂ ਤੋਂ ਮਾਫ਼ੀ ਮੰਗ ਰਿਹਾ ਤੇ ਬੋਲੇ ਹੀ ਨਹੀਂ, ਜਿਨ੍ਹਾਂ ਵੱਲ ਉਹਨੇ ਇਸ਼ਾਰਾ ਕੀਤਾ ਮੈਂ ਕਾਹ ਤੱਕ ਚੱਲ ਜਾਊ ਤੇ ਬੋਲੇ ਹੀ ਨਹੀਂ ਹੈ, ਉਹਨਾਂ ਨੂੰ ਤਾਂ ਦੁੱਖ ਹੀ ਨਹੀਂ ਹੋਇਆ। ਜਿਨ੍ਹਾਂ ਨੂੰ ਦੁੱਖ ਆ ਜਾਂਦਾ ਧਿਆਨ ਕੇ ਮਾਫ਼ੀ ਮੰਗ, ਸਾਡੇ ਜਿੱਥੇ ਆ ਹਿੰਮਤ ਆ ਤੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਕੇ ਵਿਖਾ ਵੀ ਤੇਰੀ ਜ਼ੁਰਤ ਕਿਵੇਂ ਪਈ। ਬਾਬਾ ਦੀਪ ਸਿੰਘ ਦੇ ਸਿੰਘ ਨੇ, ਇਹ ਗੁਰੂ ਗੋਬਿੰਦ ਸਿੰਘ ਦੇ ਸਿੰਘ ਨੇ, ਇਹ ਗੁਰੂ ਨਾਨਕ ਪਾਤਸ਼ਾਹ ਦੇ ਰੋਜ਼ ਬਚਨ ਪੜ੍ਹਦੇ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡਿਆਸ, ਇਹ ਜਾਗੇ ਹੋਏ ਸਿੰਘ ਨੇ ਤੇ ਜਾਗੇ ਹੋਏ ਸਿੰਘ ਥੋੜੇ ਹੀ ਹੁੰਦੇ ਆ। ਜਿਹੜਾ ਆਪਣਾ ਇਹ ਇਕੱਠ ਹੈ ਨਾ ਪਿਆਰਿਓ, ਇਹਨੂੰ ਇਕੱਠ ਨੂੰ ਭਾਵੇਂ ਆਪਾਂ ਰਸਮੀ ਤੌਰ ਤੇ ਵੇਖੀ ਬੜਾ ਥੋੜਾ ਹੈ, ਪਰ ਨਹੀਂ, 1.25 ਲੱਖ ਸੈ ਇੱਕ ਲੜਾਉਂ ਤੇ ਗੁਰੂ ਨੇ ਇਕੱਲੇ ਇਕੱਲੇ ਸਿੱਖ ਨੂੰ 1.25 ਲੱਖ ਬਣਾਇਆ ਹੈ। ਸੋ ਇਹ ਤੁਹਾਡੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਕਿਸੇ ਦੇ ਕਹਿਣ ਤੇ ਨਹੀਂ ਆਏ, ਤੁਸੀਂ ਆਪਣੇ ਗੁਰੂ ਨੂੰ ਪਿਆਰ ਕਰਦੇ ਹੋ ਤਾਂ ਖਿੱਚੇ ਆਏ ਹੋ, ਬਾਕੀ ਤੁਹਾਡਾ ਸਾਰਿਆਂ ਦਾ ਆਪਣਾ ਆਪਸੀ ਤਾਲਮੇਲ, ਭੈਣ ਭਰਾਵਾਂ ਦਾ ਤਾਲਮੇਲ ਹੈ, ਉਹ ਗੱਲ ਅਲੱਗ ਹੈ, ਪਰ ਜਿਨ੍ਹਾਂ ਨੂੰ ਗੁਰੂ ਨਾਲ ਪਿਆਰ ਸੀ ਉਹ ਸਾਰੇ ਕਾਰਜ ਛੱਡ ਕੇ ਪਹੁੰਚੇ, ਨਹੀਂ ਤਾਂ ਕਈ ਕਈ ਬਹਾਨੇ ਬਣਾ ਕੇ ਘਰੇ ਬੈਠੇ ਰਹਿ ਗਏ। ਹੋ ਸਕਦਾ ਘਰੇ ਬੈਠਿਆਂ ਦੇ ਬਹੁਤੀਆਂ ਮਜਬੂਰੀਆਂ ਹੁਣ ਨਾਲ ਹੋਣ, ਪਰ ਅੱਜ ਫੱਜ ਬਣਦਾ ਸੀ ਕਿ ਵੱਧ ਤੋਂ ਵੱਧ ਇਸ ਇਕੱਠ ਦਾ ਅਸੀਂ ਹਿੱਸਾ ਬਣਦੇ। ਸੋ ਸ਼ਹੀਦ ਭਾਈ ਮਣੀ ਸਿੰਘ ਗ੍ਰੰਥੀ ਸਭਾ ਵੱਲੋਂ ਸਾਡੇ ਸਾਰੇ ਵੀਰ ਆਗੂ ਵੀਰ ਪਹੁੰਚੇ ਨੇ, ਹਰ ਕਾਰਜ ਦੇ ਵਿੱਚ ਅਸੀਂ ਯਤਨ ਕਰਾਂਗੇ ਕਿ ਆਪਾਂ ਰਲ ਕੇ ਜੇ ਕੋਈ ਇਹੋ ਜਿਹਾ ਵਧੀਕੀ ਕਰਦਾ ਇਨਸਾਨ ਤੇ ਉਹਨੂੰ ਬਣਦੀ ਕਾਰਵਾਈ ਹੋਵੇ। ਮਾਫ਼ੀ ਯਾਰ ਲਫ਼ਜ਼ ਖਤਮ ਕਰ ਦਿਓ, ਹੁਣ ਨਾ ਕੋਈ ਕਿਸੇ ਨੂੰ ਮਾਫ਼ੀ ਦਿਓ, ਕਿਉਂਕਿ ਪਿਛਲੇ ਸਾਲ ਕੁ ਪਹਿਲਾਂ ਟਿਕਟੋਕ ਤੇ ਤੀਜੇ ਕੁ ਦਿਨ ਵੀਡੀਓ ਬਣ ਜਾਂਦੀ ਸੀ, ਮੁੜ ਕੇ ਮਾਫ਼ੀ ਮੰਗੀ ਜਾਂਦੀ ਸੀ, ਕਹਿਣ ਤੋਂ ਪਾਪ, ਇਸ ਕਰਕੇ ਯਤਨ ਕਰੀਏ। ਬੇਨਤੀ ਹੈ ਜੀ, ਗੁਰਪ੍ਰੀਤ ਸਿੰਘ, ਭਾਈ ਪਰਮਜੀਤ ਸਿੰਘ ਦੇ ਨਾਲ ਇੱਕ ਸਿੰਘ ਆਇਆ, ਉਹ ਜਿੱਥੇ ਵੀ ਆਵਾਜ਼ ਸੁਣਦਾ ਹੋਵੇ ਜਲਦੀ ਤੋਂ ਜਲਦੀ ਸਟੇਜ ਲੱਗ ਗਿਆ, ਉਹਦੇ ਕੋਲ ਪੈਨ ਡਰਾਈਵ ਜਿਹੜੀ ਜ਼ਰੂਰੀ ਚਾਹੀਦੀ ਹੈ। ਗੁਰਪ੍ਰੀਤ ਸਿੰਘ, ਭਾਈ ਪਰਮਜੀਤ ਸਿੰਘ ਕਾਲੀ ਹੁਣ ਦੇ ਨਾਲ ਸਿੰਘ ਆਇਆ, ਉਹਦੇ ਕੋਲ ਪੈਨ ਡਰਾਈਵ ਬਹੁਤ ਜ਼ਰੂਰੀ ਜਿਹੜੀ ਲੈ ਕੇ ਜਾਣੀ। ਸੋ ਮੈਂ ਆਪਣੀ ਵਿਚਾਰ ਨੂੰ ਸਮਾਪਤ ਕਰਦਾ, ਫਿਰ ਇੱਕ ਵਾਰ ਬੇਨਤੀ ਕਰਦਾ ਸਮੁੱਚੀ ਸੰਗਤ ਦੇ ਚਰਨਾਂ ਵਿੱਚ, ਆਓ ਸਿੱਖੋ, ਇਹ ਜਿਹੜੀਆਂ ਆਏ ਦਿਨ ਵਧੀਕੀਆਂ ਹੁੰਦੀਆਂ ਨੇ, ਆਏ ਦਿਨ ਸਾਨੂੰ ਸਾਡੇ ਮਨਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ, ਇਹਦਾ ਠੋਸ ਸਬੂਤ ਹੱਲ ਲੱਭਦਿਆਂ ਹੋਇਆਂ ਇਹਨਾਂ ਨੂੰ ਨੱਥ ਪਾ ਸਕੀਏ। ਇਹ ਲੋਕ ਸਾਡੇ ਹੀ ਬਣਾਏ ਹੋਏ ਇੱਥੋਂ ਤੀਕਰ ਪਹੁੰਚੇ ਹੈ, ਇਹਨਾਂ ਲੋਕਾਂ ਨੂੰ ਅਸੀਂ ਪੰਜਾਬੀ ਪੰਜਾਬੀ ਕਹਿ ਕੇ ਪਤਾ ਨਹੀਂ ਕਿੱਥੇ ਪਹੁੰਚਾ ਤਾ, ਆਹ ਫੜ ਲਓ ਪੰਜਾਬੀਆਂ ਨੂੰ ਜਿੰਨਾ ਫੜਿਆ ਜਾਂਦਾ, ਕਰ ਲਓ ਕੋ ਕਰਨਾ ਕੀ ਉਹਨਾਂ ਦਾ, ਪਤਾ ਲੱਗ ਜੇ ਵੀ ਜੇ ਚੜਾਉਣਾ ਜਾਣਦੇ ਸੁੱਟਣਾ ਵੀ ਜਾਣਦੇ ਹੈ, ਗੁੱਡੀ ਚੜੀ ਸੀ ਨਾ ਉਹਦੀ, ਤੇ ਫਿਰ ਦੂਜੀ ਗੱਲ ਇਹ ਫੋਕੀ ਵਡਿਆਈ ਸੀ, ਅੱਜ ਉਹਦੀ ਸਾਰੀ ਜਿਹੜੀ ਫੋਕੀ ਵਡਿਆਈ ਰੁੜ ਗਈ, ਅੱਜ ਉਹ ਐਨ ਜ਼ਮੀਨ ਤੇ ਥੱਲੇ ਡਿੱਗ ਪਿਆ, ਅੱਜ ਉਹ ਰੋਂਦਾ ਤੇ ਕਰਲਾਉਂਦਾ ਹੋਵੇਗਾ। ਸੱਚੀ ਵਡਿਆਈ ਵਾਲੇ ਹਮੇਸ਼ਾ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਨੇ, ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ, ਆਓ ਆਪਾਂ ਵੀ ਯਤਨ ਕਰੀਏ, ਅੱਜ ਇੱਥੋਂ ਇੱਕ ਪੜ੍ਹਨ ਕਰਕੇ ਦੇਈਏ, ਸਾਡੇ ਜਿਹੜੀਆਂ ਕਮੀਆਂ ਨੇ ਉਹ ਕਮੀਆਂ ਕੱਢ ਕੇ ਪੂਰਾ ਖਾਲਸਾ ਬਣੀਏ, ਤਿਆਰ ਬਣ ਤਿਆਰ ਖਾਲਸਾ ਬਣੀਏ, ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਕਾਰਵਾਈਆਂ ਸਾਨੂੰ ਨਾ ਵਾਰ ਵਾਰ ਸੜਕਾਂ ਤੇ ਬਹਿਣਾ ਪਵੇ, ਲੋਕ ਨਾ ਕਹਿਣ ਤੀਜੇ ਕਦਮ ਸੜਕਾਂ ਘੇਰ ਕੇ ਬਹਿ ਜਾਂਦੇ ਆ, ਲੋਕ ਸਾਨੂੰ ਨਾ ਇਹ ਗੱਲਾਂ ਕਹਿਣ, ਉਹਨਾਂ ਨੂੰ ਪਤਾ ਲੱਗ ਜੇ ਵੀ ਇਹ ਬਹਿੰਦੇ ਕਿਉਂ ਹੈ, ਕਿਉਂਕਿ ਇਹਨਾਂ ਦਾ ਗੁਰੂ ਬੜਾ ਪਿਆਰ ਵਾਲਾ, ਬੜਾ ਸਤਿਕਾਰ ਵਾਲਾ ਹੈ, ਤੇ ਗੁਰੂ ਦੀ ਕਦੇ ਵੀ ਤੁਹੀਨ ਬਰਦਾਸ਼ਤ ਨਹੀਂ ਕਰ ਪਾਉਂਦੇ, ਸਿਰ ਲਵਾ ਲੈਂਦੇ ਆ ਪਰ ਗੁਰੂ ਦੀ ਤੁਹੀਨ ਨਹੀਂ ਕਰ ਬਰਦਾਸ਼ਤ ਕਰ ਪਾਉਂਦੇ। ਸੋ ਆਓ ਸਾਰੀ ਸੰਗਤ, ਆਪਾਂ ਇੱਕ ਜਿਕਾਰੇ ਦੇ ਨਾਲ ਫਿਰ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਈਏ, ਤੇ ਮੈਂ ਖਿਮਾ ਮੰਗਾਂ ਪ੍ਰਸ਼ਾਸਨ ਨੂੰ, ਪਤਾ ਲੱਗ ਜੇ ਵੀ ਬਾਹਰ ਸਾਰੇ ਸਿੰਘ ਅਜੇ ਬੈਠੇ ਜਾਣ ਵਾਲੇ ਨਹੀਂ ਹੈ, ਉਹ ਕਾਰਵਾਈ ਛੇਤੀ ਛੇਤੀ ਕਰ ਦੇਣ, ਅਸੀਂ ਘਰਾਂ ਨੂੰ ਜਾਣ ਵਾਲੇ ਬਣੀਏ, ਅਸੀਂ ਵੀ ਵਿਹਲੇ ਨਹੀਂ ਹੈ ਵੀ ਤੇ ਜਿੱਕ ਦਿਨ ਆ ਜਾਈਏ। ਇਸ ਕਰਕੇ ਆਓ ਆਪਾਂ ਇੱਕ ਸਬੂਤ ਦਿੰਦੇ ਹੋਏ ਏਕਤਾ ਦਾ, ਗੁਰੂ ਦੇ ਲਈ ਤੇ ਗੁਰੂ ਦੇ ਪਿਆਰ ਲਈ ਆਪਾਂ ਜਾਗੀਆਂ ਹੋਈਆਂ ਜਿਹੜੇ ਜ਼ਮੀਰਾਂ ਵਾਲੇ ਪਹੁੰਚੇ,
ਜਿਨ੍ਹਾਂ ਵੀਰਾਂ ਨੇ ਇੱਥੇ ਆਣ ਕੇ ਆਪਣਾ ਯੋਗਦਾਨ ਪਾਇਆ। ਸਤਿਗੁਰੂ ਸਭਨਾਂ ਨੂੰ ਚੜ੍ਹਦੀ ਕਲਾ ਬਲ ਹਿੰਮਤ ਗੁਰਸਿੱਖੀ ਬਖਸ਼ੇ। ਬੜੇ ਪਿਆਰ ਦੇ ਨਾਲ ਜਕਾਰੇ ਦੇ ਨਾਲ ਫਤਿਹ ਸਾਂਝੀ ਕਰਨ ਲੱਗਾ ਜੀ। ਬੋਲੇ बहुत बहुत धन्यवाद शहीद भाई मनी सिंह ग्रंथी सभा का, उन्होंने आए हुए सिंघां का जिन्होंने अपने बड़बुले विचार गुरु नानक नाम लेवा सिख संगतां दे नाल सांझे कीते ने, धन्यवाद। मैं बेनती करता हाँ भाई परोपकार सिंह जी आप जी अपने मन के विचार सांझे करन, उस तो पहले भाई साहब वासियां नाल एक मिनट वास्ते विचार सांझे करनगे, इन्हां तो बाद भाई परोपकार सिंह जी निशान सिंह जी साहकुटी साहब आए ने, वह भी आ जाए, उन्होंने भी बोलना। वाहेगुरु जी का खालसा वाहेगुरु जी की फतेह। जदों सिख कौम दे विच बहुत वड्डे विद्वान सुनेहते विराजमान होण ते अहीं उहनां कोल माफी चाहुंदे आ वी उहनां कोल मैच मंगण दी गुस्ताखी कीती। इक 15-22 गड्डी आ वी इक घर दे मोहरे खड़ी आ, उस परिवार ने जाणा आ जिस भी इहदी भी 15-22 गड्डी गुरद्वारा साहिब दे कोल आ, प्लीज़ उह पिछे कर लिओ। सिख संगत इत्थे पहुंची आ, बचारा आपां सुणिया ना, मैं 2 मिंटी लैणे बस, ਵਿਚਾਰਾ ਆਪਾਂ ਸੁਣੀਆਂ ਸੰਗਤ ਦੇ ਬੁਲਾਰਿਆਂ ਦੇ ਬੋਲਦੇ ਹੋਏ ਕਿਹਾ ਕਿ ਗੁਰਦਾਸ ਮਾਨ ਨੇ ਗਲਤੀ ਕੀਤੀ ਆ। ਸੰਗਤ ਜੀ, ਗਲਤੀ ਉਹ ਹੁੰਦੀ ਆ ਜਿਹੜੀ ਜਾਣੇ ਅਣਜਾਣੇ ਹੋ ਜਾਵੇ। ਇਸ ਬੰਦੇ ਨੇ ਘੋਰ ਪਾਪ ਕੀਤਾ ਆ, ਸਾਡੇ ਗੁਰੂ ਸਾਹਿਬਾਨ ਦੇ ਅੰਸ਼ ਦੇ ਉਂਗਲ ਰੱਖ ਕੇ ਇਹਨੇ ਘੋਰ ਪਾਪ ਕੀਤਾ, ਨੂੰ ਕਦੇ ਵੀ ਮਾਫ਼ ਨਹੀਂ ਕੀਤਾ ਜਾਣਾ ਚਾਹੀਦਾ। ਸੰਗਤ ਦਾ ਰੋਸ ਆ, ਜਿੱਥੇ ਸੰਗਤ ਇਸ ਦੇ ਸੰਬੰਧ ਵਿੱਚ ਬੁਲਾਰਿਆਂ ਕੋਲ ਬੋਲ ਸੁਣ ਰਹੇ ਆ, ਉੱਥੇ ਸੰਗਤ ਦੇ ਜੋਸ਼ ਨੂੰ ਭਰਨ ਲਈ ਤੇ ਭਰਪੂਰ ਰੱਖਣ ਲਈ ਪ੍ਰਸ਼ਾਸਨ ਦੇ ਕੰਨਾਂ ਦੇ ਵਿੱਚ ਬਾਲ ਪਜਾਉਣ ਲਈ ਆਪਾਂ ਨਾਰੇ ਮਾਰ ਰਹੇ ਹਾਂ, ਗੁਰਦਾਸ ਮਾਨ ਮੁਰਦਾਬਾਦ। ਇੱਕ ਨਾਰਾ ਲਾਵਾਂਗੇ, ਗੁਰਦਾਸ ਮਾਨ ਤੇਰੀ ਸੋਚ ਤੇ ਜੁੱਤੀਆਂ ਮਾਰਾਂਗੇ ਠੋਕ ਕੇ। ਉਦੋਂ ਬੰਦੇ ਆਪਾਂ ਜੁੱਤੀਆਂ ਨਹੀਂ ਮਾਰ ਸਕਦੇ, ਜਾ ਕੇ ਉਹ ਪ੍ਰਸ਼ਾਸਨ ਦੀ ਪਹੁੰਚ ਤੇ ਸਾਡੀ ਪਹੁੰਚ ਤੇ ਦੂਰ ਆ। ਤੇ ਆਪਾਂ ਰੂਹ ਤੋਂ ਜੁੱਤੀਆਂ ਮਾਰੀਏ ਨਾ ਤੇ ਜ਼ਰੂਰ ਵੱਜਦੀਆਂ, ਜਾ ਕੇ ਜਦੋਂ ਵੀਡੀਓ ਦੇਖੂਗਾ ਸੋਚੂਗਾ 100 ਵਾਰ, ਏਡਾ ਵੱਡਾ ਕਲਾਕਾਰ ਹੋਣ ਦੇ ਬਾਵਜੂਦ ਇਹ ਲੋਕ ਮੈਨੂੰ ਜੁੱਤੀਆਂ ਮਾਰ ਰਹੇ ਤੇ ਕਿਉਂ ਮਾਰ ਰਹੇ। ਗੁਰਦਾਸ ਮਾਨ ਤੇਰੀ ਸੋਚ ਤੇ ਜੁੱਤੀਆਂ ਮਾਰਾਂਗੇ ਠੋਕ ਕੇ, ਗੁਰਦਾਸ ਮਾਨ ਤੇਰੀ ਸੋਚ ਤੇ ਜੁੱਤੀਆਂ ਮਾਰਾਂਗੇ ਠੋਕ ਕੇ, ਗੁਰਦਾਸ ਮਾਨ ਤੇਰੀ ਸੋਚ ਤੇ ਜੁੱਤੀਆਂ ਮਾਰਾਂਗੇ ਠੋਕ ਕੇ, ਗੁਰਦਾਸ ਮਾਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਗੁਰਦਾਸ ਮਾਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸੰਗਤ ਜੀ, ਆਪਾਂ ਗੱਲ ਕਰਦੇ ਆ ਗੁਰਦਾਸ ਮਾਨ, ਮਾਤਾ ਪਿਤਾ ਨੇ ਨਾਂ ਰੱਖਿਆ ਹੁੰਦਾ, ਨਾਂ ਲੈਣਾ ਪੈਂਦਾ, ਨਾ ਤੇ ਗੁਰ ਦਾਸ ਆ, ਨਾ ਤੇ ਕਿਸੇ ਗੁਰੂ ਨੂੰ ਮੰਨਦਾ, ਨਾ ਦਾਸ ਆ ਕਿਸੇ ਦਾ ਭਗਤ ਆ, ਨਾ ਇਹ ਹੁਣ ਮਾਨ ਆ। ਮਾਨ ਉਹ ਹੁੰਦਾ ਜਿੱਥੇ ਮਾਨ ਹੋਵੇ, ਸੰਗਤ ਨੂੰ ਇੱਥੇ ਕੋਈ ਮਾਨ ਨੀ, ਨਾ ਇਹ ਗੁਰਾਂ ਦਾ ਭਗਤ ਆ, ਗੁਰੂ ਦਾ ਸਿੱਖ ਆ, ਨਾ ਇਹ ਕਿਸੇ ਦਾ ਦਾਸ ਆ, ਇਹ ਸਭ ਦਾ ਦਾਸ ਆ। ਕੋਈ ਹੋ ਸਕਦਾ ਉਹਦੇ ਭਾਵਨਾ ਮਨਾਉਂਦੀ ਸਿੱਖਤਾ ਪੀਂਦੀ ਹੋਵੇ, ਪਰ ਸਿੱਖ ਸੰਗਤ ਨੂੰ ਇੱਦਾਂ ਦੀ ਨਹੀਂ। ਗੁਰਦਾਸ ਮਾਨ ਤੇਰੀ ਸੋਚ ਤੇ ਜੁੱਤੀਆਂ ਮਾਰਾਂਗੇ ਠੋਕ ਕੇ, ਗੁਰਦਾਸ ਮਾਨ ਤੇਰੀ ਸੋਚ ਤੇ ਜੁੱਤੀਆਂ ਮਾਰਾਂਗੇ ਠੋਕ ਕੇ, ਗੁਰਦਾਸ ਮਾਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਗੁਰਦਾਸ ਮਾਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਆਏ ਹੋਈ ਸੰਗਤ ਨੂੰ ਮੈਂ ਬੇਨਤੀ ਕਰਦਾ ਵਾਂ, ਸਾਡੇ ਸਿੰਘ ਪ੍ਰਸ਼ਾਦੇ ਦਾ ਪ੍ਰਬੰਧ ਕਰਨ ਗਏ ਆ, ਉਸੀ ਸਮੇਂ ਤੱਕ ਪ੍ਰਸ਼ਾਦਾ ਆਪਾਂ ਤੁਹਾਨੂੰ ਛਕਾਵਾਂਗੇ। ਗੁਰਪ੍ਰੀਤ ਸਿੰਘ ਜੋ ਸਾਡੇ ਇੱਥੇ ਮੋਰਚੇ ਵਿੱਚ ਪਹੁੰਚੇ, ਉਹਨਾਂ ਨੂੰ ਬੇਨਤੀ ਆ ਵੀ ਜਿੱਥੇ ਵੀ ਆਵਾਜ਼ ਸੁਣਦੇ ਹੋਣ ਆਪਣੇ ਸਾਥੀਆਂ ਨਾਲ ਸੰਪਰਕ ਕਰਨ, ਉਹਦਾ ਕੋਈ ਪੈਨ ਡਰਾਈਵ ਆ ਬਹੁਤ ਜ਼ਰੂਰੀ, ਉਹ ਅੰਦਰ ਪ੍ਰਸ਼ਾਸਨ ਨੂੰ ਚਾਹੀਦੀ ਆ ਪੈਨ ਡਰਾਈਵ, ਆ ਦਿਓ ਜੀ। ਸਾਰੀ ਸੰਗਤ ਵੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ
ਜੋ ਕਿ ਅੰਮ੍ਰਿਤ ਵੇਲੇ ਤੋਂ ਹੀ ਇੱਥੇ ਪਹੁੰਚਿਆ ਹੋਇਆ ਹੈ ਕਿਉਂਕਿ ਭਾਈ ਨੱਥਾ ਭਾਈ ਫਰੂਲਾ ਜੀ ਇੰਟਰਨੈਸ਼ਨਲ ਰਾਗੀ ਢਾਡੀ ਗ੍ਰੰਥੀ ਪ੍ਰਚਾਰਕ ਸਭਾ ਦਾਸ ਦੀ ਜਲੰਧਰ ਜ਼ਿਲ੍ਹੇ ਦੇ ਵਿੱਚ ਪ੍ਰਧਾਨਗੀ ਦੀ ਡਿਊਟੀ ਹੈ ਕਿਉਂਕਿ ਅਹੁਦੇ ਲੈਣੇ ਬੜੇ ਸੌਖੇ ਨੇ ਪਰ ਕਾਰਜ ਕਰਨੇ ਬੜੇ ਔਖੇ ਨੇ ਕਿਉਂਕਿ ਪਾਤਸ਼ਾਹ ਜੀ ਨੇ ਆਖਿਆ ਆਖਾਂ ਜੀਵਾਂ ਵਿਸਰੈ ਮਰ ਜਾਓ ਆਖਣੇ ਔਖਾ ਸੱਚਾ ਨਾਓ ਸੱਚੇ ਦੇ ਨਾਂ ਨਾਲ ਜੁੜਨਾ ਜਾਂ ਸੱਚੇ ਦੇ ਨਾਂ ਉੱਤੇ ਜੁੜਨਾ ਬੜਾ ਔਖਾ ਹੈ ਤੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਅਸੀਂ ਆਹ ਕਰ ਦਿਆਂਗੇ ਅਸੀਂ ਉਹ ਕਰ ਦਿਆਂਗੇ ਪਰ ਅੱਜ ਅਸੀਂ ਜਿਸ ਮੈਟਰ ਤੇ ਇਕੱਠੇ ਹੋਏ ਆ ਸਾਡਾ ਇੱਕ ਹੀ ਮੈਟਰ ਗਿਲੇ ਸ਼ਿਕਵੇ ਭੁਲਾ ਕੇ ਸਾਡਾ ਇੱਕੋ ਹੀ ਮੈਟਰ ਹੋਣਾ ਚਾਹੀਦਾ ਹੈ ਕਿ ਗੁਰਦਾਸ ਮਾਨ ਨੇ ਘੋਰ ਪਾਪ ਕੀਤਾ ਹੈ ਕਿਸੇ ਇੱਕ ਆਮ ਇਨਸਾਨ ਦੀ ਗੁਰੂ ਕੇ ਪਿਆਰੇ ਗੁਰੂ ਸਾਹਿਬਾਨ ਦੇ ਨਾਲ ਤੁਲਨਾ ਕਰਕੇ ਬਾਕੀ ਗੁਰੂ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਉਹ ਤਾਂ ਕਹਿੰਦੇ ਕੋਈ ਬੋਲੇ ਰਾਮ ਰਾਮ ਕੋਈ ਖੁਦਾਏ ਕੋਈ ਸੇਵਾ ਗੁਰਸਈਆ ਕੋਈ ਅਲਾਹੇ ਕੋਈ ਕਹੇ ਤੁਰਕ ਕੋਈ ਕਹੇ ਹਿੰਦੂ ਕੋਈ ਬਾਛੇ ਭਿਸਤ ਕੋਈ ਸੁਰਗਿੰਦੂ ਤੇ ਲਾਸਟ ਤੇ ਜਾ ਕੇ ਆਖ ਦਿੱਤਾ ਕਹੋ ਨਾਨਕ ਜਿਨ ਹੁਕਮ ਪਛਾਤਾ ਪ੍ਰਭ ਸਾਹਿਬ ਕਾ ਤਿੰਨ ਭੇਦ ਜਾਤਾ ਆਪਾਂ ਕਿੱਥੇ ਖੜੇ ਆ ਸਾਡਾ ਅੱਜ ਦਾ ਇੱਕੋ ਹੀ ਮਕਸਦ ਹੋਣਾ ਚਾਹੀਦਾ ਹੈ ਜੇ ਅਸੀਂ ਪਹਿਲਾਂ ਸਿੱਧੂ ਮੂਸੇ ਵਾਲੇ ਤੇ ਪਰਚਾ ਕਰਾਇਆ ਹੁੰਦਾ ਨਾ ਅੱਜ ਗੁਰਦਾਸ ਮਾਨ ਨੇ ਘੋਰ ਪਾਪ ਨਾ ਕਰਦਾ ਉਦੋਂ ਆਪਾਂ ਸਾਰੇ ਚੁੱਪ ਬੈਠੇ ਸੀ ਅੱਧੇ ਕੋ ਵਿੱਚ ਫੈਨ ਵੀ ਹੋਣੇ ਜੇ ਕਹਿੰਦੇ ਮੈਂ ਸਿੱਧੂ ਮੂਸੇ ਵਾਲੇ ਦਾ ਫੈਨ ਆ ਤੇ ਗੁਰੂ ਕੇ ਪਿਆਰੇ ਉਹਨੇ ਮਾਤਾ ਭਾਗੋ ਜੀ ਜਿਨ੍ਹਾਂ ਨੇ ਟੁੱਟੇ ਹੋਇਆਂ ਨੂੰ ਜੋੜਿਆ ਸੀ ਤੇ ਗੁਰੂ ਕੇ ਪਿਆਰੇ ਉਹਨੂੰ ਗਾਣਿਆਂ ਦੇ ਵਿੱਚ ਲੈ ਆਂਦਾ ਤੇ ਸਭ ਤੋਂ ਜ਼ਿਆਦਾ ਜੇ ਉਹਦਾ ਵਿਰੋਧ ਕੀਤਾ ਤੇ ਸਾਡੇ ਪ੍ਰਚਾਰਕਾਂ ਦੇ ਵਿੱਚੋਂ ਇੱਕੋ ਹੀ ਪ੍ਰਚਾਰਕ ਸੀ ਜਿਨ੍ਹੇ ਸਿੱਧੂ ਮੂਸੇ ਵਾਲੇ ਦੇ ਇਸ ਗਾਣੇ ਦਾ ਵਿਰੋਧ ਕੀਤਾ ਤੇ ਉੱਥੇ ਹੀ ਗੁਰੂ ਕੇ ਪਿਆਰੇ ਉਹਨੇ ਪਬੀਹਾ ਵੀ ਬੋਲਿਆ ਤੇ ਉਹਦੇ ਵਿੱਚ ਗੁਰੂ ਕੇ ਪਿਆਰੇ ਭੈਣ ਜੀ ਦਲੇਰ ਕੌਰ ਖਾਲਸਾ ਜੀ ਸਾਰੇ ਸਿੱਖ ਪ੍ਰਚਾਰਕਾਂ ਦੇ ਵਿੱਚੋਂ ਇੱਕ ਪ੍ਰਚਾਰਕ ਸੀ ਜਿਨ੍ਹਾਂ ਨੇ ਡਟ ਕੇ ਵਿਰੋਧ ਕੀਤਾ ਅਸੀਂ ਉਦੋਂ ਜਾਗਦੇ ਹਾਂ ਜਦੋਂ ਸਾਡੀਆਂ ਛੱਤਾਂ ਚੋਣ ਲੱਗ ਪੈਂਦੀਆਂ ਨੇ ਜਦੋਂ ਮਾੜਾ ਮਾੜਾ ਤੁਪਕਾ ਚੋਂਦਾ ਨਾ ਉਦੋਂ ਅਸੀਂ ਧਿਆਨ ਹੀ ਨਹੀਂ ਰੱਖਦੇ ਜੇ ਅਸੀਂ ਤੁਪਕੇ ਨੂੰ ਹੀ ਸਾਂਭ ਲਈਏ ਤਾਂ ਫਿਰ ਛੱਤਾਂ ਚੋਣੀਆਂ ਹੀ ਨੇ ਤੇ ਜਦੋਂ ਅਸੀਂ ਸਾਡਾ ਲੈਂਟਰ ਬਾਲੇ ਡਿੱਗ ਜਾਂਦੇ ਨੇ ਛੱਤਾਂ ਚੋਣ ਲੱਗ ਪੈਂਦੀਆਂ ਨੇ ਤਰਾ ਤਰਾ ਕਰਦੀਆਂ ਤੇ ਫਿਰ ਅਸੀਂ ਜਾਗਦੇ ਹਾਂ ਕਿਉਂ ਨੀ ਅਸੀਂ ਜਾਗਦੇ ਪਹਿਲਾਂ ਹਰਨੇਕ ਸਿੰਘ ਨੇਕੀ ਉਹ ਨਿਊਜ਼ੀਲੈਂਡ ਵਿੱਚ ਭੌਂਕੀ ਜਾਂਦਾ ਹੈ ਉਹਦੇ ਖਿਲਾਫ ਨਹੀਂ ਕੋਈ ਭੌਂਕਦਾ ਦੇਖੋ ਇਸ ਕਰਕੇ ਗੁਰੂ ਕੇ ਪਿਆਰਿਓ ਅਸੀਂ ਸਾਡਾ ਪ੍ਰਚਾਰਕਾਂ ਦਾ ਫਰਜ਼ ਬਣਦੇ ਅੱਜ ਸਾਡਾ ਕੋਈ ਡੇਰੇ ਦੇ ਵਿਰੋਧ ਨਹੀਂ ਹੈ ਤੇ ਸਿੱਖ ਡੇਰਾ ਵਿਰੋਧੀ ਪਰ ਗੁਰੂ ਕੇ ਪਿਆਰਿਓ ਡੇਰਾ ਮਾੜਾ ਨਹੀਂ ਪਰ ਜਿੱਥੇ ਡੇਰਾ ਵਾਦ ਮਰ ਜਾਵੇ ਨਾ ਉਹ ਡੇਰਾ ਵਾਦ ਮਾੜਾ ਹੈ ਤੇ ਇਸ ਕਰਕੇ ਗੁਰਦਾਸ ਮਾਨ ਤੇ ਆਪਾਂ ਇੱਥੇ ਪਰਚਾ ਕਰਾਉਣ ਲਈ ਇਕੱਤਰ ਹੋਏ ਆ ਫਿਰ ਇਹ ਨਾ ਆਖਿਓ ਕਿ ਜੇ ਕੋਈ ਬਾਹਰ ਆਣ ਕੇ ਆਖ ਦੇਵੇ ਉਹਨੇ ਤੇ ਮਾਫੀ ਮੰਗ ਲਈ ਹੈ ਮਾਫੀ ਦੇਣ ਵਾਲਿਆਂ ਤੇ ਸਰਸੇ ਵਾਲੇ ਨੂੰ ਵੀ ਮਾਫੀ ਦੇ ਦਿੱਤੀ ਸੀ ਤੇ ਬਾਅਦ ਵਿੱਚ ਜਦੋਂ ਸਿੱਖ ਜਾਗੇ ਉਹਨਾਂ ਨੇ ਏਦਾਂ ਬੋਲਣ ਕੀਤਾ ਤੇ ਗੁਰੂ ਕੇ ਪਿਆਰੇ ਫਿਰ ਉਹਨਾਂ ਨੇ ਮਾਫੀ ਵੀ ਵਾਪਸ ਲਾ ਲਈ ਇਹ ਤੇ ਇੱਕ ਖਡਾਉਣਾ ਹੈ ਨਾ ਮਾਫੀ ਦੇ ਦਿੱਤੀ ਮਾਫੀ ਲੈ ਲਈ ਇਹ ਸਾਨੂੰ ਇਹ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ ਇਸ ਵੇਲੇ ਸਾਨੂੰ ਖੜਨ ਦੀ ਲੋੜ ਹੈ ਕਿ ਗੁਰਦਾਸ ਮਾਨ ਵਰਗਾ ਜਿਹੜਾ ਸਾਡੀ ਗੁਰਮੁਖੀ ਬੋਲੀ ਤੇ ਵੀ ਪਹਿਲਾਂ ਤਰਕ ਕਰਦਾ ਸੀ ਅੱਜ ਸਾਡੀ ਗੁਰਬਾਣੀ ਤੇ ਗੁਰੂ ਸਾਹਿਬਾਨਾਂ ਤੇ ਤਰਕ ਕਰਨ ਲੱਗ ਪਿਆ ਉਹ ਕਿਹਦੇ ਫੈਨ ਬਣੇ ਫਿਰਦੇ ਹੋ ਤੁਸੀਂ ਬਾਬੇ ਨਾਨਕ ਦੇ ਫੈਨ ਬਣੋ ਧੰਨ ਗੁਰੂ ਅਰਜਨ ਦੇ ਮਹਾਰਾਜ ਸਿੱਖੀ ਨੂੰ ਧਾਰਨ ਕਰੋ ਅੱਧੇ ਕੋ ਕਹਿ ਦਿੰਦੇ ਸਾਡੇ ਤਾਂ ਮਨ ਵਿੱਚ ਸਿੱਖੀ ਹੈ ਗੁਰਦੁਆਰੇ ਵੀ ਨਹੀਂ ਜਾਂਦੇ ਤੇ ਮਨ ਵਿੱਚ ਸਿੱਖੀ ਲੈ ਕੇ ਤੁਰੇ ਫਿਰੋ ਤੇ ਜੇ ਮਨ ਵਿੱਚ ਸਿੱਖੀ ਲੈ ਕੇ ਤੁਰੇ ਫਿਰਦੇ ਤਾਂ ਫਿਰ ਗੁਰਦਾਸ ਮਾਨ ਵਰਗੇ ਪੈਦਾ ਹੋਣੇ ਆ ਜਦੋਂ ਗੁਰੂ ਬਾਬੇ ਦੀ ਬਾਣੀ ਪੜ੍ਹਨੀ ਨਹੀਂ ਬਾਣੀ ਸੁਣਨੀ ਨਹੀਂ ਉਹਨੂੰ ਸਮਝਣਾ ਨਹੀਂ ਉਹਨੂੰ ਮੰਨਣਾ ਨਹੀਂ ਉਹਦੇ ਨਾਲ ਪਿਆਰ ਨਹੀਂ ਕਰਨਾ ਪਿਆਰਿਓ ਗੱਲ ਇਹ ਹੈ ਕਿ ਅੱਜ ਦਾ ਜਿਹੜਾ ਮਕਸਦ ਹੈ ਹਰ ਕਿਸੇ ਦੇ ਪਰਿਵਾਰ ਦੇ ਵਿੱਚ ਪੰਜ ਜੀ ਹੁਣ ਵਿਚਾਰ ਨਹੀਂ ਰਲਦੇ ਪੰਜਾਂ ਦੇ ਪਰ ਪੰਜਾਂ ਦਾ ਮਕਸਦ ਇੱਕ ਹੋਣਾ ਚਾਹੀਦਾ ਹੈ ਸਿੱਟਾ ਇੱਕ ਹੋਣਾ ਚਾਹੀਦਾ ਕਿ ਅੱਜ ਜਿਸ ਮਸਲੇ ਤੇ ਆਪਾਂ ਬੈਠੇ ਆ ਨਾ ਅੱਜ ਸਿਰਫ ਆਪਾਂ ਉਹੀ ਕਾਰਵਾਈ ਕਰਾਉਣੀ ਹੈ ਕਿ ਗੁਰਦਾਸ ਮਾਨ ਦੀਆਂ ਸੋ ਮੈਂ ਗੱਲ ਕਰ ਰਿਹਾ ਗੁਰੂ ਕੇ ਪਿਆਰਿਓ ਮੈਂ ਇਸ ਕਰਕੇ ਗੱਲ ਕਰ ਰਿਹਾ ਮੈਂ ਥੋੜੇ ਕੁ ਸਮੇਂ ਦੇ ਵਿੱਚ ਸਮਾਪਤੀ ਕਰਨ ਲੱਗਾ ਕਿਉਂਕਿ ਜਿਹੜੇ ਬਾਕੀ ਮਤਭੇਦ ਜਾਂ ਵਿਚਾਰ ਨੇ ਉਹ ਆਪਾਂ ਬਾਅਦ ਵਿੱਚ ਵੀ ਸੁਲਝਾ ਸਕਦੇ ਹਾਂ ਅੱਜ ਇਹ ਨਾ ਕਿ ਬਾਹਰ ਆਣ ਕੇ ਆਖ ਦੇਣ ਆਹ ਦੇਖੋ ਜੀ ਵੀਡੀਓ ਨੇ ਤੇ ਮਾਫੀ ਮੰਗ ਲਈ ਹੈ ਸਾਡਾ ਅੱਜ ਮਾਫੀ ਤੱਕ ਕੰਮ ਨਹੀਂ ਸੀਮਤ ਹੋਣਾ ਚਾਹੀਦਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ
ਬੱਚੇ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਅੰਦਰ ਡੱਕਿਆ ਜਾਵੇ ਕਿ ਅੱਗੇ ਤੋਂ ਕੋਈ ਗੁਰਦਾਸ ਮਾਨ ਏਦਾਂ ਦਾ ਹੋਰ ਨਾ ਪੈਦਾ ਹੋਵੇ। ਆ ਮੈਂ ਜਕਾਰਾ ਲਾਵਾਂਗਾ, ਜਕਾਰੇ ਦੀ ਆਵਾਜ਼ ਗੁਰੂ ਕੇ ਪਿਆਰੇ ਪ੍ਰਸ਼ਾਸਨ ਤੱਕ ਪਹੁੰਚੇ, ਜਿਹੜਾ ਮਾਫੀ ਵਾਲੀ ਵੀਡੀਓ ਦਿਖਾ ਕੇ ਸਾਨੂੰ ਬਾਹਰ ਨਾ ਆਵੇ, ਕਾਨੂੰਨੀ ਕਾਰਵਾਈ ਕਰੇ। ਆਓ ਸਾਰੀ ਸੰਗਤ ਗੱਜ ਵੱਜ ਕੇ ਬੁਲਾਓ ਜੀ ਜਕਾਰਾ, ਬੋਲੋ ਬੀਬੀ ਦਲੇਰ ਕੌਰ ਆਪਣੇ ਦਰਮਿਆਨ ਪਹੁੰਚੇ ਹੋਏ ਨੇ, ਉਹ ਵੀ ਆਪਣੇ ਵਿਚਾਰ ਰੱਖਣਗੇ। ਬਸ ਸਾਰੇ ਬੁਲਾਰਿਆਂ ਨੂੰ ਹੁਣ ਬੇਨਤੀ ਹੈ ਵੀ ਮੇਰਾ ਖਿਆਲ ਜਲਦੀ ਜੋ ਵੀ ਅੰਦਰੋਂ ਜਵਾਬ ਆਇਆ ਆਪਾਂ ਨੂੰ ਮਿਲ ਜਾਣਾ ਤੇ ਸੀਮਿਤ ਬੋਲਿਆ ਜਾਵੇ, ਇਹ ਜ਼ਰੂਰ ਖਿਆਲ ਰੱਖਿਆ ਜਾਵੇ। ਬੀਬੀ ਦਲੇਰ ਜਿੰਨੀ ਵੀ ਸੰਗਤ ਸਜ ਕੇ ਬੈਠੀ ਹੈ, ਸਭ ਤੋਂ ਪਹਿਲਾਂ ਸਾਹਿਬ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਜੀਆਂ ਦਾ ਬਖਸ਼ਿਸ਼ ਕੀਤਾ ਨਾਰਾ ਪ੍ਰਵਾਨ ਕਰੀਏ, ਗੱਜ ਵੱਜ ਕੇ ਫਤਿਹ ਬੁਲਾਈਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਮਾਂ ਆਪ ਸਭ ਜੀ ਜਾਣਦੇ ਹੋ ਸੀਮਤ ਗਿਆ, ਸਾਨੂੰ ਸਭ ਨੂੰ ਪਤਾ ਕਿ ਅਸੀਂ ਕਿਸ ਮੁੱਦੇ ਵਾਸਤੇ ਇੱਥੇ ਇਕੱਠ ਕੀਤਾ। ਨਕੋਦਰ ਅਨਕੋਦਰ ਆ ਕੇ ਗੁਰਦਾਸ ਮਾਨ ਬੀੜੀਆਂ ਸਿਗਰਟਾਂ ਪੀਣ ਵਾਲਿਆਂ ਨੂੰ ਸਾਹਿਬ ਤੀਜੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀਆਂ ਦੀ ਅੰਸ ਬੰਸ ਦੱਸ ਰਿਹਾ। ਇਹ ਵਾਰ ਵਾਰ ਜਿਹੜੇ ਵਿਰੋਧੀ ਨੇ ਇਹ ਸਾਡੇ ਹਿਰਦੇ ਵਲੁੰਦਰਨ ਦੀ ਕੋਸ਼ਿਸ਼ ਕਰਦੇ ਆ। ਹੁਣ ਇਹਨਾਂ ਨੇ ਜਿਹੜੀ ਘਨੌਣੀ ਹਰਕਤ ਕੀਤੀ ਹੈ, ਅਸੀਂ ਇਹਦੇ ਵਿਰੋਧ ਦੇ ਵਿੱਚ ਇੱਥੇ ਇਕੱਠੇ ਹੋਇਆ ਤੇ ਸੁਣਨ ਵਾਸਤੇ ਮਿਲਦਾ ਹੈ ਕਿ ਜੀ ਗੁਰਦਾਸ ਮਾਨ ਜਿਹੜਾ ਉਹ ਮਾਫੀ ਮੰਗ ਗਿਆ। ਮੈਂ ਤੁਹਾਡੇ ਦੱਸਣ ਲਈ ਜਾਂ ਕਲੀਅਰ ਕਰਨ ਵਾਸਤੇ ਇਹ ਕਹਿ ਦਿਆਂ ਕਿ ਉਹਨੇ ਮਾਫੀ ਨਹੀਂ ਮੰਗੀ, ਉਹਨੇ ਸਪਸ਼ਟੀਕਰਨ ਦਿੱਤਾ ਜੇ ਅੱਜ ਉਹ ਮਾਫੀ ਨਹੀਂ ਮੰਗ ਕੇ ਗਿਆ। ਗੁਰੂ ਨਾਨਕ ਦੇ ਘਰ ਦਾ ਇੱਕ ਅਸੂਲ ਇਹ ਵੀ ਹੈ ਕਿ ਜੇ ਕੋਈ ਸ਼ਰਨ ਵਿੱਚ ਆ ਜਾਂਦਾ ਤੇ ਉਹਨੂੰ ਬਖਸ਼ ਦੇਣਾ, ਤੇ ਜੋ ਸ਼ਰਨ ਵਿੱਚ ਕਿਸ ਤਰ੍ਹਾਂ ਆਉਣਾ, ਜੇ ਉਹ ਇੱਥੇ ਨਕੋਦਰ ਆ ਕੇ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਕੇ ਇਤਿਹਾਸ ਦੇ ਬਾਹਰ ਕਹਿ ਸਕਦੇ ਅਸੀਂ, ਕਿਉਂਕਿ ਕਿੱਥੇ ਉਦੋਂ ਦੇ ਕਿੱਥੇ ਗਏ ਸੀ। ਆ ਇੰਨੇ ਸਮੇਂ ਤੋਂ ਇਹ ਆਪਣੀਆਂ ਦੁਕਾਨਦਾਰੀਆਂ ਚਲਾ ਰਹੇ ਹੈ, ਉਦੋਂ ਇਹਨਾਂ ਨੂੰ ਆ ਇਹਨਾਂ ਦਾ ਨਸ਼ੇੜੀਆਂ ਦਾ ਇਤਿਹਾਸ ਪਤਾ ਨਹੀਂ ਲੱਗਿਆ। ਅੱਜ ਕਦੇ ਮਾਂ ਬੋਲੀ ਤੇ ਕਦੇ ਪਿਆਰੇ ਖਾਲਸਾ ਜੀ, ਹੁਣ ਅਸੀਂ ਵੇਖਿਆ ਜੇ ਇਹਨਾਂ ਨੇ ਇਤਿਹਾਸ ਦੇ ਉੱਪਰ ਐਡਾ ਵੱਡਾ ਜਿਹੜਾ ਸ਼ੰਕਾ ਕਰ ਦਿੱਤਾ, ਉਹਨੇ ਸਪਸ਼ਟੀਕਰਨ ਕਰਦੇ ਫਿਰਦੇ ਜੇ ਅਸੀਂ ਐਵੇਂ ਨੀ ਅਸੀਂ ਓਵੇਂ ਆਖਿਆ। ਇਹਨਾਂ ਨੂੰ ਦੱਸ ਦਈਏ ਜੇ 2-3 ਲੱਖ ਦੇ ਇਕੱਠ ਦੇ ਵਿੱਚ ਆ ਕੇ ਤੁਸੀਂ ਇਹੋ ਜਿਹੇ ਮਾੜੇ ਸ਼ਬਦ ਬੋਲ ਕੇ ਜਾਂਦੇ ਹੋ, ਫਿਰ ਇੱਥੇ ਸਮੁੱਚਾ ਜਗਤ ਇਕੱਠਾ ਹੋਵੇਗਾ। ਜਿਹਨਾਂ ਦੇ ਹਿਰਦਿਆਂ ਨੂੰ ਤੁਸੀਂ ਵਲੁੰਦਰ ਕੇ ਰੱਖ ਦਿੱਤਾ, ਸਮੁੱਚੇ ਪੰਥ ਨੂੰ ਮੈਂ ਬੇਨਤੀ ਕਰਦੀ ਹਾਂ, ਕਿਉਂਕਿ ਅੱਜ ਸਾਡੇ 'ਚ ਸਮਾਂ ਕਿਹੋ ਜਿਹਾ ਬਣ ਗਿਆ, ਕੋਈ ਕਿਤੇ ਧਰੀਬਾਜ਼ੀ ਬਣਾ ਕੇ ਬੈਠ ਗਿਆ, ਕੋਈ ਕਿਤੇ ਬਣਾ ਕੇ ਬੈਠ ਗਿਆ। ਸਾਡਾ ਏਕਾ ਨਹੀਂ, ਅਜੇ ਵੀ ਧਰੇ ਬਾਜ਼ੀਆਂ ਨੂੰ ਛੱਡਦੇ ਹੋ, ਪਾਰਟੀ ਬਾਜ਼ੀਆਂ ਨੂੰ ਛੱਡਦੇ ਹੋ, ਫੇਸਬੁੱਕਾਂ ਤੇ ਇੱਕ ਦੂਜੇ ਨੂੰ ਭੰਡਣ ਲਈ ਆਪਣੀਆਂ ਨਿੱਜੀ ਜਿਹੜੀਆਂ ਰੰਜਿਸ਼ਾਂ ਨੇ ਉਹਨਾਂ ਨੂੰ ਅਸੀਂ ਕੱਢਣ ਵਾਸਤੇ ਇੱਕ ਦੂਜੇ ਨੂੰ ਨਾ ਕੋਸੀਏ, ਭਾਈ ਤੂੰ ਨੀ ਆਇਆ ਤੂੰ ਨੀ ਆਇਆ। ਬੀਬੀਆਂ ਦੀ ਮੈਂ ਗੱਲ ਕਰ ਲਵਾਂ, ਇੱਥੇ ਵੇਖ ਲਈਏ ਇਕੱਠ ਦੇ ਵਿੱਚ ਬੜੀ ਘੱਟ ਦੇ ਵਿੱਚ ਗਿਣਤੀ ਜਿਹੜੀ ਉਹ ਬੀਬੀਆਂ ਦੀ ਨਜ਼ਰ ਆਵੇਗੀ, ਕਿਉਂ ਬੀਬੀਆਂ ਦਾ ਪੰਥ ਨਹੀਂ ਜਿਹੜੇ ਸਟੇਜਾਂ ਦੇ ਉੱਪਰ, ਜਾਂ ਅਸੀਂ ਕਹਿ ਲਈਏ ਕਿ ਫੇਸਬੁੱਕਾਂ ਦੇ ਉੱਪਰ ਵਿਦਵਾਨ ਬਣ ਕੇ ਇਹ ਬਿਆਨ ਦੇ ਰਹੇ ਹੈ ਕਿ ਜੀ ਆਹ ਜੱਥਾ ਨਹੀਂ ਪਹੁੰਚਿਆ, ਫਲਾਨੀ ਬੀਬੀ ਦਾ ਜੱਥਾ ਨਹੀਂ ਪਹੁੰਚਿਆ। ਮੈਂ ਆਖਦੀ ਹਾਂ ਤੁਸੀਂ ਇੱਥੇ ਕਿੰਨਾ ਕੁ ਪਹੁੰਚੇ ਜੋ ਤੁਸੀਂ ਆਪਣੀਆਂ ਬੀਬੀਆਂ ਭੈਣਾਂ ਨੂੰ ਲੈ ਕੇ ਇੱਥੇ ਕਿਉਂ ਨਹੀਂ ਪਹੁੰਚੇ। ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ, ਜਿਹੜੀਆਂ ਸਾਡੀਆਂ ਜਥੇਬੰਦੀਆਂ ਇਹ ਸਾਡੇ ਵੱਡੇ ਨੇ, ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਜੋ ਇਹ ਸਾਨੂੰ ਹੁਕਮ ਲਾਉਂਦੇ ਆ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਤੁਰਨਾ। ਇਹ ਨਾ ਹੋਵੇ ਕਿ ਸਾਡੇ ਵਿਚਾਰ ਜਿਹੜੇ ਪਹਿਲਾਂ ਦੀ ਤਰ੍ਹਾਂ ਵੱਖੋ ਵੱਖਰੇ ਹੋਣ, ਤੇ ਗੁਰਦਾਸ ਮਾਨ ਜਿਹੜਾ ਇਹ ਜਿੰਨਾ ਚਿਰ ਤੱਕ ਆ ਕੇ ਆਪ ਮਾਫੀ ਨਹੀਂ ਮੰਗਦਾ, ਜਿਹੜੀ ਇਹਨੇ ਸਪਸ਼ਟੀਕਰਨ ਕੀਤਾ, ਮੈਂ ਫਿਰ ਤੋਂ ਕਲੀਅਰ ਕਰਦੇ ਹਾਂ, ਮਾਫੀ ਇਹਨੇ ਕੋਈ ਨਹੀਂ ਮੰਗੀ। ਜੇ ਇਹ ਮਾਫੀ ਦੀ ਗੱਲ ਕਰਦਾ, ਇੱਥੇ ਸਾਰੇ ਇਕੱਠੇ ਹੁੰਦੇ ਆ, ਇੱਥੇ ਸਾਰੀਆਂ ਜਥੇਬੰਦੀਆਂ ਆਉਣਗੀਆਂ, ਆ ਕੇ ਮਾਫੀ ਮੰਗ ਲਵੇ। ਇੰਨੀਆਂ ਕੁ ਬੇਨਤੀਆਂ ਜਿਹੜੀਆਂ ਪ੍ਰਵਾਨ ਕਰਨੀਆਂ, ਇਹ ਜਿੱਥੇ ਤੱਕ ਲਾਈਵ ਪਹੁੰਚ ਰਿਹਾ, ਅਜੇ ਵੀ ਜਿਹੜਾ ਸੁਣ ਰਿਹਾ, ਦੂਰ ਦਾ ਹੈ ਨੇੜੇ ਦਾ ਹੈ, ਇੱਥੇ ਆਵੇ, ਪਰਿਵਾਰ ਸਮੇਤ ਆਵੇ, ਆਪਣੀਆਂ ਮਾਤਾਵਾਂ ਭੈਣਾਂ ਨੂੰ ਵੀ ਨਾਲ ਲੈ ਕੇ ਆਵੇ। ਇਹ ਸਾਰਾ ਪੰਥ ਦਾ ਮਸਲਾ ਨਾ ਤੇ ਇਕੱਲਾ ਪਰਮਜੀਤ ਸਿੰਘ ਅਕਾਲੀ ਦਾ, ਇੱਥੇ ਸਿੰਘ ਸਾਹਿਬ ਆ ਪਹੁੰਚੇ ਨੇ, ਜਥੇਬੰਦੀਆਂ ਜਿੰਨੀਆਂ ਵੀ ਆ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਜਿੰਨਾ ਵੀ ਝੂਠ ਖੜਾ, ਖਾਸ ਕਰਕੇ ਬੇਨਤੀ ਝੂਠ ਨੂੰ ਮੈਂ ਕਿ ਅਜੇ ਵੀ ਮੇਰੇ ਵੀਰਿਓ ਇਹਨਾਂ ਦੇ ਖੜੇ ਛੱਡ ਦਿਓ। ਸਿੰਘਾਂ ਨੇ ਨਾ ਪਹਿਲਾਂ ਕੁੱਟ ਦਿੱਤਾ, ਨਾ ਇਹਨਾਂ ਨੇ ਹੁਣ ਕੋਈ ਕੁਰਬਾਨੀ ਦਿੱਤੀ ਹੈ। ਜਿਹਨਾਂ ਯੋਧਿਆਂ ਦੇ ਅਸੀਂ ਵਾਰਸ, ਉਹ ਸਟੇਜਾਂ ਤੇ ਕੰਜਰੀਆਂ ਨਹੀਂ ਨਚਾਉਂਦੇ। ਆ ਮੈਂ ਸ਼ਬਦ ਜਿਹੜੇ ਬੋਲ ਰਹੀ ਹਾਂ ਅਫਸੋਸ ਨਾਲ ਕਹਿਣੇ ਪੈ ਰਹੇ ਆ, ਅੱਜ 3-3 ਸਾਲ ਦੀਆਂ ਅਸੀਂ ਜੰਮਦੀਆਂ ਬੱਚੀਆਂ ਨੂੰ ਸਟੇਜਾਂ ਤੇ ਨੱਚਣਾ ਸਿਖਾ ਦਿੱਤਾ ਕਿ ਸਾਡੀ ਜੀ ਪੰਜਾਬੀਅਤ ਜਿਹੜਾ ਸਾਡਾ ਸੱਭਿਆਚਾਰ ਹੈ, ਅਜੇ ਵੀ ਵੀਰਿਓ ਸਾਡਾ ਉਹ ਇਤਿਹਾਸ ਹੈ, ਇਤਿਹਾਸ ਜਿਹੜਾ ਕਹਿੰਦਾ ਖੰਡੇ ਦੀਆਂ ਧਾਰਾਂ ਤੇ ਨੱਚਣ ਵਾਸਤੇ। ਇਸ ਕਰਕੇ ਬੇਨਤੀਆਂ ਪ੍ਰਵਾਨ ਜ਼ਰੂਰ ਕਰਿਓ,
ਪੁੱਲਾ ਚੁੱਕਾਂ ਦੀ ਖਿਮਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬੀਬੀ ਦਲੇਰ ਕੌਰ ਜੀ ਖਾਲਸਾ, ਜਿਨ੍ਹਾਂ ਨੇ ਬਹੁਤ ਹੀ ਚੜ੍ਹਦੀ ਕਲਾ ਵਾਲੇ ਵਿਚਾਰ ਆਪ ਸੰਗਤਾਂ ਦੇ ਸਾਹਮਣੇ ਰੱਖੇ। ਅੰਦਰੋਂ ਭਾਈ ਪਰਮਜੀਤ ਸਿੰਘ ਜੀ ਅਕਾਦਮੀ ਸਾਡੇ ਦਰਮਿਆਨ ਪਹੁੰਚੇ ਨੇ। ਭਾਈ ਪਰਮਜੀਤ ਸਿੰਘ ਜੀ ਅਕਾਲੀ ਅੰਦਰੋਂ ਆਏ ਨੇ, ਜੋ ਵੀ ਵਿਚਾਰ ਹੋਈ ਹੈ ਉਹ ਵਿਚਾਰ ਆਪ ਜੀ ਦੇ ਨਾਲ ਰੱਖਣਗੇ। ਆਓ ਪਿਆਰ ਨਾਲ ਸਰਵਣ ਕਰੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਸੰਗਤਾਂ ਦੇ ਹੁਕਮ ਤੇ ਅਸੀਂ ਅੰਦਰ ਗਏ ਸੀਗੇ, ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੇ ਬੁਲਾਇਆ ਸੀ। ਸੋ ਉਹਨਾਂ ਨਾਲ ਸਾਡੀ ਜਿਹੜੀ ਡਿਸਕਸ਼ਨ ਹੋਈ ਆ, ਉਹਦੇ ਵਿੱਚ ਅਸੀਂ ਕਲੀਅਰ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਸੰਗਤ ਦਾ ਇਹ ਹੁਕਮ ਆ ਤੇ ਫੈਸਲਾ ਕਿ ਉਸ ਗੁਰਦਾਸ ਮਾਨ ਜਿਹੜਾ ਸਿੰਗਰ ਆ ਉਹਦੇ ਤੇ ਕਾਨੂੰਨੀ ਕਾਰਵਾਈ ਦੀ ਮੰਗ ਆ। ਸੋ ਹੁਣ ਪ੍ਰਸ਼ਾਸਨ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਆਪਣੇ ਬਿਆਨ ਦਰਜ ਕਰਾਓ, ਚਾਰ ਪੰਜ ਸਿੰਘਾਂ ਦੇ ਬਿਆਨ ਦਰਜ ਕਰਾਉਣ ਬਾਅਦ ਉਹ ਆਪਣਾ ਜਿਹੜਾ DA ਲੀਗਲ ਦਾ ਓਪੀਨੀਅਨ ਹੁੰਦਾ ਉਹ ਲੈਣਗੇ, ਕਿਉਂਕਿ ਥੋੜਾ ਸਮਾਂ ਤਾਂ ਲੱਗੂਗਾ, ਅੱਧਾ ਘੰਟਾ ਪੌਣਾ ਘੰਟਾ ਘੰਟਾ ਵੀ ਲੱਗ ਸਕਦਾ। ਸੋ ਉਸ ਤੋਂ ਬਾਅਦ ਕਹਿੰਦੇ ਜਿਹੜਾ ਅਗਲੀ ਕਾਰਵਾਈ ਬਣਦੀ ਹੈ, ਜਿਹੜਾ DA ਲੀਗਲ ਸਾਨੂੰ ਜੋ ਓਪੀਨੀਅਨ ਦਊਗਾ, ਜੋ ਸਾਨੂੰ ਰਿਜ਼ਲਟ ਦਊਗਾ, ਉਹਦੇ ਮੁਤਾਬਕ ਅਸੀਂ ਉੱਤੇ ਕਾਰਵਾਈ ਕਰਾਂਗੇ। ਫਿਲਹਾਲ ਜਿਹੜੀ ਪ੍ਰਸ਼ਾਸਨ ਦੀ ਆਪਣੇ ਜਿਹੜੇ ਆ ਉਹ ਇਹ ਆ, ਬਾਕੀ ਆਪਾਂ ਇੱਥੇ ਬੈਠੇ ਤੇ ਹੈਗੇ ਹੀ ਆ। ਮੈਂ ਧੰਨਵਾਦ ਤੁਹਾਡਾ ਸਾਰੇ ਨੌਜਵਾਨਾਂ ਦਾ ਬਹੁਤ ਕਰਦਾ, ਬਹੁਤ ਤੁਸੀਂ ਲੋਕਲ ਖਾਸ ਕਰਕੇ, ਕਿਉਂਕਿ ਮੈਂ ਨੰਬਰ ਸਾਡੇ ਸੀਗੇ ਤਕਰੀਬਨ, ਮੈਨੂੰ ਬਹੁਤ ਜ਼ਿਆਦਾ ਨੌਜਵਾਨਾਂ ਦੇ ਖਾਸ ਕਰਕੇ ਫੋਨ ਆਏ, ਜਿਹੜੇ ਕਈ ਵਾਰੀ ਆਪਾਂ ਕਹਿ ਦਿੰਦੇ ਸਾਡੇ ਪੱਤਰ ਨੌਜਵਾਨ ਨੇ, ਇਹ ਤਾਂ ਕਿਆ ਕਰੀਏ, ਇਹ ਸਾਡੇ ਉਹ ਭਰਾ ਨੇ ਜਿਹੜੇ ਸਾਡੇ ਤੋਂ ਥੋੜ੍ਹੇ ਜਿਹੇ ਪਿਛਾਂ ਹੋ ਗਏ ਆ, ਜਿਹੜੇ ਭੜਕ ਗਏ ਨੇ, ਪਰ ਹੈ ਤਾਂ ਅੰਸ ਤਾਂ ਉਹੀ ਆ ਨਾ, ਅੰਦਰ ਖੂਨ ਉਹੀ ਆ, ਪੁਰਖਿਆਂ ਦਾ ਹੀ ਖੂਨ ਆ, ਬਾਲਾ ਮਾਰਦਾ ਜਦੋਂ ਕਿਤੇ ਇਹੋ ਜਿਹੀ ਗੱਲ ਆਉਂਦੀ ਆ। ਸਾਰੇ ਹੀ ਇਸ ਨਸ਼ੇੜੀ ਦੇ ਚੇਲੇ ਨਹੀਂ ਬਣ ਗਏ, ਇਹ ਭੁਲੇਖਾ ਕੱਢਦੀ ਜਿਹੜਾ ਸਾਡੇ 'ਚ ਇੱਕ ਸ਼ੰਕਾ ਨਾ ਕਿ ਉਹ ਸਾਰਾ ਨਕੋਦਰ ਹੀ ਮਗਰ ਲਾ ਲਿਆ ਜੀ, ਪੰਜਾਬ ਹੀ ਮਗਰ ਲਾ ਲਿਆ, ਨਹੀਂ, ਕੁਛ ਲੋਕ ਨੇ, ਚੰਦ ਲੋਕ ਨੇ ਜਿਹੜੇ ਭਟਕੇ ਹੋਏ, ਸਾਡੇ ਬੱਚੇ ਸਾਡੇ ਭੈਣ ਭਰਾ ਨੇ ਜਿਹੜੇ ਭਟਕੇ ਹੋਏ ਨੇ, ਜਿਹਨਾਂ ਨੂੰ ਇਹ ਸਭ ਕੁਛ ਬੜਾ ਠੀਕ ਲੱਗਦਾ, ਬੜਾ ਸਹੀ ਲੱਗਦਾ ਵੀ ਹਾਂ ਸ਼ਾਇਦ ਇੱਥੇ ਹੀ ਸਾਰਾ ਕੁਛ ਆ, ਕਿਉਂਕਿ ਉਹ ਗੁੰਮਰਾਹ ਹੋ ਗਏ। ਦੇਖੋ ਮਾਨਸਿਕਤਾ ਜਿਹੜੀ ਨਸਲਕੁਸ਼ੀ ਆ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਨਸਲਕੁਸ਼ੀ ਹੁੰਦੀ ਸਰੀਰਕ ਤੌਰ ਤੇ, ਤੁਹਾਨੂੰ ਸਰੀਰਕ ਤੌਰ ਤੇ ਮਾਰਿਆ ਜਾਂਦਾ, ਤੇ ਉਹ ਮਾਰਿਆ ਆਪਾਂ ਨੂੰ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਸ਼ੁਰੂ ਕਰਤਾ ਸੀ ਉਹਨਾਂ ਨੇ, ਹੁਣ ਤੱਕ ਮਾਰਿਆ ਜਾ ਰਿਹਾ, ਤੇ ਉਹ ਮਾਰ ਕੇ ਵੇਖ ਲਿਆ ਉਹਨਾਂ ਨੇ ਵੀ ਇਹ ਨਹੀਂ ਮੁੱਕਣੇ, ਹੁਣ ਉਹ ਤੁਹਾਡੀ ਮਾਨਸਿਕ ਨਸਲਕੁਸ਼ੀ ਕਰ ਰਹੇ ਨੇ। ਅੱਜ ਇਸ ਗੁਰਦਾਸ ਮਾਨ ਦਾ ਵਿਰੋਧ ਕਰਨ ਵਾਸਤੇ ਆਪਾਂ ਬੈਠੇ ਹਾਂ। ਨੌਜਵਾਨ ਧਿਆਨ ਨਾਲ ਸੁਣੋ, ਇਹ ਖਾੜੇ ਨਹੀਂ ਸੀ ਲੱਗਦੇ ਹੁੰਦੇ ਪੰਜਾਬ 'ਚ, ਇਹ ਨਚਾਰ ਜਿਹੜਾ ਨੱਚਦੇ ਨਹੀਂ ਸੀ ਹੁੰਦੇ, ਕੰਜਰਖਾਨਾ ਨਹੀਂ ਸੀ ਹੁੰਦਾ ਹੁੰਦਾ, ਆਪਰੇਸ਼ਨ ਡੋਮੀਨੋਜ਼ KPS ਗਿੱਲ ਵੱਲੋਂ ਸ਼ੁਰੂ ਕੀਤਾ ਗਿਆ ਸੀ, ਜਿਹਦੇ ਵਿੱਚ ਇਹਨਾਂ ਲੋਕਾਂ ਨੂੰ ਪਲਾਂਟ ਕੀਤਾ ਗਿਆ, ਜਿੱਥੇ ਇਹਨਾਂ ਨੇ ਆਪਣਾ ਪੰਜਾਬ ਤੇ ਘਰ ਦਾ ਘਰ ਦੀ ਸ਼ਰਾਬ ਵਰਗੇ ਗਾਣੇ ਗਾ ਕੇ ਸਾਡੇ ਯੋਧਿਆਂ ਨੂੰ ਨੌਜਵਾਨ ਨੱਚਣ ਲਾ ਦਿੱਤਾ, ਜਿਹੜੇ ਗੱਲ ਦੇ ਗੂਠੇ ਦੇ ਨਾਲ ਸੰਘ ਨੱਪਦੇ ਹੁੰਦੇ ਸੀ ਗੁਰਦਾ ਦੁਸ਼ਮਣ ਦਾ, ਉਹ ਚੁਟਕੀਆਂ ਵਜਾਉਣ ਵਾਲੇ ਬਣਾ ਤੇ, ਕਸੂਰ ਇਹਨਾਂ ਲੋਕਾਂ ਦਾ, ਇਹਨਾਂ ਸਰਕਾਰਾਂ ਦਾ, ਇਹ ਸਿਸਟਮ ਦਾ, ਕਿਉਂਕਿ ਜੋ ਤੁਹਾਡੇ ਸਾਹਮਣੇ ਪਰੋਸਿਆ ਜਾ ਰਿਹਾ, ਭੋਲੇ ਬੱਚੇ ਨਾਬਾਲਗ ਬੱਚੇ ਜਿਹੜੇ ਜਿਹਨਾਂ ਦੀ ਸੋਝੀ ਦੀ ਜਿਹਨਾਂ ਨੂੰ ਉਹ ਗੁੰਮਰਾਹ ਹੋ ਕੇ ਇਹਨਾਂ ਦੇ ਪਿੱਛੇ ਲੱਗ ਕੇ ਅੱਜ ਕੋਈ ਮੂਰਤੀਆਂ ਦਾ ਚੇਲਾ ਬਣਿਆ, ਕੋਈ ਬੱਬੂ ਮਾਨ ਦਾ ਬਣਿਆ, ਕੋਈ ਕਿਸੇ ਨੂੰ ਸੁਣੀ ਜਾਂਦਾ, ਕਿਸੇ ਨੂੰ ਸੁਣੀ ਜਾਂਦਾ, ਸੁਣਨਾ ਇੱਕ ਵਿਸ਼ਾ ਵੱਖਰਾ, ਕੁਝ ਚੰਗਾ ਸੁਣਨਾ ਵਿਸ਼ਾ ਵੱਖਰਾ, ਢਾਡੀ ਸਿੰਘ ਸਾਹਿਬਾਨ ਨੇ, ਪ੍ਰਚਾਰਕ ਸਾਹਿਬਾਨ ਨੇ, ਸਾਡੇ ਕੋਲ ਕੀ ਇਤਿਹਾਸ ਨਹੀਂ ਹੈਗਾ, ਸਾਡੇ ਕੋਲ ਸੁਣਨ ਵਾਸਤੇ ਕੁਛ ਹੈ ਨਹੀਂ, ਸਾਡੇ ਕੋਲ ਸਾਰਾ ਕੁਛ ਹੈਗਾ, ਬੇਨਤੀ ਇੰਨੀ ਹੈ ਕਿ ਸਾਨੂੰ ਗੁੰਮਰਾਹ ਇੰਨਾ ਕੀਤਾ ਜਾ ਰਿਹਾ ਨਸਲ ਘਾਤ ਕਰਨ ਵਾਸਤੇ, ਮਾਨਸਿਕ ਨਸਲ ਕੁਸ਼ੀ ਕਰਕੇ ਸਾਡੀ ਨਸਲ ਘਾਤ ਕਰਨ ਦੀ ਕੋਸ਼ਿਸ਼ ਆ, ਇਹਨੂੰ ਆਪਾਂ ਸਮਝੀਏ ਚੀਜ਼ ਨੂੰ। ਇੱਥੇ ਸਿਰਫ ਅੱਜ ਮੁੱਦਾ ਗੁਰਦਾਸ ਮਾਨ ਦਾ ਨਹੀਂ ਹੈਗਾ, ਉਹ ਆਪਣਾ ਗੁਰਦਾਸ ਮਾਨ ਨਾਲ ਵਿਰੋਧ ਥੋੜੀ ਆ, ਸਾਡੇ ਨਾਲ ਢੱਠੇ ਖੂਜ ਜਾਵੇ, ਜਿਹਨੂੰ ਮਰਜ਼ੀ ਮੰਨੇ, ਸਾਨੂੰ ਨਹੀਂ ਮੈਟਰ ਕਰਦਾ, ਗੱਲ ਇਹ ਆ ਵੀ ਜਿਹਨੂੰ ਤੂੰ ਆਪਣਾ ਪਿਓ ਬਣਾਇਆ, ਗੱਲ ਆਪਣੇ ਉਸ ਪਿਓ ਦੀ ਕਰ, ਉਹਦੇ ਕੋਲੋਂ ਗਿਆਨ ਲੈ ਕੇ ਅੱਗੇ ਗਿਆਨ ਵੰਡ, ਤੂੰ ਤਾਂ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਜਿਹੜਾ ਉਹ ਲਾਡੀ ਸ਼ਾਹ ਵਾ ਉਹ ਗੁਰੂ ਸਾਹਿਬ ਦੇ ਬਰੋਬਰ ਬਿਠਾ ਤਾ, ਗੁਰੂ ਸਾਹਿਬ ਦੀ ਅੰਸ ਵੰਸ ਦੱਸ ਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦਾ ਹੀ ਖੂਨ ਆ, ਉਹਨਾਂ ਦਾ ਹੀ ਵਾਰਸ ਆ, ਇਸ ਕਰਕੇ ਗੁਰੂ ਦਾ ਰੂਪ ਆ, ਕਹਿਣ ਦਾ ਭਾਵ ਉਹਦਾ ਇਹ ਸੀ। ਉਸ ਚੀਜ਼ ਨੂੰ ਸਮਝ ਆਈ ਆਪਾਂ ਇੱਥੇ ਆਏ ਹਾਂ, ਕਈ ਭੈਣ ਭਰਾਵਾਂ ਦੇ ਫੋਨ ਆਏ ਕਹਿੰਦੇ ਜੀ ਨਹੀਂ ਉਹਦੀ ਭਾਵਨਾ ਇੱਦਾਂ ਦੀ ਨਹੀਂ ਸੀ ਹੈਗੀ, ਮੈਟਰ ਇਹ ਕਰਦਾ, ਇੱਕ ਹੁੰਦਾ ਅਣਜਾਣ ਬੰਦਾ ਕਿ ਜਿਹਨੂੰ ਕੁਛ ਨਹੀਂ ਪਤਾ ਹੁੰਦਾ ਤੇ ਉਹ ਅਣਜਾਣਤਾ 'ਚ ਕੁਛ ਬੋਲ ਦੇ, ਉਹ ਗਲਤੀ ਆ, ਇੱਕ ਹੁੰਦਾ ਜਾਣ ਬੁੱਝ ਕੇ ਬੋਲਿਆ ਜਾਂਦਾ, ਜਿਹੜਾ ਪ੍ਰੀ ਪਲਾਨ ਹੁੰਦਾ ਸੋਚ ਕੇ ਬੋਲਿਆ ਜਾਂਦਾ ਉਹ ਗੁਨਾਹ ਹੁੰਦਾ, ਸੋ ਉਹ ਗੁਨਾਹ ਜਿਹੜਾ ਵਾ ਉਹ ਉਹਨੇ ਕੀਤਾ। ਸੋ ਬਿਆਨ ਦਰਜ ਅਸੀਂ ਕਰਾਉਣ ਲੱਗੇ ਹਾਂ ਜੀ ਸਾਰੇ ਸਿੰਘ, ਉਸ ਤੋਂ ਬਾਅਦ ਜਿਹੜਾ ਲੀਗਲ ਉਹਨਾਂ ਨੂੰ ਅਪੀਲ ਦੇਣ ਵਾਲਾ, ਉਸ ਤੋਂ ਬਾਅਦ ਆਪਾਂ ਨੂੰ ਪ੍ਰਸ਼ਾਸਨ ਦੱਸੂਗਾ ਕਿ ਕਾਰਵਾਈ ਹੁੰਦੀ ਆ ਨਹੀਂ ਹੁੰਦੀ, ਇੱਕ ਘੰਟੇ ਸਮੇਂ 'ਚ ਸਾਰਾ ਇਹ ਪ੍ਰੋਸੈਸ ਹੋ ਜਾਣਾ। ਇਸੇ ਤਰ੍ਹਾਂ ਬਹਿ ਕੇ ਆਪਾਂ ਵਿਚਾਰ ਸੁਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਭਾਈ ਪਰਮਜੀਤ ਸਿੰਘ ਜੀ ਅਕਾਲੀ, ਜਿਹਨਾਂ ਨੇ ਅੰਦਰ ਜੋ ਕੁਝ ਵਾਪਰ ਰਿਹਾ ਉਹ ਵੀ ਸਾਡੇ ਨਾਲ ਸਾਂਝਾ ਕੀਤਾ ਤੇ ਮੌਜੂਦਾ ਹਾਲਾਤਾਂ ਨੂੰ ਵੀ ਸਾਡੇ ਇੰਨਾ ਨਾਮ ਜਿਹੜਾ ਹੈ ਉਹ ਬਣਨਾ ਛੋਟੀ ਗੱਲ ਨਹੀਂ ਹੁੰਦੀ, ਇਹ ਕਿਰਪਾ ਦਾ ਵਿਸ਼ਾ ਹੈ।
ਗੁਰੂ ਘਰ ਦੇ ਅੰਦਰ ਮੈਂ ਬੋਲ ਰਿਹਾ ਸੀ ਤੇ ਉਹ ਆ ਕੇ ਕਦੋਂ ਬੈਠੇ ਮੈਨੂੰ ਨਹੀਂ ਪਤਾ ਲੱਗਾ ਜੋ ਕਿ ਪਿੱਛੇ ਬੈਠੇ ਸੀ ਉਹਦੇ ਤੋਂ ਬਾਅਦ ਭਾਈ ਸਾਹਿਬ ਨੂੰ ਮੈਂ ਬੁਲਾਇਆ ਨੂਰਪੁਰੀ ਸਾਹਿਬ ਨੂੰ ਤੇ ਉਹਦੇ ਤੋਂ ਬਾਅਦ ਮਾਈਕ ਮੇਰੇ ਕੋਲ ਨਹੀਂ ਆਇਆ ਜਿਹੜੀ ਹਾਜ਼ਰੀ ਹੈ ਉਹ ਬੀਬਾ ਦਲੇਰ ਕੌਰ ਦੀ ਥੋੜੀ ਜਿਹੀ ਲੇਟ ਲੱਗੀ ਮੈਂ ਲਵਾਈ ਜ਼ਰੂਰ ਸੀ ਪਰ ਅਖੀਰ ਉੱਤੇ ਲੱਗੀ ਤੇ ਉਹ ਫਿਰ ਵੀ ਜਿਹੜਾ ਬੀਬਾ ਦਲੇਰ ਕੌਰ ਦਾ ਪਰਿਵਾਰ ਹੈ ਮੇਰੇ ਆਪਣੇ ਪਰਿਵਾਰ ਵਰਗਾ ਪਰਿਵਾਰ ਹੈ ਉਹਨਾਂ ਦੇ ਸਤਿਕਾਰਯੋਗ ਚਾਚਾ ਜੀ ਭਾਜੀ ਸਤਨਾਮ ਸਿੰਘ ਨੇ ਮੇਰੇ ਨਾਲ 9 ਸਾਲ ਜਥੇ ਚ ਸੇਵਾ ਕੀਤੀ ਹੈ ਬਤੌਰ ਪ੍ਰੀਸ਼ਦ ਸੋ ਗੁਰੂ ਕਾ ਲੰਗਰ ਤਿਆਰ ਹੋ ਕੇ ਆ ਰਿਹਾ ਜੀ ਚੰਦ ਮਿੰਟਾਂ ਚ ਆਪਾਂ ਇੱਥੇ ਪੰਗਤਾਂ ਬਣਾ ਕੇ ਛਕਾਂਗੇ ਸੋ ਮੈਂ ਇਹ ਬੇਨਤੀ ਕਰ ਰਿਹਾ ਸੀ ਵੀ ਇੱਥੇ ਭਾਈ ਅਮਰੀਕ ਸਿੰਘ ਅਜਨਾਲਾ ਵੀ ਅਜਨਾਲੇ ਤੋਂ ਆਏ ਹੈ ਇਕੱਲੇ ਭਾਈ ਪਰਮਜੀਤ ਸਿੰਘ ਅਕਾਲੀ ਨਹੀਂ ਆਏ ਇਹ ਮੋਰਚਾ ਸਾਰੇ ਦੇਖੋ ਭਰਾ ਸਾਡੇ ਆਲੇ ਦੁਆਲੇ ਢਾਡੀ ਸਿੰਘ ਖੜੇ ਆ ਆਹ ਭਰਾ ਸਾਡੇ ਭਾਵਨਾ ਲੈ ਕੇ ਖੜੇ ਆ ਵੀਰ ਜੀ ਕਹਿ ਰਹੇ ਸਨ ਬੇਸ਼ੱਕ ਮੋਨੇ ਨੇ ਪਰ ਗੁਰਮੁਖੋ ਮੈਂ ਇਹ ਕਹਿ ਸਕਦਾ ਕਿ ਬਹੁਤੇ ਪੱਗਾਂ ਵਾਲਿਆਂ ਨਾਲੋਂ ਇਹਨਾਂ ਚ ਭਾਵਨਾ ਜ਼ਿਆਦਾ ਹੈ ਹਰ ਮੋਰਚੇ ਚ ਮੋਹਰੇ ਹੁੰਦੇ ਆ ਜਦੋਂ ਕਿਤੇ ਭੂਤ ਪਤਾਣ ਫੇਰਨਾ ਇਹ ਮੋਹਰੇ ਹੁੰਦੇ ਆ ਭਰਾ ਸਾਡੇ ਸੋ ਇਸ ਕਰਕੇ ਗੁਰਮੁਖੋ ਇਹ ਜੋ ਮੋਰਚਾ ਹੈ ਇਹ ਕਿਸੇ ਇੱਕ ਬੰਦੇ ਦਾ ਨਹੀਂ ਹੈ ਜਿੰਨੇ ਵੀ ਇੱਥੇ ਆਪ ਜੀ ਪਹੁੰਚੇ ਸਾਰੇ ਹੀ ਅਹਿਲੇ ਕਦਰ ਹੋ ਅਹਿਲੇ ਅਦਬ ਹੋ ਸਤਿਕਾਰਯੋਗ ਹੋ ਕਿਆ ਤਾਂ ਜਿਹੜਾ ਅੰਦਰੋਂ ਸਾਡੇ ਆਗੂ ਸਾਹਿਬਾਨ ਭਾਈ ਅਮਰੀਕ ਸਿੰਘ ਜੀ ਅਜਨਾਲਾ ਅਤੇ ਹੋਰ ਸਿੰਘ ਅੰਦਰ ਨੇ ਉਹ ਆ ਕੇ ਫਾਈਨਲ ਜਦੋਂ ਤੱਕ ਆਪਾਂ ਨੂੰ ਕੁਝ ਨਹੀਂ ਪਤਾ ਲੱਗਦਾ ਵੀਰੋ ਕਿਰਪਾ ਕਰਕੇ ਜੁੜੇ ਰਹੋ ਕਿਰਪਾ ਕਰਕੇ ਆਪਾਂ ਬੈਠੀਏ ਸਤਿਕਾਰ ਦੇ ਨਾਲ ਤਾਂ ਕਿ ਮੋਰਚਾ ਇਹ ਖਿੰਡਿਆ ਪੁੰਡਿਆ ਜਿਹਾ ਨਜ਼ਰ ਨਾ ਆਵੇ ਆ ਵੀਰ ਸਾਡੇ ਸੇਵਾ ਕਰ ਰਹੇ ਹੈ ਉੱਪਰ ਵੀ ਇਹ ਕਨਾਤ ਲੱਗ ਰਹੀ ਹੈ ਛਾਂ ਦਾ ਬੰਦੋਬਸਤ ਕੀਤਾ ਜਾ ਰਿਹਾ ਤੇ ਜਿਹੜੇ ਭਰਾ ਇੱਧਰ ਉੱਧਰ ਖੜ ਕੇ ਆਪਸੀ ਗੱਲਾਂ ਵਿੱਚ ਮਸ਼ਰੂਫ ਨੇ ਉਹਨਾਂ ਨੂੰ ਵੀ ਸਿਮਰ ਬੇਨਤੀ ਹੈ ਕਿ ਕਿਰਪਾ ਕਰਕੇ ਆ ਕੇ ਨਾ ਇੱਥੇ ਬੈਠੀਏ ਆਪਾਂ ਥਾਣੇ ਦੇ ਮੂਹਰੇ ਅਤੇ ਜਿਹੜੀ ਬਾਰ ਬਾਰ ਜਿਹੜਾ ਮੁੱਦਾ ਹੈ ਗੁਰਮੁਖੋ ਉਹਦਾ ਜ਼ਿਕਰ ਹੋਇਆ ਮੈਂ ਕਈ ਚੈਨਲਾਂ ਉੱਤੇ ਵੀ ਇਹ ਬੇਨਤੀ ਕੀਤੀ ਬਈ ਜਿਹੜਾ ਇਹ ਭੱਲੇ ਵੰਸ਼ ਨੂੰ ਲੈ ਕੇ ਉਹਨੇ ਬਕਵਾਸ ਕੀਤੀ ਹੈ ਨਾ ਗੁਰਦਾਸ ਮਾਨ ਨੇ ਭੱਲਾ ਜਿਹੜਾ ਭਾਈਚਾਰਾ ਨਕੋਦਰ ਦਾ ਬਹੁਤ ਸਤਿਕਾਰਯੋਗ ਭਾਈਚਾਰਾ ਹੈ ਬਾਜ਼ਾਰੂ ਮਾਰਕੀਟ ਨਾਲ ਕੰਮਾਂ ਕਾਰਾਂ ਰੋਜ਼ਗਾਰ ਨਾਲ ਜੁੜਿਆ ਹੋਇਆ ਮੇਰਾ ਖਿਆਲ ਹੈ ਕਿ ਅੱਧੀ ਮਾਰਕੀਟ ਸਤਿਕਾਰਯੋਗ ਭੱਲੇ ਪਰਿਵਾਰਾਂ ਦੀ ਹੈ ਇਸੇ ਤੇ ਭੱਲਾ ਪਰਿਵਾਰ ਭਾਈਚਾਰਾ ਬੜਾ ਸਤਿਕਾਰਯੋਗ ਹੈ ਬਹੁਤ ਭਾਵਨਾ ਵਾਲਾ ਹੈ ਗੁਰੂ ਘਰ ਦੀ ਕਦਰ ਕਰਨ ਵਾਲਾ ਹੈ ਪਰ ਗੁਰਮੁਖੋ ਇਹ ਤੇ ਮੈਂ ਸਮਝਾਂਗਾ ਕਿ ਉਹਨਾਂ ਭੱਲੇ ਪਰਿਵਾਰਾਂ ਵਾਸਤੇ ਵੀ ਇਹ ਉਹਨਾਂ ਦੀ ਵੀ ਤੌਹੀਨ ਹੈ ਬਈ ਤੈਨੂੰ ਇੱਕ ਅਮਲੀ ਬੰਦਾ ਹੀ ਦਿਖਿਆ ਜੀ ਭੱਲਾ ਦੇਖੋ ਕਿੰਨੇ ਚੰਗੇ ਚੰਗੇ ਇੱਥੇ ਬੰਦੇ ਬੈਠੇ ਨੇ ਸਮਾਜ ਦੀ ਸੇਵਾ ਕਰਨ ਵਾਲੇ ਬੰਦੇ ਬੈਠੇ ਨੇ ਭੱਲੇ ਪਰਿਵਾਰਾਂ ਵਿੱਚੋਂ ਭੱਲੇ ਭਾਈਚਾਰੇ ਵਿੱਚੋਂ ਤੇ ਤੂੰ ਇੱਕ ਅਮਲੀ ਸਿਰੇ ਦਾ ਜਿਹੜਾ ਵੀਹ ਪੰਡਲ ਦਿਹਾੜੀ ਦੇ ਫੂਕ ਦਿੰਦਾ ਹੈ ਸੰਗਤਾਂ ਦੇ ਤੈਨੂੰ ਇੱਕੋ ਭੱਲਾ ਦਿਖਿਆ ਪੂਰੇ ਨਕੋਦਰ ਦੇ ਅੰਦਰ ਤੇ ਜਿਹੜਾ ਗੁਰਮੁਖੋ ਗੁਰਮਤ ਕੀ ਕਹਿੰਦੀ ਹੈ ਇਹ ਜਿਹੜਾ ਮਾਮਾ ਬਣਿਆ ਫਿਰਦਾ ਨਾ ਅਮਲੀਆਂ ਦਾ ਗੁਰਦਾਸ ਮਾਨ ਉਹਨੂੰ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਸਿਗਤਾਂ ਬੀੜੀਆਂ ਦੇ ਸੰਬੰਧ ਵਿੱਚ ਗੁਰਮਤ ਦੇ ਕੀ ਕਾਲ ਨੇ ਸਤਿਗੁਰੂ ਪਾਤਸ਼ਾਹ ਜੀ ਦੀ ਅਕਾਲੀ ਬਾਣੀ ਦਾ ਬੜਾ ਅਟੁੱਟ ਫੈਸਲਾ ਹੈ ਪਾਨ ਸੁਪਾਰੀ ਖਾਤੀਆਂ ਮੁੱਖ ਬੀੜੀਆਂ ਲਾਈਆਂ ਹਰ ਹਰ ਕਦੇ ਨਾ ਜੇ ਤਈ ਜਮ ਪਕੜ ਚਲਾਈਆਂ ਗੁਰੂ ਪਾਤਸ਼ਾਹ ਤੇ ਇਹ ਕਹਿ ਰਹੇ ਹੈ ਤੇ ਤੂੰ ਉੱਠ ਕੇ ਉਹ ਵੀਹ ਬੰਡਲ ਫੂਕਣ ਵਾਲਿਆਂ ਨੂੰ ਗੁਰੂ ਦੇ ਵੰਸ਼ ਹੀ ਦੱਸੀ ਜਾਂਦਾ ਗੁਰਮਤ ਦੇ ਅੰਦਰ ਵੰਸ਼ਵਾਦ ਦਾ ਕੋਈ ਸਿਧਾਂਤ ਨਹੀਂ ਹੈ ਗੁਰੂ ਦੀ ਗੱਲ ਮੰਨਣ ਵਾਲਾ ਹਰ ਸਿੱਖ ਗੁਰੂ ਦਾ ਧੀ ਪੁੱਤਰ ਹੈ ਇੱਥੇ ਤੇ ਗੁਰੂ ਨੇ ਉਹਨਾਂ ਨੂੰ ਨਹੀਂ ਕਬੂਲਿਆ ਕਿ ਰਾਮ ਰਾਏ ਵਰਗੇ ਖਾਰਜ ਕਰਕੇ ਪੰਥ ਵਿੱਚੋਂ ਵਗਾਹ ਮਾਰੇ ਜਿਨ੍ਹਾਂ ਨੇ ਗੁਰੂ ਦੀ ਉਲੰਘਣਾ ਕਰਕੇ ਔਰੰਗਜ਼ੇਬ ਨੂੰ ਕਰਾਮਾਤਾਂ ਦਿਖਾਈਆਂ ਸਨ ਇੱਥੇ ਤੇ ਪ੍ਰਿਥੀ ਚੰਦ ਨੂੰ ਨਹੀਂ ਬਖਸ਼ਿਆ ਗਿਆ ਤੇ ਤੂੰ ਇਹਨਾਂ ਅਮਲੀਆਂ ਨੂੰ ਜੋੜੀ ਜਾਂਦਾ ਗੁਰੂ ਸਾਹਿਬਾਨ ਦੇ ਨਾਲ ਗੁਰਮੁਖੋ ਇੱਕ ਭਰਾ ਗੱਲ ਦਾ ਜਦੋਂ ਪੋਸਟ ਪਾਈ ਕੌਲ ਆਈ ਕਹਿੰਦੇ ਜੀ ਇਹ ਤੇ ਨਾ ਮਸਤ ਕਲਾਮਾਤੀ ਬਣੇ ਨੇ ਕਲਾਮਾਤੀ ਬਣੇ ਨੇ ਕਿਹਾ ਨੂਰਪੁਰੀ ਸਾਹਿਬ ਨੇ ਮੈਨੂੰ ਨਾ ਥੋੜਾ ਸਮਾਂ ਪਹਿਲਾਂ ਬੜਾ ਸੋਹਣਾ ਜਵਾਬ ਦਿੱਤਾ ਕਹਿੰਦੇ ਵੀ ਕਲਾਮਾਤ ਇਹਨਾਂ ਚ ਇਹੀ ਹੈ ਮੂੰਹ ਥਾਲੀ ਧੂੰਆਂ ਅੰਦਰ ਲਿਜਾ ਕੇ ਤੇ ਨੱਕ ਥਾਲੀ ਬਾਹਰ ਕੱਢ ਦਿੰਦੇ ਆ ਇਹਦੇ ਤੋਂ ਵੱਧ ਇਹਨਾਂ ਦੀ ਕੋਈ ਕਰਾਮਾਤ ਨਹੀਂ ਤੇ ਗੁਰਮੁਖੋ ਅਸੀਂ ਅਕਸਰ ਸਟੇਜਾਂ ਤੋਂ ਹੀ ਸਤਿਕਾਰਯੋਗ ਵਿਦਵਾਨ ਮੇਰੇ ਸੀਨੀਅਰ ਢਾਡੀ ਮੇਰੇ ਆਲੇ ਦੁਆਲੇ ਖੜੇ ਆ ਅਸੀਂ ਸਟੇਜਾਂ ਤੋਂ ਵੀ ਅਕਸਰ ਇਹ ਬੇਨਤੀ ਕਰਦੇ ਆ ਭਾਈ ਗੁਰੂ ਦਾ ਫੈਸਲਾ ਵੀ ਜਿਹੋ ਜਿਹਾ ਪੁੱਜੋਗੇ ਨਾ ਉਹੋ ਜਿਹੇ ਬਣ ਜਾਓਗੇ
ਜਿਹੋ ਜਿਹਾ ਨਾ ਜਿਹਦੇ ਮੂਹਰੇ ਝੁਕੋਗੇ ਉਹੋ ਜਿਹਾ ਤੁਹਾਡਾ ਸੁਭਾਅ ਬਣਨਾ। ਗੁਰੂ ਘਰ ਜਾਓਗੇ ਤੇ ਸਤਿਗੁਰੂ ਸਾਹਿਬਾਨ ਸਮਝਾਉਂਦੇ ਆ, ਸਮਝਾਉਂਦੇ ਬਾਈ ਨਹੀਂ ਪਾਨ ਸੁਪਾਰੀਆਂ ਨਹੀਂ ਖਾਣੀਆਂ, ਮੁੱਖ ਨੂੰ ਬੀੜੀਆਂ ਨਹੀਂ ਲਾਉਣੀਆਂ। ਗੁਰੂ ਘਰ ਜਾਓਗੇ ਤੇ ਗੁਰੂ ਸਾਹਿਬਾਨ ਨਿਮਰਤਾ ਨਾਲ ਕੋਲ ਬਿਠਾ ਕੇ ਭਗਤ ਰਵਿਦਾਸ ਜੀ ਸਮਝਾਉਂਦੇ ਆ ਕਿ ਸੁਰ ਸਰੀਰ ਸਲਲ ਕਿਰਤ ਬਾਰਨੀ ਰੇ ਸੰਤ ਜਨ ਕਰਤ ਨਹੀਂ ਪਨ, ਸੁਰਾ ਅਪਵਿੱਤਰ ਨਤ ਅਵਰ ਜਲ ਲੇ ਸੁਰ ਸ੍ਰੀ ਮਿਲਤ ਨੇ ਹੋਏ ਆਨ। ਭਗਤ ਰਵਿਦਾਸ ਜੀ ਕਹਿੰਦੇ ਕਿ ਸ਼ਰਾਬ ਜਿਹੜੀ ਆ ਨਾ, ਹੁਣ ਜਿਹੜੇ ਪਾਪੈਕ ਉਗਲੋਂ ਦੇ ਗੁੱਸਾ ਨਾ ਕਰਿਓ, ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ ਵੀ ਗੁਰਮਤ ਕੀ ਕਹਿੰਦੀ ਹੈ, ਉਹਨਾਂ ਦੀ ਗੱਲ ਕਰ ਰਹੇ ਆਪਾਂ। ਗੁਰਮਤ ਕਹਿੰਦੀ ਹੈ, ਭਗਤ ਜੀ ਕਹਿੰਦੇ ਵੀ ਜਿਹੜਾ ਕਿਉਂਕਿ ਪੰਡਿਤ ਦੀ ਨਜ਼ਰ ਦੇ ਅੰਦਰ ਗੰਗਾ ਦਾ ਜਲ ਬੜਾ ਪਵਿੱਤਰ ਹੈ, ਭਗਤ ਜੀ ਸਮਝਾਉਂਦੇ ਆ ਵੀ ਗੰਗਾ ਦਾ ਜਲ ਲੈ ਕੇ ਗੰਗਾ ਦੇ ਕਿਨਾਰੇ ਵੀ ਕੋਈ ਕੱਢ ਲਵੇ ਨਾ ਸ਼ਰਾਬ ਤੇ ਅੰਮ੍ਰਿਤ ਨਹੀਂ ਬਣਦੀ, ਉਹ ਜ਼ਹਿਰ ਹੀ ਰਹਿਣੀ ਹੈ, ਉਹਦਾ ਸੁਭਾਅ ਚੇਂਜ ਨਹੀਂ ਹੁੰਦਾ। ਤੇ ਹੁਣ ਕਈ ਭਰਾ ਸਾਡੇ ਆ ਹੁਣ ਸਿਆਲ ਆਉਣ ਵਾਲਾ ਜੀ, ਗਰਮੀਆਂ ਚ ਤਾਂ ਬਹੁਤੇ ਛੱਡ ਛੁੱਟ ਦਿੰਦੇ ਆ, ਤੇ ਹੁਣ ਵੀਰ ਸਾਡੇ ਨਾ ਬੜੇ ਬਹਾਨੇ ਮਾਰਦੇ ਆ, ਮੈਂ ਸ਼ਰਾਬ ਨਹੀਂ ਪੀਂਦਾ, ਬੀਅਰ ਬੂਅਰ ਲਾ ਲੈਂਦਾ ਕਦੇ ਕਦੇ, ਹਨਾ ਬਈ ਉਹਦੇ ਚ ਭਾਈ ਹੈ ਤੇ ਉਹ ਵੀ ਸ਼ਰਾਬ ਹੈ ਪਰ ਉਹਦੇ ਚ ਅਲਕੋਹਲ ਦੀ ਮਾਤਰਾ ਘੱਟ ਹੈ, ਉਹਦੀ ਡਿਗਰੀ ਡਾਊਨ ਹੈ ਤੇ ਉਹ ਵੀ ਸ਼ਰਾਬ ਹੈ। ਤੇ ਭਗਤ ਜੀ ਕਹਿੰਦੇ ਵੀ ਕੱਲੀ ਸ਼ਰਾਬ ਨਹੀਂ, ਨਤ ਅਵਰ ਜਲ ਰੇ ਸ਼ਰਾਬ ਵਰਗੇ ਸਾਰੇ ਹੀ ਪਾਣੀ ਜ਼ਹਿਰ ਨੇ, ਕੱਲੀ ਸ਼ਰਾਬ ਨਹੀਂ ਸ਼ਰਾਬ ਵਰਗੇ ਸਾਰੇ ਪਾਣੀ ਜ਼ਹਿਰ ਨੇ। ਤੇ ਹੁਣ ਗੁਰਮੁਖੋ ਗੁਰਮੁਖ ਤੇ ਸਾਨੂੰ ਇਹ ਸਮਝਾਉਂਦੀ ਹੈ ਕਿ ਜਿਹੜੇ ਅਮਲੀਆਂ ਨੂੰ ਗੁਰਦਾਸ ਮਾਨ ਪ੍ਰਮੋਟ ਕਰ ਰਿਹਾ ਸਾਡੇ ਸਾਹਮਣੇ, ਉਹ ਕੀ ਨੇ ਜੀ, ਮਹਿੰਗੇ ਬ੍ਰਾਂਡ ਦੀਆਂ ਸਿਗਰਟਾਂ ਕੋਰੀਅਰ ਆਉਂਦੇ ਆ ਇਹਨਾਂ ਦੇ ਕੋਲ, ਤੇ ਉਹ ਜਿਹੜੇ ਉੱਥੇ ਵਿਚਾਰੇ ਅਗਿਆਨੀ ਨੌਜਵਾਨ ਬੈਠੇ ਆ, ਗਰੀਬ ਘਰਾਂ ਦੇ ਨੇ ਬਹੁਤਾ ਤਬਕਾ ਜਿਹੜਾ ਉਹ ਸਾਡੇ ਭਰਾ ਗਰੀਬ ਘਰਾਂ ਦੇ ਨੇ, ਇਹ ਇਹਨਾਂ ਨੇ ਕਰਨਾ ਕਰਾਉਣਾ ਕੀ ਹੈ ਜੇ ਸਿਗਰਟਾਂ ਆਪ ਅੱਗ ਲਾ ਕੇ ਮੂੰਹ ਚ ਨਹੀਂ ਪਾਉਂਦੇ, ਹੋਰ ਕੀ ਕਰਨਗੇ। ਉਹ ਲਾਗੇ ਬੈਠੇ ਵਿਚਾਰੇ ਅਗਿਆਨੀ ਗਰੀਬਾਂ ਦੇ ਬੱਚੇ, ਉਹ ਪੰਜ ਪੰਜ ਸਿਗਰਟਾਂ ਨੂੰ ਅੱਗ ਲਾ ਕੇ ਇਹਨਾਂ ਦੇ ਮੂੰਹ ਚ ਆਪ ਧੋਂਦੇ ਆ। ਤੇ ਗੁਰਮੁਖੋ ਅਗਲੀ ਬੇਨਤੀ ਗੁਰਦਾਸ ਮਾਨ ਨੂੰ ਮੈਂ ਆਪ ਮੀਡੀਆ ਵਾਲੇ ਭਰਾ ਚੈਨਲ ਦੁਨੀਆ ਭਰ ਚ ਨਸ਼ਰ ਹੋ ਰਿਹਾ ਸਾਡਾ ਅੱਜ ਦਾ ਪ੍ਰੋਗਰਾਮ, ਮੈਂ ਚੈਲੰਜ ਕਰਦਾ ਗੁਰਦਾਸ ਮਾਨ ਨੂੰ, ਕਬਰ ਪ੍ਰਸਤੀ ਦੇ ਮੁੱਦੇ ਤੇ ਆ ਕੇ ਬਹਿਸ ਕਰ ਬਈ, ਇਸਲਾਮ ਦੇ ਅੰਦਰ ਕਬਰ ਪ੍ਰਸਤੀ ਦਾ ਕੋਈ ਸਿਧਾਂਤ ਹੈ? ਭਾਈ ਸੱਲ ਅਲੈਹ ਵਸਲਮ ਸਾਹਿਬ ਮੁਹੰਮਦ ਸਾਹਿਬ ਨੇ ਗੁਰੂ ਨਾਨਕ ਸਾਹਿਬ ਤੋਂ ਸਦੀਆਂ ਪਹਿਲਾਂ ਕਬਰ ਦੀ ਵਿਰੋਧਤਾ ਤੋਂ ਵਰਜਿਆ ਹੈ, ਮੁਸਲਮਾਨ ਕਬਰ ਦੀ ਪੂਜਾ ਤੋਂ ਵਰਜਿਆ, ਹਰਾਮ ਹੈ। ਤੇ ਜਿਹੜਾ ਪੱਕਾ ਸੁੰਨੀ ਮੁਸਲਮਾਨ ਹੈ ਨਾ, ਤੌਹੀਦੀ ਮੁਸਲਮਾਨ ਹੈ, ਜਿਹਨੇ ਅੱਲਾ ਪਾਕ ਦੀ ਸੁੰਨਤ ਨੂੰ ਕਬੂਲ ਕੀਤਾ, ਉਹ ਨਾ ਉਹ ਕਦੇ ਵੀਰਵਾਰ ਨੂੰ ਚਾਦਰਾਂ ਚੜਾਊ, ਨਾ ਉਹ ਦੇਗਾਂ ਲੈ ਕੇ ਜਾਊ, ਨਾ ਚਿਰਾਗ ਬਾਲੂ, ਤੇ ਨਾ ਕਬਰਾਂ ਤੇ ਕਦੇ ਮੱਥਾ ਟੇਕੂ, ਜਿਹੜਾ ਸੱਚਾ ਮੁਸਲਮਾਨ। ਕਬਰ ਪ੍ਰਸਤੀ ਇਸਲਾਮ ਚ ਹਰਾਮ ਹੈ। ਗੁਰਮੁਖੋ ਜਿਵੇਂ ਸਿੱਖੀਜ਼ਮ ਦੇ ਅੰਦਰ ਬਹੁਤ ਸਾਰੇ ਬਾਬੇ ਹੈ ਤੇ ਪੱਗਾਂ ਵਾਲੇ ਨੇ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਰੀਕ ਨੇ, ਦੇਹਧਾਰੀ ਬਾਬੇ ਜਿਹੜੇ ਹੈ, ਜਿਵੇਂ ਉਹ ਗੁਰਮਤ ਲੈ ਕੇ ਐਵੇਂ ਇਹ ਗਿਆਰਵੀਂ ਵਾਲਾ ਬਾਬਾ ਵੀ ਇਸਲਾਮ ਵਿੱਚੋਂ ਉੱਠ ਕੇ ਇਹਨੇ ਇਸਲਾਮ ਆਪਣੀ ਦੁਕਾਨਦਾਰੀ, ਬਚਪਨ ਦਾ ਨਾਮ ਹੈ ਨਾ, ਉਹ ਕੋਈ ਹੋਰ ਹੈ। ਅੱਗੇ ਜਾ ਕੇ ਮੂਰਖ ਲੋਕਾਂ ਨੇ ਇਹਨੂੰ ਤਕੀਆ ਪੀਰ ਵੀ ਕਿਹਾ, ਇਹਨੂੰ ਸਖੀ ਸਰਵਰ ਵੀ ਕਿਹਾ, ਇਹਨੂੰ ਨੌ ਗੱਜਾ ਪੀਰ ਵੀ ਕਿਹਾ, ਇਹਨੂੰ ਧੌਂਤਲੀਆ ਪੀਰ ਵੀ ਕਿਹਾ, ਇਹਦੇ ਸਖੀ ਸਰਵਰ ਵੀ ਕਿਹਾ, ਲਾਲਾਂ ਵਾਲਾ ਵੀ ਕਿਹਾ। ਇਹ ਬਿਮਾਰੀ ਇੱਕੋ ਹੀ ਹੈ, ਬਾਕੀ ਸਾਰੇ ਬੰਦਾ ਸੀ ਔਰ ਇਹ ਪੈਦਾ ਕਿਵੇਂ ਹੋਇਆ? ਗੁਰਮੁਖੀ ਆਪਣੀ ਮਰਿਆਦਾ ਚਲਾਈ, ਬੰਦਾ ਸੀ ਔਰ ਇਹ ਪੈਦਾ ਕਿਵੇਂ ਹੋਇਆ? ਗੁਰਮੁਖੀ ਆਪਣੀ ਮਰਿਆਦਾ ਚਲਾਈ, ਰੋਟ ਵੰਡਾਏ ਲੋਕਾਂ ਕੋਲੋਂ, ਕਬਰ ਪ੍ਰਸਤੀ ਕਰਵਾਈ ਲੋਕਾਂ ਕੋਲੋਂ। ਕਬਰ ਪ੍ਰਸਤੀ ਇਸਲਾਮ ਦਾ ਕੋਈ ਅਸੂਲ ਨਹੀਂ ਹੈ, ਕੋਈ ਸਿਧਾਂਤ ਨਹੀਂ ਹੈ। ਤੇ ਗੁਰਮੁਖੋ ਇਹਦਾ ਜਿਹੜਾ ਕਤਲ ਹੋਇਆ ਨਾ, ਉਹ ਵੀ ਬੜੀ ਹੈਰਾਨੀਜਨਕ ਘਟਨਾ ਹੈ। ਇਹਦਾ ਦੋ ਵੱਡੀਆਂ ਕਬਰਾਂ ਨੇ, ਇਹਦੇ ਘਰ ਵਾਲੀ ਹੈ ਬੀਬੀ ਬਾਈ, ਉਹ ਵੀ ਇਹਦੇ ਨਾਲ ਹੀ ਕਤਲ ਕਰ ਦਿੱਤੀ ਗਈ ਸੀ। ਸੋ ਇਹਦੀ ਹਿਸਟਰੀ ਜਿਹੜੀ ਹੈ ਨਾ, ਕੋਈ ਮੁਬਾਰਕ ਨਹੀਂ ਹੈ, ਕੋਈ ਬਹੁਤੀ ਚੰਗੀ ਨਹੀਂ ਹੈ, ਪਰ ਅਗਿਆਨਤਾ ਵੱਸ ਕਿਉਂਕਿ ਸਾਨੂੰ ਪੜ੍ਹਨ ਦੀ ਆਦਤ ਨਹੀਂ। ਸਾਨੂੰ ਉੱਥੇ ਸਟੋਰ ਹੈ ਦਾਸ ਦਾ, ਨਾਲ ਹੀ ਮੰਗੜੀ ਸਾਹਿਬ ਗੇਟ ਤੇ, ਗੁਰੂ ਨਾਨਕ ਸੁਪਰ ਸੁਕਰਿਆਨਾ ਹੀ ਕੀਤਾ ਹੋਇਆ, ਕੈਨੇਡਾ ਦਾ ਵੀਜ਼ਾ ਲੈਣ ਚੱਲੇ ਆ। ਤੇ ਮੈਂ ਬੇਨਤੀ ਕਰਦਾ ਹੁੰਦਾ ਵੀ ਪਹਿਲਾਂ ਪੁੱਛੋ ਤੇ ਸਹੀ ਇਹਨੂੰ ਵੀ ਇਹ ਕਦੇ ਨਕੋਦਰੋਂ ਬਾਹਰ ਗਿਆ, ਆ ਜਿਹੜਾ ਬੈਠਾ ਹੋਣ ਸਾਥ ਇੱਥੇ ਪਖੰਡੀ, ਇਹ ਕਦੇ ਨਕੋਦਰੋਂ ਬਾਹਰ ਗਿਆ? ਜਿਹਨੇ ਆਪ ਕਦੇ ਜਲੰਧਰ ਨਹੀਂ ਦੇਖਿਆ, ਉਹ ਲੋਕਾਂ ਨੂੰ ਕੈਨੇਡਾ ਦੇ ਵੀਜ਼ੇ ਵੰਡਦਾ ਜੀ। ਇਹ ਗੁਰਮੁਖੋ ਸਾਡੀ ਅਗਿਆਨਤਾ, ਨੰਗੇ ਪੈਰੀ ਸਾਡੀ ਨੌਜਵਾਨੀ ਕਬਰਾਂ ਵੱਲ ਨੂੰ ਆਉਂਦੀ ਹੈ, ਤੇ ਉਹ ਕਦੇ ਮੁਸਲਮਾਨ ਭਰਾ ਨੂੰ ਨਹੀਂ ਤੱਕੋਗੇ, ਤੁਸੀਂ ਕਦੇ ਨਹੀਂ ਆਉਂਦੇ ਹੋ।
क्योंकि उन्होंने वीरवार का पता ही नहीं किहड़ी बला दा नाम है। वो तो शुक्रवार को जाते हैं जी मस्जिद च मुबारक नमाज अदा करते हैं, जुम्मे की गल में पढ़ते हैं, अल्लाह पाक की इबादत का शुक्रिया करते थे कर दुआ गाते। वीरवार का तो इस्लाम च कोई लैण देण ही नहीं है, ये एक मानसिक बीमारी है जिहड़ी आ ग्यारहवीं वाले नकली साध वालों लोगों में प्रचारी गई। पिंड पिंड इहदियां कबरां मुगल राज दे समें बणियां, इस करके गुरु गुरु साहिबाना दा ना जिहड़ा अदे उत्ते बहुत वड्डे साडे मुकाम ते सिख बणदे आ। बहुत सारिया उदाहरणां ने छेवें पातशाह दे समें भाई राय जो वह भी पहला सखी सरबत दे चेले ने, पर गुरमुख की ऐसी रंग जी लागत लगती है जी मालवे वाली जंगल है ना, यह कोई धर्म नहीं है। जे किसी वीर भरा के दिमाग माइंड च हूं भी कितने है ना भी शायद वह बाबा आ कर दू वह कर दू। गुरमुख भाई साहब अमरीक सिंह जी बैठे आज नाला साहब जा भाई जगदेव सिंह जी बैठे है, इन्होंने तो 50 कबर ढाइया ने जी। सत्कार कमेटी वाले सिंघा ने तो सैकड़े कबर ढा दती है। जे गुरमुख इन्हां च हुंदी कोई ताकत ते भाई साहब इत्थे थोड़ा बैठे होंदे साडे, इस करके ये मानसिक रोग है। कबाइस बंदे आ इंटरनेट दे दौर दे बंदे आ, ते गुरमुखो सिख भी बहुते लोग फिर भी कुछ नहीं रहे, फिर भी अज्ञानता जिहड़ी आ पत्थर युग वाली होई आ साडे अंदर। सो गुरु कृपा करे आओ आपां पढ़न दी आदत पाईए। आ भरा साडे मोबाइल अजकल साडे कोल ने भाई पाएगा ना कुछ बाबा दीप सिंह साहब जी सुनो, भाई गर्जा सिंह गोता सिंह सुनो, पाएगा ना जी कुछ दिमाग के अंदर। अज पढ़ना कोई औखा नहीं है गुरमुखो, कित भी थोड़े को टाइम है, किसी का इंतजार कर रहे हो, बस अड्डे से बैठे हो, बस च बैठे सफर कर रहे हो, तो आराम नाल खोलो गूगल से सर्च मारो, जेडे मर्जी जरनैल को पढ़ लो, कोई औखा नहीं है। अज किताबा चुके सू तुरन की लड़ नहीं है, सारा कुछ इंटरनेट सू दे रहा है, पर साड़ी सोच च तब्दीली आनी जरूरी है भी असी पढ़ना सीखिए। जिस दिन गुरमुखो कौम पढ़न वाल तुर पई समझण वाल तुर पई, ये अमली तो भुखे मरन गए, इन्हों सिगटा जोगे पैसे नहीं लपने पे। कुछ वीर भरा साडे मैं गुरु घर कुछ बोलिया तो एतराज कुछ आए सन, वीरों आप जी आए हो धन्यवाद है। इतनी पार्टी का इन्हों तो पंथ एवं क्यों थर समझ जाता, क्यों पंथ सवाल नहीं कर सकता? गुरमुखो इस करके उदों तक ही बिगड़े ने जदों तक आप सवाल नहीं करते। मेरी भावना यह नहीं है कि मैं किसी की निंदा कर रहा, भंडी कर रहा, जो कोई पार्टीबाजी कर रहा। मेरी मेरा दुख मेरा दर्द तो यह है भाई भाई जे ये ड्यूटी करते गुरदास मान नहीं जम सकते, मेरी भावना यह है। सो गुरु कृपा करे आओ मेरे पिछे होर भी बहुत सत्कार योग विद्वान ने, भाई निशान सिंह जी शाहकोट वाले खड़े है, और नूर पई साहब बजूहा साहब बहुत सारे विद्वान ने जिन्होंने सुन सुन के मैं सीख रहा। तो गुरु पंथ की बहुत सत्कार समस्ती भाई साहब भाई अमरीक सिंह जी भाई परमजीत सिंह जी अकाली बहुत वही सेवा सतगुरु लै रहे हैं, सारे का धन्यवाद है। मेरे ढाडी साथी मुकम्मल जथाई पहुंचा रहे हैं, जसपाल सिंह रसिया रणजीत सिंह कोहलूर, सो भाई साहब दूसरे रसिया साहब गुरिंदर सिंह जी भी आए है, रसीला साहब बैठे है, भाई फारूक खाल सिंह जी बोल के गए है, सारे सत्कार योग ढाडी सिंह का मेरे नकोदर नेड़े तेड़े तो आए सारे नौजवान वीर का बहुत बहुत धन्यवाद, बहुत बहुत सत्कार। भाई मंगल सिंह जी पिंड पुलारा वाले वह भी विशेष तौर उत्ते पहुंचे हैं, सारे का आदत है जी, सारे जीओ आया आओ स्टेज की ड्यूटी। संगत के चरणों में बेनती है कि गुरुद्वारा मालड़ी साहब उतों की सत्कार प्रबंधक कमेटी वालों संगत वास्ते लंगर तैयार होकर चंद कु मिनटों तक अपने को पहुंचना है, तो सारी संगत ने अपना इतने पंथा च सद के लंगर छकन की चेतन करनी है। इस करके कोई भी भैन भरा वीर जरा जी वो जान की चेतन न करो, जब तक आप इतने जुड़े हाँ प्रशासन उत्ते भी प्रैशर है संगत का, जो आप खिंड खुंड गए तो फिर वह मामला जोड़ा ना वो ढिला पै जाता ठंडा पै जाता। इस करके सवेर से आप जी आए हो, भाई मनजीत सिंह छोकरा वाले बहुत जज्बे वाले कमिश्नर ने सतगुरु पाठ कर पंथ से
ਉਹ ਸ਼ੁਕਰਾ ਔਰ ਫਲੋਰ ਤੋਂ ਅੱਪਰੇ ਤੋਂ ਵੀ ਪਰੇ ਉਹਨਾਂ ਦਾ ਪਿੰਡ ਹੈ। ਬਹੁਤ ਵਾਰੀ ਉਹਨਾਂ ਨੇ ਆਪਣੇ ਪਿੰਡ ਦੇ ਦਰਸ਼ਨ ਵਾਸਤੇ ਜੱਥੇ ਨੂੰ ਕਰਵਾਏ। ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਵੀਰ ਫਲੋਰ ਤੋਂ ਆਏ ਆ, ਮੈਨੂੰ ਮਿਲੇ ਸਨ ਗੁਰੂ ਘਰ ਦੇ ਬਾਹਰ। ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਇਹਤਰਾਮ ਹੈ। ਔਰ ਸਤਿਕਾਰ ਤੋਂ ਗਿਆਨੀ ਇੰਦਰਜੀਤ ਸਿੰਘ ਜੀ ਬਜੂਹਾ ਸਾਹਿਬ ਅਗਲਾ ਪ੍ਰੋਗਰਾਮ ਆਪ ਜੀ ਦੀ ਨਜ਼ਰ ਕਰ ਰਹੇ ਹੈ। ਦਸ ਮੁਖੀ ਮਾਂ ਬਖਸ਼ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਇਸ ਗਿਆਨੀ ਜਸਵਿੰਦਰ ਸਿੰਘ ਜੀ ਸ਼ਾਨ ਸਾਹਿਬ ਜਿਨ੍ਹਾਂ ਨੇ ਆਪਣੇ ਵਿਚਾਰ ਆਪ ਸਰਬੱਤ ਸੰਗਤ ਦੇ ਨਾਲ ਸਾਂਝੇ ਕੀਤੇ ਨੇ। ਬੜੇ ਵਡਬੁੱਲੇ ਵਿਚਾਰ ਨੇ। ਆਮ ਕਰਕੇ ਆਰਾਮਾ ਮਿਲਦਾ ਕਿ ਸਾਡੀ ਨੌਜਵਾਨ ਪੀੜ੍ਹੀ ਸਾਡੇ ਸੱਭਿਆਚਾਰ ਤੋਂ ਦੂਰ ਹੋ ਚੁੱਕੀ ਹੈ। ਸਾਡਾ ਸੱਭਿਆਚਾਰ ਹੈ ਕੀ ਆ? ਸਾਡਾ ਸੱਭਿਆਚਾਰ ਹੈ ਕੀ ਆ? ਪਹਿਲਾਂ ਇਹ ਦੇਖਣਾ ਪਵੇਗਾ ਨਾ। ਅਖੌਤੀ ਗਾਇਕ ਕੰਜਰ ਖਾਨਾ ਗਾਉਂਦੇ ਕਵਾਂਗੇ ਸਟੇਜ ਤੋਂ ਖੜਾ ਹੋ ਕੇ, ਉਹਨੂੰ ਦੱਸ ਦੇ ਕੇ ਸੱਭਿਆਚਾਰ ਹੈ ਸਾਡਾ। ਤਿੰਨ ਤਿੰਨ ਸਾਲ ਦੀਆਂ ਬੱਚੀਆਂ ਉਹਨਾਂ ਨੂੰ ਉਹਨਾਂ ਨੇ ਨੱਚਣਾ ਸਿਖਾ ਦਿੱਤਾ ਸਟੇਜਾਂ ਦੇ ਉੱਪਰ ਖੜ ਕੇ, ਇਹ ਸਾਡਾ ਸੱਭਿਆਚਾਰ ਹੈ। ਸਾਡਾ ਸੱਭਿਆਚਾਰ ਹੈ ਮਾਤਾ ਭਾਗੋ ਉਹਨਾਂ ਦਾ ਇਤਿਹਾਸ ਪੜ੍ਹ ਕੇ ਦੇਖੋ, ਜਿਹੜੀਆਂ ਤਲਵਾਰ ਲੈ ਕੇ ਜੰਗ ਦੇ ਮੈਦਾਨ ਤੇ ਚਲ ਜਾਂਦੇ ਹਨ। ਸਾਡਾ ਸੱਭਿਆਚਾਰ ਉਹ ਆ ਜਿਹੜਾ ਨੇਕਾਂ ਦੇ ਵਿੱਚ ਵਾਲੇ ਗਏ ਆ। ਸਾਡਾ ਸੱਭਿਆਚਾਰ ਉਹ ਆ ਜਿਹਨਾਂ ਦੇ ਚਰਖੜੀਆਂ ਦੇ ਉੱਪਰ ਚਾੜ ਦਿੱਤਾ ਗਿਆ। ਸਾਡਾ ਸੱਭਿਆਚਾਰ ਉਹ ਆ ਜਿਹਨਾਂ ਦਾ ਬੰਦ ਬੰਦ ਕੱਟਿਆ ਗਿਆ। ਸਾਡਾ ਸੱਭਿਆਚਾਰ ਉਹ ਆ ਜਿਹੜਾ ਆਪਣੇ ਤਲੀ ਦੇ ਉੱਪਰ ਸ਼ੀਸ ਰੱਖ ਕੇ ਗੁਰੂ ਘਰ ਦੇ ਲਈ ਆਪਣਾ ਵਾਰ ਦਿੰਦੇ ਨੇ, ਕਹਿ ਦਿੰਦੇ ਕਿ ਪਾਤਸ਼ਾਹ ਤੇਰਾ ਘਰ ਆਜ਼ਾਦ ਹੋ ਜਾਵੇ, ਸਾਡੇ ਪ੍ਰਾਣ ਜਾਂਦੇ ਸਾਡੀ ਸ਼ਕਤੀ। ਸਾਡਾ ਸੱਭਿਆਚਾਰ ਇਹ ਆ। ਆ ਸੱਭਿਆਚਾਰ ਨਹੀਂ, ਪੀੜ੍ਹੀ ਪੀੜ੍ਹੀਆਂ ਦੇ ਨਾਲ ਸਾਡੇ ਨੌਜਵਾਨ ਪੀੜ੍ਹੀ ਨੂੰ ਜੋੜਿਆ ਜਾਵੇ। ਵੀਰੋ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਮੈਨੂੰ ਸਲਾਹ ਦਿੰਦਾ ਆ, ਮੰਨਣਾ ਚਾਹੇ ਨਾ ਮੰਨਣਾ ਤੁਹਾਡੀ ਗੱਲ ਹੈ। ਕੁਨੈਨ ਕੌੜੀ ਹੁੰਦੀ ਹੈ ਪਰ ਇਲਾਜ ਤਈਏ ਦਾ ਵੀ ਕਰ ਦਿੰਦੇ। ਤੁਹਾਨੂੰ ਪਤਾ ਬਜ਼ੁਰਗ ਬੈਠੇ ਆ ਕਿ ਤਈਏ ਕਿਸ ਚੜ੍ਹਦਾ ਹੁੰਦਾ। ਨਸ਼ਾ ਜਿਹੜਾ ਹੈ ਇੱਕ ਤਾਂ ਮੱਤ ਮਾਰਦਾ ਹੈ, ਦੂਜਾ ਤੁਹਾਡਾ ਸਰੀਰ ਖਾਂਦਾ ਹੈ, ਤੀਜਾ ਤੁਹਾਡਾ ਘਰ ਦੇ ਪੱਲੇ ਕੱਪੜੇ ਖਾਂਦਾ। ਜਿਹੜੇ ਘਰ ਨੂੰ ਬਰਬਾਦ ਕਰ ਦਿੰਦਾ ਨਾ, ਉਸ ਮਾਂ ਬਾਪ ਬੁੱਢੇ ਮਾਂ ਬਾਪ ਨੂੰ ਪੁੱਛ ਕੇ ਦੇਖੋ ਜਿਹਨਾਂ ਦੇ ਮੋਢਿਆਂ ਦੇ ਉੱਪਰ ਆ ਨਸ਼ੇ ਦਾ ਕਰਕੇ ਅਸਥੀਆਂ ਚੱਕਣੀ ਪਈਆਂ ਆਪਣੇ ਬਜ਼ੁਰਗਾਂ ਨੂੰ। ਇਹ ਕਿਹਨਾਂ ਦੀ ਦੇਣ ਹੈ? ਆਹ ਜਿਹੜੇ ਅਖੌਤੀ ਆਪਣੇ ਆਪ ਨੂੰ ਸੱਭਿਆਚਾਰ ਦੇ ਰਾਖੇ ਅਖਵਾ ਰਹੇ ਨੇ ਨਾ, ਇਹਨਾਂ ਦੀ ਦੇਣ ਆ। ਇਹ ਨਹੀਂ ਬੋਲਦਾ, ਇਹਨਾਂ ਦੇ ਪਿੱਛੇ ਜਿਹੜੀਆਂ ਤਾਕਤਾਂ ਨੇ ਨਾ, ਇਹਨਾਂ ਦੇ ਪਿੱਛੇ ਜਿਹੜੇ ਬੁਲਾਉਣ ਵਾਲੇ ਲੋਕ ਨੇ ਉਹ ਬੁਲਾਉਂਦੇ ਆ ਇਹਨਾਂ ਨੂੰ। ਅੱਜ ਅੰਦਰ ਬੈਠ ਕੇ ਸਪਸ਼ਟੀਕਰਨ ਦਿੰਦਾ ਹੈ ਕਿ ਕਿਸੇ ਨੂੰ ਮੇਰਾ ਮਨ ਦੀ ਕੋਈ ਮਨਸ਼ਾ ਨਹੀਂ ਸੀ ਕਿ ਮੈਂ ਇਹਨਾਂ ਦੇ ਬਰਖਲਾਫ ਨਹੀਂ ਬੋਲਾਂ। ਆਓ ਬਹੁਤਾ ਸਮਾਂ ਨਾ ਲਵਾਂ, ਭਾਈ ਨਿਸ਼ਾਨ ਸਿੰਘ ਜੀ ਸ਼ਾਹਕੁੱਟੀ ਸਾਹਿਬ ਆਪ ਜੀ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਦਾ ਦਰਦ ਰੱਖਣ ਵਾਲੇ ਸਮੂਹ ਜਥੇਬੰਦੀਆਂ ਅਤੇ ਖਾਲਸਾ ਪੰਥ, ਕੌਮ ਦੇ ਮਹਾਨ ਢਾਡੀ ਜਥੇ, ਕੌਮ ਦੇ ਮਹਾਨ ਵਿਦਵਾਨ ਪ੍ਰਚਾਰਕਾਂ ਪਾਸੋਂ ਆਪ ਜੀ ਨੇ ਜੋ ਵਰਤਾਰਾ ਆਪਣੇ ਨਕੋਦਰ ਦੇ ਵਿੱਚ ਉਸ ਡੇਰੇ ਵਿੱਚ ਵਾਪਰਿਆ ਤੁਸੀਂ ਸ਼ਰਵਣ ਕੀਤਾ ਹੈ। ਆਓ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕੀਤੀ ਫਤਿਹ ਨੂੰ ਕਰੋ ਪ੍ਰਵਾਨ। ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਗੁਰੂ ਕਾ ਖਾਲਸਾ ਹੈ ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਸਮਰਪਿਤ ਹੈ, ਨਾ ਕਿ ਕਿਸੇ ਡੇਰੇ ਨੂੰ। ਤੇ ਜਿਹੜੀ ਗੱਲ ਗੁਰਦਾਸ ਮਾਨ ਨੇ ਉਸ ਡੇਰੇ ਦੇ ਵਿੱਚ ਕਹੀ ਆ, ਇਹ ਮੈਂ ਗੱਲ ਤੁਹਾਡੇ ਨਾਲ ਬਾਅਦ ਚੋਂ ਸਾਂਝੀ ਕਰਾਂਗਾ। ਪਹਿਲਾਂ ਮੈਂ ਗੱਲ ਇਹ ਕਰਦਾ ਜਾਵਾਂ, ਕੌਮ ਦੇ ਵਿਦਵਾਨ ਢਾਡੀ ਜਥਿਆਂ ਨੇ ਆਪ ਜੀ ਨਾਲ ਵਿਚਾਰ ਸਾਂਝੇ ਕੀਤੇ ਆ, ਤੇ ਜਦੋਂ ਇਹ ਵਿਚਾਰ ਜਿਹੜੇ ਅੱਜ ਇੱਥੇ ਅਸੀਂ ਸਾਂਝੇ ਕਰਦੇ ਪਏ ਹਾਂ, ਤੇ ਇੰਦਰਜੀਤ ਸਿੰਘ ਜੀ ਬਜੂਹਾ ਸਾਹਿਬ ਨੂੰ ਪਤਾ ਅਸੀਂ ਸਟੇਜਾਂ ਤੇ ਵੀ ਸਾਂਝੇ ਕਰਦੇ ਹਾਂ, ਭਾਈ ਡੇਰੇਵਾਦ ਨੂੰ ਸਿੱਖ ਧਰਮ ਦੇ ਵਿੱਚ ਕੋਈ ਥਾਂ ਨਹੀਂ। ਸ਼ਰਾਬ ਨੂੰ ਗੁਰੂ ਘਰ ਦੇ ਵਿੱਚ ਜਾਂ ਗੁਰਸਿੱਖ ਨੂੰ ਪੀਣੀ ਇਹ ਮਨਾਹੀ ਆ। ਤੇ ਜਦੋਂ ਅਸੀਂ ਆਹ ਗੱਲਾਂ ਸਟੇਜਾਂ ਉੱਤੇ ਘਰਾਂ ਦੇ ਵਿੱਚ ਜਾਂ ਸਮਾਗਮਾਂ ਤੇ ਕਰਦੇ ਸੀਗੇ, ਉਦੋਂ ਸਾਡਾ ਕੀ ਗੁੱਸਾ ਵੀ ਕਰਦੇ ਸੀਗੇ। ਤੇ ਜਿਹੜੇ ਗੁੱਸਾ ਕਰਦੇ ਸੀ ਅੱਜ ਦੇਖ ਲਓ ਕਿ ਉਹਦਾ ਰਿਜ਼ਲਟ ਸਾਡੇ ਸਾਹਮਣੇ ਆ ਗਿਆ। ਉਹ ਰਿਜ਼ਲਟ ਇਹ ਨਿਕਲਿਆ ਬਈ ਅੱਜ ਇੱਕ ਟੁੱਟਰ ਜਿਹਾ ਕਲਾਕਾਰ, ਉਹ ਪਤਾ ਨੀ ਆਪ ਕਿਸ ਧਰਮ ਦਾ ਵਾ, ਮੈਨੂੰ ਤੇ ਵੀ ਨੀ ਪਤਾ, ਉਹਦਾ ਕੋਈ ਧਰਮ ਹੈਗਾ ਹੀ ਨੀ। ਉਹ ਅੱਜ ਡੇਰੇ ਦੇ ਵਿੱਚ ਖਲੋ ਕੇ ਗੁਰੂ ਪਾਤਸ਼ਾਹ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਇੱਕ ਬੀੜੀਆਂ ਪੀਣਾ, ਇੱਕ ਸਿਗਰਟਾਂ ਪੀਣਾ, ਜਿਹੜਾ ਆਪਣਾ ਡੇਰਾ ਚਲਾ ਰਿਹਾ ਉਹਦੇ ਨਾਲ ਰਲਾ ਕੇ ਗਿਆ। ਤੇ ਦੂਸਰੀ ਗੱਲ ਜਿਹੜੀ ਵਾਰ ਵਾਰ ਸਟੇਜ ਤੇ ਸੁਣਨ ਨੂੰ ਮੈਨੂੰ ਮਿਲੀ ਆ, ਬਈ ਇਸ ਇਲਾਕੇ ਦੇ ਵਿੱਚ ਵੀ ਭੱਲੇ ਬਹੁਤ ਆ, ਤੁਹਾਨੂੰ ਦੁਕਾਨਾਂ ਬਹੁਤ ਆ। ਜਦੋਂ ਅਸੀਂ ਇਹ ਗੱਲ ਕਹਿੰਦੇ ਅਸੀਂ ਖਾਲਸੇ ਆ, ਫਿਰ ਸਾਡੀ ਕੋਈ ਗੋਤ, ਸਾਡੀ ਕੋਈ ਕੁਲ, ਸਾਡਾ ਕੋਈ ਮਜ਼ਹਬ ਨਹੀਂ ਰਹਿ ਜਾਂਦਾ। ਤੇ ਜਦ ਤੁਸੀਂ ਜਵਾਬ ਦੇ ਦਿਓ ਵੀ ਆਪਣਾ ਕੋਈ ਮਜ਼ਹਬ ਰਹਿ ਜਾਂਦਾ,
ਮੈਂ ਇੱਥੇ ਸਟੇਜ ਤੇ ਕਹਿ ਜਾਊਂ ਮੈਂ ਜੱਟਾਂ ਦੀ ਦੂਜਾ ਕਿ ਜੇ ਮੈਂ ਸੰਧੂਆਂ ਲੜਾਈ ਤਾਂ ਫਿਰ ਉਹੀ ਰਹਿ ਗਈ ਤਾਂ ਫਿਰ ਤੇ ਗੁਰਦਾਸ ਮਾਨ ਵਰਗੇ ਕਹਿਣਗੇ ਬਈ ਆਹ ਜਿਹੜਾ ਟੁੱਟਰ ਲਿਆ ਵਾ ਇਹ ਭੱਲਿਆਂ ਦੀ ਪੋਤੇ ਵਿੱਚੋਂ ਪੈਦਾ ਫਿਰ ਜੁੜ ਜਾਵਾਂਗੇ ਜਾ ਕੇ ਇਸੇ ਕਰਕੇ ਸਾਡਿਆਂ ਗੁਰੂਆਂ ਨੇ ਸਾਨੂੰ ਜਾਤ ਪਾਤ ਤੋਂ ਉੱਤੇ ਰੱਖਿਆ ਅਸੀਂ ਸਮਰਪਿਤ ਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮੰਨ ਲਈ ਜਿਹੜਾ ਸਿੱਖ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਸਮਰਪਿਤ ਆ ਉਹਦੇ ਆਪਣੀ ਜਾਤ ਮੁੱਖ ਨਹੀਂ ਜੇ ਰੱਖਦਾ ਤੇ ਜਿਹੜਾ ਕੇਵਲ ਤੇ ਕੇਵਲ ਮੱਥਾ ਟੇਕਦਾ ਤੇ ਬਾਹਰ ਜਾ ਕੇ ਵੀ ਕਹਿੰਦਾ ਵੀ ਮੈਂ ਇਸ ਜਾਤ ਨਾਲ ਸੰਬੰਧ ਰੱਖਦਾ ਤੇ ਫਿਰ ਤੁਸੀਂ ਆਪ ਸਾਰਿਓ ਵੀ ਉੱਤੋਂ ਤੇ ਭਾਵੇਂ ਮੇਰੇ ਵਰਗੇ ਮੈਂਬਰ ਸ਼ਹਿਰ ਤੇ ਹੋਵੇ ਤਾਂ ਗੁਰੂ ਦਾ ਸਿੱਖ ਵੀ ਜੇ ਬਣਿਆ ਤੇ ਜਿਹੜੀ ਗੱਲ ਉਸ ਗੁਰਦਾਸ ਮਾਨ ਨੇ ਕੀਤੀ ਆ ਇੱਕ ਗੱਲ ਮਨ ਦੇ ਵਿੱਚ ਵਿਚਾਰ ਕੇ ਚੱਲੇ ਹੋ ਤੁਸੀਂ ਸਾਰੇ ਬੜੇ ਸੂਝਵਾਨ ਸਰੋਤੇ ਆ ਤੇ ਵਿਦਵਾਨ ਆ ਜੇ ਅੱਜ ਉਹ ਗੁਰਦਾਸ ਮਾਨ ਕਹਿੰਦੇ ਨਾ ਭੁੱਲ ਮੇਰੇ ਕੋ ਹੋ ਗਈ ਆ ਤੇ ਮੈਂ ਅਣਜਾਣਪੁਣੇ ਦੇ ਵਿੱਚ ਗੱਲ ਕਰ ਦਿੱਤੀ ਆ ਇਹ ਜੇ ਗੱਲ ਅਸੀਂ ਅੱਜ ਮੰਨ ਲਈ ਨਾ ਤੇ ਕੱਲ ਨੂੰ ਹੋਰ ਵੀ ਕੋਈ ਉੱਠ ਕੇ ਚੱਲੀਆਂ ਗੱਲਾਂ ਕਰੂੰਗਾ ਗੁਰਦਾਸ ਮਾਨ ਕੋਈ ਭੁੱਲਰ ਨਹੀਂ ਉਹ ਇਸ ਮਿੱਟੀ ਦੇ ਵਿੱਚ ਜੰਮਿਆ ਇਸ ਪੰਜਾਬ ਦੇ ਵਿੱਚ ਪੈਦਾ ਹੋਇਆ ਉਹਨੂੰ ਪੰਜਾਬ ਦੇ ਰੰਗ ਰੰਗ ਦਾ ਪਤਾ ਉਹਨੂੰ ਗੁਰੂ ਪਾਤਸ਼ਾਹ ਮਹਾਰਾਜ ਦਾ ਪਤਾ ਉਹਨੂੰ ਬਾਣੀ ਬਾਰੇ ਪਤਾ ਕਿਉਂਕਿ ਜਿਹੜਾ ਉਹਨੇ ਸ਼ਬਦ ਪੜਿਆ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣ ਆਵੇ ਅਣਜਾਣਪੁਣੇ ਵਿੱਚ ਨਹੀਂ ਪੜਿਆ ਉਹਨੇ ਉਹਨੇ ਸੋਚੀ ਸਮਝੀ ਸ਼ਾਸਤ ਦੇ ਤਹਿਤ ਪੜਿਆ ਤੇ ਉਹਨੂੰ ਸਾਡੇ ਇਤਿਹਾਸ ਦਾ ਵੀ ਪਤਾ ਵਾ ਪਰ ਜਿੱਦਾਂ ਵੀਰ ਪਹਿਲਾਂ ਬੇਨਤੀਆਂ ਕਰਕੇ ਗਏ ਵੀ ਮਗਰ ਜਿਹੜੀਆਂ ਸਰਕਾਰਾਂ ਕੰਮ ਕਰਦੀਆਂ ਇੱਕ ਜਗ੍ਹਾ ਬੇਅਦਬੀ ਹੋਵੇ ਤਾਂ ਅਸੀਂ ਮੰਨ ਲਈਏ ਕਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ ਕਦੇ ਟੁੱਟਰ ਦਿਆ ਕਲਾਕਾਰ ਅਸੀਂ ਤੇ ਜਾਣਦੇ ਵੀ ਉਹਨੂੰ ਸਿੱਧੂ ਮੂਸੇ ਵਾਲਾ ਕਹਿੰਦੇ ਆ ਉਹ ਕਦੇ ਮਾਤਾ ਭਾਗ ਕੌਰ ਜਿਹਨਾਂ ਦਾ ਸਿੱਖ ਧਰਮ ਦੇ ਵਿੱਚ ਬੜਾ ਉੱਚਾ ਸਥਾਨ ਆ ਅਸੀਂ ਬੜਾ ਸਤਿਕਾਰ ਕਰਦੇ ਹਾਂ ਤੇ ਸਟੇਜਾਂ ਉੱਤੇ ਢਾਡੀ ਰਾਗੀ ਉਹਦੀਆਂ ਵਾਲਾਂ ਵੀ ਸੁਣਾਉਂਦੇ ਆ ਪਿਛਲੇ ਸਮੇਂ ਵਿੱਚ ਉਸ ਟੁੱਟਰ ਦੇ ਕਲਾਕਾਰ ਨੇ ਇੱਕ ਨਚਾਰ ਨੂੰ ਮਾਤਾ ਭਾਗ ਕੌਰ ਦੇ ਰੂਪ ਦੇ ਵਿੱਚ ਪੇਸ਼ ਕੀਤਾ ਉਹ ਵੀ ਸਾਡੇ ਉੱਤੇ ਕਮਾਲ ਸੀਗਾ ਅਸੀਂ ਚੁੱਪ ਕਰਕੇ ਸੁਣ ਲਿਆ ਹੁਣ ਗੱਲ ਵੱਧਦੀ ਵੱਧਦੀ ਇੱਥੋਂ ਤੱਕ ਆ ਗਈ ਕਿ ਅੱਜ ਇੱਕ ਬੀੜੀਆਂ ਪੀਣੀਆਂ ਸਿਗਰਟਾਂ ਪੀਣੇ ਵਾਲੇ ਨੂੰ ਅੱਜ ਇੱਕ ਕਲਾਕਾਰ ਜਿਹੜਾ ਵਾ ਜਿਹੜਾ ਆਪਣੇ ਆਪ ਨੂੰ ਪੰਜਾਬ ਦਾ ਮਾਣ ਦੱਸਦਾ ਤੇ ਉਹ ਅੱਜ ਇਹ ਲਾ ਕੇ ਚਲਾ ਜਾਵੇ ਤੇ ਫਿਰ ਅੱਜ ਆਪਣਾ ਸਟੇਜ ਦੇ ਉੱਤੇ ਤੇ ਜਾਂ ਆਪਣਾ ਮੀਡੀਆ ਉੱਤੇ ਸਪਸ਼ਟੀਕਰਨ ਦੇਵੇ ਗੱਲ ਬਣੀ ਨਹੀਂ ਪ੍ਰਸ਼ਾਸਨ ਦੇ ਚਰਨਾਂ ਵਿੱਚ ਵੀ ਬੇਨਤੀ ਕਰਾਂਗੇ ਵੀ ਤੁਸੀਂ ਵੀ ਇਸ ਗੱਲ ਉੱਤੇ ਗੌਰ ਕਰੋ ਇਹ ਥਾਣੇ ਜਿਹੜੇ ਬਣਾਏ ਜਾਂਦੇ ਜਿਹੜੀਆਂ ਅਦਾਲਤਾਂ ਬਣਾਈਆਂ ਜਾਂਦੀਆਂ ਜਾਂ ਅਸੀਂ ਜਿਹੜਾ ਸਰਕਾਰ ਦਾ ਕੋਈ ਲੀਡਰ ਚੁਣਦੇ ਉਹਦਾ ਮਤਲਬ ਇਹ ਹੁੰਦਾ ਭਈ ਅਸੀਂ ਤੇਰੇ ਤੇ ਵਿਸ਼ਵਾਸ ਕਰਕੇ ਚੁਣਿਆ ਅਸੀਂ ਇਹ ਵੀ ਕਹਿੰਦੇ ਕਿਸੇ ਦੇ ਵੀ ਧਰਮ ਨੂੰ ਠੇਸ ਨਾ ਪਹੁੰਚੇ ਇੱਕ ਵੀਰ ਪਹਿਲਾਂ ਬੇਨਤੀ ਕਰਕੇ ਗਿਆ ਸੀ ਤੇ ਮੇਰੇ ਮਨ ਦੇ ਵਿੱਚ ਉਹ ਵਿਚਾਰ ਚੱਲਦਾ ਵੀ ਗੱਲ ਸਾਂਝੀ ਕਰ ਦੇਵਾਂ ਉਹ ਕਹਿੰਦੇ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਡੇਰਾ ਬਣਾਇਆ ਸੀਗਾ ਮੈਨੂੰ ਮਾਫ਼ ਕਰਿਓ ਗੁਰੂ ਦੇ ਸਿੱਖੋ ਬਾਬਾ ਬੰਦਾ ਸਿੰਘ ਬਹਾਦਰ ਨੇ ਡੇਰਾ ਬਣਾਇਆ ਜ਼ਰੂਰ ਸੀਗਾ ਪਰ ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਸਿੱਖਿਆ ਦਾ ਧਾਰਨੀ ਹੋ ਗਿਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਾਤਾ ਦੀ ਬਾਹ ਫੜ ਕੇ ਡੇਰੇ ਵਿੱਚੋਂ ਕੱਢਿਆ ਮੁੜ ਕੇ ਬਾਬਾ ਬੰਦਾ ਸਿੰਘ ਬਹਾਦਰ ਕਦੇ ਡੇਰਾ ਬਣਾ ਕੇ ਹੀ ਬੈਠਾ ਉਹ ਸਿੱਖ ਕੌਮ ਦਾ ਪਹਿਲਾ ਬਾਦਸ਼ਾਹ ਬਣਿਆ ਉਹ ਮੇਰੇ ਗੁਰੂ ਪਾਤਸ਼ਾਹ ਮਹਾਰਾਜ ਨੇ ਸਿੱਖਾ ਤੈਨੂੰ ਐਸੀ ਪਾਵਰ ਐਸੀ ਸ਼ਕਤੀ ਦਿੱਤੀ ਆ ਬਈ ਤੈਨੂੰ ਡੇਰੇ ਵਿੱਚੋਂ ਕੱਢ ਕੇ ਤੈਨੂੰ ਪੰਜਾਬ ਦਾ ਬਾਦਸ਼ਾਹ ਬਣਾ ਦਿੱਤਾ ਤੇ ਅੱਜ ਉਹਨਾਂ ਡੇਰਿਆਂ ਵਿੱਚ ਤੁਸੀਂ ਕੀ ਲੈਣ ਜਾਂਦੇ ਹੋ ਔਰ ਜਦੋਂ ਉੱਥੇ ਗੁਰਦਾਸ ਮਾਨ ਇੱਦਾਂ ਦੀਆਂ ਗੱਲਾਂ ਕਰਦਾ ਪਿਆ ਸੀਗਾ ਮੈਨੂੰ ਮਾਫ਼ ਕਰ ਦਿਓ ਉਹਦੇ ਵਿੱਚ ਪੱਗਾਂ ਵਾਲੇ ਵੀ ਬੈਠੇ ਆ ਉੱਥੇ ਵੀ ਅੱਗੇ ਬੈਠੇ ਸੀਗੇ ਉਹਨਾਂ ਨੇ ਵਿਰੋਧ ਨਹੀਂ ਕੀਤਾ ਤਾੜੀਆਂ ਮਾਰੀਆਂ ਫਿਰ ਉਹ ਪੱਗਾਂ ਵਾਲੇ ਕਿਹੜੇ ਆ ਉਹ ਖਾਲਸੇ ਕਿਹੜੇ ਆ ਫਿਰ ਜਿਹੜਾ ਉੱਥੇ ਉਹਦਾ ਉੱਚੀ ਉੱਚੀ ਸਾਥ ਦੇ ਰਹੇ ਸੀ ਵੀ ਤੂੰ ਸਹੀ ਕਹਿ ਰਿਹਾ ਉਹਨੇ ਆਨੰਦ ਸਾਹਿਬ ਦੀਆਂ ਪਗਤੀਆਂ ਵੀ ਪੜੀਆਂ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਨੇ ਪਾਇਆ ਉਹਨੇ ਹੱਥ ਕੀਤਾ ਆਪਣੇ ਲਾਡੀ ਸ਼ਾਹ ਨੂੰ ਜਿਹੜੇ ਮੰਨਦੇ ਆ ਸਾਨੂੰ ਕੋਈ ਨੀ ਗਿਲਾ ਉਹਦੇ ਨਾਲ ਪਰ ਯਾਦ ਰੱਖਿਓ ਜਦੋਂ ਵੀ ਸਾਡਿਆਂ ਗੁਰੂਆਂ ਉੱਤੇ ਕੋਈ ਕਿੰਤੂ ਪਰੰਤੂ ਕਰੂਗਾ ਅੱਜ ਭਾਵੇਂ ਆਪਾਂ ਥੋੜੀ ਗਿਣਤੀ ਵਿੱਚ ਆ ਮੈਨੂੰ ਮਾਫ਼ ਕਰ ਦਿਓ ਜੇ ਆਪਾਂ ਕਹੀਏ ਨਾ ਵੀ ਨਕੋਦਰ ਦੇ ਵਿੱਚ ਇੰਨੇ ਕੀ ਆ ਸਿੱਖ ਸਿੱਖ ਇੰਨੇ ਕਿ ਨਹੀਂ ਨਕੋਦਰ ਦੇ ਵਿੱਚ ਬੁਜੁਰਗ ਸਾਹਿਬ ਜੀ ਸਿੱਖ ਬੜੇ ਆ ਪਰ ਦੋ ਤਰ੍ਹਾਂ ਦੇ ਹੁੰਦੇ ਆ ਇੱਕ ਮਿਲਣ ਵਰਤਣੀਏ ਆ ਇੱਕ ਨਾ ਮਿਲਣ ਵਰਤਣੀਏ ਆ ਤੁਸੀਂ ਉਹ ਹਾਂ ਜਿਹੜੇ ਨਾ ਮਿਲਣ ਵਰਤਣੀਏ ਆ ਸਰਕਾਰਾਂ ਨਾਲ ਤੁਸੀਂ ਬਹਿੰਦੇ ਹੁੰਦੇ ਆ ਪਰ ਜਦੋਂ ਤੁਹਾਡੇ ਗੁਰੂ ਤੇ ਕਿੰਤੂ ਪਰੰਤੂ ਹੁੰਦੀ ਹੈ ਤੇ ਤੁਸੀਂ ਸੜਕਾਂ ਉੱਤੇ ਵੀ ਆ ਜਾਂਦੇ ਆ ਤੇ ਉਹ ਜਿਹੜੇ ਅੰਦਰ ਬੈਠੇ ਘਰਾਂ ਦੇ ਵਿੱਚ ਹਜੇ ਤੱਕ ਉਹ ਭਾਵੇਂ ਕੋਈ ਪ੍ਰਚਾਰਕ ਹੋਵੇ ਉਹ ਭਾਵੇਂ ਕੋਈ ਕਿਸੇ ਵੱਡੀ ਸੰਸਥਾ ਦਾ ਮੈਂਬਰ ਕਿਉਂ ਨਾ ਹੋਵੇ ਆਪਣੇ ਆਪ ਨੂੰ ਸ਼੍ਰੋਮਣੀ ਕਮੇਟੀ ਦਾ ਮੈਂਬਰ ਕਹਿਣਾ ਕਹਿੰਦਾ ਹੋਵੇ ਕਿਉਂਕਿ ਉਹ ਸਰਕਾਰਾਂ ਦੇ ਤਲਵੇ ਚੱਟਣ ਵਾਲੇ ਕਦੀ ਇੱਥੇ ਨਹੀਂ ਆਉਣਗੇ ਤੁਸੀਂ ਬੈਠੇ ਆ ਸਿਰ ਦੇਣ ਵਾਲੇ ਅੱਜ ਤੁਸੀਂ ਜੁੜ ਕੇ ਬੈਠੇ ਆ ਤੇ ਗੁਰਦਾਸ ਮਾਨ ਨੂੰ ਤੁਸੀਂ ਇਹ ਨਾ ਸਮਝੋ ਤੁਹਾਡਾ ਲਾਈਨ ਨਹੀਂ ਪਹੁੰਚਣਾ ਉੱਥੇ ਤੱਕ ਤੁਹਾਡੀ ਗੱਲ ਵੀ ਗੁਰਦਾਸ ਮਾਨ ਦੇ ਕੋਲ ਜਾਣੀ ਆ ਬਈ ਜਿਹੜੇ ਪੰਜਾਬ ਨੂੰ ਮੈਂ ਵਿਛੇੜੀ ਸਮਝਦਾ ਸੀਗਾ ਸਾਰੇ ਵਿਛੇੜੀ ਨਹੀਂ ਤੇ ਇੱਕ ਗੱਲ ਹੋਰ ਜਿਹੜੀ ਮੈਂ ਨੋਟ ਕਰਵਾ ਦੇਵਾਂ ਵੈਸੇ ਤੇ ਗੁਰੂ ਘਰ ਦੇ ਵਿੱਚ ਮੈਂ ਪਹਿਲਾਂ ਕਿਹਾ ਅੰਸ਼ ਵੰਸ਼ ਨੂੰ ਕੋਈ ਥਾਂ ਨਹੀਂ ਆਪਾਂ ਸਟੇਜ ਤੋਂ ਵਾਰ ਵਾਰ ਨਾ ਭੁੱਲ ਗਏ ਬਈ ਭੱਲਿਆਂ ਦੀ ਵੰਸ਼ ਸੀ ਇਸ ਕਰਕੇ ਉਹ ਕਲਾਕਾਰ ਨੂੰ ਰਲਾ ਗਿਆ ਫਿਰ ਗੁਰਦਾਸ ਮਾਨ ਤੇ ਸਾਡੇ ਵਿੱਚ ਕੋਈ ਫਰਕ ਨਹੀਂ ਇਸ ਗੱਲ ਦੇ ਉੱਤੇ ਗੌਰ ਕਰੋ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਾਜ ਨੇ ਸਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਤੇ ਪਤਾ ਕੀ ਕਿਹਾ ਮੇਰੇ ਨਾਲ ਪੜਿਓ ਖਾ
ਆਪਾਂ ਗੌਰ ਕਰਕੇ ਦੇਖੀ ਕਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੇ ਸਾਡੇ ਵਿੱਚ ਅੰਸ਼ ਮੰਚ ਹੁੰਦੀ ਤੇ ਗੁਰੂ ਪਾਤਸ਼ਾਹ ਮਹਾਰਾਜ ਪਤਾ ਕੀ ਕਹਿੰਦੇ ਅਜੀਤ ਸਿੰਘ ਮੇਰਾ ਰੂਪ ਹੈ ਖਾਸ ਅਰਥ ਸਤਨਾਮ ਪਰ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਅਜੀਤ ਸਿੰਘ ਮੇਰਾ ਪੁੱਤਰ ਹੋ ਸਕਦਾ ਇਹ ਮੇਰਾ ਰੂਪ ਉਦੋਂ ਬਣੂਗਾ ਜਦੋਂ ਅੰਮ੍ਰਿਤ ਛਕ ਕਰੂਗਾ ਸਾਡੇ ਗੁਰੂਆਂ ਨੇ ਸਾਨੂੰ ਇੱਡੀਆਂ ਵਡਿਆਈਆਂ ਬਖਸ਼ੀਆਂ ਸਾਡੀ ਬਾਬਤ ਸਾਡਾ ਆਪਣੀ ਪਰਿਵਾਰ ਸਾਡੀ ਉਤੋਂ ਵਾਰ ਦਿੱਤੇ ਤੇ ਅੱਜ ਤੁਸੀਂ ਪੰਥ ਦਾ ਦਰਦ ਰੱਖਣ ਵਾਲੇ ਬੈਠੇ ਹੋ ਇੱਕ ਗੱਲ ਹੋਰ ਨੋਟ ਕਰਿਓ ਗੁਰਦਾਸ ਮਾਨ ਕੰਨ ਖੋਲ ਕੇ ਸੁਣ ਲਵੇ ਮੇਰੇ ਤੋਂ ਪਹਿਲਾਂ ਸ਼ਾਂਤ ਸਾਹਿਬ ਵੀ ਕਹਿ ਚੁੱਕੇ ਨੇ ਮੈਂ ਚੈਲੰਜ ਕਰਕੇ ਕਹਿੰਦਾ ਵੀ ਗੁਰਦਾਸ ਮਾਨ ਜਿੱਥੇ ਮਰਜ਼ੀ ਕਬਰਾਂ ਤੇ ਜਾ ਕੇ ਮੇਰੇ ਨਾਲ ਬਹਿਸ ਕਰ ਲਵੇ ਤਿਆਰ ਅਸੀਂ ਕਰਨ ਨੂੰ ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਵਾਲੇ ਹਾਂ ਅਸੀਂ ਮਨ ਦੇ ਵਿੱਚ ਵਸਾਉਣ ਵਾਲੇ ਹਾਂ ਅਸੀਂ ਗੁਰੂ ਪਾਤਸ਼ਾਹ ਨੂੰ ਸਮਰਪਿਤ ਹਾਂ ਤੇ ਗੁਰਦਾਸ ਮਾਨ ਤੂੰ ਕੰਨ ਖੋਲ ਕੇ ਸੁਣ ਲਾ ਜਿਹੜਾ ਗੁਰੂ ਸਾਨੂੰ ਇਹ ਸਿਖਾ ਕੇ ਗਿਆ ਭਾਈ ਸਿੱਖਾ ਤੂੰ ਜਾ ਕੇ ਕਬਰਾਂ ਉੱਤੇ ਮੱਥੇ ਨਹੀਂ ਟੇਕਣੇ ਤੂੰ ਡੇਰਿਆਂ ਉੱਤੇ ਮੱਥੇ ਨਹੀਂ ਟੇਕਣੇ ਤੇ ਫਿਰ ਸਾਡਾ ਉਹਨਾਂ ਡੇਰਿਆਂ 'ਚ ਆਉਣ ਵਾਲੇ ਹਾਂ ਸਾਡੇ ਗੁਰੂ ਦਾ ਕੀ ਸੰਬੰਧ ਹੋ ਸਕਦਾ ਸਾਡਾ ਗੁਰੂ ਤੇ ਸਾਨੂੰ ਕਹਿ ਕੇ ਗਿਆ ਸਿੱਖਾ ਬਸ ਤੂੰ ਪੜ੍ਹਿਆ ਹੀ ਨਹੀਂ ਮੇਰਾ ਗੁਰੂ ਕਹਿ ਕੇ ਗਿਆ ਦੁਬਿਧਾ ਨਾ ਪੜ੍ਹੋ ਹਰ ਬਿਨ ਹੋਰ ਨਾ ਪੁੱਜੋ ਬੜੇ ਮਸਾਨ ਨਾ ਜਾਈ ਉਹ ਜਿਹੜਾ ਗੁਰੂ ਸਾਨੂੰ ਇਹ ਏਡੇ ਵੱਡੇ ਬਚਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਦੀਵੀ ਸਿਧਾਂਤ ਦੇ ਗਿਆ ਭਾਈ ਸਿੱਖਾ ਤੂੰ ਕਬਰਾਂ ਤੇ ਨਹੀਂ ਜਾਣਾ ਤੇ ਫਿਰ ਗੁਰੂ ਅਮਰਦਾਸ ਪਾਤਸ਼ਾਹ ਮਾਰ ਦੇ ਨਾਲ ਤੂੰ ਉਸ ਡੇਰੇਦਾਰ ਨੂੰ ਰੋਣਾ ਤੂੰ ਸ਼ਰਮ ਨਹੀਂ ਆਉਂਦੀ ਭਾਈ ਜਿਹੜਾ ਸਿੱਖ ਜਾ ਕੇ ਕਬਰ ਤੇ ਮੱਥੇ ਨਹੀਂ ਟੇਕਦਾ ਜਿਹੜਾ ਸਿੱਖ ਡੇਰੇ ਵਿੱਚ ਨਹੀਂ ਜਾਂਦਾ ਤੇ ਫਿਰ ਆਹ ਜਿਹਨੂੰ ਤੂੰ ਰਲਾਉਣਾ ਤੇ ਜਿਹਨੂੰ ਸਾਰੀ ਦੁਨੀਆਂ ਜਾਣਦੀ ਆ ਇੱਕ ਗੱਲ ਹੋਰ ਨੋਟ ਕਰਿਓ ਜਿਹੜਾ ਨਸ਼ਾ ਹੁੰਦਾ ਨਾ ਇੱਥੇ ਮੇਰੇ ਹਿੰਦੂ ਵੀਰ ਵੀ ਵਿੱਚ ਹੋਣੇ ਆ ਇੱਕ ਗੱਲ ਨੋਟ ਕਰ ਲਿਓ ਮੇਰੇ ਵੀਰੋ ਇਹ ਨਾ ਸੋਚਿਓ ਅਸੀਂ ਸਿੱਖ ਧਰਮ ਨੂੰ ਮੰਨਣ ਵਾਲੇ ਹਾਂ ਤੇ ਅਸੀਂ ਤਾਂ ਰੌਲਾ ਪਾਉਂਦੇ ਹਾਂ ਅਸੀਂ ਸਟੇਜਾਂ ਉੱਤੇ ਰੌਲਾ ਪਾਉਂਦੇ ਵੀ ਹਿੰਦੂ ਦਾ ਬੱਚਾ ਸ਼ਰਾਬ ਪੀਊਗਾ ਮੌਤ ਤਾਂ ਵੀ ਯਕੀਨਨ ਤੇ ਬਜ਼ੁਰਗ ਸਭ ਨਹੀਂ ਆਊਗੀ ਹਿੰਦੂ ਦੇ ਪੁੱਤ ਨੂੰ ਜੇ ਮੁਸਲਮਾਨ ਦਾ ਪੁੱਤ ਨਸ਼ਾ ਕਰੂਗਾ ਕੀ ਉਹਨੂੰ ਮੌਤ ਨਹੀਂ ਆਵੇਗੀ ਆਵੇ ਜੀ ਨਸ਼ਾ ਮਾੜਾ ਹੈ ਹਿੰਦੂ ਵਾਸਤੇ ਮਾੜਾ ਸਿੱਖ ਵਾਸਤੇ ਮਾੜਾ ਮੁਸਲਮਾਨ ਵਾਸਤੇ ਮਾੜਾ ਬੋਧੀ ਵਾਸਤੇ ਮਾੜਾ ਚੈਨੀ ਵਾਸਤੇ ਮਾੜਾ ਚਹੁਤੀ ਵਾਸਤੇ ਮਾੜਾ ਤੇ ਫਿਰ ਇਹ ਜਿਹੜੇ ਨਸ਼ਾ ਪ੍ਰਮੋਟ ਕਰਦੇ ਚੰਗੇ ਕਿੱਥੋਂ ਹੋ ਗਏ ਅੱਜ ਤੱਕ ਸਾਨੂੰ ਪਤਾ ਹੀ ਨਹੀਂ ਲੱਗਾ ਜੇ ਕਿਤੇ ਢਾਡੀ ਜਾਂਦੇ ਹੁੰਦੇ ਸੀ ਨਾ ਗੁੱਸਾ ਮੈਨੂੰ ਇਸ ਗੱਲ ਦਾ ਬਈ ਇਹਨਾਂ ਨੇ ਤੁਹਾਨੂੰ ਇੱਦਾਂ ਹੀ ਕਹਿਣਾ ਸੀਗਾ ਬਜੂਆ ਸਾਹਿਬ ਕਿਤੇ ਢਾਡੀ ਸਮਾਗਮ ਜਾਂਦੇ ਸੀ ਨਾ ਨੌਜਵਾਨ ਪਤਾ ਕੀ ਕਹਿੰਦੇ ਸੀ ਢਾਡੀ ਢੂਡੀ ਸੱਦੇ ਆ ਢਾਡੀ ਤੇ ਗੁਰੂ ਨਾਨਕ ਪਾਤਸ਼ਾਹ ਮਰਦੀ ਨੇ ਕਿਹਾ ਆਪਣੇ ਨੂੰ ਢੂਡੀ ਦਾ ਨਹੀਂ ਪਤਾ ਲੱਗਾ ਕੀ ਹੁੰਦਾ ਤੇ ਜੇ ਕਿਤੇ ਟੁੱਟਰ ਜਿਹਾ ਕਰਾ ਗਿਆ ਗੁਰਦਾਸ ਮਾਨ ਤੇ ਫਿਰ ਪਤਾ ਕੀ ਕਹਿੰਦੇ ਸੀ ਗੁਰਦਾਸ ਮਾਨ ਸਾਹਿਬ ਆਇਆ ਉੱਥੇ ਤੇ ਉਹ ਸਾਹਿਬ ਨੇ ਕਰ ਦਿੱਤਾ ਬੇਚਾਰਾ ਆ ਢਾਡੀ ਢੂਡੀ ਦੇ ਤੁਹਾਡੇ ਖਲੋਤੇ ਪਏ ਇੱਥੇ ਬਈ ਆ ਜਾਓ ਅੱਜ ਆਪਣੇ ਗੁਰੂ ਤੇ ਕਿੰਤੂ ਪਰੰਤੂ ਕਰ ਦਿੱਤਾ ਇਹ ਗੱਲ ਇੱਥੇ ਨਹੀਂ ਮੁੱਕਣੀ ਸਰਕਾਰਾਂ ਤੁਹਾਨੂੰ ਟੋਹ ਟੋਹ ਕੇ ਦੇਖਦੀਆਂ ਪਈਆਂ ਥਾਂ ਥਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਇੱਜ਼ਤ ਦੀ ਟੁੱਟਰ ਜੇ ਕਲਾਕਾਰ ਜਿਹਨਾਂ ਦਾ ਆਪਣਾ ਕੋਈ ਵਜੂਦ ਨਹੀਂ ਉਹ ਕਦੇ ਸਾਡੀਆਂ ਸਤਿਕਾਰਯੋਗ ਮਤਾਵਾਂ ਉੱਤੇ ਕਿੰਤੂ ਪਰੰਤੂ ਕਰਦੇ ਆ ਸਾਡੇ ਵਿੱਚੋਂ ਕਈ ਪ੍ਰਚਾਰਕ ਆਪਣੇ ਸ਼ਹੀਦਾਂ ਉੱਤੇ ਕਿੰਤੂ ਪਰੰਤੂ ਕਰਦੇ ਆ ਅੱਜ ਉਸ ਵਰਤਾਰੇ ਦੇ ਵਿੱਚੋਂ ਇਹ ਸਾਰਾ ਵਰਤਾਰਾ ਨਿਕਲ ਕੇ ਆਇਆ ਕਿ ਅੱਜ ਸਾਨੂੰ ਆਪਣੀਆਂ ਗੁਰੂਆਂ ਪਾਤਸ਼ਾਹ ਦੇ ਸਤਿਕਾਰ ਵਾਸਤੇ ਸ਼ਰਤਾਂ ਉੱਤੇ ਬਹਿਣਾ ਪੈ ਗਿਆ ਕਿਹੜੇ ਡੇਰਿਆਂ ਦੀ ਗੱਲ ਕਰਦੇ ਮੈਂ ਤੁਹਾਨੂੰ ਕਿਹਾ ਸੀ ਨਾ ਸਾਨੂੰ ਬਾਦਸ਼ਾਹ ਬਣਾਇਆ ਸੀਗਾ ਤੇ ਜੇ ਅਸੀਂ ਹਜੇ ਵੀ ਕਹੀਏ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਡੇਰਾ ਬਣਾਇਆ ਸੀਗਾ ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਡੇਰਾ ਨਹੀਂ ਉਹ ਮਾਧੋ ਦਾਸ ਬੈਰਾਗੀ ਦਾ ਡੇਰਾ ਸੀਗਾ ਬੰਦਾ ਸਿੰਘ ਬਹਾਦਰ ਨੇ ਤੇ ਰਾਜ ਪਾ ਕੇ ਕੰਮ ਕੀਤਾ ਤੇ ਜਿਸ ਖਾਤਰ ਜ਼ਮੀਨਾਂ ਦੀ ਖਾਤਰ ਤੁਸੀਂ ਅੱਜ ਦਿੱਲੀ ਦੀਆਂ ਸੜਕਾਂ ਉੱਤੇ ਬੈਠੇ ਆ ਤੁਹਾਨੂੰ ਜ਼ਮੀਨਾਂ ਦੇ ਵਾਸੀ ਕਿਹਨੇ ਬਣਾਇਆ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਨੇ ਅੱਜ ਤੁਹਾਡੇ ਕੋਲ ਖੁਸ਼ਦੀਆਂ ਜਾ ਰਹੀਆਂ ਤੇ ਜੇ ਤੁਸੀਂ ਅੱਜ ਇਹਨਾਂ ਗੱਲਾਂ ਉੱਤੇ ਗੌਰ ਨਾ ਕੀਤਾ ਹਜੇ ਤੇ ਉਹ ਗੱਲਾਂ ਇਹਨਾਂ ਡੇਰਿਆਂ ਦੇ ਵਿੱਚ ਖਲੋ ਕੇ ਕਰਦੇ ਆ ਲੱਖਾਂ ਦੀ ਭੀੜ ਦੇ ਵਿੱਚ ਕਰਦੇ ਆ ਤੇ ਯਾਦ ਰੱਖਿਓ ਕਿਸੇ ਦਿਨ ਨੂੰ ਉਹ ਵਰਤਾਰੇ ਵਾਪਰੀਆਂ ਜਿਹੜੇ ਸਾਡੇ ਕੋਲ ਫਿਰ ਮੁੜ ਕੇ ਚੱਲੇ ਨਹੀਂ ਜਾਂਦੇ ਅਸੀਂ 84 ਵਿੱਚੋਂ ਨਿਕਲੇ ਆ ਅਸੀਂ ਕਾਨੂੰ ਵਾਲਿਆਂ ਸ਼ੰਭਾ ਵਿੱਚੋਂ ਨਿਕਲੇ ਆ ਅਸੀਂ ਕੋਪਰ ਹੀਰੇ ਦੇ ਮੈਦਾਨਾਂ ਦੇ ਵਿੱਚੋਂ ਨਿਕਲੇ ਆ ਸਾਨੂੰ ਨਾ ਅਬਦਾਲੀ ਮਾਰ ਸਕਿਆ ਨਾ ਔਰੰਗਾ ਮਾਰ ਸਕਿਆ ਨਾ ਜਹਾਂਗੀਰ ਮਾਰ ਸਕਿਆ ਨਾ ਸ਼ਾਹਜਹਾਨ ਮਾਰ ਸਕਿਆ ਤੇ ਯਾਦ ਰੱਖਿਓ ਫਿਰ 84 ਦੇ ਵਿੱਚ ਕਿਸੇ ਨੂੰ ਭੁਲੇਖਾ ਪੈ ਗਿਆ ਸੀ ਵੀ ਸਿੱਖਾਂ ਦੀ ਨਸ਼ਲ ਕੁਸ਼ੀ ਕਰਕੇ ਮੈਂ ਇਹਨਾਂ ਦਾ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਢਾ ਕੇ ਇਹ ਕਦੇ ਸਿੱਖ ਬਣਨਾ ਕੋਈ ਪਸੰਦ ਨਹੀਂ ਕਰੂਗਾ ਤੇ ਮੈਨੂੰ ਯਾਦ ਰੱਖਿਓ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਇੱਥੋਂ ਭੈਣ ਜੀ ਕਹਿ ਕੇ ਗਏ ਸੀਗੇ ਬੀਬੀ ਦਲੇਰ ਕੌਰ ਜੀ ਖਾਲਸਾ ਉਹ ਕਹਿੰਦੇ ਵੀ ਸਿੱਖ ਪੰਥ ਦੇ ਵਿੱਚ ਇੱਕ ਗੱਲ ਹੋਰ ਆ ਵੀ ਜਿਹੜਾ ਸ਼ਰਨ ਆ ਜੂ ਉਹਦੀ ਲਾਜ ਰੱਖ ਲਈ ਜਾਂਦੀ ਹੈ ਤੇ ਬਜੂਆ ਸਾਹਿਬ ਤੁਸੀਂ ਇਤਿਹਾਸ ਪੜ੍ਹਿਆ ਹੋਣਾ ਜੇ ਮੱਸਾ ਰੰਗੜ ਕਹਿੰਦਾ ਵੀ ਦੋਵਾਂ ਸਿੰਘਾਂ ਨੂੰ ਮੇਰੀ ਲਾਜ ਰੱਖੋ ਮੈਂ ਤੁਹਾਡੀ ਸ਼ਰਨ ਆ ਗਿਆ ਇਹ ਗੱਲਾਂ ਨਹੀਂ ਹੁੰਦੀਆਂ ਜਿਹੜਾ ਫਿਰ ਅੱਗੇ ਘੋਰ ਵੀ ਇਹਦੀ ਵੀ ਕਰ ਦੇਵੇ ਤੇ ਖਾਲਸੇ ਦੀ ਇੱਕ ਚੀਜ਼ ਹੀ ਆ ਉਹ ਕਿਹੜੀ ਆ ਤੁਹਾਨੂੰ ਪਤਾ ਹੈ ਸ਼ਸਤਰ ਨੂੰ ਕੇ ਜੇ ਸੰਸੇ ਵਾਲਾ ਅੱਜ ਆ ਜਾਵੇ ਉੱਥੇ ਮਾਫੀਆਂ ਮੰਗਿਆ ਕੇ ਕੀ ਤੁਸੀਂ ਮਾਫ਼ ਕਰ ਦੂੰਗੇ ਅੱਜ ਪਰ ਤੁਹਾਡੇ ਜਥੇਦਾਰਾਂ ਨੂੰ ਦੇਖਦੇ ਦਾ ਕੀ ਕੰਮ ਕਲੀਨ ਚਿੱਟ ਦਿੱਤੀ ਹੋਈ ਹੈ ਪਰ ਅੱਜ ਸਰਕਾਰਾਂ ਨੇ ਚਾਹਿਆ ਤੇ ਉਹ ਅੱਜ ਸੁਣਾ ਰਹੀ ਹੈ ਜੇਲ੍ਹ ਦੇ ਵਿੱਚ ਬੰਦਿਆ ਕਿਉਂਕਿ ਸਰਕਾਰਾਂ ਹੀ ਪਾਲਦੀਆਂ ਜਦੋਂ ਸਰਕਾਰਾਂ ਦਾ ਹੱਥ ਚੱਕਿਆ ਜਾਂਦਾ ਫਿਰ ਇਹਨਾਂ ਬਾਬਿਆਂ ਦੀ ਚੱਲਦੀ ਨਹੀਂ ਜੇ ਮੈਨੂੰ ਮਾਫ਼ ਕਰਿਓ ਅਸੀਂ ਗੱਲ
ਬਈ ਹਾਂ ਮਾੜੀ ਮੋਟੀ ਗਲਤੀ ਕਰਤੀ ਤੇ ਸਿੱਖ ਪੰਥ ਮਾਫ਼ ਕਰ ਦਿੰਦਾ ਨੂੰ। ਇੰਦਰਾ ਨੇ ਹਰਿਮੰਦਰ ਸਾਹਿਬ ਢਾਇਆ ਸੀਗਾ ਤੇ ਢਾਉਣ ਤੋਂ ਬਾਅਦ ਬਜੂਆ ਸਾਹਿਬ ਜੀ ਤੁਹਾਨੂੰ ਚੇਤਨਾ ਦੇਖਣ ਵਾਸਤੇ ਵੀ ਆਈ ਆ, ਉਹ ਦੌਰਾ ਕਰਨ ਵਾਸਤੇ ਵੀ ਆਈ ਆ ਤੇ ਪੰਥ ਸੋਚਦਾ ਵੀ ਹੁਣ ਤੇ ਮਾਫ਼ ਕਰ ਦੇਣਾ ਚਾਹੀਦਾ। ਪਰ ਵੀਰ ਬੇਅੰਤ ਸਿੰਘ ਤੇ ਸਤਵੰਤ ਸਿੰਘ ਦੀਆਂ ਅੱਖਾਂ ਤੇ ਗਾ ਜਦੋਂ ਸਖੀਰ ਸੀਨ ਤੂੰ ਘੁੰਮਿਆ ਨਾ, ਉਹਨਾਂ ਨੇ ਇਹ ਨਹੀਂ ਕਿਹਾ ਵੀ ਇਹਨੂੰ ਮਾਫ਼ ਕਰ ਦੋ, ਕਹਿੰਦੇ ਇਹ ਚੇਸ ਜਿਹੜਾ ਇਹਨੇ ਕਾਰਾ ਕੀਤਾ ਜਿਹੜੀ ਕਰਤੂਤ ਕੀਤੀ ਆ ਇਹਨੂੰ ਛੱਡਣਾ ਨਹੀਂ, ਉਹਦੀ ਹਿੱਕ ਵਿੱਚ ਗੋਲੀਆਂ ਮਾਰੀਆਂ ਤਾਂ ਪ੍ਰਸ਼ਾਸਨ ਦੇ ਸਾਹਮਣੇ ਇਹੀ ਬੇਨਤੀ ਲੈ ਕੇ ਆਏ ਆ ਬਈ ਗੁਰਦਾਸ ਮਾਨ ਆਪਣਾ ਸਪਸ਼ਟੀਕਰਨ ਨਾ ਦੇਵੇ। ਸਪਸ਼ਟੀਕਰਨ ਅਸੀਂ ਦੇਣ ਵਾਸਤੇ ਬੈਠੇ ਵੀ ਸਾਡਾ ਗੁਰੂ ਹੈ ਕੀ ਆ, ਸਾਨੂੰ ਉਹਦੇ ਕੋਲ ਪੁੱਛਣ ਦੀ ਲੋੜ ਨਹੀਂ ਵੀ ਸਾਡਾ ਗੁਰੂ ਕੀ ਆ, ਬਈ ਸਾਡਾ ਗੁਰੂ ਇਹਨਾਂ ਦੀ ਕੋਲ ਚੋਂ ਆ ਜਾਂ ਸਾਡੇ ਗੁਰੂ ਦੀ ਕੋਲ ਕੋਈ ਹੈ ਹੀ ਨਹੀਂ। ਗੁਰਦਾਸ ਮਾਨ ਸਿੱਧੇ ਲਫ਼ਜ਼ਾਂ ਦੇ ਵਿੱਚ ਮੈਂ ਤੇ ਬੇਨਤੀ ਕਰੂੰਗਾ ਕੱਲ ਤੱਕ ਜੇ ਜਥੇਦਾਰ ਸਾਹਿਬ ਨੂੰ ਪਤਾ ਨਹੀਂ ਕਿਉਂ ਚੁੱਪ ਹਜੇ ਤੱਕ, ਜੇ ਮਾੜਾ ਮੋਟਾ ਕੋਈ ਗਲਤੀ ਢਾਡੀ ਲਾਗੀ ਕਰ ਦੇਵੇ ਤੇ ਉੱਥੇ ਤਲਬ ਕਰ ਲੈਂਦੇ, ਉੱਥੇ ਵੇਲੇ ਉਹਨਾਂ ਨੂੰ ਤਲਬ ਕਰ ਲਿਆ ਜਾਂਦਾ, ਸਜ਼ਾ ਵੀ ਸੁਣਾਈ ਜਾਂਦੀ ਆ। ਮੇਰੇ ਵਰਗਾ ਪ੍ਰਚਾਰ ਕਿਤੇ ਸਟੇਜ ਤੇ ਮਾੜਾ ਜਿਹਾ ਲੀਡਰ ਨੂੰ ਕੁਛ ਕਹਿ ਦੇਵੇ ਤੇ ਵੀਰ ਜੀ ਵਿੱਚ ਖੋਟਿਆ ਬਜਮਾਂ ਦੇ ਉੱਤੇ ਪਰਚੇ ਵੀ ਇਹਨਾਂ ਨੇ ਕਰਵਾਏ, ਗੱਲ ਕਿੱਥੋਂ ਤੱਕ ਕਰੀਏ ਤੇ ਕਿੱਥੋਂ ਤੱਕ ਜਾਂਦੀ ਆ। ਇਸ ਗੱਲ ਨੂੰ ਨੋਟ ਕਰੋ, ਅਸੀਂ ਇਹ ਗੱਲ ਚਾਹੁੰਦੇ ਹਾਂ ਉਹ ਲਿਖਤੀ ਰੂਪ ਦੇ ਵਿੱਚ ਅਕਾਲ ਤਖ਼ਤ ਸਾਹਿਬ ਜਾਵੇ ਤੇ ਉੱਥੇ ਜਾ ਕੇ ਸਿੱਖ ਸੰਗਤ ਦੇ ਸਾਹਮਣੇ ਇਹ ਗੱਲ ਪ੍ਰਵਾਨ ਕਰੇ। ਇਹ ਬਹੁਤ ਵੱਡਾ ਮੇਰੇ ਭੋਗਣਾ ਹੋਇਆ ਤੇ ਉਸ ਤੋਂ ਬਾਅਦ ਪੰਥ ਸੋਚੂਗਾ ਫਿਰ ਉਹਨਾਂ ਕੀ ਕਰਨਾ। ਗੁਰੂ ਬਾਬਾ ਕਿਰਪਾ ਕਰੇ, ਅੱਜ ਨੌਜਵਾਨੀ ਜਿਹੜੀ ਹੈ ਨਾ ਉਹਨੂੰ ਸੁਚੇਤ ਹੋਣ ਦੀ ਲੋੜ ਆ। ਜੇ ਤੁਸੀਂ ਅੱਜ ਸੁਚੇਤ ਨਾ ਹੋਏ ਪੰਜਾਬ ਦੇ ਹਾਲਾਤ ਅੱਗੇ ਬੜੇ ਵਿਗੜੇ ਪਏ ਆ, ਇਹ ਹੋਰ ਵਿਗੜ ਜਾਣਗੇ। ਤੇ ਜਿਹੜੀ ਇਹ ਸ਼ਰਾਰਤ ਕਰਕੇ ਗਿਆ ਵਾ ਗੁਰਦਾਸ ਮਾਨ, ਤੇ ਪ੍ਰਸ਼ਾਸਨ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਬਈ ਇਹ ਅਸਲ ਦੇ ਵਿੱਚ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਕੇ ਗਿਆ। ਅੱਜ ਥਾਂ ਥਾਂ ਤੇ ਜਲੰਧਰ ਵਿੱਚ ਧਰਨਾ ਲੱਗਾ, ਲਕੋਤਰ ਲੱਗਾ, ਆਸੇ ਪਾਸੇ ਲੱਗੇ ਹੋਣਗੇ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ। ਉਹਦੇ ਉੱਤੇ ਕੇਸ ਨਹੀਂ ਬਣਦਾ ਵੀ ਤੂੰ ਪੰਜਾਬ ਦਾ ਮਾਹੌਲ ਖਰਾਬ ਕੀਤਾ, ਪਰ ਜੇ ਪ੍ਰਸ਼ਾਸਨ ਚੰਗਾ ਹੋਵੇਗਾ ਤੇ ਸਾਨੂੰ ਨਿਆਂ ਦਊਗਾ। ਗੁਰੂ ਪਾਤਸ਼ਾਹ ਮਾਨ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਜਿਸ ਕਾਰਜ ਵਾਸਤੇ ਆਪਾਂ ਬੈਠੇ ਹਾਂ ਆਪਾਂ ਅਰਦਾਸ ਕਰਕੇ ਤੋਏ ਸੀ ਉੱਥੋਂ ਭਾਈ ਸਾਹਿਬ ਭਾਈ ਅਮਰੀਤ ਸਿੰਘ ਜੀ ਅੰਜਾਲਾ ਜਲਾਲਾ ਸਾਹਿਬ ਜੀ ਨੇ ਅਰਦਾਸ ਕੀਤੀ ਆ, ਤੇ ਮੈਂ ਚਾਹੁੰਦਾ ਸੀ ਅਰਦਾਸ ਵਿੱਚ ਇਹ ਵੀ ਸ਼ਬਦ ਫਿੱਟ ਕਰ ਦਿੱਤਾ ਜਾਂਦਾ ਬਈ ਮੋਰਚਾ ਫਤਿਹ ਕਰਕੇ ਅਸੀਂ ਉੱਠਣਾ, ਕਿਉਂਕਿ ਅੱਗੇ ਬੜੇ ਮੋਰਚੇ ਲੱਗੇ ਆ ਤੇ ਅਸੀਂ ਉੱਠ ਖਲੋਤੇ ਹਾਂ। ਮਾਫ਼ ਕਰਿਓ ਮੈਨੂੰ, ਮੈਂ ਕਹਿਣਾ ਨਹੀਂ ਸੀ ਚਾਹੁੰਦਾ। ਇਸ ਕਰਕੇ ਸਾਡੀ ਗਿਣਤੀ ਹੈ ਥੋੜ੍ਹੀ ਜਿਹੀ ਘੱਟ ਆ, ਕਿਉਂਕਿ ਕਈ ਘਰਾਂ 'ਚ ਬੈਠੇ ਹੋ ਕਹਿੰਦੇ ਵੀ ਮੋਰਚਾ ਲਾਉਂਦੇ ਆ ਤੇ ਪਰ ਚੁੱਕ ਲੈਂਦੇ ਆ। ਮਾਫ਼ ਕਰਿਓ ਅੱਜ ਆਪਾਂ ਕੁਛ ਨਾ ਕੁਛ ਕਰਕੇ ਜਾਈਏ, ਪ੍ਰਸ਼ਾਸਨ ਸਾਥ ਦੇਵੇ, ਪੰਜਾਬ ਦੇ ਮਾਹੌਲ ਨੂੰ ਇੰਨਾ ਅੱਗ ਨਾ ਲਾਈ ਜਾਵੇ। ਜੋ ਵੀ ਉਹਨੇ ਕੀਤਾ ਉਹ ਜਾ ਕੇ ਅਕਾਲ ਤਖ਼ਤ ਦੇ ਜਥੇਦਾਰ ਸਾਹਿਬ ਉਹ ਵੀ ਇਸ ਕੰਮ ਦੇ ਵਿੱਚ ਉਹਨੂੰ ਵੀ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾਉਣ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਤੇ ਦੁਬਾਰਾ ਫਿਰ ਬੇਨਤੀ ਕਰ ਦੇਵਾਂ, ਅਣਜਾਣ ਪੁਣੇ ਦੇ ਵਿੱਚ ਕੀਤੀ ਹੋਈ ਗਲਤੀ ਨਹੀਂ ਗੀ, ਕਿਉਂਕਿ ਉਹ ਆਪ ਬਹੁਤ ਵੱਡਾ ਲਿਖਾਰੀ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜਾ ਕੇ ਟੂਰ ਕਰਕੇ ਆਉਂਦਾ ਵਾ। ਤੁਸੀਂ ਉਹਨੂੰ ਮਾਣ ਬਖਸ਼ਿਆ ਸੀ ਏਡਾ ਵੱਡਾ, ਪਰ ਮੈਂ ਤੇ ਇਹ ਗੱਲ ਕਹਾਂ ਵੀ ਉਹਨਾਂ ਨੂੰ ਤੁਸੀਂ ਮਾਣ ਬਖਸ਼ਿਆ, ਕਾਰਾਂ ਬਹੁਤ ਵੱਡੀਆਂ, ਕੋਠੀਆਂ ਬਹੁਤ ਵੱਡੀਆਂ, ਪਰ ਉਹਨੇ ਤੁਹਾਡੇ ਇਸ ਦਿੱਤੇ ਹੋਏ ਮਾਣ ਦਾ ਗਲਤ ਫਾਇਦਾ ਉਠਾਇਆ। ਕਿਉਂਕਿ ਜੇ ਢਾਡੀ ਰਾਗੀ ਜਿੰਨਾ ਕਿ ਸਟੇਜ ਦੇ ਪੂਕਦੇ ਸੀ ਤੁਹਾਨੂੰ ਦੱਸਦੇ ਸੀਗੇ ਵੀ ਇਹਨਾਂ ਕਲਾਕਾਰਾਂ ਦੇ ਮਗਰ ਨਾ ਲੱਗੋ, ਇਹ ਅੱਜ ਹੋਰ ਆ ਤੇ ਕੱਲ ਨੂੰ ਹੋਰ ਆ। ਇੱਕ ਗੱਲ ਨੋਟ ਕਰਿਓ, ਸਾਰੀ ਉਮਰ ਗੰਦੇ ਗਾਣੇ ਗਾਵੇ ਜਿਹੜਾ ਕਲਾਕਾਰ ਨਾ, ਸਾਰੀ ਉਮਰ ਗੰਦੇ ਗਾਣੇ ਗਾਵੇ ਤੇ ਇੱਕ ਸ਼ਬਦ ਗਾ ਦੇ ਸਾਡੇ ਪੱਗਾਂ ਵਾਲੇ ਕਹਿਣਗੇ ਵੇਖ ਸ਼ਬਦ ਗਾਇਆ ਹੀ ਇਹਨੇ। ਉਹਨੂੰ ਅਕਾਲ ਤਖ਼ਤ ਤੇ ਸੱਦ ਕੇ ਸਨਮਾਨਿਤ ਕੀਤਾ ਜਾਂਦਾ, ਕਈਆਂ ਨੂੰ ਤਾਂ ਗੋਲਡ ਮੈਡਲ ਵੀ ਮਿਲੇ ਹੋਏ ਆ, ਉਹਨਾਂ ਦੇ ਵਿੱਚੋਂ ਕਈਆਂ ਦੇ ਮੈਂ ਨਾਮ ਹੀ ਗਿਣਾ ਸਕਦਾ। ਢਾਡੀ ਰਾਗੀ ਸਾਰੀ ਉਮਰ ਸਟੇਜਾਂ ਉੱਤੇ ਕਰਦੇ ਆ, ਆਹ ਕਰੋਨਾ ਕਾਲ ਲੰਘ ਕੇ ਗਿਆ, ਕਰੋਨਾ ਕਾਲ ਲੰਘ ਕੇ ਗਿਆ, ਆ ਮੇਰੇ ਢਾਡੀ ਰਾਗੀ ਵੀਰ ਵਿੱਚ ਖਲੋਤੇ ਹੋਣੇ ਆ। ਗੱਲ ਆਪਾਂ ਤਾਂ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਉੱਤੇ ਬੈਠੀਆਂ ਸੰਸਥਾਵਾਂ ਵਾ ਉਹ ਸਾਡੇ ਪ੍ਰਤੀ ਕੀ ਸੋਚਦੀਆਂ। ਕਿਸੇ ਨੇ ਸਾਡੀ ਬਾਣੀ ਫੜੀ, ਸਾਨੂੰ 10,000 ਰੁਪਇਆ ਤੱਕ ਵੀ ਕਿਸੇ ਨੇ ਮਹੀਨੇ ਦਾ ਨਹੀਂ ਦਿੱਤਾ, ਤੇ ਫਿਰ ਉਹ ਜਿਹਨਾਂ ਨੂੰ ਤੁਸੀਂ 1,00,000 ਰੁਪਇਆ ਦਿੰਦੇ ਹੋ ਤੁਹਾਡੇ ਗੁਰੂਆਂ ਨੂੰ ਅੱਜ ਮਾੜਾ ਕਹਿ ਕੇ ਜਾਣ ਕੇ, ਕਿਉਂਕਿ ਉਹਨਾਂ ਕੋਲ ਪੈਸੇ ਦੀ ਪਾਵਰ ਵੀ ਆ, ਉਹਨਾਂ ਕੋਲ ਸਰਕਾਰ ਦੀ ਪਾਵਰ ਵੀ ਆ। ਇਹ ਗੱਲਾਂ ਨੋਟ ਕਰੋ, ਹੁਣ ਤੁਸੀਂ ਆਪਣੇ ਢਾਡੀ ਰਾਗੀ ਪ੍ਰਚਾਰਕ ਸਾਹਮਣੇ ਆ ਜਾਂ ਤੁਸੀਂ ਉਹਨਾਂ ਕਲਾਕਾਰਾਂ ਦੇ ਘਰ ਧਰਨੇ ਆ ਆਪਣਿਆਂ ਗੁਰੂਆਂ ਨੂੰ ਮਾੜਾ ਖਵਾਉਣਾ ਜਾਂ ਆਪਣੇ ਗੁਰੂਆਂ ਦੀ ਚੜ੍ਹੀਆਂ ਕਲਾਂ ਦਾ ਇਤਿਹਾਸ ਸੁਣਨਾ, ਇਹ ਮੈਂ ਤੁਹਾਡੇ ਉੱਤੇ ਗੱਲ ਛੱਡਣਾ ਕਿ ਤੁਸੀਂ ਵੀ ਫੈਸਲਾ ਕਰਕੇ ਜਾਇਓ। ਆਓ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅਗਲੀ ਸਟੇਜ ਦੀ ਸੇਵਾ ਬਹੁਤ ਹੀ ਸਤਿਕਾਰ ਜੋਗਿੰਦਰਜੀਤ ਸਿੰਘ ਜੀ ਬਜੂਆ ਉਹ ਧਰਨਾ ਸਾਂਝੀ ਕਰਨਗੇ। ਆਓ ਚੜ੍ਹਦੀ ਕਲਾ ਦਾ ਸਬੂਤ ਦਿਓ, ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਨਿਸ਼ਾਨ ਸਿੰਘ ਜੀ ਸ਼ਾਹਕੋਟੀ, ਮੇਰਾ ਛੋਟਾ ਵੀਰ ਹੈ, ਬਹੁਤ ਥੋੜੇ ਸਮੇਂ ਦੇ ਵਿੱਚ ਬੜੀਆਂ ਲੰਬੀਆਂ ਪਲਾਂਗਾਂ ਫਟੀਆਂ, ਫਖਰ ਹੈ ਮਾਣ ਹੈ ਸੰਗੀਤ ਦੇ ਉੱਪਰ। ਗੁਰੂ ਸਾਹਿਬ ਕਿਰਪਾ ਕਰਨ ਕਿ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਹਨਾਂ ਦਾ ਆਪਣਾ ਢਾਡੀ ਹੈ, ਸਾਡੀ ਚੜ੍ਹਦੀ ਕਲਾ ਵਾਲਾ ਹੈ।
विचार कर रहे थे भाई शाह सिंह जी कि राजनीतिक पार्टियां ने साडा कुछ सवारना नहीं, आ वोटा आने वाली ना सब तो पहला इन्हों के झंडे अपने बच्चों ही अपने भरावान ने अपने बजुर्गों ने चकने, ये अकाली है, ये कांग्रेस ही है, ये आम आदमी वाली पार्टी वाला है, ये बहुजन समाज पार्टी वाला है, ये केड़ा है फलाना जी फलाना है, ये कोई नहीं भीरो थोड़े मैं पहला बोल कह रहा सगा जे पंच सलामत रखना है तो ग्रंथ की सलामती साढ़े वास्ते जरूरी है, जे सभ्याचार अपना सलामत रखना है तो यहो जे टुटे कलाकार जिहड़े ने ना अज उठ के शराबा नूं प्रमोट करते हैं, चाहे वह हथियारों नूं प्रमोट करते हैं, चाहे वह कंजरखाने नूं प्रमोट करते हैं, जिन्ना चिर इन्हां नूं तुसीं साइड ते नहीं लाउंदे ना उन्ना चिर तुसीं अपना सभ्याचार नहीं दस सकते साडा सभ्याचार। हुण मेरे तो सियाने बैठू तुसीं सारे, साडा सभ्याचार की है? मैं पहला बेनती करके दिया किसी ने बाबा बंदा सिंह बहादुर का इतिहास पढ़िया पूरा, माता भाग कौर जी नूं पढ़िया, कदे हरी सिंह ललुआ पढ़िया होंदा ना तुसां पता लग जांदा तुहानूं फकर हुंदा कि साडा इतिहास हरी सिंह ललुआ मानो पठंग आउंदी आ ओह सुणदी कि हरी सिंह ललुआ एडा वड्डा महान होया है, मैं ओहदे कोल जावां आप ओह अनमैरिड सी, आई आ मानो पठानण दरबार नूं आ के कहण लगी कि मैं तुहाडे जरनैल नूं मिलणा है, जदों जरनैल दी गल आई जरा जरनैल मिंड दरबान सी ना जरनैल के हरी सिंह लंबे के कोल गया कह लगा कि सरदार खालसा जी बहर मिंड वास्ते कोई भैन आई है, दिन कह लगा कि ठीक है अंदर आन दो, कह लगी कि हरी सिंह बेशक तू मेरे भरा का कातल है, मेरिया नजरों के तू मेरे भरा का कतल करने वाला हाँ, पर मैं तेरी शरण के आई हाँ, मैं चाहती कि तू मेरे ना निकाह करवा ला, मेरी कुखो तेरे वर्गा एक जवान पुत्र पैदा हो जाए जिहड़ा जो जरनैल भी होगा मेरे वर्गा सुंदर होगा, तो दुनिया का सब तो वड्डा जरनैल तेरे तो वड्डा भी जरनैल मेरी कुखो जाया होगा। हरी सिंह नलुआ कह लगा कि ये कभी हो नहीं सकती, कहिंदी कि मैं यह समझा गुरु नानक के घर के जिहड़ा सिख जांदा उहदी है, क्योंकि सिख नूं गुरु कलगीधर पातशाह महाराज ने अपना स्वरूप दिता है कि गुरु नानक के सिख के कोलों मेरी मनोकामना पूर्ण नहीं होगी। हरी सिंह नलुआ कह लगा कि भैन आ जा इधर बैठ जा, फिर उस जरनैल ने की किया अपना हजूरिया अपने गल के विचों लाया ते उस भैन के सिर के उपर दे के कह लगा कि तू गुरु नानक के सिख के कोल ही अज तो तू मेरी धर्म की मां हुई, तो मैं तेरा धर्म का पुत्र होया, यह साडा सभ्याचार है, यह साडा इतिहास है, आ तुसी जिहड़े अज दे डेरेदार ने ना चाहे जिहनू आप मनण वाले कई बापू ही कही जांदे है, कोई कुछ कही जांदे है, तां सौण दा महीना आउंदा सी तां पिंगा झूटदा सी ना उह बापू, उह की निकल गया मुड़ के बलात्कारी निकलिया, आ सासे वाला बलात्कार निकलिया, आ किन्ने क डेरेदार जिहड़े नूं जे प्रमोट कीता सरकारां ने और केड़ा डेरेदार है जिते बलात्कार का केस नहीं होया कि बलात्कार के पर्चा दे के अंदर नहीं गया उन्हें फिर तुसी प्रमोट करी जांदे। गुरु कृपा करे गुरु नानक दे मिशन का सिद्धांत है कि जेड़ा देहधारी है ना वह गुरु नानक का सिख गुरु मनन देहधारी गुरु मनन वाला गुरु नानक का सिख नहीं हो सकता। इस्लाम मत वाले शाह साहब बेनती कर रहे सन इस्लाम मत नूं मनण वाले मुसलमान भी जिहड़े आ ओह कबरां दे उपर नहीं जांदे, धरकार सिखो साडे साडे बच्चे जिहड़े आ साडे नौजवान वीर आ साडियां बच्चियां आ साडियां मावां ने ओह वीरवार नूं अज कबरां दे उपर जाके तेल चढ़ाउंदियां चादरां चढ़ाउंदियां, कित्थों दे सिख अखवाउण वाले ने ओह? फिर कहिंदे जी असीं गुरद्वारे भी जांदे आ पता नहीं साडी मनोकामना नहीं पूर्ण हुंदी, तुसीं विद्वान नूं मिलण तों बैठे गुरु नानक नाल प्यार करन वाले बैठे हो आलामा गुरु ना दियो, गुरु के घरों जे मनोकामना पूर्ण करवानी ते गुरु का वचन मनना पवेगा, वचन की है मन बेचे सतगुर के पास जिस सेवक कै कारज रास, अपने मन की मत गुरु के चरणों में अर्पण कर दे, तेरा तुझको सौंप दे, क्या लागे मेरा पातशाह तैनू सौंप दिता, मेरा कुछ नहीं है
गुरु चढ़दी कला बख्शिश करेगा। आओ मैं बेनती करना सत्कार जो वीर नित्य श्री सरबत माई भाई सतगुरु पातशाह की फतेह। एक बार कहते करके फतेह वालों मैं वेख रहा हाँ कि बहुत सारे रागी झड़ी झड़ी बोल रहे ने फतेह का आवाज बहुत लाउंदा है कि जिस फतेह के सिमरन तुरदे नाल सानू वाहेगुरु सदा दो बार जाप हुंदा है। इहदे बारे भाई गुरदास जी कहिंदे ने कि वाहेगुरु गुर मंत्र है जप होमे खड़ी। साडी आवाज जिहड़ी आ पूरे नकोदर तक पहुंचणी चाहिए, केवल ते केवल प्रशासन तक नहीं पूरे नकोदर तक पहुंचणी चाहिए, उह डेरे ते पहुंचणी चाहिए है। आओ फतेह बुलाओ वाहेगुरु जी का खालसा वाहेगुरु जी की फतेह। आखिर पता है कि आप जिस मस्जिद अज इकट्ठे हुए हाँ जो एक अखौती गायक तुम गुरदास मान कहते दुरमास दुरदास मान है। देखो मैं पहला गल कहता सानू ये गुरदास जेड़ा इनू नहीं पढ़ना, सानू साडा एक होर भाई गुरदास जी हुए ने उन्होंने सानू पढ़ना चाहिए। मैं वेखा ना वीरवार कई दिन इतने नकोदर आना मेरी गोपाल कला ड्यूटी ग्रंथी सिंह की इतने साढ़े बहुत पंजाबी वीर भैन भी तुरे फिरते गुरुद्वारे भी जाते हैं। मैं वेखा शरीफ कई बार ना सवेरे सवेरे गुरुद्वारे कई बीबिया परिक्रमा भी करदियां गुरु ग्रंथ साहब दियां मत्था भी टेकदियां ते जो मैं आनंद साहब की बाणी पढ़ता मगर उसके दर्शन भी कर दियां ने। ते मैं कई बार कहना भी ठीक है गुरु की परिक्रमा करनी चाहिए है पर सोचा तो अभी गुरु साहब न समर्पित है गुरु साहब समर्पित है चीजा दो बाजार एक नकली डुप्लीकेट डुप्लीकेट असली चीज मिलती है। असली चीज साड़ी भाई गुरदास साहब भाई गुरदास जी ओदियां वारां कविता सानू पढ़निया चाहिए ने। वो गुरु ग्रंथ साहब की पूजी उन्हों की बाणी जी है गुरबाणी एक साडे सामने एक शब्द है मेरे मोहन सुरणी ए ना सुनाए गीत नाद धुन गावत बोल तबोल अजाए। जिन्हें मेरे वीर भरा बैठे ने इन्हें तो कोई ना कोई यह गाने गायकों के सुन रहे गुरु साहब कहते मेरे ये परमात्मा मेरे कन्ना जहाँ गाल ही ना पवे कन्ने गाने होर यह चीजा जी कन्ना में ना पवे। बाकी दूसरी गल यह है भी जिस बंदे का कोई गुरु नहीं ये गुरदास मान जिहड़ा गुरदास माने का कोई गुरु नहीं जे गंगा गया तो गंगा राम जे जमुना गया तो जमुना राम जिथे भी गया उत्थे गुरु बना लिया। साडा प्यो एक है गुरु ग्रंथ साहिब तू मेरा पिता तू मेरा माता तू मेरा बंधव तू मेरा भ्राता तू मेरा राखा सभनी थाई ते साडे प्यो ना साडी शक्ल मिलदे प्यो दे पुत होंदे आ ते भाई गुरदास जी किसे ना शक्ल नहीं मिलदी किसे प्यो पुत दी प्यो ना शक्ल मिलदी ओनू की कहिंदे ने कोई सियाणे जी गुरदास मान जिहड़ा ओहदे विचों आ। बहुत तुसीं विचारां सुण कीतियां ने ओहदे बारे पंजाबी बोली दे ओहदे पिछे दिनां च टिप्पणी कीती आ ना इक मैं हुण बैठा बैठा मिला आ आजरा लेख लिखा ना ये मैं पढ़िया मैं देखा पाई तो मेरे मन में ठेस वजी इन्हें लिखा भी कच्छे कैपरिया पा के थाने अंदर आना मना है तो साडे नौजवान कैपरिया पा के गुरद्वारे जाते हैं। जे कि ग्रंथी ने कहता भी तुम कैपरिया पा के अंदर आओ उन्हें चार बंदे कच्छे कर लेने। वैसे एक गल इस जगह पर ग्रंथी प्रचार किया ना उसे कमेटी प्रचार करी। वैसे मैं जिस पुत्र सेवा कर रहा ना वो कमेटी वैसे यहोजा मन मतिया गलों नहीं मानते। आ जी वारदात है भाई आ गुरदास मान वाली ये दुष्ट वाली जी है ये फिर रात 9 बजे साढ़े सरकार कमेटी के जथेदार भाई जगदेव सिंह कीर्ति भाई बलजीत सिंह भाई हरविंदर सिंह चकरा तो उन्हें मैंने 9:30 रात फोन किया। मैंने इस गल का पता नहीं क्यों मैं मेरे को मोबाइल की नहीं नॉलेज मेरा सिंपल मोबाइल है मैं यह चीजा वेख नहीं पाता। उन्होंने फोन किया भी वह गुरदास ने आ गल बोलिया आप सवेरे जाना जिथे भी कोई गुरु ग्रंथ साहब की बदवी बारे या कोई होर
ਮਨਮਤੀਆਂ ਗੱਲਾਂ ਹਨ। ਇਹ ਵੀਰ ਭਾਈ ਬਲਜੀਤ ਸਿੰਘ, ਜਗਦੇਵ ਸਿੰਘ ਤੇ ਹਰਵਿੰਦਰ ਸਿੰਘ ਤੇ ਸਾਰੇ ਮੈਨੂੰ ਨਾਲ ਲੈ ਕੇ ਤੁਸੀਂ ਗ੍ਰੰਥੀ ਤੌਰ ਤੇ ਮੈਂ ਜਾਣਦਾ ਵੀ ਹਾਂ, ਸਾਡਾ ਫਰਜ਼ੀ ਬਣਦਾ ਹੈ। ਪਤਾ ਨੀ ਕੀ ਗੱਲ ਹੈ ਇਹਨਾਂ ਲੋਕਾਂ ਨੂੰ ਸਾਡੇ ਗੁਰੂਆਂ ਨਾਲ ਟੱਕਰ ਲਾਉਣ ਦੀ, ਪਰ ਸਰਸਿਆਂ ਨੇ ਟੱਕਰ ਹੈ ਤੇ ਅੱਜ ਕਿੱਥੇ ਜਾ ਕੇ ਵੜਿਆ। ਪਿਛਲੇ ਦਿਨਾਂ ਚ ਇੱਕ ਬੀਬੀ ਨੇ ਵੀਡੀਓ ਪਾਈ, ਅਸੀਂ ਡੀਐਸਪੀ ਨੂੰ ਜਾ ਕੇ ਮਿਲੇ ਸਰਕਾਰ ਕਮੇਟੀ ਵਾਲੇ, ਉਹਨੇ ਕੀ ਵੀਡੀਓ ਪਾਈ ਵੀ ਗੁਰੂ ਗੋਬਿੰਦ ਸਿੰਘ ਨੂੰ ਉਦੋਂ ਲੋੜ ਸੀ ਸਰਤਰਾਂ ਦੀ, ਲੋਕੀ ਜਾਗਤ ਨਹੀਂ ਸਨ, ਹੁਣ ਲੋੜ ਨਹੀਂ ਹੈ। ਚਲੋ ਡੀਐਸਪੀ ਨੂੰ ਮਿਲੇ, ਮੈਂ ਉਹਨੂੰ ਜਾ ਕੇ ਕਹੀ ਵੀ ਉਹਦਾ ਮਤਲਬ ਇਹ ਆ ਕਿ ਹੁਣ ਅੰਮ੍ਰਿਤ ਦੀ ਲੋੜ ਨਹੀਂ, ਸ਼ਸਤਰ ਦੀ ਲੋੜ ਨਹੀਂ, ਕਿਉਂ ਗੁਰੂ ਸਾਹਿਬ ਨੇ ਸਾਨੂੰ ਫਰਮਾਏ ਇਹ ਮੋਹਰ ਆ ਗਿਆ ਸੁਨੋ ਰੇ ਪਿਆਰੇ ਬਿਨਾਂ ਸਸਤਰ ਕੇਸਨ ਦੇਵੋ ਨਾ ਦਿਦਾਰੇ। ਸਾਡੀਆਂ ਬੀਬੀਆਂ ਨੇ ਇਹ ਕਿਰਪਾਨ ਪਾਈ ਹੋਵੇ ਕਿ ਕੋਈ ਨਸ਼ੇੜੀ ਮੁੰਡਾ ਜਾਂ ਉਹਦਾ ਪਰਸ ਖੋਹ ਕੇ ਲੈ ਜੇ ਜਾਂ ਉਹਦਾ ਮੋਬਾਈਲ ਖੋਹ ਕੇ ਲੈ ਜੇ, ਅੱਜ ਸਾਨੂੰ ਸਿਰ ਦੀ ਲੋੜ ਹੈ। ਉਦੋਂ ਵੀ ਦੁਨੀਆਂ ਗੁਰੂ ਸਿੰਘ ਨੇ ਜਗਾਈ ਸੀ, ਲੇਕਿਨ ਅੱਜ ਅਸੀਂ ਫਿਰ ਸੁੱਤੇ ਹਾਂ। ਅਸੀਂ ਕਬਰਾਂ ਤੇ ਜਾ ਕੇ ਮੱਥੇ ਟੇਕਦੇ ਹਾਂ, ਚਾਦਰਾਂ ਅਸੀਂ ਆਪ ਚੜ੍ਹਾਉਂਦੇ ਹਾਂ, ਸਾਡੇ ਅੰਦਰ ਕਮੀ ਹੈ। ਇਹ ਗੁਰੂ ਸਾਹਿਬ ਨੇ ਕਿਹਾ ਕਾਹੂ ਲੈ ਕਾਹਨ ਪੂਜ ਧਰਿਓ ਸਿਰ, ਕਾਹੂ ਲੈ ਲੇਨ ਗੜੇ ਲਟਕਾਇਓ, ਕਾਹੂ ਲਖੇ ਰੁਬਾਕੀ ਦਿਸਾ ਮੇਂ, ਕਾਹੂ ਪਸ਼ਾ ਕੋ ਸੀਸ ਨਵਾਇਓ, ਕੋਉ ਬਤਾਨ ਕੋ ਪੂਜ ਥੈ ਪਸ, ਪਸੂ ਗਿਆ ਮੂਰ ਗਿਆ, ਕੋਉ ਬਤਾਨ ਕੋ ਪੂਜ ਥੈ ਪਸ, ਪੂਜ ਥੈ ਪਸ, ਕੋਉ ਮਿਰਤਾਨ ਕੋ ਪੂਜ ਨਵਾਇਓ, ਮੂਰ ਕਿਰਿਆ ਉਰਜੋ ਸਭੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਆ ਸਾਨੂੰ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨਾਲ ਜੁੜਨੀ ਲੋੜ ਆ। ਬਾਕੀ ਮੈਂ ਬੇਨਤੀ ਕਰਾਂ, ਸਮਾਂ ਸਾਡੇ ਵਾਸਤੇ ਅੱਗੇ ਧਿਆਨ ਕਰ ਰਿਹਾ, ਜਿੰਨੇ ਮੇਰੇ ਵੀਰ ਇੱਥੇ ਗ੍ਰੰਥੀ ਵਿਖੇ ਨਾ ਆਏ ਹੋਣਗੇ ਜਿਹੜੇ ਗੁਰਦੁਆਰੇ ਤੋਂ, ਉਹਨਾਂ ਮੈਂ ਬੇਨਤੀ ਕਰਦਾ ਸਰਕ ਹੋ ਜਾਓ। ਇਹਨਾਂ ਦੇ ਬੇਬੀਆਂ ਹੁਣ ਤਰੋਣੀਆਂ ਨੇ, ਪਿਛਲੇ ਦਿਨ ਇੱਕ ਬੀਬੀ ਗੁਰਦੁਆਰੇ ਗਈ, ਉਹਨੇ ਅੰਦਰ ਜਾ ਕੇ ਅੱਗ ਲਾ ਦੀ ਫੜੀ ਗਈ, ਕੁਛ ਨੀ ਸੁਤਵਾ ਪ੍ਰਸ਼ਾਸਨ ਕੀਤਾ। ਗ੍ਰੰਥੀ ਵੀਰੋ, ਅਸੀਂ ਆਪਣੇ ਘਰ ਦੀ ਆਪ ਰਾਖੀ ਕਰੀਏ। ਮੈਂ ਗੁਰਦੁਆਰਾ ਸਾਹਿਬ ਸੇਵਾ ਕਰਦਾ, 3:45 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਸਾਡੀ ਪੱਕੀ ਡਿਊਟੀ ਆ। ਗੁਰਦੁਆਰੇ ਦੇ ਅੰਦਰ ਮੈਂ ਇੱਕ ਪੱਖਾ ਲਾ ਕੇ ਦੇਣੇ, ਉੱਥੇ ਥੱਲੇ ਲੰਮੇ ਪੈ ਜਾਣਾ ਸਾਡੀ ਰਖਵਾਲੀ। ਹੁਣ ਮੈਂ ਇੱਥੇ ਆ, ਮੇਰਾ ਇੱਕ ਬੇਟਾ ਜਿਹੜਾ ਉਹ ਰਖਵਾਲੀ ਕਰ ਰਿਹਾ। ਸਾਨੂੰ ਲੋੜ ਹੈ ਅਸੀਂ ਕਿਸੇ ਨੂੰ ਚੋਰ ਤੋਂ ਕਹੀਏ, ਜੇ ਕੋਈ ਸਾਡੇ ਕੋਲ ਗੁਰਦੁਆਰਾ ਹੈ ਜਾਂ ਬੰਦਾ ਹੈਗਾ ਉਹਨੂੰ ਫੜ ਲਓ। ਮੈਂ ਪਿਛਲੇ ਦਿਨ ਜਦੋਂ ਇੱਥੇ ਜ਼ਿੰਦਗੀ ਦਾ ਦੌਰ ਚੱਲਿਆ, ਇਹ ਪ੍ਰਸ਼ਾਸਨ ਮੇਰੇ ਕੋਲ ਰਾਤ ਨੂੰ ਦੋ ਵਾਰ ਮੈਂ ਜਾਗਦਾ ਮਿਲਿਆ। ਇੱਕ ਦਿਨ ਕਿ ਮੈਂ ਇਹਨਾਂ ਯਤਨ ਕਰ ਦਿੱਤਾ ਕਿ ਪਹਿਲੀ ਗੱਲ ਜੇ ਇੱਥੇ ਬੰਦਾ ਕੋਈ ਆਉਂਦਾ ਨਹੀਂ, ਜੇ ਆਊਗਾ ਤੁਹਾਡੇ ਕੋਲ ਬਾਅਦ ਪਹੁੰਚੇਗਾ, ਪਹਿਲਾਂ ਆਤਮ ਰੱਖੇ ਮੈਂ ਕਰ ਤੁਹਾਨੂੰ ਕੁਝ ਜਗ੍ਹਾ। ਇਸ ਕਰਕੇ ਆ ਸਾਨੂੰ ਜਾਗਣ ਦੀ ਲੋੜ ਆ। ਅੱਜ ਇਹ ਗੁਰਦਾਸ ਨੇ ਸਾਡੇ ਧਰਮ ਤੇ ਸਾਡੇ ਗੁਰੂ ਤੇ ਟਿੱਪਣੀ ਕੀਤੀ, ਗੁਰੂ ਦੀ ਖੇਤੀ ਕਰਨ ਦੀ ਗੱਲ ਕੀਤੀ, ਗੁਰੂ ਦੇ ਨਾਲ ਉਹਨੇ ਸੋਨਾ ਕੀਤੀ ਕਿ ਬੀਵੀਆਂ ਚੁਣਵਾ ਲਈ। ਪਹਿਲਾਂ ਭਾਈ ਸਾਹਿਬ ਜੀ ਘਰ ਦੱਸੇ ਗਏ ਨੇ, ਪਾਨ ਸੁਪਾਰੀ ਖਾਧੀਆਂ, ਉਹ ਕਬੀੜੀਆਂ ਪਾਈ ਲਾਈਆਂ। ਇਹ ਵਾਕਈ ਇਲੈਕਸ਼ਨ ਆ ਰਿਹਾ, ਇਹਨਾਂ ਲੀਡਰਾਂ ਦਾ ਜਿਹੜਾ ਵਾ ਉਹ ਹੱਤਿਆ। ਬਾਕੀ ਭਾਈ ਸਾਹਿਬ ਸਿੰਘ ਧੋਨੀ ਘਰ ਦੱਸਦੀ ਗਏ ਸਨ ਕਿ ਕੋਰੋਨਾ ਕਾਲ ਦੇ ਵਿੱਚ ਇਹਨਾਂ ਲੀਡਰਾਂ ਨੇ ਨਾ ਕਿਸੇ ਗ੍ਰੰਥੀ ਦੀ ਬਾਂਹ ਫੜੀ ਤੇ ਨਾ ਕਿਸੇ ਢਾਡੀ ਰੰਗ ਦੀ ਬਾਂਹ ਫੜੀ। ਮੈਂ ਕਲਚਰ ਵਾਲੇ ਗਾਣੇ ਵਾਲਿਆਂ ਨੂੰ ਸਨਮਾਨਿਤ ਕੀਤਾ, ਕਰੋਨਾ ਕਰਕੇ ਉਹਨਾਂ ਨੂੰ ਰਸਤ ਪਾਣੀ ਦਿੱਤਾ, ਮਾਇਆ ਦਿੱਤੀ। ਉਹ ਕਮਾਲ ਦੀ ਗੱਲ ਆ, ਇੱਕ ਬੰਦੇ ਜ਼ਹਿਰ ਬੀਜਣ ਡਏ ਨੇ, ਉਹਨਾਂ ਤੋਂ ਸਨਮਾਨਿਤ ਕਰ ਰਹੇ ਨੇ, ਇੱਕ ਰਾਗੀ ਢਾਡੀ ਕ੍ਰਿਸ਼ਨ ਸਾਡੇ ਜਿਹੜੇ ਨੇ ਉਹ ਅੰਮ੍ਰਿਤ ਵੰਡ ਰਹੇ ਨੇ ਗੁਰਬਾਣੀ ਦਾ, ਤੇ ਉਹਨਾਂ ਦਾ ਕੋਈ ਖਿਆਲ ਨਹੀਂ। ਇਸ ਕਰਕੇ ਮੈਂ ਬੇਨਤੀ ਕਰਾਂਗਾ ਸਾਰੇ ਆਪਣੇ ਭਰਾਵਾਂ ਨੂੰ, ਆਪਣ ਵਾਸ ਜਾਗਣ ਦੀ ਲੋੜ ਹੈ। ਜੇ ਅਸੀਂ ਇੱਕ ਮੁੱਠ ਹੋਵਾਂਗੇ ਤੇ ਸਾਡਾ ਕੁਝ ਵੀ ਉਠਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਬਾਬਾ ਜੀ ਇੱਥੇ ਮਾਈਕ ਤੇ ਹਲੋ, ਜਿੱਦਾਂ ਆਪਾਂ ਅੱਜ ਇੱਥੇ ਬੋਲੇ ਹਾਂ ਬਹੁਤ ਸਰਕਾਰ ਦੇ ਬਹੁਤ ਵਧੀਆ ਕੰਮ ਚੱਲ ਰਿਹਾ, ਪਰ ਪਿੰਡਾਂ ਦੇ ਵਿੱਚ ਤਾਂ ਲੋਕੀ ਜਿਹੜਾ ਹੈ ਨਾ ਮੱਟੀਆਂ ਤੇ ਨਹੀਂ ਜਾਂਦਾ, ਭਾਈ ਅਰਦਾਸ ਨਹੀਂ ਕਰਦਾ, ਉਹਨੂੰ ਰੱਖਦੇ ਹੀ ਨਹੀਂ ਪਿੰਡਾਂ ਦੇ। ਬਹੁਤ ਵਧੀਆ, ਠੀਕ ਆ, ਮੇਰੀ ਬੇਨਤੀ ਆ ਮਾਈਕ ਲਾ ਕੇ ਬੇਨਤੀ ਆ ਮੈਂ ਜੀ ਮਾਈਕ ਹਰਪ੍ਰੀਤ ਨੂੰ ਫੋਨ ਕੀਤਾ ਅੱਜ, ਮੈਂ ਉਹਨੂੰ ਫੋਨ ਕੀਤਾ ਬਈ ਤੁਸੀਂ ਮੇਰੀ ਇੱਕ ਬੇਨਤੀ ਆ ਬਈ ਮੈਂ ਸੁਝਾਅ ਤਾਂ ਨਹੀਂ ਦੇ ਸਕਦਾ,
क्योंकि बहुत उस चोटी दे चुकी है। तो पर मेरी एक उदा मैं थोड़े तो पूरी बेनती कर लग चाहता कि मैं क्या भी जिथे वादा बन गई है असी भवान फोटो पुजारी नहीं गए हो सकते पर उन्होंने गुरु नानक जी तो गुरु गोबिंद सिंह की फोटो लग गई है हर समाज से लग गई है। जो हम अपने अर्गा बंदा तुरै जाता है ना वो गुरु गोबिंद सिंह की फोटो देखते ज गुरु नानक जी वेले मलो मली सिर झुक जाता जी। अच्छा भवान असी फोटो पुजारी नहीं गए पर उन्होंने असं पूछते हैं। अच्छा उन्हें क्या मैनू तेन कहता मैं फोन देना प्रचार कमेटी उन्हें मैं फोन दिता जी तो वो पांच सौ पचाव साल से मैं उसे लाया लंगर भी लाया जी चार दुकान का। अच्छा उन्हें मैं फोन दिता तो वो मैं कह लगा भी मैं हैगा मीटिंग बैठी हाँ बंदा कह तो तू छोटा साढ़ा प्रचार के प्रधान छोटा प्रधान है उन्होंने गल कर मैं उन्होंने गल की जी वो कहता भी ती हो गया जे फोटो लग गई तो मैं तो कहना कनेडे के जागिया से भी जाना मैं फलानिया से भी जाना मैं क्या तू जाना जागिया तू कहता हाँ मैं क्या अठ सौ चबूतर से पचहत्ते पर नाम रेव जी बन गया उ लिखा कहना मैनू तो पता नहीं लिखा योजे तो साढ़े मोहरे हुए है जी जाइए कितने मेरी एक बेनती है पर नूर मिलिए ना मेरा एडा वड्डा तकरार हो गया सी 3500 बंदा है ना उन्हें छिके शराब से मैं उन्हें अट गया ये मैं आए सन्मान करना है अकाल तख्त बहुत बहुत इदा दिए झगड़े जहाँ लाए उदा पर थोड़े को मैं हूँ बुढ़ा हो बोल नहीं सकता बहुत बहुत धन्यवाद इदा का जरा अच प्रचार किया है ना मेरे ना कमेटी वाले गुरुद्वारे वाले वीर जिहड़े नाल आए ने सदा वहमां भरमां तों दूर रहने वाले साडे नगर दे विच भांत भांत दी लकड़ी है ते जदों सवेरे श्री गुरु ग्रंथ साहिब जी की बाणी की विचार करी दी है ते जदों गल एक दी करी दी है ते उदों घरे बैठे माइया बीबिया ते बजुर्गां दे ढिड चों ना दर्द उठ पैंदा कि भाई कढ़न वाला क्यों ते बाबा मरिया की गल करदा अज सुबह ही पता लगा पौने तीन साल हो गए सेवा करदिआं गुरबाणी की विचार करदिआं नूं जिन्नी कु गुरु ने मत बख्शी है जथेदार बंदा है अमृत छकिया दाड़ा रखिया दस्तार सजाई है सारे बच्चे बाहर गए चले हैं होया की है पता लगा कि बाबा एवं बोलता रहा कबर बारे सानू तो सारा कुछ मिले ही उतो है सत सतना साडा बेड़ा गर्क होया पे मैं अज सवेरे कथा च भी यही गल हुई है साढ़े अकाल तख्त वाले साहू होन चंगे होन उतो आर्डर जारी होवे आल वर्ल्ड विच जेड़ा गुरु ग्रंथ साहिब नूं मरदा सिर्फ उही अपने व्याह दे खुशी दे गमी दे बच्चों दे कारज गुरु साहिब दी हजूरी च कर सकदा है जेड़ा मरिया दे कबरां दे मत्था टेकदा उहनूं बिल्कुल इजाजत ना दित्ती जावे 98% जिहड़े अपने सिख भड़के ने वापस मुड़ आणगे पता है जे कल नूं बापू चढ़ाई कर गया ते पीरां दी चादर लै के की करांगे पता गुरु साहिब दी हजूरी चाहीदी है कीर्तन होवेगा गुरबाणी दा गुरु साहिब जी नतमस्तक होवांगे रिश्तेदार आके बुणनगे नहीं अगले कहने असी कबर की ढोई मारते हैं तुम मरते मनी जाओ धी का विह होगा जो गुरु घर तो ऐलान होगा भाई जो गुरु ग्रंथ साहब को मानता उनके कार्य होंगे फिर किवें ना वापस मुड़ के आने पखंड बनाया की करते वीरवार दीवा लाया मेले ते गए चाह लंगर लाया हफ्ते बाद गुरुद्वारे आके बाबा जी मुंडे का विह रखा तो आप पाठ करवा की गल गुरु ग्रंथ साहब असी वर्तन रखिया गुरु ग्रंथ साहब असी किस वास्ते रखिया ज्ञान लैन वास्ते सानू समझ आवे लोग ओ कर्म कांड उसे गुरु की हजूरी चो करते जेड़े कर्म कांड तो बाबे ने उसे बाणी च रोकिया ते जो असी प्रचार कहो जे प्रचार करते अज सवेरे भी कथा च गल मैं लोगों ने कहना बाबा कौड़ा रख लिया भरियो असि मैडल जितने नहीं आए असि गुरु का प्रचार करना है बाणी का प्रचार करना है
ਸਾਨੂੰ 2 ਸਾਲ ਰੱਖੋ 4 ਸਾਲ ਰੱਖੋ ਰੱਖਣਾ ਰੱਖੋ ਨਹੀਂ ਤੇ ਨਾ ਸਹੀ ਪਰ ਅਸੀਂ ਗੁਰੂ ਦੀ ਗੁਰਬਾਣੀ ਦੀ ਬੇਅਦਬੀ ਗੁਰੂ ਦੀ ਹਜ਼ੂਰੀ 'ਚ ਬਹਿ ਕੇ ਅਸੀਂ ਕਿਵੇਂ ਕਰੀਏ ਕਿ ਅਸੀਂ ਹੁਣ ਜਿੱਥੇ ਗੁਰਬਾਣੀ ਦੀ ਭਗਤੀ ਆਵੇ ਉਹਨੂੰ ਛੱਡ ਦਈਏ ਕਿਉਂ ਪਿੰਡ ਦੇ ਚੌਧਰੀ ਨਾਰਾਜ਼ ਹੁੰਦੇ ਆ ਕਿਹੜੀ ਗੱਲੋਂ ਅਕਾਲ ਤਖ਼ਤ ਤੋਂ ਹੁਕਮ ਹੋਵੇ ਜਿਹੜਾ ਮੜੀਆਂ ਨੂੰ ਕਬਰਾਂ ਨੂੰ ਮੰਨਦਾ ਏ ਉਹਦਾ ਕੋਈ ਵੀ ਕਾਰਜ ਗੁਰੂ ਦੀ ਹਜ਼ੂਰੀ ਲੱਗੇ ਪਤਾ ਧੀ ਦਾ ਆਨੰਦ ਕਾਰਜ ਮੜੀ ਤੇ ਕਿਵੇਂ ਆਨੰਦ ਕਾਰਜ ਕਰਾਂਗੇ ਗੁਰੂ ਸਾਹਿਬ ਦੀ ਹਜ਼ੂਰੀ ਚਾਹੀਦੀ ਏ ਮਿੰਟ ਲਾਉਂਦੇ ਭੱਜੇ ਬਾਬਾ ਜੀ ਸਰਟੀਫਿਕੇਟ ਦਿਓ ਤੇ ਅਸੀਂ ਸਾਡੀ ਸ਼ਰਧਾ ਭਾਵਨਾ ਕਿੱਥੇ ਮੜੀਆਂ ਤੇ ਕਬਰਾਂ ਤੇ ਸਾਡੇ ਕਾਰਜ ਹੀ ਉੱਥੇ ਰਾਸ ਹੁੰਦੇ ਆ ਖਿੱਟ ਲਾਉਣ ਤੇ ਇਹੋ ਜਿਹੇ ਮੈਂ ਕਹਿੰਦਾ ਜਿਨ੍ਹਾਂ ਨੇ ਚਾਹੇਦਾਰ ਬਣ ਕੇ ਸਿਰ ਤੇ ਪੱਗਾਂ ਬਣ ਕੇ ਮੱਥਾ ਟੇਕਦੇ ਆ ਗਰਕ ਜਾਣੇ ਚਾਹੀਦੇ ਆ ਗਰਕ ਜਾਣੇ ਉਹ ਸੱਚ ਜਾਣਿਓ ਕੋਟਲਾ ਨਿਹੰਗ ਖਾਂ ਬਾਬਾ ਬਚਿੱਤਰ ਸਿੰਘ ਜਦੋਂ ਜ਼ਖਮੀ ਹੋਇਆ ਉਹਨਾਂ ਦੇ ਘਰੇ ਗੁਰੂ ਸਾਹਿਬ ਨੇ ਭੇਜਿਆ ਦਸਵੇਂ ਪਾਤਸ਼ਾਹ ਜੀ ਨੇ ਤੇ ਕੋਟਲਾ ਨਿਹੰਗ ਖਾਂ ਨੇ ਉਹਦਾ ਜਿਹੜਾ ਇਹ ਜ਼ਖਮੀ ਹੋਏ ਨੂੰ ਕਮਰੇ ਵਿੱਚ ਰੱਖਿਆ ਜਦੋਂ ਮੁਗਲ ਚੜ ਕੇ ਆਏ ਕੋਟਲਾ ਨਿਹੰਗ ਖਾਂ ਕਹਿੰਦਾ ਮੇਰਾ ਧੀ ਜਵਾਈ ਅੰਦਰ ਏ ਆਪਾਂ ਸਾਰਿਆਂ ਨੂੰ ਇਤਿਹਾਸ ਪਤਾ ਹੈ ਤੇ ਉਸ ਧੀ ਨੇ ਸਾਰੀ ਉਮਰ ਵਿਆਹ ਨਹੀਂ ਕਰਾਇਆ ਕਿਉਂ ਮੇਰੇ ਪਿਓ ਦਾ ਬਚਨ ਅੱਜ ਅਸੀਂ ਪਿਓ ਦੇ ਬਚਨਾਂ ਦੀ ਪਰਵਾਹ ਹੀ ਨਹੀਂ ਕਰਦੇ ਗੁਰੂ ਪਾਤਸ਼ਾਹ ਜੀ ਕਹਿੰਦੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਇਹ ਪੰਕਤੀਆਂ ਕਈਆਂ ਨੇ ਟਰਾਲੀਆਂ ਤੇ ਲਿਖਾਈਆਂ ਕਈਆਂ ਨੇ ਕਾਰਾਂ ਤੇ ਉੱਥੇ ਟਰਾਲੀ ਦੇ ਵਿੱਚ ਸੰਗਤਾਂ ਪਿੰਡ ਤੋਂ ਚੜਾ ਕੇ ਕਿੱਥੇ ਜਾਂਦੇ ਨੇ ਕਬਰਾਂ ਤੇ ਲਓ ਜੀ ਬਾਬੇ ਫਲਾਣੇ ਸ਼ਾਹ ਤੇ ਮੇਲਾ ਫਿੱਟੇ ਮੂੰਹ ਸਾਡੇ ਕਿਹੜੇ ਪਾਸੇ ਤੁਰੇ ਜਾਂਦੇ ਆ ਸਾਨੂੰ ਗ੍ਰੰਥੇ ਨੂੰ ਬੜੀ ਪ੍ਰੋਬਲਮ ਆਉਂਦੀ ਏ ਜਦੋਂ ਅਸੀਂ ਕਬਰਾਂ ਦੀ ਗੱਲ ਕਰਨੇ ਅਗਲੇ ਕਹਿੰਦੇ ਆ ਭਾਈ ਇਹ ਬਾਬਾ ਕੌੜਾ ਏ ਇਹ ਬਾਬਾ ਜਿਹੜਾ ਕੱਟੜਪੰਥੀ ਏ ਇਹਨੂੰ ਕੱਢ ਦਿਓ ਤੇ ਕਬਰਾਂ ਵਾਲੇ ਜਿਹੜੇ ਉਹ ਬੈਠੇ ਨੇ ਉੱਥੇ ਤੰਬਾਕੂ ਖਾਣ ਵਾਲੇ ਬੀੜੀਆਂ ਪੀਣ ਵਾਲੇ ਉਹਨਾਂ ਨੂੰ ਉਹੀ ਪਿੰਡ ਦੇ ਲੋਕ ਬਾਹਰੋਂ ਪੈਸਾ ਭੇਜਦੇ ਆ ਤੇ ਗ੍ਰੰਥੀ ਨੂੰ ਕਦੀ ਨੀ ਪੁੱਛਿਆ ਗ੍ਰੰਥੀ ਕਿਤੇ ਭੁੱਲ ਭੁਲੇਖਿਆ ਕਿਸ਼ਤਾਂ ਦੇ ਕਾਰ ਲਈ ਤੇ ਉਹ ਵੀ ਲੋਕਾਂ ਨੂੰ ਹਾਜ਼ਮਾ ਖਰਾਬ ਹੋ ਗਿਆ ਕਹਿੰਦੇ ਸਾਡੇ ਤਾਂ ਇੰਨੇ ਸਾਲ ਹੋ ਗਏ ਵਾਹੀ ਕਰਦੇ ਨੂੰ ਕਾਰ ਨਹੀਂ ਤੇ ਬਾਬੇ ਨੇ ਕਾਰ ਵੀ ਲੈਣ ਦੀ ਕਾਰ ਲੈਣ ਦੀ ਮੈਂ ਫਿਰ ਕਥਾ ਵਿੱਚ ਆਖੀ ਇਹ ਗੱਲ ਮੈਂ ਭਲਿਓ ਜਿੰਦੀ ਗੋਦ ਵਿੱਚ ਬਹਿ ਕੇ ਸੇਵਾ ਕਰਨੇ ਆ ਉਹਦੇ ਘਰ ਕਿਸੇ ਗੱਲ ਦਾ ਘਾਟਾ ਹੀ ਨਹੀਂ ਆਖੋ ਸਤਨਾਮ ਗੱਲ ਤਾਂ ਸ਼ਰਧਾ ਦੀ ਏ ਜੁੜਨ ਦੀ ਏ ਜਿਹੜਾ ਪਿਆਰ ਭਾਵਨਾ ਦੇ ਨਾਲ ਇੱਕ ਦੇ ਨਾਲ ਜੁੜ ਜਾਂਦਾ ਏ ਸੱਚ ਜਾਣੇ ਉਹਦੇ ਵਾਰੇ ਨਿਆਰੇ ਹੋ ਜਾਂਦੇ ਨੇ ਉਹਨੂੰ ਕਿਤੇ ਭੱਜਣ ਦੀ ਭਟਕਣ ਦੀ ਲੋੜ ਨਹੀਂ ਮੈਂ ਕਥਾ ਵਿੱਚ ਆਖਿਆ ਮੈਂ ਭਲਿਓ ਤੁਸੀਂ ਰੋਜ਼ ਦਾਤਾ ਮੰਗਦੇ ਹੋ ਇੱਕ ਕੋਲੋਂ ਨਹੀਂ ਥਾਵਾਂ ਥਾਵਾਂ ਤੇ ਜਾ ਕੇ ਅਸੀਂ ਇੱਕ ਦੇ ਨਾਲ ਜੁੜੇ ਹਾਂ ਤੇ ਤੁਸੀਂ ਇੱਥੋਂ ਸੋਚ ਲਓ ਜਿਹਨੂੰ ਇੰਨੀ ਕਿਰਪਾ ਹੋ ਗਈ ਤੁਸੀਂ ਵੀ ਜੁੜ ਕੇ ਵੇਖ ਲਓ ਕਿ ਤੁਹਾਡਾ ਵੀ ਭਲਾ ਹੋ ਜਾਵੇ ਤੁਸੀਂ ਵੀ ਜੁੜ ਲਓ ਜੇ ਗ੍ਰੰਥੀ ਦਾ ਭਲਾ ਹੋ ਗਿਆ ਤੁਹਾਡਾ ਵੀ ਹੋ ਜਾਵੇ ਉਹ ਭਲਿਓ ਕਬਰਾਂ ਮੜੀਆਂ ਤੇ ਬੜਾ ਭੱਜ ਲਿਆ ਬੜਾ ਬੇੜਾ ਗਰਕ ਹੋ ਗਿਆ ਸਾਡਾ ਬੜਾ ਬੇੜਾ ਗਰਕ ਹੋ ਗਿਆ ਨੌਜਵਾਨ ਕੁਰਾਹੇ ਪੈ ਗਏ ਕਹਿੰਦੀ ਬਦੌਲਤ ਸਾਡੇ ਵੱਡੇ ਜਿਹੜੇ ਭੱਜੇ ਜਾਂਦੇ ਮਾਈਆਂ ਕੋਲੀਆਂ ਚੱਕ ਕੇ ਕਿ ਫਲਾਣੇ ਦਿਨ ਬਾਬੇ ਦੇ ਤੇਲ ਪਾ ਕੇ ਆਉਣਾ ਏ ਸਾਨੂੰ ਸ਼ਰਮ ਆਉਣੀ ਚਾਹੀਦੀ ਬਾਬੇ ਨਾਨਕ ਦੇ ਸਿੱਖ ਖਵਾਉਣੇ ਆ ਤੇ ਮੜੀਆਂ ਨੂੰ ਪੂਜਦੇ ਆ ਪਿਓ ਇੱਕ ਹੀ ਹੁੰਦਾ ਤੇ ਜੇ ਅਸੀਂ ਵਾਕਈ ਇੱਕ ਪਿਓ ਦੇ ਬੱਚੇ ਆ ਨਾ ਫਿਰ ਇੱਕ ਹੀ ਰੱਖੀਏ ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਉਹ ਹਾਲਤ ਨਾ ਆਪਣੀ ਹੋ ਜਾਏ ਜੇ ਉਹ ਛੁੱਟੜ ਘਰ ਘਰ ਫਿਰੇ ਦੋਹੇ ਚਾਰਨ ਬਦਨਾਓ ਆਪਾਂ ਛੁੱਟਣ ਵਾਲੇ ਪਾਸੇ ਨਾ ਆ ਜਾਈਏ ਵੀ ਜਿਵੇਂ ਉਹ ਛੁੱਟਣ ਦਾ ਹਾਲ ਗੁਰੂ ਜੀ ਨੇ ਬਿਆਨ ਕੀਤਾ ਤੇ ਆਪਣੀ ਵੀ ਉਹ ਆਪਾਂ ਵੀ ਉਸੇ ਲੈਣ ਚੋਂ ਆ ਜਾਈਏ ਸਿੱਖ ਬਣੀਏ ਬਾਬੇ ਨਾਨਕ ਦੇ ਹਰੀ ਸਿੰਘ ਨਲਵੇ ਵਰਗੇ ਅਬੀਰ ਜੀ ਦੱਸ ਕੇ ਗਏ ਸੀ ਨਾ ਕਿ ਸਰਦਾਰ ਹਰੀ ਸਿੰਘ ਨਲਵੇ ਕੋਲ ਪਠਾਣੀ ਜਿਹੜੀ ਬਾਨੋ ਆਈ ਸੀ ਉਸ ਸਮੇਂ ਉਹ ਪਠਾਣੀ ਦੀ ਉਮਰ ਬਾਨੋ ਦੀ 20 ਸਾਲ ਸੀ ਸਰਦਾਰ ਹਰੀ ਸਿੰਘ ਨਲਵੇ ਦੀ ਉਮਰ 42 ਸਾਲ ਸੀ ਸਰਦਾਰ ਹਰੀ ਸਿੰਘ ਨਲਵਾ ਦੇ 3 ਬੱਚੇ ਸੀ 2 ਪੁੱਤਰ 1 ਧੀ ਤੇ ਮਾਂ ਕਿਹਨੂੰ ਬਣਾਇਆ ਸੀ 20 ਸਾਲ ਦੀ ਪਠਾਣੀ ਨੂੰ ਸਾਡਾ ਕਿਰਦਾਰ ਉੱਚਾ ਹੋਣਾ ਚਾਹੀਦਾ ਏ ਬਰਕਤਾਂ ਤਾਂ ਸਾਡੇ ਪੈਰਾਂ 'ਚ ਰੋਲਦੀਆਂ ਫਿਰਨਗੀਆਂ ਸਾਨੂੰ ਲੋੜ ਹੈ ਅੱਜ ਸਾਨੂੰ ਇਹਨਾਂ ਯੋਧਿਆਂ ਦੇ ਇਤਿਹਾਸ ਬੱਚਿਆਂ ਨੂੰ ਸੁਣਾਉਣ ਦੀ ਇਹ ਗੱਲ ਸੱਚੀ ਏ ਗ੍ਰੰਥੀਆਂ ਨੂੰ ਬੜੀ ਪ੍ਰੋਬਲਮ ਆਉਂਦੀ ਏ ਜਦੋਂ ਪ੍ਰਚਾਰ ਕਰਨੇ ਆ ਬੜਾ ਕੁਝ ਹੁੰਦਾ ਏ ਬਾਬਾ ਜੀ ਛੱਡੋ ਕੀ ਲੋੜ ਆ ਪਿੰਡ 'ਚ ਵਿਵਾਦ ਖੜਾ ਹੁੰਦਾ ਕੀ ਲੋੜ ਆ ਭਲਿਓ ਹੋਈ ਜਾਵੇ ਬਾਬੇ ਨਾਨਕ ਦੀ ਗੁਰਬਾਣੀ 'ਚ ਸੱਚ ਲਿਖਿਆ ਏ ਅਸੀਂ ਤਾਂ ਸੱਚ ਹੀ ਬੋਲਾਂਗੇ ਭਾਵੇਂ ਅਣਜਲ 6 ਮਹੀਨੇ ਦਾ ਹੋਵੇ
साल का हो जिन्हें पैदा किया है उन्हें कृपा आप ही कर देनी है सानू किसी अगे हाथ अड्डन की लोड़ नहीं। वाहिगुरु जी का खालसा वाहिगुरु जी की फतेह। वाहिगुरु जी का खालसा वाहिगुरु जी की फतेह। बहुत बहुत धन्यवाद बुजुर्गों का। मैं नगर तो नहीं जानता कड़े नगर तो है, पर सल्यूट या सलाम है थानू क्योंकि गुरु नानक के सिद्धांत के ऊपर तुम पहरा दे रहे। गुरु कृपा करे थानू चढ़ती कला बख्शिश कर। बड़ी खुशी हुई भाई साहब जी हम जो पता लगा दर्शन किया कि चढ़ती उम्र के गुरु नानक के घर के सेवा धन बाबा बुढ़ा साहब इतिहास पढ़ के वेखियो 125 साल की आरजू है बाबा बुढ़ा साहब जी वाले की। 112 साल गुरु नानक के घर के सेवा की है 125 साल 112 साल तो 13 साल की आरजू सी जब गुरु नानक पातशाह महाराज जी की शरण के धन गुरु अर्जन देव पातशाह महाराज जी ने एवं नहीं आख दिता सी फिर की आख्या बचपन के गुरु हरगोबिंद पातशाह महाराज जी की उंगल फड़ के धन बाबा बुढ़ा साहब जी के कोल लेके गए सन। कह लगे कि बाबा जी बाल हरगोबिंद गुरमत जी और दरियावी विद्या पढ़ाओ। बाबा बुढ़ा साहब जी ने हथ जोड़ के अगो वचन किया। कह लगे कि पातशाह मेरे की औकात है गुरु सपूत गुरमत और दुनियावी विद्या पढ़ावा। धन गुरु अर्जन देव पातशाह महाराज कह लगे कि नहीं बाबा जी तुम विद्या पढ़ाओ। बाबा जी कह लगे कि पातशाह कि विद्या एड्डी वड्डी। अगे वचन किया धन गुरु अर्जन देव पातशाह महाराज जी ने कह लगे कि बाबा जी बाल हरगोबिंद विद्या पढ़ाओ के बचपन में बूढ़े तो बुढ़ा किता हुई बचपन में बूढ़े तो बुढ़े किता हुई जा। बाबा बुढ़ा साहब जी ने बाबे बूढ़े बाबा बुढ़ा बुलाता 13 साल की आज एहो जी कृपा की अंश वंश की को वास नहीं। धन बाबा बुढ़ा साहब जी के आपदियों भाई साहब ने जो दिशे गुरसिखला समाप्त लागे पाल जी गुरु कृपा करे थानू चढ़ती कला हर मैदान फतेह होवे। आओ बोलन तो बड़ा कुछ है जे मैं कहना स्टेज तक भी आप इन्हें समा ले जाता। आ पिछे जे साडे एक समागम से बुलावे मिले सी तो सैकटरी साहब जरा एक घंटा से 5 मिनट आप लै गए तो समाप्ति एक बुलावे करके करनी पी। आओ समय समय अनुसार आप बोलता रहा। मैं भाई करवैन सिंह जी कोमल साहब मेरा छोटा वीर है बड़ा प्यार है इन्होंने नाल ये भी ढाडी प्रचारक ने आओ इन्होंने विचार सरपण करते हैं। वाहेगुरु जी का खालसा वाहेगुरु जी की फतेह। परम सम्मान जो गुरु खालसा साहब संगत जी हो आओ प्रेम सत कल की तरपाख्या की बख्शिश की फतेह जमाओ। आखो जी वाहेगुरु जी का खालसा वाहेगुरु जी की फतेह। सवेर तो लैके हुण तक जितने भी शरीर इस संगत के अंदर हाजिर हुए ने हर एक दे एक पल नूं मैं सिद्धा करदा होया दहलदियां ग्राहियां तो कोट आन कोट संवाद करता हाँ क्योंकि जिन्हां की जागदी हुई जमीर सो जागदी जमीर दे नाल जिन्हां नूं अपने सतगुरां दे नाल प्रेम है ते ओ उस प्रेम दा सदका अज इस जगह ते आपां सारे एकत्र होए हां। मैं सारिआं दा एक बार दिल दीआं गहराइआं तों फिर धन्नवाद करदा हां। नाल ही प्रबंधक वीरां वल्लों बेनती होई है कि जिहड़े वीर अंदर बैठे ने लोड़ तों वध उहनां दे चरणां विच बेनती है कि उह संगत विच आण के सज्जन दी कृपालता करन तां कि पंडाल जिहड़ा है इह हरिआ भरा लगे क्योंकि जिहड़े जुम्मेवार वीर अंदर गए ने उहनां नूं आपां जुम्मेवारी दित्ती है उह अंदर अपना विचार जिहड़ा प्रबंधकां दे नाल रख सकण प्रशासन दे नाल रख सकण। बाकी वीर के चरणों में बेनती है कि संगत रूप में जान के दरिया से बैठने की कृपालता कर। सो यह प्रबंधक वीर वालों बेनती है बेनती प्रवान करनी जी। आओ अज का जो दुख लैके आप हाजिर हुए हाँ संगत रूप के अंदर एकत्र के नकोदर की धरती प्यारे जिस धरती के उत्ते कूड़ का प्रचार होया आप सारे ने
सवेर तो लैके हुण तक बड़े बड़े विद्वाना का मेरे तो वड्डे विद्वान आप जी के नाल विचार सांझ पाते गए ने आपां ने सारिआं दे विचार सरवण कीते और तंता दे लोग हो आप जिन्हां ने सरवण कीता है ते गुरु प्यारिओ गल इको है कि जे इन्हां किते जम दीआं सूणां दे मुंह मोर दित्ते जांदे ते अज इह नसूर बण के साडे पैरां विच चुभदे ना होंदे क्योंकि असीं वारस उन्हां दे हाँ जिन्हां ने कदी तत्तियां तव्वियां ते बैठ के अपना तन छुड़वाया असीं वारस उन्हां दे हाँ जिन्हां ने सीस विच गर्म रेता नूं पवाया असीं वारस उन्हां दे हाँ जिन्हां ने आरियां दे नाल तन चढ़वाया असीं वारस उन्हां दे हाँ जिन्हां ने देगां विच उबाले खाधे असीं वारस उन्हां दे हाँ जिन्हां रूह विच लपेट के अपना आप तन छुड़ाया ते प्यारे असीं वारस उन्हां दे हाँ जिन्हां ने चांदनी चौक अंदर अपने सीस नूं धर्म दी खात कटवा दिता हुण प्यारे उह धर्म कहिड़ा सी इंसानियत दा चाहे उस वेले जालम सिख हुंदा चाहे उस वेले जालम हिंदू हुंदा चाहे उस वेले जालम औरंगा सी पर धन गुरु नानक दे घर ने आवाज उठाई सच दी खातर इंसानियत दी खातर कि इंसानियत दा धर्म बचना चाहीदा है आपां सारे कहिंदे कि हिंदू धर्म वास्ते धन गुरु तेग बहादुर महाराज कबरां कुर्बान हो गए गुरु के प्यार वालियो गुरु तेग बहादुर महाराज दा संदेश बहुत वड्डा सी किसे धर्म दे उत्ते जुल्म होवे मेरा सिख हर धर्म दी रखिया करेगा गुरु के प्यार वाले असीं वारिस ओह हां जिन्हां रंबियां नाल गोबर लहाए असीं वारिस उहनां दे जिन्हां आरियां नाल तन चढ़वाए एक पंजाबी दा विद्वान लिखदा पैंदा इस सिख दी सिख धर्म दी बुनियाद कित्थों शुरू हुंदी है ओह कहिंदा जिथों मुकदी मजनुआ रांझिया दी ओह उत्थे शुरू हुंदी दास ਤਾਂ ਸਾਡੀ ਸਾਡੇ ਲੜਦਿਆਂ ਸਿਰ ਲੈ ਗਏ ਸਾਡੇ ਜਿਸਮ ਚੋਂ ਖਈ ਨਾ ਚਾਰ ਸਾਡੀ ਮਰਨ ਵਾਸਤੇ ਆਪਣੀ ਅਣਖ ਪਿੱਛੇ ਰੀਝ ਰਹੀ ਏ ਸਦਾ ਜਵਾਨ ਸਾਡੀ ਹੁੰਦਾ ਰਿਹਾ ਏ ਡੱਕਰੇ ਜਿਸਮ ਸਾਡਾ ਐ ਪਰ ਸੀ ਨਾ ਕਿਹਾ ਜਵਾਨ ਸਾਡੀ ਤਰਦੇ ਰਹੇ ਨੇ ਲੋਕ ਚਨਾਏ ਅੰਦਰ ਅਸੀਂ ਲਹੂ ਅੰਦਰ ਲਾਈਆਂ ਤਾਰੀਆਂ ਨੇ ਉਹ ਸਾਡੇ ਇਸ਼ਕ ਨੂੰ ਪਰਖਿਆ ਰੰਬੀਆਂ ਨੇ ਸਾਡੇ ਪਿਆਰ ਨੂੰ ਪਰਖਿਆ ਆਰੀਆਂ ਨੇ ਕਰਨ ਵਾਸਤੇ ਦੂਰ ਪਿਆਸ ਆਪਣੀ ਅਸੀਂ ਖੂਬ ਕੁਰਬਾਨੀਆਂ ਦਾ ਗੇਰਦੇ ਰਹੇ ਪਰ ਲੱਭਣ ਲਈ ਅਸਲੀ ਸੋਮਾ ਜ਼ਿੰਦਗੀ ਦਾ ਮੌਤ ਆਪਣੇ ਹੱਥੀ ਸਹੇੜਦੇ ਰਹੇ ਅਸੀਂ ਜੋਗ ਦਸ਼ਮੇਸ਼ ਤੋਂ ਲਿਆ ਐਸਾ ਵੀ ਜਾਣ ਬਚ ਕੇ ਸੱਪਾਂ ਨੂੰ ਛੇੜਦੇ ਰਹੇ ਸਾਨੂੰ ਪਿੰਜਰੇ ਵਿੱਚ ਜੇ ਕਿਸੇ ਪਾਇਆ ਵੀ ਖੁੱਲੇ ਖੰਭ ਤੇ ਪਿੰਜਰੇ ਤੋੜ ਛੱਡੇ ਅਸੀਂ ਉਹ ਹਾਂ ਜਿਨ੍ਹਾਂ ਨੇ ਤਿੱਖੇ ਨੇਕੀਆਂ ਦੇ ਮੂੰਹ ਮੋੜ ਛੱਡੇ ਸਾਡਾ ਮੂੰਹ ਮਹਾਂਦਰਾ ਵੱਖਰਾ ਹੈ ਸਾਡਾ ਜ਼ਿੰਦਗੀ ਜਿਉਣ ਦਾ ਢੰਗ ਵੱਖਰਾ ਉਹ ਕਿਸੇ ਕੌਮ ਦੇ ਨਾਲ ਦੀ ਮੇਲ ਖਾਂਦਾ ਤੁਰਿਆ ਆਉਂਦਾ ਹੈ ਸਾਡਾ ਪ੍ਰਸੰਗ ਵੱਖਰਾ ਆ ਸਰਦਾਰੀਆਂ ਐਵੇਂ ਨਹੀਂ ਮਿਲੀਆਂ ਸਾਨੂੰ ਰੰਬੀਆਂ ਨਾਲ ਖੋਪਰ ਲਹਾਉਣੇ ਪਏ ਸਾਨੂੰ ਆੜਿਆਂ ਨਾਲ ਤਨ ਚੜਵਾਉਣੇ ਪਏ ਸਾਨੂੰ ਉੱਬਲਦੀਆਂ ਹਰੀਆਂ ਦੇਗਾਂ ਵਿੱਚ ਕਰਨਾ ਪਿਆ ਸਾਨੂੰ ਤੱਤੀਆਂ ਤਵੀਆਂ ਦੇ ਉੱਤੇ ਸੜਨਾ ਪਿਆ ਤਾਂ ਜਾ ਕੇ ਸਿਰਾਂ ਤੇ ਸਰਦਾਰੀਆਂ ਸੁਭਾਏ ਮਾਨਵੀਆਂ ਤੇ ਗੁਰੂ ਖਾਲਸਾ ਜੀ ਹੁਣ ਆਪਾਂ ਜਿਸ ਮੁੱਦੇ ਵਾਸਤੇ ਬੈਠੇ ਜੁੜ ਬੈਠੇ ਹਾਂ ਭਾਗਾਂ ਵਾਲੇ ਆ ਜਿਹੜੇ ਜੀ ਆਏ ਨੇ ਤੇ ਜਿਹੜੇ ਨਹੀਂ ਆਏ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰਾਂ ਕਿ ਉਹ ਵੀ ਪੰਡਤਾਂ ਦੀ ਕਿਰਪਾਲਤਾ ਕਰਨ ਗੁਰੂ ਕੇ ਪਿਆਰੇ ਦੁਰਦਾਸ ਮਾਨ ਜਿਹੜਾ ਪਿਆਰੇ ਗੁਰੂਆਂ ਦੇ ਨਾਲ ਤੁਲਣਾ ਕਰਦਾ ਇੱਕ ਨਸ਼ੇੜੀ ਦੀ ਇੱਕ ਪੀਰੀਆਂ ਪੀਣੇ ਦੀ ਮਾਫ ਕਰਨਾ ਗੁਰੂ ਕੇ ਪਿਆਰ ਵਾਲੇ ਨੂੰ ਗੁਰੂ ਦਾ ਸਿੱਖ ਮੇਰੇ ਸਤਿਗੁਰ ਉਪਦੇਸ਼ ਕੀ ਦਿੰਦੇ ਨੇ ਗੁਰ ਸਤਿਗੁਰ ਕਾਰਜੋ ਸਿੱਖਿਆ ਖਾਏ ਜੋ ਭਲਕੇ ਉੱਠ ਹਰ ਨਾਮ ਤੇ ਆਵੇ ਉਦਨ ਕਰੇ ਭਲਕੇ ਪ੍ਰਭਾਤੀ ਇਸਨਾਨ ਕਰੇ ਅੰਮ੍ਰਿਤ ਸਰਨ ਆਵੇ ਤੇ ਮੇਰਾ ਗੁਰੂ ਆਵਾਜ਼ ਮਾਰ ਕੇ ਕਹਿੰਦਾ ਕਿਸੇ ਡੇਰੇ ਵਿੱਚੋਂ ਕਦੀ ਆਵਾਜ਼ ਆਈ ਆ ਸਿੱਖਾ ਬਾਣੀ ਪੜ ਮੇਰਾ ਸਤਿਗੁਰ ਕਹਿੰਦਾ ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਤੇ ਪਿਆਰਿਓ ਐਸੇ ਗੁਰੂ ਦੀ ਗੋਦ ਨੂੰ ਛੱਡ ਕੇ ਜਦੋਂ ਅਸੀਂ ਇਹੋ ਜਿਹਾ ਦੰਭੀਆਂ ਪਖੰਡੀਆਂ ਦੇ ਫੇਰਿਆਂ ਨੂੰ ਪ੍ਰਮੋਟ ਕਰਾਂਗੇ ਤੇ ਫਿਰ ਪਿਆਰਿਓ ਇਹੋ ਜਿਹਾ ਨਸੂਰ ਕੰਡੇ ਬਣ ਬਣ ਕੇ ਸੂਣਾ ਬਣ ਬਣ ਕੇ ਸਾਡੇ ਪੈਰਾਂ ਵਿੱਚ ਚੁੱਪਣ ਵਾਸਤੇ ਇਹ ਜੰਮਦੇ ਰਹਿਣਗੇ ਇਹਨਾਂ ਨੂੰ ਜੇ ਚੰਮਣੇ ਸਿਆਣੇ ਕਹਿੰਦੇ ਨੇ ਸ਼ੈਤਾਨ ਨੂੰ ਨੀ ਸ਼ੈਤਾਨ ਦੀ ਮਾਂ ਨੂੰ ਮਾਰ ਦੇਣਾ ਚਾਹੀਦਾ ਹੈ ਤੇ ਗੁਰੂ ਕੇ ਪਿਆਰੇ ਜਦੋਂ ਅਸੀਂ ਜਾਣੋ ਹਟ ਗਏ ਜਦੋਂ ਚੜਾਵਾ ਚੜਨੋਂ ਹਟ ਗਿਆ ਇਹ ਡੇਰੇ ਤੇ ਪਿਆਰੇ ਚੰਦ ਦਿਨਾਂ ਦੀਆਂ ਗੱਲਾਂ ਆਪਣੇ ਆਪ ਬੰਦ ਹੋ ਜਾਣਗੇ ਸੋ ਸਾਨੂੰ ਸੋਚਣਾ ਪਵੇਗਾ ਕਿ ਗੁਰੂ ਨਾਨਕ ਨੇ ਸਾਨੂੰ ਸਿਧਾਂਤ ਕੀ ਦਿੱਤਾ ਪਿਆਰੇ ਸਿੱਧ ਮੰਡਲੀ ਗਈ
गुरु नानक पातशाह दे कोल सवाल कीता कहिंदे तुहाडा गुरु कौन है महाराज जे ते प्यारे हुण कोई होर जवाब दिंदे फिर ते आपां मन जांदे कि गुरु नानक पातशाह नूं होर किसे नूं गुरु शरीर नूं मन्निया महाराज ने आख्या शब्द गुरु सोत धुन चेला फिर गुरु अंगद ते महाराज पातशाह दे चरणां विच आए कहन लगे महाराज तुहाडा गुरु कौन है कहन लगे हुण इह गुरु ते फस जाएगा साडे चार विच क्योंकि गुरु नानक ने शब्द नूं गुरु आख्या ते जिहने आख दित्ता कि गुरु नानक साडा गुरु है फिर कहिंदे हुण साडे वास्ते सवाल खड़ा हो गया पर सतगुरु अंगद देव महाराज सच्चे पातशाह कहन लगे जो जवाब असीं पहले जामे विच दित्ता सिद्ध मंडली अज भी साडा जवाब ओही है शब्द गुरु सुरत धुन चेला तीसरे पातशाह कोल फिर सिद्ध मंडली आ गई कहिंदे महाराज तुहाडा गुरु कौन है कहन लगे जे इत्थे दिल गया फिर भी साडी गल दा जवाब देण दे काबिल हो जांगे लो जी इत्थे भी गुरु अमरदास महाराज सच्चे पातशाह ने ओही जवाब दित्ता सिखा तेरे वास्ते गुरु ने पहलो हुक्म कर दिता पहले जामे विच के शब्द गुरु है सुरत धुन चेला बेशक दस जामे धारण कीते पर दस स्वरूपां विच जोत इक वरती ते जदों इक जोत दा पसारा प्यारो दस जामिआं तों बाद फिर इक जोत टिकदी इक जगह ते आण के जिस कलगी धर्म महाराज दा सिर औरंगा नहीं चुका सकिआ सरहंद दा सूबेदार वजीर खां नहीं चुका सकिआ ਉਸ ਕਲਗੀਆਂ ਵਾਲੇ ਬਾਪੂ ਦਾ ਸੀਸ ਇੱਕ ਜਗ੍ਹਾ ਨਦੇੜ ਦੀ ਧਰਤੀ ਤੇ ਜਾ ਕੇ ਝੁਕਦਾ ਹੈ ਤੇ ਨਾਲ ਹੀ ਖਾਲਸੇ ਨੂੰ ਇੱਕ ਆਦੇਸ਼ ਕਰਦੇ ਨੇ ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਇੱਥੇ ਹੁਣ ਬੇਨਤੀ ਨਹੀਂ ਇੱਥੇ ਸਤਿਗੁਰ ਨੇ ਆਖਿਆ ਹੁਕਮ ਹੈ ਗੁਰਦੇਵ ਪਾਤਸ਼ਾਹ ਕਹਿੰਦੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮੰਨਿਓ ਗ੍ਰੰਥ ਗੁਰੂ ਗ੍ਰੰਥ ਜੀ ਮੰਨਿਓ ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇ ਗੁਰਦੇਵ ਪਾਤਸ਼ਾਹ ਪਹਿਲੇ ਜਾਮੇ ਵਿੱਚ ਜਿਹੜੇ ਦਸਵੇਂ ਜਾਮੇ ਚ ਸੀਸ ਮੰਗੇ ਨਾ ਉਹ ਗੱਲ ਪਹਿਲੇ ਜਾਮੇ ਵਿੱਚ ਕਰਕੇ ਗਏ ਗੁਰੂ ਨਾਨਕ ਪਾਤਸ਼ਾਹ ਹਜ਼ੂਰ ਕਹਿੰਦੇ ਨੇ ਜਾਓ ਤੋ ਪ੍ਰੇਮ ਖਰਨ ਦਾ ਜਾਓ ਸਿਰ ਧਰ ਤਲੀ ਗਲੀ ਮਰੀ ਆਓ ਇਹ ਤਮਾਰਗ ਪੈਰ ਤਰੀਕਾ ਸਿਰ ਤੀਜਾ ਦਾਨ ਨਾ ਕੀਜੈ ਤੇ ਗੁਰੂ ਕੇ ਪਿਆਰ ਵਾਲਿਓ ਤੁਹਾਡੇ ਗੁਰੂ ਨੇ ਸਾਡੇ ਗੁਰੂ ਨੇ ਪਿਆਰਿਓ ਪਹਿਲਾਂ ਭੁਲੇਖੇ ਕਰ ਦਿੱਤੇ ਇਹਦੇ ਵਿੱਚ ਕੋਈ ਦੂਜੀ ਰਹਿ ਨਹੀਂ ਕਿ ਕੋਮਲ ਵਾਸਤੇ ਵੱਖਰਾ ਗੁਰੂ ਹੈ ਤੁਹਾਡੇ ਵਾਸਤੇ ਵੱਖਰਾ ਗੁਰੂ ਹੈ ਗੁਰੂ ਸਾਰਿਆਂ ਦਾ ਇੱਕੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ ਬੁੜਾ ਮਰ ਜਾਵੇ ਬੁੜੇ ਦੇ ਕੱਠ ਵਾਸਤੇ ਲਿਆਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਤ ਜੰਮਪਿਆ ਲਿਆਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਧੀਕਦਾ ਆਨੰਦ ਕਾਰਜ ਹੈ ਮੇਰੇ ਗ੍ਰੰਥੀ ਵੀਰ ਹੁਣੇ ਗੱਲ ਕਰਕੇ ਗਏ ਨੇ ਲਿਆਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਰ ਬਰਕਤਾਂ ਗੁਰੂ ਦੇ ਕੋਲ ਖੁਸ਼ੀਆਂ ਗੁਰੂ ਦੇ ਕੋਲ ਤੇ ਪਿਆਰੇ ਉਹ ਫੇਰ ਕਹਿੰਦੇ ਅਸੀਂ ਵੀਜ਼ਾ ਲੈਣ ਚੱਲੇ ਹਾਂ ਡੇਰੇ ਦੇ ਉੱਤੇ ਕਬਰਾਂ ਦੇ ਉੱਤੇ ਜੇ ਬਾਕੀ ਕਾਰਜ ਗੁਰੂ ਕਰ ਸਕਦਾ ਹੈ ਮੇਰਾ ਸਤਿਗੁਰੂ ਕਰ ਸਕਦਾ ਹੈ ਤੇ ਗੁਰੂ ਕੇ ਪਿਆਰ ਵਾਲਿਓ ਕਿ ਉਹ ਵੀਜ਼ੇ ਨਹੀਂ ਦੇ ਸਕਦਾ ਅਰਦਾਸ ਤੇ ਦੋ ਵਾਰੀ ਕੈਨੇਡਾ ਦੇ ਵੀਜ਼ੇ ਲੱਗੇ ਕਿਸੇ ਡੇਰੇਦਾਰ ਕੋਲ ਨਹੀਂ ਜਾ ਕੇ ਪੁੱਛਿਆ ਕਿ ਬਾਬਾ ਜੀ ਡੇਰਾ ਵੀਜ਼ਾ ਲੱਗ ਜੂ ਜਾਂ ਕਿਸੇ ਬਾਬੇ ਨੂੰ ਪੁੱਛਿਆ ਹੋਵੇ ਬਾਬਾ ਜੀ ਕਿਰਪਾ ਕਰੋ ਹੁਣ ਕੈਨੇਡਾ ਦਾ ਵੀਜ਼ਾ ਨਹੀਂ ਲੱਗਦਾ ਕੈਨੇਡਾ ਦਾ ਵੀਜ਼ਾ ਦੇ ਦਿਓ ਉਹ ਗੁਰੂ ਕੇ ਪਿਆਰ ਵਾਲਿਓ ਜਿਹੜਾ ਗੁਰੂ ਸਮਰੱਥ ਹੈ ਉਹ ਮਾਰ ਤੇ ਜਵਾਰ ਸਕਦਾ ਹੈ ਪਿਆਰਿਓ ਉਹ ਕੈਨੇਡਾ ਦੇ ਵੀਜ਼ੇ ਨਹੀਂ ਦੇ ਸਕਦਾ ਸਾਡੇ ਸਿੱਖ ਗਏ ਕਿੱਧਰ ਨੂੰ ਪਿਆਰਿਓ ਇਹ ਰੰਬੀਆਂ ਦੇ ਆਸ਼ਕ ਇਹ ਆਰਿਆਂ ਦੇ ਆਸ਼ਕ ਇਹ ਪਿਆਰਿਓ ਨੇਚਾ ਤੇ ਪੁੱਤ ਟੰਗਾਉਣ ਵਾਲੀਆਂ ਉਹਨਾਂ ਮਾਵਾਂ ਦੇ ਲਾਡਲੇ ਪੁੱਤ ਕਦੀ ਉਹਨਾਂ ਬੀਬੀਆਂ ਦਾ ਇਤਿਹਾਸ ਪੜਿਆ ਮੀਰ ਮੈਨੂੰ ਕਹਿੰਦਾ ਸੀ ਕਿ ਮੈਂ ਇਹਨਾਂ ਨੂੰ ਜੜ ਤੋਂ ਖਤਮ ਕਰ ਦਿਆਂਗਾ ਪਰ ਜਦੋਂ ਨੇਚਾ ਤੇ ਪੁੱਤ ਟੰਗੇ ਗਏ ਗਲਾਂ ਵਿੱਚ ਹਾਰ ਪਾ ਗਏ ਪਿਆਰਿਓ ਉਸ ਵੇਲੇ ਉਹਨਾਂ ਬੀਬੀਆਂ ਨੇ ਆਖਿਆ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਾਂ ਜਾਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਕੋਏ ਕਹਿੰਦੇ ਮੀਰ ਮੰਨੂ ਭੁੱਲ ਜਾ ਤੂੰ ਸਾਡਾ ਸੁਹਾਗ ਖੋ ਸਕਦਾ ਹੈ ਸਾਡੇ ਘਰ ਘਾਟ ਜ਼ਮੀਨਾਂ ਜਾਇਦਾਦਾਂ ਖੋ ਸਕਦਾ ਹੈ ਪਰ ਗੁਰੂ ਨਾਨਕ ਦੀ ਸਿੱਖੀ ਸਾਡੇ ਕੋਲੋਂ ਨਹੀਂ ਖੋ ਸਕਦਾ ਪਰ ਪਿਆਰਿਓ ਅੱਜ ਸਾਡੇ ਉੱਤੇ ਕੋਈ ਜ਼ੁਲਮ ਨਹੀਂ ਕੋਈ ਸ਼ਤਮ ਨਹੀਂ ਕੋਈ ਸਾਡੇ ਉੱਤੇ ਪਿਆਰਿਓ ਤਲਵਾਰ ਚੱਕ ਕੇ ਨਹੀਂ ਖੜਾ ਪਰ ਅੱਜ ਵੀ ਅਸੀਂ ਗੁਰੂ ਦੀ ਸਿੱਖੀ ਨੂੰ ਪਿਆਰ ਨਾ ਕਰੀਏ ਜਿਹੜਾ ਗੁਰੂ ਸਾਡੇ ਤੋਂ ਆਪਣੇ 400,000 ਸੁਪੁੱਤਰ ਕੁਰਬਾਨ ਕਰ ਗਿਆ ਹੋਵੇ ਉਸ ਬਾਜਾਂ ਵਾਲੇ ਬਾਪੂ ਦਾ ਕਦੇ ਚਰਨਾਂ ਦਾ ਧਿਆਨ ਧਰ ਲਿਓ ਕਿਤੇ ਉਹਦਾ ਇਤਿਹਾਸ ਮੇਰੇ ਭੁੱਲਣ ਵੀਰੋ ਪੜ੍ਹ ਲਿਓ ਪਰ ਜਿਸ ਬਾਪੂ ਨੇ ਆਪਣੇ 4 ਸੁਪੁੱਤਰ ਇੱਕ ਹੁੰਦਾ ਪੁੱਤਰ ਇੱਕ ਹੁੰਦਾ ਸੁਪੁੱਤਰ ਤੇ ਇੱਕ ਹੁੰਦਾ ਸੁਪੁੱਤਰ ਪਿਆਰੇ ਦੁਨੀਆਂ ਦੇ ਵਿਦਵਾਨਾਂ ਨੇ 3 ਮੰਨੇ ਨੇ ਉਹ ਕਹਿੰਦਾ ਸੁਪੁੱਤਰ ਉਹ ਹੈ ਜਿਹੜਾ ਪਿਓ ਦਾਦੇ ਦੀ ਜ਼ਮੀਨ ਜਾਇਦਾਦ ਨੂੰ ਸੋਨਿਆਂ ਤੇ ਚੋਣਾ ਕਰ ਦੇਵੇ ਤੇ ਪੁੱਤਰ ਉਹ ਹੈ ਜਿਹੜਾ ਪਿਓ ਵੱਲੋਂ
विरासत विच मिली नूं सांभ के रख लवे, ना वादा करे ते ना उहनूं बिगाड़े ना उहनूं घटावे। ते जिहड़ा पुत्तर है प्यारे प्यो दादा जिन्ना मर्जी जोड़ जावे, सारा कुछ रोड़ के ठप खा के इस संसार दे उत्तों चले जांदा है। ते कलगी वाले दे चार सपुत्तर सन, गुरु के प्यार वाले चार सपुत्तर साडे सिरां तों वार के साडे वल उंगल करके आख्या, इन पुत्रन के सीस पर मार दिए सत चार, चार मुए तो क्या प्या जीवत। कई हजार असि उन्हां दे वारस हां, असि सिगरतां बीरियां वाले दे वारस नहीं। सो अपनी जमीर न जगाइए, एक प्लेटफार्म उत्ते इकट्ठे होइए तां के पिंड पिंड गली गली प्रचार हो सके, तां के पिंडां विचों सुतियां सुरतां वाले नूं असि जगा सकीए, ता के असि गुरु ग्रंथ साहिब महाराज दे पुजारी बन सकीए, उस बापू दे चरणां विच आईए जिहड़ा कहिंदा आवो सिख सतगुरु के प्यारे हो, ते जिहड़ा कहिंदा कि इस संसार दे उत्ते केवल निशान उस परमात्मा ने पैदा किया जिहदे विचों आवाज आउंदी है, अवल अल्लाह नूर पाया कुदरत के सब बंदे, एक नूर ते सब जग उपजिया कौन भले को मंदे। प्यारे उस गुरु दे पुजारी बनिए, उस गुरु नू अपना इष्ट मनिए, ताकि असीं कबरां तों खेड़ा छड़ा के इन्हां कंजर घाटां दे कोलों गंदे कलाकारां दे कोलों असीं खेड़ा छड़ा के अपनी जमीर नू जगाइए, ते आउण वाले समें दे अंदर असीं अपने उस पंथ नू रचनाइए जिहड़ा पंथ बड़ियां कुरबानियां तों बाद आजादी दी जिंदगी भारत वर्ष दी धरती दे उत्ते कलगी तमारे ने बख्श कीती, असीं उस पंथ दे पुजारी बनिए। सो सारिआं दा धन्नवाद दिल दीआं गहराइआं तों, पंथ दे महान विद्वानां दा आए हे पकवान दे सज्जनां दा अर गुरु दी संगत दा तहि दिलों धन्नवाद करदा होइआ हुईआं पुलकितां दी खिमा सारी संगत आखो गज के वाहेगुरु जी का खालसा वाहेगुरु जी की फतेह। वाहेगुरु जी का खालसा वाहेगुरु जी की फतेह। बहुत बहुत धन्नवाद भाई करनैल सिंह जी कोमल साहब जी दा, जिन्हां ने अपने विचार आप सभा संगत दे नाल सांझे कीते। मैं बेनती करदा भाई प्रणाम सिंह शहीद भाई मनी सिंह ग्रंथी सभा पटियाले आए ने, इत्थे आउण ते जीवां वी आखिया जांदा, धन्नवाद वी कीता जांदा, समुची जथेबंदी आई आ सारिआं नूं जीओ आया। ते नाल मैं गुरु की सिख संगतां नूं बेनती कर देवां गुरुद्वारा श्री गुरु अर्जन देव जी बाबा मल साहिब उसे गुरु का लंगर ते आ रहा है, लंगर बस 500 मिनट तक आ जाना, आप सारे लंगर भी छकना है, ते चाह का लंगर भी आ रहा वह भी आ रहा है, वो आप छकने ने गुरताल गिनती के जिन्हें सिंह इधर उधर घूम रहे हैं या बैठे ने, मैं उन्होंने बेनती करना कि इतने आन के बैठ जान, ता जो देखने वाले ये ना कहन कि दो चार इकट्ठे हो इसी सिंह पता नहीं क्यों नहीं गल से हो गया, फिर बड़ा बड़ा इशू बना देता। ते एक मैं होर बेनती करा, अज मीडिया का युग है सोशल मीडिया का, अज इन्हें वीर सोशल मीडिया वाले कवरिंग कर रहे हैं, जिहड़ा प्रोग्राम लाइव चल रहा सारे वीर आपो अपने सोशल अकाउंट से इन शेयर कर, क्योंकि जिन्ना आप शेयर करा उन्नी अपनी आवाज गांह तो गांह पहुंचेगी, सारे अपनी साझ पवेगी। आओ श्रवण करते हैं भाई प्रणाम सिंह जी पटियाले तो शहीद भाई मनी सिंह जी ग्रंथी सभा के कौमी प्रधान ने, वह भी पहुंचे ने जुआ इन्हें उन्होंने को वचन श्रवण करते, वाहगुरु जी का खालसा वाहगुरु जी की फतेह। वाहेगुरु जी का खालसा वाहेगुरु जी की फतेह। दास का बोलने मन तो नहीं कर रहा सी, पर मेरा बोलिया दूर जाना गुरजा, हुण तक जो बोलेगा मैं उस तो कुछ हट के बोलना है, क्योंकि जो मैं पटियाले तो चल के करना है ना उही बोलना है, मैं होर कुछ भी नहीं बोलना। तो मैं फेसबुक ते जो देखा भी ये एक लचर गीत गाने वाला गुरु साहब के नाल जोड़ रहा है एक बीड़िया तंबाकुआ पीने वालों, क्योंकि दास के नगर के भी खुद जगह बनी हुई है, एक पिंड कड़ाम पीर भीखमशाह मुसलमान फकीर बनी जगह बनी हुई है, और मैं इन्होंने बारे तकरीबन चंगी तरह जानता, हो सकता तो थोड़े कोई जानता हो, पर मैं क्योंकि उत्थे रह के पढ़िया मैं सारी गल का पता है, ये आते जाते हैं आपस में। जे मेरे मन का चाह से असी जाना है भाई कि जिन्हें साडे गुरु साहब के नाल ये लिचर गीत गाने वालों इन्हां बीड़ी तंबाकू पीने वालों जोड़ दिता, उन्होंने खिलाफ परचा दर्ज होना चाहिए। हुण सवेरे तुसीं देखिया होणा तकरीबन 12 बजे का टाइम सीगा, ते 12 बजे तो लाके तकरीबन 1 बजे तक तकरीबन सारे वीर सारिया सभावां
ਨੌਜਵਾਨ ਵੀਰ ਪਹੁੰਚ ਚੁੱਕੇ ਸਨ ਤੇ ਤਕਰੀਬਨ ਮੇਰਾ ਅੰਦਾਜ਼ਾ ਵੀ 2 ਵਜੇ ਤੱਕ ਆਪਾਂ ਇੱਥੇ ਸੀਗੇ ਪਰ ਕਿਸੇ ਵੀਰ ਨੇ ਜਾਣ ਇਹ ਗੱਲ ਨਹੀਂ ਕੀਤੀ ਵੀ ਇੱਥੇ ਗਰਮੀ ਦਾ ਸਮਾਂ ਤੇ ਜਦ ਇਹਦੇ 2 ਘੰਟੇ ਖੜਨਾ ਤੇ ਸਭ ਨੇ ਭੱਜ ਜਾਣਾ ਹੁਣ ਝਾਤੀ ਮਾਰ ਦੋ ਕਿੰਨੇ ਖੜੇ ਹੋ ਤੇ ਜਿਹੜੇ ਅੰਦਰ ਗਏ ਨੇ ਉਹਨਾਂ ਨੂੰ ਤੁਸੀਂ ਦੱਸਿਆ ਵੀ 2 ਘੰਟੇ ਤਕਰੀਬਨ ਵੱਧ ਤੋਂ ਵੱਧ 2 ਘੰਟੇ ਬੈਠੇ ਹੋ ਨਾ ਹੋਇਆ ਤੇ ਇੱਥੇ ਆਣ ਕੇ ਬੈਠ ਜਾਓ ਸਾਡੇ ਨਾਲ ਆਪੇ ਪ੍ਰਸ਼ਾਸਨ ਇੱਥੇ ਆਊ ਹੁਣ ਸਾਨੂੰ ਵੀ ਪਤਾ ਵੀ ਉਧਰ ਪੱਖਾ ਚੱਲਦਾ ਕੇ ਏਸੀ ਚੱਲਦਾ ਮੁਆਫ ਕਰਨਾ ਹੁਣ ਕਈ ਸੱਜਣ ਮਿੱਤਰ ਬੈਠੇ ਗੁੱਸਾ ਵੀ ਲੱਗ ਗਿਆ ਹੋਣਾ ਅੱਜ ਦਾ ਜਿਹੜਾ ਯੁੱਗ ਹੈ ਨਾ ਮੀਡੀਆ ਯੁੱਗ ਹੈ ਇਹ ਦੂਰ ਤੱਕ ਮੇਰੀ ਗੱਲ ਚੱਲੀ ਜਾਣੀ ਹੈ ਪਰ ਮੈਨੂੰ ਇਸ ਗੱਲ ਦਾ ਦੁੱਖ ਹੈ ਕਿਉਂਕਿ ਜੇ ਇਹਨੂੰ ਸਾਧ ਸੰਗਤ ਕਹਿੰਦੇ ਹੋ ਪਰ ਇਹ ਸਾਧ ਸੰਗਤ ਕੋ ਨਹੀਂ ਨਾ ਆਪ ਅੰਦਰ ਬੈਠੇ ਅਸੀਂ ਜਾ ਕੇ 2.5-3 ਘੰਟਿਆਂ ਤੋਂ ਸੰਗਤ ਗਰਮੀ ਚ ਬੈਠੀ ਹੈ ਬਾਹਰ ਦਾ ਵੀ ਪਤਾ ਹੋਣਾ ਚਾਹੀਦਾ ਭਾਈ ਕਿਉਂਕਿ ਪ੍ਰਸ਼ਾਸਨ ਦੀ ਗੱਲ ਪਤਾ ਕੀ ਹੈ ਕਿਉਂਕਿ ਪ੍ਰਸ਼ਾਸਨ ਨੂੰ ਪਤਾ ਵੀ ਇਹ ਜਿਹੜੀ ਭੀੜ ਹੈ ਨਾ ਹੌਲੀ ਹੌਲੀ ਮੁੱਕ ਜਾਣੀ ਹੈ ਘੱਟ ਜਾਣੀ ਹੈ ਤੋ ਗ੍ਰੰਥੀ ਸੇ ਇਕੱਠੇ ਹੋਣੇ ਇਹਨਾਂ ਨੇ ਜਾ ਕੇ ਰਹਿਣਾ ਤਾਂ ਪਾਰ ਵੀ ਕਰਨਾ ਇਹਨਾਂ ਪਰ ਪਹੁੰਚ ਜਾਣਾ ਸਾਰਿਆਂ ਨੇ ਤੇ ਜੇ ਬਾਕੀ ਨਾ ਜਾਣਗੇ ਤੇ ਫਿਰ ਉਂਝ ਮਾਰ ਕੇ ਭਜਾ ਦਿੱਤੇ ਜਾਣਗੇ ਤਿਆਰੀ ਉਹਨਾਂ ਨੇ ਕੀਤੀ ਹੈ ਆਸੇ ਪਾਸੇ ਬੈਠੇ ਨੇ ਜਾ ਕੇ ਦੇਖ ਲਓ ਸਾਧ ਸੰਗਤ ਜੀ ਇਹ ਜਿਹੜੇ ਕੰਮ ਆਉਂਦੇ ਨੇ ਬਾਕੀ ਹੋ ਸਕਦਾ ਚਲੋ ਐਫ ਆਰ ਵੀ ਦਰਜ ਹੋ ਜਾਏਗੀ ਪਰ ਐਫ ਆਰ ਦਰਜ ਹੋਣ ਤੋਂ ਬਾਅਦ ਕੀ ਕਾਰਵਾਈ ਹੋਏਗੀ ਆਪਾਂ ਨੂੰ ਯਕੀਨ ਹੈ ਉਹ ਲਿਖਤੀ ਰੂਪ ਦੇਣਗੇ ਕਦੋਂ ਹੋਏਗੀ ਉਹ ਕਦੋਂ ਬੰਦਾ ਜੇਲ੍ਹ ਦੇ ਪਿੱਛੇ ਆਏਗਾ ਕਿਹੜਾ ਬੰਦਾ ਬਰੂਰ ਦੇਗਾ ਲੈ ਕੇ ਦੱਸੋ ਇਹ ਲਿਖਤੀ ਰੂਪ ਵੀ ਲਓ ਵੀ ਹਫ਼ਤੇ ਤੱਕ ਹੋਊਗਾ 10 ਦਿਨਾਂ ਤੱਕ ਹੋਊਗਾ ਨਹੀਂ ਤੇ ਪਾੜ ਕੇ ਨਦੀ ਚ ਜਾਣੀ ਆ ਉਹ ਅੱਜ ਤੱਕ ਬਹੁਤੀਆਂ ਗਈਆਂ ਨੇ ਪਤਾ ਕਿਉਂ ਕਿਉਂਕਿ 2 ਸਾਲਾਂ ਤੋਂ ਮਾਫੀ ਦਾ ਸਮਾਂ ਚੱਲਦਾ ਆ ਰਿਹਾ ਗੁਰੂ ਨਾਨਕ ਦੇ ਸਿੱਖਾਂ ਨੂੰ ਇਮੋਸ਼ਨਲ ਕੀਤਾ ਜਾਂਦਾ ਕਿਹਦਾ ਨਾਂ ਲੈ ਕੇ ਇੱਥੇ 4 ਸਟਾਰ ਸਿੰਘ ਆਇਆ ਸਵੇਰੇ ਸਵੇਰੇ ਤੇ ਭਾਈ ਮਲੀਕ ਸਿੰਘ ਨੂੰ ਕਹਿ ਲੱਗਾ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਮਨ ਨਿਮਰਤਾ ਤੇ ਪਿਆਰ ਦੇ ਵਾਸਤੇ ਮੈਂ ਵੀ ਗੁਰੂ ਘਰ ਜਾਣਾ ਕਹਿੰਦਾ ਉਹਨੇ ਮਾਫੀ ਮੰਗ ਲਈ ਹੈ ਸਾਨੂੰ ਬੜਾ ਵੱਡਾ ਨਾ ਇੱਕ ਚੋਲਾ ਪ੍ਰਾਂਤ ਦਿੱਤਾ ਗ੍ਰੰਥੀ ਸਿੰਘਾਂ ਨੂੰ ਸਾਨੂੰ ਇਮੋਸ਼ਨਲ ਕਰਕੇ ਨਾ ਸਾਨੂੰ ਬੋਲਣ ਹੀ ਨਹੀਂ ਦਿੰਦੇ ਨਾ ਤਾਂ ਗੁਰੂ ਘਰ ਸੱਚੀ ਗੱਲ ਬੋਲਣ ਦਿੰਦੇ ਨੇ ਨਾ ਇੱਥੇ ਬੋਲਣ ਦਿੰਦੇ ਨੇ ਨਾ ਸਾਡੀ ਇੱਥੇ ਕੋਈ ਸੁਣਦਾ ਨਾ ਪਿੰਡਾਂ ਵਿੱਚ ਗ੍ਰੰਥੀ ਸਿੰਘਾਂ ਦੀ ਕੋਈ ਸੁਣਦਾ ਪਰ ਸੁਣੇਗਾ ਕਿੱਥੇ ਸਾਡੀ ਦੱਸੋ ਇਸੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਆ ਜਿੰਨਾ ਗ੍ਰੰਥੀ ਸਿੰਘ ਮੈਦਾਨ ਨੇ ਪੁੱਛ ਲਓ ਕਿ ਇਹਦਾ ਬੱਚਾ ਗ੍ਰੰਥੀ ਬਣਦਾ ਹੋਵੇ ਨਹੀਂ ਬਣਦਾ ਕਿਉਂ ਸਾਡੀ ਇੱਜ਼ਤ ਖਤਮ ਪਰ ਅਸੀਂ ਆਪਣੇ ਟਿਕਾਣੇ ਤੇ ਆ ਰਹੇ ਹਾਂ ਮੈਂ ਆਪਣੀ 30 ਸਾਲ ਦੀ ਉਮਰ ਦੇ ਵਿੱਚ 15 ਗੁਰਦੁਆਰੇ ਬਦਲ ਚੁੱਕਾ ਹੁਣ ਤੱਕ ਤੇ ਬਾਕੀ ਲੋਕ ਕੀ ਕਹਿੰਦੇ ਚੰਗਾ ਗ੍ਰੰਥੀ ਭਾਈ ਇਹ 1.5-1.5 ਸਾਲ ਹੀ ਖੜਦਾ ਪਰ ਗੱਲ ਹੁੰਦੀ ਹੈ ਕੇਵਲ ਗੁਰੂ ਦੀ ਇਤਿਹਾਸ ਦੀ ਜਦੋਂ ਬੋਲਦੀ ਹੈ ਉੱਥੇ ਨਾਮਧਾਰੀਆਂ ਵੀ ਨੇ ਕਬੀਰ ਪੰਥੀਆਂ ਵੀ ਨੇ ਡੇਰੇ ਜਾਣ ਵਾਲੇ ਵੀ ਨੇ ਹੁਣ ਸਾਰੇ ਰਲ ਕੇ ਆਣ ਕੇ ਵਾਗਰ ਉਠਾ ਲੈਂਦੇ ਨੇ ਵੋਟਾਂ ਦਾ ਕੰਮ ਹੁੰਦਾ ਉੱਥੇ ਹੁਣ ਦੱਸ ਬੰਦਾ ਕੀ ਕਰੇ ਪਰ ਹਰੇਕ ਨਗਰ ਦੇ ਵਿੱਚ ਜਿੰਨੀ ਮਰਜ਼ੀ ਦੁਨੀਆ ਹੋਵੇ ਕੋਈ ਕਬੀਰ ਪੰਥੀਆ ਹੋਵੇ ਭਾਵੇਂ ਕੋਈ ਡੇਰੇ ਜਾਣ ਵਾਲਾ ਸਾਧੇ ਹੋਵੇ ਕੋਈ ਕਿਤੇ ਵੀ ਜਾਂਦਾ ਕੋਈ ਮੁੰਦਰਾ ਪਾਉਂਦਾ ਹੋਵੇ ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਗੱਲ ਗੁਰੂ ਨਾਨਕ ਦੀ ਕਰਨ ਵਾਲੇ ਸਿੰਘ ਨੂੰ ਜਿਹੜਾ ਰੱਖਣਾ ਨਾ ਉਹਨੂੰ ਕੋਈ ਬਾਬਾ ਜੀ ਤੁਸੀਂ ਗੁਰੂ ਨਾਨਕ ਸਾਹਿਬ ਦੀ ਗੱਲ ਕਰਨੀ ਹੈ ਪਰ ਸਾਨੂੰ ਬੜੀ ਕਮ ਸੇ ਕਮ ਜ਼ਿਆਦਾ ਨਹੀਂ ਨਾ 20-50 ਜਾਂ ਗ੍ਰੰਥੀ ਦੀਆਂ ਟਰਾਈਆਂ ਲਈਆਂ ਜਾਂਦੀਆਂ ਨੇ ਉਸ ਤੋਂ ਬਾਅਦ ਇੱਕ ਗ੍ਰੰਥੀ ਸਿੰਘ ਰੱਖ ਲਿਆ ਜਾਂਦਾ ਜਾਂਦੇ ਸਿਫਾਰਿਸ਼ ਲੈ ਲਓ ਜਾਂ ਕੋਈ ਗੁਣ ਵਾਲਾ ਹੁਣ ਜੇ ਗੁਣ ਵਾਲਾ ਭਾਈ ਗੁਰਭੇਜ ਸਿੰਘ ਹੁਣ ਜੇ ਰੱਖ ਲਏ ਅਨੰਦਪੁਰੀ ਵਰਗੇ ਉਸ ਤੋਂ ਬਾਅਦ ਉਹਨਾਂ ਪਤਾ ਕੀ ਕਹਿਣਾ ਜੇ ਇਹਨਾਂ ਨੇ ਮਨਮਤ ਤੇ ਬੋਲੇ ਉਹਨੇ ਕਹਿਣਾ ਬਾਬਾ ਜੀ ਸਾਡੇ ਤੇ ਮੇਲਾ ਵੀ ਲੱਗਦਾ ਇਹ ਕੰਮ ਨਹੀਂ ਚੱਲਣਾ ਇੱਥੇ ਤੇ ਫਿਰ ਪੁੱਛਿਆ ਜਾਵੇ ਪਿੰਡ ਵਾਲਿਆਂ ਨੂੰ ਵੀ ਐਡਾ ਵੱਡੀ ਖੋਜ ਕਰਕੇ ਅਗਰ ਭੇਜ ਸਿੰਘ ਅਨੰਦਪੁਰੀ ਰੱਖ ਲਿਆ ਮੈਨੂੰ ਰੱਖ ਲੈਣਾ ਸੀ ਕਰਨਾ ਤਾਂ ਨਿਤਰੇ ਵੀ ਸੀ ਮੈਂ ਵੀ ਰੋਟੀਆਂ ਖਾਣੀਆਂ ਸੀ ਮੈਂ ਕਿਹੜਾ ਕਿਤੇ ਪੜ੍ਹ ਕੇ ਆਇਆ ਵਾਂ ਜਿਹਨੂੰ ਕਿਤੇ ਕੰਮ ਨਹੀਂ ਮਿਲਦਾ ਗ੍ਰੰਥੀ ਬਣ ਜਾਂਦਾ ਪਹਿਲੀ ਗੱਲ ਇਹ ਵੀ ਨਾਲ ਹੈ ਮੁਆਫ਼ ਕਰਨਾ ਕਿਉਂਕਿ ਕਿਸੇ ਗੁਰੂ ਕੋਲ ਰਹਿ ਕੇ ਜਦੋਂ ਆਪਾਂ ਸਿੱਖਾਂਗੇ ਨਾ ਤੇ ਉਹ ਸੱਚ ਬੋਲਣਾ ਵੀ ਸਿਖਾਉਂਦਾ ਸੀ ਉੱਥੇ ਖੜ ਕੇ ਕਿਉਂਕਿ ਮੇਰੇ ਵਰਗੇ ਗ੍ਰੰਥੀ ਅੱਜ ਕੇਵਲ ਤੇ ਕੇਵਲ ਗੁਰੂ ਘਰਾਂ ਵਿੱਚ ਸੱਚ ਨਹੀਂ ਬੋਲਦੇ ਪਏ ਸਿਰਫ ਗੋਲਮੋਲ ਕਰੀ ਜਾ ਰਹੇ ਨੇ ਤੇ ਕਈ ਵਾਰੀ ਅਸੀਂ ਸ਼੍ਰੋਮਣੀ ਕਮੇਟੀ ਤੱਕ ਵੀ ਮੈਨੂੰ ਲੈ ਕੇ ਪਹੁੰਚੇ ਨੇ ਪਰ ਉੱਥੇ ਗਿਆ ਨਹੀਂ ਉਹਨੇ ਕਿਉਂ ਗੱਲ ਕਹਿਤੀ ਕਹਿੰਦੇ ਬਾਬਾ ਜੀ ਬੱਚੇ ਪਾਲਦੇ ਨੇ ਤੇ ਗੱਲ ਗੋਲਮੋਲ ਕਰੀ ਨਹੀਂ ਤੇ ਅੱਜ ਉੱਥੇ ਡੇਰਾ ਤੇ ਕੱਲ ਨੂੰ ਅਗਲੇ ਪਿੰਡ ਡੇਰਾ ਕਿਉਂਕਿ ਤੁਹਾਡੇ ਕੋਲ ਗੁਣ ਹੈ ਉਹਨਾਂ ਨੇ ਗੁਣ ਦੇਖਣਾ ਪਿੱਛੇ ਘਰ ਹੀ ਪੁੱਛਣ ਜਾਂਦੇ ਨੇ ਵੀ ਕੀ ਕਰਕੇ ਆਇਆ ਜੇ ਪੁੱਛਣ ਜਾਣਗੇ ਉਹਨਾਂ ਨੂੰ ਨਹੀਂ ਲੱਗਣਾ ਕਿਉਂਕਿ ਉਹ ਵੀ ਡੇਰਿਆਂ ਤੇ ਜਾਂਦੇ ਨੇ ਸਾਰਾ ਕੋਲ ਜਾਂਦੇ ਨੇ ਉਹ ਇਸ ਕਰਕੇ ਮੇਰੀ ਬੇਨਤੀ ਹੈ ਮੈਂ ਇੰਨੀ ਦੂਰ ਤੋਂ ਚੱਲ ਕੇ ਕੋਈ ਇਹ ਭੀੜ ਦਾ ਕਰਦਾ ਉਹ ਨਹੀਂ ਬਣਨ ਆਇਆ ਮੈਂ ਸਿਰਫ ਇੱਥੇ ਆਇਆ ਮੈਂ ਕਹਿੰਦਾ ਜਿਹੜੇ ਕੰਮ ਤੇ ਆਪਾਂ ਆਏ ਉਹ ਕਾਰਵਾਈ ਹੋਵੇ ਤੇ ਲਿਖਤੀ ਰੂਪ ਵਿੱਚ ਹੋਵੇ ਵੀ ਕਿੰਨੇ ਦਿਨਾਂ ਦੇ ਵਿੱਚ ਪਾਸ ਹੋਏਗਾ ਤੇ ਇਹ ਬੰਦਾ ਜੇਲ੍ਹ ਚ ਹੋਵੇਗਾ ਨਹੀਂ ਤੇ ਮੈਂ ਗੱਲ ਰੋਕੀ ਸੀ ਇਮੋਸ਼ਨਲ ਕੀਤਾ ਜਾਂਦਾ ਸਿੰਘਾਂ ਨੂੰ ਗੁਰੂ ਨਾਨਕ ਦੇ ਸਿੱਖਾਂ ਨੂੰ ਇਮੋਸ਼ਨਲ ਕੀਤਾ ਜਾਂਦਾ ਵੀ ਮੁਆਫ਼ ਕਰ ਦਿੱਤਾ ਜਾਵੇ ਤੇ ਸ਼ੁਰੂਆਤ ਹੀ ਕਿਹਾ ਗਿਆ ਸੀਗਾ ਤੇ ਸਾਧ ਸੰਗਤ ਜੀ ਥੋੜੇ ਦਿਨਾਂ ਬਾਅਦ ਹੋਰ ਗਲਤੀ ਆਉਣ ਵਾਲੀ ਇੱਕ ਉਹਨੇ ਵੀ ਗਲਤੀ ਕਰਕੇ ਪਤਾ ਕੀ ਕਹਿਣਾ ਕਹਿੰਦਾ ਭਾਈ ਪਹਿਲਾਂ ਮੰਗ ਲੈਂਦੇ ਸੀ ਮਾਫ਼ੀ ਹੁਣ ਦੌੜ ਚੱਲ ਰਿਹਾ ਪਾਗਲਪੰਥੀ ਦਾ ਵੀ ਇਹ ਭਾਈ ਕਮਲਾ ਹੈ ਇਹ ਦਵਾਈ ਖਾਂਦਾ ਇਹ ਮੈਂਟਲ ਅਫਸਰ ਮੈਂਟਲ ਹੈ ਤੇ ਤੁਹਾਡੇ 2 ਦਿਨਾਂ ਤੱਕ ਹੋਰ ਕੇਸ ਵੀ ਆਉਣ ਵਾਲਾ ਕਿਉਂਕਿ ਇਹ ਕੇਸ ਦਬ ਦਿੱਤਾ ਜਾਣਾ ਉਸ ਕੇਸ ਦੇ ਅਸੀਂ ਫਿਰ ਉੱਥੇ ਭੱਜੇ ਫਿਰਾਂਗੇ ਕਿਉਂਕਿ ਸਾਨੂੰ
ਸਾਡੇ ਸਿੱਖ ਪੰਥ ਦੇ ਲੋਕ ਹੱਸਦੇ ਨੇ ਇਹਨਾਂ ਗੱਲਾਂ ਤੋਂ, ਪਰ ਜਿੱਥੇ ਲੋੜ ਪੈਂਦੀ ਸਿੱਖ ਪੰਥ ਖੜਦਾ ਵੀ ਹੈ, ਦੁਖੀਆਂ ਦੇ ਨਾਲ ਵੀ ਖੜਦਾ। ਹਰੇਕ ਪਾਸ ਅਸੀਂ ਇਮੋਸ਼ਨਲ ਹੋ ਜਾਂਦੇ ਹਾਂ, ਪਰ ਇਮੋਸ਼ਨਲ ਹੋਣ ਦੇ ਨਾਲ ਨਾਲ ਸਟੈਂਡ ਵੀ ਲਿਆ ਕਰੋ। ਤੇ ਅੱਜ ਆਪਾਂ ਸਟੈਂਡ ਲੈਣਾ, ਇਹ ਬੰਦਾ ਜੇਲ੍ਹ 'ਚ ਜਾਣਾ ਚਾਹੀਦਾ। ਪਰ ਮੈਨੂੰ ਨੀ ਲੱਗਦਾ, ਐਫ ਆਰ ਆਈ ਜ਼ਰੂਰ ਹੋਏਗੀ, ਪਰ ਥੋੜੇ ਦਿਨਾਂ ਬਾਅਦ ਜਦੋਂ ਦੂਜਾ ਕੇਸ ਆ ਗਿਆ, ਅਸੀਂ ਸਾਰਿਆਂ ਨੂੰ ਉੱਥੇ ਗਿਆ ਹੋਣਾ। ਮੈਨੂੰ ਫੋਨ ਆਏ ਨਾ ਭਾਈ ਗੁਰਦੇਵ ਸਿੰਘ ਦਾ, ਪ੍ਰਣਾਮ ਸਿੰਘ ਫਲਾਣੀ ਜਗ੍ਹਾ ਜਦ ਵੀ ਹੋ ਗਈ ਭਾਈ ਉੱਥੇ ਚੱਲਣਾ, ਚਲੋ ਚੱਲੀਏ, ਮੈਂ ਵੀ ਚੱਕਣਾ ਮੋਟਰਸਾਈਕਲ, ਚੱਲ ਕੇ ਚੱਲਦੇ ਹਾਂ। ਪਰ ਜਿੱਥੇ ਪਿੱਛੇ ਹੋਈ ਹੈ, ਇੱਕ ਨੂੰ ਨਥੇਰ ਪਾ ਦੀ ਜਾਏ, ਦੂਜੇ ਦੀ ਹਿੰਮਤ ਨਹੀਂ ਹੋਵੇਗੀ। ਅੱਜ ਤੱਕ ਮਾਫ ਕੀਤਾ ਗਿਆ, ਕਿਸੇ ਤੇ ਕੋਈ ਪਰਚਾ ਨਹੀਂ ਕੀਤਾ ਗਿਆ। ਜੇ ਪਰਚਾ ਹੋਇਆ ਤੇ ਕਾਰਵਾਈ ਨਹੀਂ ਹੋਈ, ਜੇ ਕਾਰਵਾਈ ਕੀਤੀ ਗਈ ਤੇ ਪੂਰੀ ਸਿਰੇ ਨਹੀਂ ਚੜੀ। ਜੇ ਕਿਤੇ ਚੜੀ ਹੈ ਤਾਂ ਸੱਚ ਮੁੱਕੇ ਬਿੰਦੀ ਹੋ ਸਕਦੀ ਹੈ, ਕੋਈ ਆਪਾਂ ਨੂੰ ਜਾਣਦਾ ਨਹੀਂ ਪਤਾ। ਸੋ ਗੁਰੂ ਕਿਰਪਾ ਕਰੇ, ਆਪਾਂ ਸਵੇਰ ਦੇ ਆਏ ਹਾਂ, ਗੁਰੂ ਸਾਹਿਬ ਕਿਰਪਾ ਕਰੇ, ਜਿਸ ਮਨਸ਼ਾ ਨੂੰ ਭਾਵਨਾ ਨੂੰ ਲੈ ਕੇ ਆਏ ਨਾ, ਉਸ ਇਨਸਾਨ ਤੇ ਪਰਚਾ ਹੋਣਾ ਚਾਹੀਦਾ। ਪਰਚੇ ਤੋਂ ਬਾਅਦ ਕਾਰਵਾਈ, ਤੇ ਉਹ ਇਨਸਾਨ ਜੇਲ੍ਹ 'ਚ ਜਾਣਾ ਚਾਹੀਦਾ। ਕਿਉਂਕਿ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਨਾਂ ਗੁਰਦਾਸ, ਨਾਂ ਸਾਡੇ ਗੁਰੂ ਸਾਹਿਬ ਦੇ ਭਾਈ ਗੁਰਦਾਸ ਜੀ ਦਾ, ਭਾਈ ਗੁਰਦਾਸ ਜੀ, ਅਸੀਂ ਭਾਈ ਗੁਰਦਾਸ ਜੀ ਕਹਿੰਦੇ ਹਾਂ। ਇਹਨੂੰ ਮੈਂ ਗੁਰਦਾਸ ਨਹੀਂ ਕਹਿਣਾ, ਗੁਰਦਾਸੂ ਕਹਿ ਸਕਦਾ। ਮਾਨ ਵੀ ਨਹੀਂ ਕਹਿਣਾ ਚਾਹੁੰਦਾ, ਮਾਨ ਬੜਾ ਵੱਡਾ ਰੁਤਬਾ, ਕਿਸੇ ਨੂੰ ਮਾਨ ਮਿਲਦਾ। ਸੋ ਆਓ, ਦਾਸ ਕੋਲ ਬੋਲਦੇ ਆ, ਬੇਅੰਤ ਗਲਤੀਆਂ ਹੋ ਗਈਆਂ ਨੇ। ਜਿਵੇਂ ਦਾ ਜਾਚਕ ਹਾਂ ਭਾਈ ਅਮਰੀਕ ਸਿੰਘ ਜੀ ਨਾਲਾ ਸਾਹਿਬ, ਸਾਡੇ ਸਤਿਕਾਰਯੋਗ, ਇਹ ਅੰਦਰੋਂ ਆਏ ਨੇ। ਹੁਣ ਕੀ ਅੰਦਰ ਫੈਸਲਾ ਹੋਇਆ ਤੇ ਗੁਰੂ ਸਾਹਿਬ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਾਰੀ ਸੰਗਤ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ। ਮੈਂ ਫਿਰ ਆਪਣੇ ਵੱਲੋਂ ਜਿੰਨੀਆਂ ਵੀ ਸੰਗਤਾਂ ਗੁਰੂ ਦਾ ਪਿਆਰ, ਗੁਰੂ ਦਾ ਸਤਿਕਾਰ, ਗੁਰੂ ਦਾ ਦਰਦ ਲੈ ਕਰਕੇ ਸਵੇਰ ਦੇ ਸਮੇਂ ਤੋਂ ਇਸ ਸਮੇਂ ਤੱਕ ਭੁੱਖ ਪਿਆਸ ਨੂੰ ਆਪਣੇ ਤਨ ਤੇ ਹੰਡਾ ਕਰਕੇ ਬੈਠੀਆਂ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਅੰਦਰ ਦੀ ਪ੍ਰਸ਼ਾਸਨ ਦੀ ਕੀ ਕਾਰਵਾਈ ਹੋਈ ਆ, ਉਹ ਆਪ ਜੀ ਦੀ ਇਜਾਜ਼ਤ ਲੈ ਕਰਕੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਸੀ। ਆਪ ਸੰਗਤਾਂ ਨੇ ਇਜਾਜ਼ਤ ਦਿੱਤੀ ਤਾਂ ਗਏ ਆ, ਆਪਣੀ ਮਰਜ਼ੀ ਨਾਲ ਨਹੀਂ। ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਜੋ ਪ੍ਰਸ਼ਾਸਨ ਕਾਰਵਾਈ ਕਰੇਗਾ ਜਾਂ ਸਾਡੀ ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਆ, ਤੁਹਾਡੇ ਨਾਲ ਆ ਕਰਕੇ ਸਟੇਜ ਤੇ ਸਾਂਝੀ ਕਰਾਂਗੇ। ਗੁਰਮੁਖੋ, ਉਹ ਕਾਰਵਾਈ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਇਹ ਹੋਈ ਹੈ, ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਤੁਸੀਂ ਆਪਣੇ ਬਿਆਨ ਦਰਜ ਕਰਾਓ। ਚਾਰ ਸਿੰਘਾਂ ਨੇ ਆਪਣੇ ਬਿਆਨ ਦਰਜ ਕਰਵਾ ਦਿੱਤੇ ਆ। ਜਿਹੜਾ ਅਗਲਾ ਪ੍ਰਸ਼ਾਸਨ ਦਾ ਰਵੱਈਆ ਉਹ ਇਹ ਹੈ, ਉਹਨਾਂ ਨੇ ਕਿਹਾ ਵੀ ਤੁਰੰਤ ਕਾਰਵਾਈ FIR ਅਸੀਂ ਨਹੀਂ ਕਰ ਸਕਦੇ, ਜਿਹੜੇ ਤੁਹਾਡੇ ਬਿਆਨ ਆ ਇਹ ਅਸੀਂ SSP ਸਾਹਿਬ ਕੋਲ ਲੈ ਕੇ ਜਾਣੇ ਆ। ਉਹਨਾਂ ਤੋਂ ਬਾਅਦ ਇਹਨਾਂ ਦਾ ਇੱਕ ਕਾਨੂੰਨੀ ਅਫਸਰ ਹੁੰਦਾ ਜਿਹਨੂੰ DA ਲੀਗਲ ਕਹਿੰਦੇ ਆ, ਉਹਦੇ ਕੋਲ ਲੈ ਕੇ ਜਾਣੇ ਆ। ਉਹਨੇ ਸਾਨੂੰ ਇਹ ਬਿਆਨ ਪੜ੍ਹ ਕਰਕੇ ਫਿਰ ਦੱਸਣਾ ਵੀ ਇਸ ਬਿਆਨਾਂ ਦੇ ਆਧਾਰ ਤੇ ਆ ਇਹਦੇ ਤੇ ਧਾਰਾ ਲੱਗ ਸਕਦੀ ਆ। ਇਹ ਉਹਦੇ ਬਿਆਨ ਉਹਦੇ ਪੜ੍ਹਨ ਤੋਂ ਬਾਅਦ ਫਿਰ ਇਹ ਧਾਰਾ ਲੱਗੇਗੀ। ਧਾਰਾ ਲੱਗਣ ਤੋਂ ਬਾਅਦ ਇਹ ਰਿਪੋਰਟ, ਇਹ ਬਿਆਨ ਦੁਬਾਰਾ ਥਾਣੇ ਆਉਣਗੇ ਤੇ ਥਾਣੇ FIR ਦਰਜ ਹੋਵੇਗੀ। ਇਹਨੂੰ ਰਾਤ ਵੀ ਲੱਗ ਸਕਦੀ ਆ, ਕੱਲ੍ਹ ਦਾ ਸਮਾਂ ਵੀ ਲੱਗ ਸਕਦਾ। ਜੋ ਉਹਨਾਂ ਨੇ ਸਾਨੂੰ ਆਪਣੇ ਸੁਝਾਅ ਦਿੱਤੇ ਆ ਜਾਂ ਆਪਣੇ ਵਿਚਾਰ ਦਿੱਤੇ ਆ, ਉਹ ਗੁਰਮੁਖੋ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਆ। ਪ੍ਰਸ਼ਾਸਨ ਤੇ ਆਪਾਂ ਯਕੀਨ ਕਰਨਾ ਜਾਂ ਨਹੀਂ ਕਰਨਾ, ਇਹ ਸੰਗਤ ਦਾ ਆਪਣਾ ਨਿੱਜੀ ਫੈਸਲਾ। ਜੋ ਵਿਚਾਰ, ਜੋ ਸੁਝਾਅ ਜਿਹੜੇ ਸਾਡੇ ਪ੍ਰਸ਼ਾਸਨ ਵਾਲਿਆਂ ਨਾਲ ਹੋਏ ਸਨ, ਉਹ ਤੁਹਾਡੇ ਨਾਲ ਮੈਂ ਤੇ ਮੈਂ ਸਾਂਝੇ ਕੀਤੇ ਆ। ਜੇ ਤੇ ਆਪਾਂ ਨੂੰ ਪ੍ਰਸ਼ਾਸਨ ਦੇ ਉੱਪਰ ਵਿਸ਼ਵਾਸ ਹੈ, ਰਾਤ ਦਾ ਤੇ ਕੱਲ੍ਹ ਦਾ ਸਮਾਂ ਵੀ ਲੱਗ ਸਕਦਾ। ਜੋ ਪ੍ਰਸ਼ਾਸਨ ਨੇ ਕਾਰਵਾਈ ਦੱਸੀ ਆ, SSP ਦੀ ਸਹਿਮਤੀ, DA ਲੀਗਲ ਦੀ ਸਹਿਮਤੀ, ਉਹਦੇ ਤੋਂ ਬਾਅਦ ਇਸ ਸਿਟੀ ਥਾਣੇ ਦੇ ਵਿੱਚ ਆਉਣੇ ਆ, ਫਿਰ ਇਹ ਪਰਚਾ ਕੱਟਿਆ ਜਾਣਾ। ਉਹਨਾਂ ਚਿਰ ਪਰਚਾ ਨਹੀਂ ਕੱਟਿਆ ਜਾਣਾ। ਜੇ ਤੇ ਆਪਣੀ ਸਹਿਮਤੀ ਆ, ਆਪਾਂ ਪ੍ਰਸ਼ਾਸਨ ਨੂੰ ਹਾਂ ਕਰੀਏ। ਜੇਕਰ ਸੰਗਤਾਂ ਦੀ ਸਹਿਮਤੀ ਨਹੀਂ ਤੇ ਆਪਾਂ ਪ੍ਰਸ਼ਾਸਨ ਨੂੰ ਜਾ ਕੇ ਕਹਿ ਦਿੰਦੇ ਹਾਂ ਕਿ ਸੰਗਤ ਤੁਹਾਡੇ ਫੈਸਲੇ ਦੇ ਨਾਲ ਸਹਿਮਤ ਨਹੀਂ, ਸਾਨੂੰ ਤੁਰੰਤ ਕਾਰਵਾਈ, ਤੁਰੰਤ FIR ਦੀ ਨਕਲ ਚਾਹੀਦੀ ਆ। ਉਹਨਾਂ ਚਿਰ ਸੰਗਤਾਂ ਨਹੀਂ ਮੰਨਦੀਆਂ। ਇਹ ਸੰਗਤ ਦਾ ਫੈਸਲਾ
हां जा ना दे विच तुसी गुरमुखो सारे दस दियो कि आपां उहनां नूं 24 घंटे दा समां मंगदे आ, आपां 24 घंटे दा समां देणा जां 24 घंटे दा समां आपां नूं नहीं देणा। जेकर तुसी इस जगह ते बहना ते गुरमुखो असी तुहाडे नाल आ, जेकर समाप्ति करके जाणा फिर भी असी तुहाडे नाल, जो प्रशासन दा फैसला सी, जो प्रशासन दे सुझा सन, आप संगतां दे नाल मीडिया दे राही एक मैक तो सांझे कीते, भुलना चुकां दी खिमा। मैं दोबारा फिर सारियां संगतां दा, मीडिया वाले वीरां दा धन्नवाद करदा जिन्हां ने कि समुची संगत की आवाज नूं देशां अते विदेशां विच पहुंचाउण दा अपना पूरा योगदान इस मोर्चे विच पाया। मैं प्रशासन वाहिगुरू मीडिया वाले वीरां दा, समुचियां संगतां दा, जथेबंदियां दा, जिहड़े भी चल करके आए, मैं सारिआं दा धन्नवाद। अपनी हां जां ना इह संगतां दा फैसला, जे हां करनी तां, जे ना करनी तां इह संगतां दा फैसला, भुल्लां चुक्कां दी खिमा। सारे गल कर तुसी वाहिगुरू जी का खालसा वाहिगुरू जी की फतेह। वाहिगुरु जी का खालसा वाहिगुरु जी की फतेह। सत्कारयोग भाई अमरीक सिंह जी अजनाला साहब, जो प्रशासन के नाल अंदर विचार हुई है, टेबल टाक हुई है, उन्होंने आने के दसना की है। यह फैसला संगत ने करना है, आपा इन्हां ते यकीन करना जा नहीं करना डिपेंड करता है अपने उपर। क्योंकि मैं एक गल जरूर रखांगा, प्रशासन के उपर यकीन करना या नहीं करना 1986 के कांड वापर अज तक इतिहास पढ़ के देख लो सानू कितना फैसला मिल गया। सोचने वास्ते समा दिता जाता है, संगत की गुणवत्ता करती है विचार करने तो बाद मीडिया सारा दस दिता जाएगा। विचार करने तो उपरंत फिर जाके अजनाला साहब जी जेडे होर पदवंते सजन गए थे वह इन्होंने गुरमती विचार जो भी विचार होगी की जाएगी। वाहगुरु जी का खालसा वाहगुरु जी की फतेह। सारी संगत चरणा जो साडे सरकार जो भाई साहब भाई अमरीक सिंह जी वालों बेनती की गई है, उसके संबंध च मेरी रिपोर्टर की संगत वालों जो विचार आ जथेबंदियां दे आगुआं नूं जो साडी बेनती आ, असीं हर हुक्म मन्नण नूं संगत तैयार आ जो तुहाडा हुक्म होवे। पर आपां नूं इह पता ही आ सारिआं नूं वी इह इनवैसटीगेशन कदी होणी आ जी, उहने गलती कीती आ, उहने घोर पाप कीता आ। जिहड़े डीए लीग दी सलाह लई जांदी आ उह तां लई जांदी आ जी इस बंदे ने गलती कीती आ कि नहीं कीती। संगत जी आपां नूं तां पता ही आ, सिख संगत दे दिलां विच रोस आ, सिख संगत दे दिलों दिमाग विच उस शख्स ने गुरु साहब नूं अपने डेरे नाल जोड़ के जिहड़ी घोर पाप कीता उस डीए लीगल की सलाह लैनी ना लैनी प्रशासन का कम हो सकता, पर संगत वालों तो वह दोषी है ही आ। असीं नकोदर वासियों वालों जथेदार जी नूं विश्वास दवाउने आ, जेकर तुहाडा मोर्चा पक्का लगता इत्थे रहण बसेरे का प्रबंध लंगर पाणी का प्रबंध साडा होगा, साडी जिम्मेवारी बनती है, असीं खूब इहनूं पूरा सेवा निभावांगे। अगे तुहाडी जथेबंदियां दे जिहड़े आगू उहनां दे जो करना सिख संगत दे करना, संगत दी जिहड़ी भावना आ, मेरा ख्याल तां इह पाणी विच मधाणी पाती 2-3-4 दिन गल ठंडी हो गई, फिर तां उही गल हो गई जी। इहदा मत सिख पाउण दी कितें सुनवाई है नहीं पंजाब च। पंजाब सरकार मुर्दाबाद, पंजाब पुलिस मुर्दाबाद। इत्थे दोषी सानूं भरे मन नाल कहना पैणा वी इत्थे दोषी सोशल मीडिया ते वीडियो चढ़ गई पूरे बंद विच, उस बंदे ने अपनी गल पचारती, फिर सानूं इंसाफ ना मिले, फिर सिख कौम खड़ी किथे आ। असीं पंजाब दे विच भी अपने धरती ते रहिंदे होए भी अपने गुरु साहिबानां दे किंतु परंतू सुणीए तां ही खड़े किथे आ। मैं आगू साहिबां नूं बेनती विश्वास दिवाउणा जी, तुहाडा कमेटी बनाओ जो तुहाडा फैसला सिर मत्थे, पर इंसाफी वाली गल नहीं होई। जिदा भाई साहब कह के गए आ ना 84 का इंसाफ ना दिल्ली के दंगे का इंसाफ, फिर सानू यही सोचना पैंदा भी सिखा का जिहड़ा मर्जी धक्का हो जाए, अज भी धक्का ते कल भी धक्का, सानू इंसाफ नहीं मिलता। जेकर सानू इंसाफ मिलता तो असीं प्रशासन ते विश्वास करते हैं,
ਨਹੀਂ ਤਾਂ ਫਿਰ ਸੰਗਤ ਜੀ ਆਪਾਂ ਜੋ ਸਾਡੇ ਆਪਣੇ ਆਗੂ ਕਹਿਣਗੇ ਆਪਾਂ ਉਹਨਾਂ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਹਿਦਾ ਸਾਹਿਬ ਕਾਕਾ ਜੀ, ਪੁਲਿਸ ਨੂੰ ਇਹ ਗੱਲ ਪੁੱਛੀ ਗਈ ਹੈ ਕਿ ਜੇਕਰ ਡੀ ਜੀ ਪੀ ਸੈਣੀ ਵਰੀ ਰਾਤ ਨੂੰ 2 ਵਜੇ ਤੱਕ ਕੋਰਟ ਖੁੱਲ੍ਹ ਸਕਦੀ ਹੈ, ਏਡੇ ਵੱਡੇ ਮੁੱਦੇ ਤੇ ਇੱਕ ਪਾਸੇ ਗੁਰੂ ਸਾਹਿਬ ਹੋਣ ਤੇ ਡੀ ਜੀ ਪੀ ਸੈਣੀ ਗੁਰੂ ਸਾਹਿਬ ਨੂੰ ਵੱਡਾ ਤੇ ਹੈ ਨਹੀਂ ਸੀ। ਹੁਣ ਅਸੀਂ ਉਹਨਾਂ ਨਾਲ ਸਹਿਮਤ ਨਹੀਂ ਹੋਏ। ਜਿਹੜੀ ਸਾਡੀ ਗੱਲਬਾਤ ਪੁਲਿਸ ਵਾਲਿਆਂ ਨਾਲ ਹੋਈ ਆ, ਅਸੀਂ ਤੁਹਾਨੂੰ ਆ ਕੇ ਸਾਰੀ ਗੱਲ ਦੱਸੀ ਆ ਕਿ ਉਹਨਾਂ ਨੇ ਸਾਨੂੰ ਦੱਸਿਆ ਜੇ ਕਰਨਾ ਤਾਂ ਤੇ ਨਹੀਂ ਕਰਨਾ ਤਾਂ ਸਾਡਾ ਕੋਈ ਨਹੀਂ ਫੈਸਲਾ। ਨਹੀਂ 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 ਸਰ, ਮੈਂ ਤੁਹਾਡੇ ਵੱਲੋਂ ਕਹਿ ਰਿਹਾ ਸੀ ਕਿ ਤੁਸੀਂ ਪੁਲਿਸ ਨੂੰ ਕਹਿ ਸਕਦੇ ਸੈਣੀਵਾਰੀ ਤਾਂ ਤੁਸੀਂ ਰਾਤ ਨੂੰ ਅਦਾਲਤਾਂ ਵੀ ਖੁਲਵਾ ਸਕਦੇ 2-2 ਵਜੇ ਤੱਕ। ਗੁਰੂ ਸਾਹਿਬ ਦੀ ਗੱਲ ਆਉਂਦੀ ਹੈ ਤਾਂ ਉਦੋਂ ਤੁਹਾਨੂੰ ਇੱਦਾਂ ਹੀ ਲੱਭਦਾ ਕਰਨਾ ਉਹਨੂੰ ਫੋਨ ਸੱਦਣ ਇੱਥੇ, ਉਹਨੂੰ ਕਹਾਂ ਵੀ ਸਵੇਰੇ ਵੀਰਵਾਰ ਹੈ, ਸੰਗਤ ਇਹ ਨਾ ਹੋਵੇ ਕਿ ਉਹਨੂੰ ਪੁੱਤ ਦੇ ਡੇਰੇ 'ਚ ਪਹੁੰਚੀ ਹੋਵੇ, ਫਿਰ ਕੀ ਕਰੇਗਾ, ਫਿਰ ਵੀ ਤਾਂ ਪਹੁੰਚੇਗਾ। ਇੱਕ ਮਿੰਟ ਇੱਕ ਮਿੰਟ ਮੀਡੀਆ ਵਾਲੇ ਨਾ ਦੋ ਠੀਕ ਹੈ ਬੰਦ ਕਰ, ਤੁਹਾਡਾ ਕੰਮ ਸ਼ੁਰੂ ਹੋ ਗਿਆ। ਨਹੀਂ ਮੇਰੇ ਕਾਊਂਟਰ ਮੀਡੀਆ ਵਾਲੋ ਕੁਐਸਚਨ ਹੈ, ਮੈਂ ਮੀਡੀਆ ਤੋਂ ਐਨ ਆਰ ਆਈ ਕੈਂਪ ਤੋਂ ਮੈਂ ਜੀ ਆ ਕਰਿਓ ਚੱਲ। ਹਾਂਜੀ ਦੋ ਮਿੰਟ ਯਾਰ ਬੰਦ ਵਿਚਾਰ ਕਰ ਲੈਣਗੇ ਫਿਰ ਜਵਾਬ ਦੇਣਗੇ। ਤੁਸੀਂ ਵਿਚਾਰ ਉਹਨੂੰ ਮੂੰਹ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸਿੱਖ ਸੰਗਤਾਂ ਵੱਲੋਂ ਮੈਂ ਮੀਡੀਆ ਨੂੰ ਜਾਣਕਾਰੀ ਦੇ ਦੇਵਾਂ ਕਿ ਪਹਿਲਾਂ ਹੁਣ ਬੈਠ ਕੇ ਸਾਰੀ ਵਿਚਾਰ ਹੋਣੀ ਹੈ ਇਸ ਮਸਲੇ ਤੇ ਜੋ ਵੀ ਅੰਦਰ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਸਿੱਖ ਸੰਗਤ ਅਤੇ ਆਗੂ ਸਾਹਿਬਾਨਾਂ ਦੇ ਵਾਸਤੇ ਕੀ ਆਪਸ ਚ ਵਿਚਾਰ ਹੁੰਦੇ ਨੇ, ਕਿੱਥੇ ਅਸੀਂ ਖੜੇ ਹਾਂ ਜਾਂ ਅਸੀਂ ਬਹਿਣਾ ਜਾਂ ਅਸੀਂ ਉੱਠਣਾ ਹੈ, ਉਹ ਅਸੀਂ ਆਪਣੇ ਸਾਰੇ ਜਥੇਬੰਦੀਆਂ ਦੇ ਆਗੂ ਵਿਚਾਰ ਕਰਕੇ ਬਾਅਦ ਵਿੱਚ ਮੀਡੀਆ ਨੂੰ ਦੱਸ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਗਭਗ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਆ ਵੀ 2-4 ਮਿੰਟ ਜਿੰਨਾ ਚਿਰ ਫੈਸਲਾ ਨਹੀਂ, ਆਪਣਾ ਵਿਚਾਰ ਕਰ ਥੋੜਾ ਜਿਹਾ ਹੌਸਲਾ ਰੱਖੋ, ਥੋੜਾ ਜਿਹਾ ਹੌਸਲਾ ਰੱਖੋ, 5 ਮਿੰਟ ਥੋੜਾ ਜਿਹਾ ਮੇਰੇ ਵੀ ਥੋੜਾ ਜਿਹਾ ਸਮਾਂ ਆਪਾਂ ਬੈਠ ਕੇ ਵਿਚਾਰ ਕਰੂਗਾ ਦੁਨੀਆਂ ਦੀ, ਬਾਅਦ ਵਿੱਚ ਆਪਾਂ ਇਹ ਗੱਲ ਮੀਡੀਆ ਦੇ ਉੱਪਰ ਹੀ ਕਰਨੀ ਆ। ਥੋੜਾ ਜਿਹਾ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਥੋੜਾ ਸਮਾਂ ਸਬਰ ਰੱਖੋ। ਨੌਜਵਾਨ ਆਰਾਮ ਦੇ ਨਾਲ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੈ, ਸਾਡੇ ਨੌਜਵਾਨਾਂ ਦਾ ਗੁੱਸਾ ਆ ਵੀ ਤੁਸੀਂ ਸਾਰੇ ਅੱਗੇ ਖੜ ਜਾਂਦੇ ਹੋ ਪਰ ਸਾਈਡ ਉਹਨਾਂ ਨੂੰ ਦਿਸਦਾ ਨਹੀਂ। ਬਸ ਇਹੀ ਬੇਨਤੀ ਹੈ ਤੁਹਾਨੂੰ, ਥੋੜਾ ਜਿਹਾ ਮੇਰੇ ਵੀਰ ਆਰਾਮ ਦੇ ਨਾਲ, ਨੌਜਵਾਨ ਵੀਰਾਂ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਆਰਾਮ ਦੇ ਨਾਲ। ਮੀਡੀਆ ਬੰਦ ਹੈ ਤੇ ਨੌਜਵਾਨ ਵੀਰਾਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਬੈਠ ਕੇ ਵਿਚਾਰ ਕਰੋ, ਉਸ ਤੋਂ ਬਾਅਦ ਕੋਈ ਗੱਲ ਨੀ। ਮਹਾਰਾਜ ਕਹਿੰਦੇ ਨੇ ਮੀਡੀਆ ਤੋਂ ਬਗੈਰ ਸਾਡੀ ਕੋਈ ਕਦੇ ਨੀ। ਮੀਡੀਆ ਵਾਲਿਆਂ ਨੂੰ ਬੇਨਤੀ ਹੈ ਵੀਰਾਂ ਨੂੰ ਕਿ ਸਾਈਡ ਤੇ ਆ ਜਾਓ, ਪਿੱਛੇ ਸੰਗਤ ਨਹੀਂ ਬਖਰੀ ਕਰਦਾ ਤਾਂ ਫੋਰ ਦੇ ਬੇਨਤੀ ਹੈ।
ਸਾਰੇ ਸੰਗਤ ਨੂੰ ਬੇਨਤੀ ਹੈ ਸਾਰਿਆਂ ਦਾ ਯੋਗਦਾਨ ਆ, ਜਿਹੜੇ ਸਿੰਘ ਕਰਕੇ ਆਏ ਆ ਉਹਨਾਂ ਦਾ ਬੜਾ ਵੱਡਾ ਯੋਗਦਾਨ ਆ, ਵੀਰੀਏ ਵਾਲਿਆਂ ਦਾ ਵੱਡਾ ਯੋਗਦਾਨ ਆ। ਆਪਾਂ ਕਿਸੇ ਦੀ ਸ਼ਾਨ ਦੇ ਖਿਲਾਫ ਨਾ ਬੋਲੀਏ, ਜੇ ਕਿਸੇ ਨੂੰ ਗੱਲ ਕਰਨੀ ਆ ਤੇ ਇੱਕ ਨੂੰ ਇੱਕ ਦੂਜੇ ਨੂੰ ਪ੍ਰੇਮ ਭਾਵਨਾ ਦੇ ਨਾਲ ਪ੍ਰੇਮ ਦੇ ਨਾਲ ਉਧਰ ਪੈਣ ਦੀ ਨਾ, ਉਧਰ ਉਹ ਗਲਤ ਬੋਲ ਕੇ ਗਿਆ ਯਾਰ ਬੰਦਾ, ਉਧਰ ਆ ਗਿਆ ਪਤਾ ਨੀ ਕੀ ਬੋਲ ਗਿਆ ਸਾਡੇ ਵੀਰਾਂ ਥੋੜੀ ਗੱਲ ਬਣੀ ਆ ਕੋਈ ਕਿੰਨੀਆਂ ਕਿੰਨੀਆਂ ਦੂਰਾਂ ਤੋਂ ਵੇਖੋ ਤੁਸੀਂ ਆਏ ਹੋ ਮਿਹਨਤ ਕਰਕੇ ਆਪਣਾ ਤੇਲ ਫੂਕ ਕੇ ਦਿਹਾੜੀਆਂ ਤੋੜ ਕੇ, ਜੇ ਆਪਾਂ ਇਕੱਠੇ ਬਹਿ ਕੇ ਵਿਚਾਰ ਨਾ ਕਰਾਂਗੇ ਤੇ ਗੱਲ ਹੀ ਨਾ ਬਣਨੀ। ਉਹ ਆ ਜਾਓ ਸਾਰੇ ਜਲ ਪਾਣੀ ਜਿਹਨਾਂ ਨੇ ਛਕ ਲਿਆ ਆ ਕੇ, ਤੇ ਹੁਣ ਆਪਾਂ ਜਿਹੜੇ ਵਿਚਾਰ ਆ ਉਹ ਤੁਹਾਡੇ ਗਲੀ ਰੱਖ ਦਈਏ, ਫੈਸਲਾ ਤੁਸੀਂ ਕਰਨਾ ਭਾਈ, ਅੱਗੇ ਤੁਸੀਂ ਲੱਗਣਾ ਸੀ ਤੇਰਾ ਨਾਲ ਆ ਤੁਹਾਡੇ। ਪਰਵਿੰਦਰ ਸਿੰਘ ਜਦੋਂ ਯਾਰ ਸ਼ਰਾਬੀ ਨੂੰ ਪਰਾਂ ਪਜਾ ਦਿਓ, ਬਾਕੀ ਸਿੰਘਾਂ ਨੂੰ ਇੱਧਰ ਲੈ ਆਓ, ਸਿੰਘਾਂ ਨੂੰ ਇੱਧਰ ਲੈ ਆਓ ਸਾਰਿਆਂ ਨੂੰ। ਕਿਸੇ ਨੇ ਵੀਡੀਓ ਬਣਾ ਕੇ ਪਾ ਤੇ ਉਹਨਾਂ ਕਹਿਣਾ ਵੀ ਕੁੱਟਿਆ ਕਿਸੇ ਨੂੰ। ਉਹਨਾਂ ਦੇ ਸ਼ਰਾਰਤੀ ਵੀ ਬੰਦੇ ਘੱਲਣੇ ਨੇ ਤੁਹਾਡੇ ਵਿੱਚ, ਸ਼ਰਾਰਤਾਂ ਵੀ ਕਰ ਸਕਦੇ ਨੇ ਉਹ, ਆਪਾਂ ਸਹਿਜ ਰੱਖਣੀ ਆ। ਚਲੋ ਦੱਸੋ ਭਾਈ, ਭਾਈ ਪ੍ਰਦੀਪ ਸਿੰਘ ਮੋਦੇ ਨਾ, ਭਾਈ ਕੁਲਦੀਪ ਸਿੰਘ ਮੋਦੇ ਭਾਈ ਕੁਲਦੀਪ ਸਿੰਘ ਮੋਦੇ ਕਿਹੜੇ ਪਾਸੇ ਆ? ਸਰੂਪ ਸਿੰਘ, ਭਾਈ ਸਰੂਪ ਸਿੰਘ ਇੱਧਰ ਆਓ, ਇੱਧਰ ਆਇਓ। ਗੁਰਮੁਖੋ ਜਿਹੜੇ ਸਿਆਣੇ ਮੋਤ ਮਾਰੇ ਸਾਰੇ ਮੋਤ ਮਾਰਿਆ, ਕਿਰਪਾ ਕਰਕੇ ਨਾ ਥੱਲੇ ਬਹਿ ਜਾਓ, ਜੇ ਤੇ ਤੁਹਾਡੀ ਕੋਈ ਅਗਵਾਈ ਨਹੀਂ ਕਰਦਾ ਤੇ ਤੁਸੀਂ ਤਾਂ ਵੀ ਲਾਂਭੇ ਦੇਣੇ ਵੀ ਯਾਰ ਸਾਡੀ ਕੋਈ ਅਗਵਾਈ ਕਰਨ ਵਾਲਾ ਨਹੀਂ, ਜੇ ਕੋਈ ਅਗਵਾਈ ਕਰਦਾ ਫਿਰ ਆਪਾਂ ਉਹਦੀ ਗੱਲ ਨਹੀਂ ਮੰਨਦੇ, ਦੱਸੋ ਇਹ ਗੱਲ ਫਿਰ ਆਪਣੀ ਕਿੱਧਰ ਨੂੰ ਜਾਊਗੀ। ਜੇ ਕੋਈ ਨਹੀਂ ਆਉਂਦਾ ਫਿਰ ਤੁਸੀਂ ਕਹਿ ਦਿੰਦੇ ਵੀ ਸਾਡੀ ਕੋਈ ਸੁਣਦਾ ਨੀ, ਜੇ ਕੋਈ ਸੁਣਦਾ ਉਹਦੀ ਫਿਰ ਤੁਸੀਂ ਗੱਲ ਨੀ ਮੰਨਣੀ। ਮਾੜੀ ਜੀ ਗੱਲ ਤੇ ਆਪਾਂ ਇੱਕ ਦੂਜੇ ਦੇ ਨਾਲ ਤੂੰ ਤੋਂ ਮੈਂ ਕਰਨ ਲੱਗ ਪਏ ਨੇ, ਗੁਰੂ ਕੋਈ ਸਿਆਣਪ ਨਹੀਂ। ਮੈਂ ਸਵੇਰੇ ਵੀ ਬੇਨਤੀ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਕਿ ਆਪਣੇ ਅੰਦਰ ਜਿੱਥੇ ਜਜ਼ਬਾ ਨਾ ਉੱਥੇ ਸਾਡੇ ਅੰਦਰ ਜਰਨ ਸ਼ਕਤੀ ਵੀ ਹੋਣੀ ਚਾਹੀਦੀ ਹੈ, ਕੱਲਾ ਜਜ਼ਬਾ ਵੀ ਨਹੀਂ ਕੁਛ ਕਰਦਾ ਤੇ ਕਦੀ ਜਰਨ ਸ਼ਕਤੀ ਵੀ ਨਹੀਂ। ਜਿੱਥੇ ਜਜ਼ਬਾ ਉੱਥੇ ਜਜ਼ਬਾ ਵਿਖਾਓ, ਜਿੱਥੇ ਜਰਨ ਸ਼ਕਤੀ ਦੀ ਲੋੜ ਹੈ ਉੱਥੇ ਜਰਨ ਸ਼ਕਤੀ ਵਿਖਾਓ। ਇਸ ਕਰਕੇ ਮੈਂ ਸਾਰੇ ਸਿੰਘਾਂ ਨੂੰ ਬੇਨਤੀ ਕਰਦਾ ਹੈ ਬੈਠਣ ਦੀ ਕਿਰਪਾਲਤਾ ਕਰੋ, ਆਪਾਂ ਪੰਜਾਂ ਸੱਤਾਂ ਮਿੰਟਾਂ ਸਾਰਾ ਫੈਸਲਾ ਕਰ ਲੈਣਾ ਵੀ ਕਿਵੇਂ ਕਰਨਾ ਨਹੀਂ ਕਰਨਾ, ਹਾਂ ਜਾਂ ਨਾ, ਇਹ ਦੋ ਚਾਰ ਮਿੰਟ ਦਾ ਫੈਸਲਾ। ਇਸ ਕਰਕੇ ਸਾਰੇ ਸਿੰਘ
बैठन की कृपालता करो सारे। वाहिगुरु जी का खालसा वाहिगुरु जी का ਬਿਆਨ ਲਏ ਆ ਜਾਣਗੇ ਐਸ ਐਸ ਪੀ ਕੋਲੇ, ਐਸ ਐਸ ਪੀ ਕੋਲੋਂ ਅਸੀਂ ਲੈ ਕੇ ਜਾਵਾਂਗੇ ਬਾਈ ਹੈਂਡ ਜਿਹੜਾ ਇਹਨਾਂ ਦਾ ਲੀਗਲ ਕੋਲੇ, ਉਹਨੇ ਸਾਨੂੰ ਸਲਾਹ ਦੇਣੀ ਆ ਵੀ ਇਸ ਜੁਰਮ ਦੀ ਆਹ ਧਾਰਾ ਬਣਦੀ ਆ। ਉਸ ਤੋਂ ਬਾਅਦ ਜਦੋਂ ਉਹਨੇ ਸਾਨੂੰ ਦੱਸਤਾ ਫਿਰ ਅਸੀਂ ਐਫ ਆਈ ਆਰ ਕੱਟਣੇ ਆ, ਉਹਨੂੰ ਪਹਿਲਾਂ ਕਟਾ ਲਓਗੇ ਕੱਟ ਦੇਵਾਂਗੇ, ਪਰ ਜੇ ਕੋਰਟ ਦੇ ਵਿੱਚ ਕੋਈ ਮੁਸ਼ਕਿਲ ਆ ਜੇ ਜ਼ਿੰਮੇਵਾਰ ਕਿਉਂਕਿ ਅੱਗੇ ਕਈ ਵਾਰ ਅਸੀਂ ਉੱਥੇ ਫਤਿਹਗੜ੍ਹ ਸਾਹਿਬ ਹੋਇਆ ਸੀ ਨਾ, ਉਹ ਜੋ ਆਪਾਂ ਲਾਤਾ ਸੀ ਉਹਨਾਂ ਨੇ ਮੁੜ ਕੇ ਕੋਰਟ ਦੇ ਵਿੱਚ ਨਹੀਂ ਨਾ ਚੱਲਿਆ। ਫਿਰ ਉਹਨੇ ਜਿਹੜੀ ਧਾਰਾ ਬਣਦੀ ਆ ਮੋਹਰ ਲਾ ਕੇ ਸਾਈਨ ਕਰਕੇ ਫਿਰ ਆਉਣੀ ਆ ਤੇ ਆਣੇ ਆਉਣੀ ਫਿਰ ਇਹਨਾਂ ਨੇ ਪੱਕਾ ਕਈ ਵਾਰ ਇਹ ਹੁੰਦਾ ਵੀ ਜਦੋਂ ਕੋਰਟ ਦੇ ਵਿੱਚ ਕੇਸ ਹੁੰਦਾ ਨਾ, ਇੱਥੇ ਸਿੰਘ ਬੈਠਾ ਹੁੰਦਾ, ਉਹ ਨਿਹੰਗ ਸਿੰਘ ਹੈ ਲੁਧਿਆਣੇ ਤੋਂ, ਉਹਨੂੰ ਪਤਾ ਨਾ ਪ੍ਰਦੀਪ ਥੱਲਿਓਂ ਬਣਦੇ ਜੁਰਮ ਦੀ ਧਾਰਾ ਲਾ ਕੇ ਤੁਰੀਏ ਨਾ ਫਿਰ ਸਾਨੂੰ ਕੋਰਟ ਤੋਂ ਮੁਸ਼ਕਿਲ ਨਹੀਂ। ਅੱਗੇ ਬੜਾ ਹੀ ਤੁਹਾਡੇ ਨਾਲ ਸਹਿਮਤ ਆ, ਜੋ ਉਹਨਾਂ ਨਾਲ ਗੱਲਾਂ ਕੀਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਤੁਸੀਂ ਕਹੋ ਵੀ ਉੱਥੇ ਕੁਛ ਹੋਰ ਕੀਤਾ ਸਾਨੂੰ ਕੁਛ ਭਾਈ ਸਾਹਿਬ ਜੀ ਜਾਂ ਤੇ ਆਪਾਂ ਇੰਜੋ ਜਿਹੜੇ ਡਿਪਟੀ ਬੈਠੇ ਆ ਜਾਂ ਤਾਂ ਆਪਾਂ ਨੂੰ ਸਵੇਰ ਦਾ ਜੇ ਟਾਈਮ ਆਉਂਦੇ ਤਾਂ ਉਹਨਾਂ ਨੇ ਕਿੰਨੇ ਵਜੇ ਤੁਸੀਂ ਸਾਨੂੰ ਕਾਪੀ ਦਿੰਦੇ ਜੀ? ਉਹ ਦਿੰਦੇ ਨੀ, ਉਹ ਨੀ ਦਿੰਦੇ ਉਹ ਸਾਨੂੰ ਕਾਫੀ ਦਾ ਟਾਈਮ ਦਿਓ। ਇੱਥੇ ਸਿਰਫ ਭੁੰਜੇ ਤਲਵਾਰਾਂ ਮਾਰੀ ਜਾਂਦੇ ਆ, ਆਹ ਮਤਲਬ ਨਹੀਂ ਦਿਖਾਉਣਾ, ਮੁੜ ਕੇ ਆਪਣੇ ਦਿਮਾਗ ਨਹੀਂ ਲੈਂਦੇ। ਜੇ ਆਪਾਂ ਤਰੀਕੇ ਨਾਲ ਨਹੀਂ ਤੁਰਾਂਗੇ ਆਪਾਂ ਨੂੰ ਕਾਮਯਾਬੀ ਨਹੀਂ ਮਿਲਦੀ, ਜੇ ਆਪਾਂ ਤਰੀਕੇ ਨਾਲ ਚੱਲਾਂਗੇ ਆਪਾਂ ਨੂੰ ਕਾਮਯਾਬੀ ਮਿਲਦੀ। ਮੈਂ ਭਾਈ ਸਾਹਿਬ ਜਾਂ ਤਾਂ ਆਪਾਂ ਨੂੰ ਟਾਈਮ ਦੇ ਦੇਣ, ਜਿੱਦਾਂ ਉਹਨੇ ਆਪਾਂ ਨੂੰ ਦਿੱਤਾ ਵੀ ਸ਼ਾਮ ਦਾ, ਆਪਾਂ ਨੂੰ ਸਵੇਰ ਦਾ ਹੀ ਦੇ ਦੇਣ, ਉਹ ਦੇ ਰਹੇ ਜੀ ਟਾਈਮ, ਟਾਈਮ ਨਹੀਂ ਨਾ ਕਾਪੀ ਦਾ ਨਹੀਂ ਨਾ ਦੇ ਦੇ ਆਪਾਂ ਨੂੰ। ਇਹਨੂੰ ਪਤਾ ਵੀ ਅਸੀਂ ਧੱਕੇ ਨਾਲ ਲਵਾਈ ਸੀ ਨਾ ਉਹਦੇ ਤੇ ਧਾਰਾ, ਇਹਨੂੰ ਪੁੱਛੋ ਵੀ ਹਾਈ ਕੋਰਟ ਦੇ ਜੱਜ ਨੇ ਇਹਨੂੰ ਕੀ ਕਿਹਾ, ਉਹ ਸਾਹਮਣੇ ਕੋਲ ਮੰਨਦੇ ਨੂੰ ਮੇਰੇ ਨਾਲ ਕਮਿਸ਼ਨਰ ਤਰੀਕ ਦੇ ਗਿਆ ਸੀ, ਮੇਰੇ ਨਾਲ ਜਿਹੜਾ ਅੰਦਰ ਡਿਪਟੀ ਬੈਠਾ ਸਾਡੇ ਲੁਧਿਆਣੇ ਦਾ ਹੀ ਆ, ਉਹ ਵੀ ਮੇਰਾ ਤਰੀਕ ਦੇ ਗਿਆ ਸੀ, ਉਹ ਵੀ ਪੰਜ ਵਾਰਾਂ ਕੀਤੀ ਗੱਲ।
ਸ਼ਰਾਬ ਨੂੰ ਅੰਮ੍ਰਿਤ ਕਿਹਾ ਸੀ ਉਸ ਪਰਚੇ ਦੀ ਗੱਲ ਹੈ ਮੁਫਤ ਦੀ ਗੱਲ ਕਰੋ ਸਾਰਾ ਨਿਚੋੜ ਨਿਕਲੇ ਗਿਆ ਟਾਈਮ ਦਿੰਦੇ ਮਨ ਲੋ ਵੀ ਜੇ ਆਪਾਂ ਨੂੰ ਕੱਲ ਦਾ ਸਮਾਂ ਮਿਲੇ ਸ਼ਾਮ ਨੂੰ ਅਸੀਂ ਤੁਹਾਨੂੰ ਲੈਟਰ ਦੇ ਦਿੰਦੇ ਫਿਰ ਆਪਾਂ ਕਿੱਦਾਂ ਕੀ ਕਰਾਂਗੇ ਜੇ ਮੰਨ ਲਓ ਕਿ ਆਪਾਂ ਨੂੰ ਕੱਲ੍ਹ ਤੋਂ ਕੱਲ੍ਹ ਨੂੰ ਤਾਂ ਨਹੀਂ ਦਿੰਦੇ ਨਾ ਤੁਸੀਂ ਕਿਤੇ ਜਾਣਾ ਨਾ ਅਸੀਂ ਕਿਤੇ ਜਾਣਾ ਨਾ ਖਾਣੇ ਵਾਲਾ ਨਾ ਆਪਾਂ ਇੱਥੇ ਆ ਕੇ ਫਿਰ ਆਪਾਂ ਸੱਚਮੁੱਚ ਇਹ ਗੱਲ ਤੁਰੇ ਹਾਂ ਦਿਲੋਂ ਸਾਰੇ ਅਸੀਂ ਤਾਂ ਆਉਣਾ ਫਿਰ ਜੇ ਆਪਾਂ ਨੂੰ ਮੰਨ ਲਓ ਇੱਕ ਦਿਨ ਬਾਅਦ ਫਿਰ ਦੁਬਾਰਾ ਆਉਣਾ ਪੈਂਦਾ ਫਿਰ ਉੱਥੇ ਦਿਹਾੜੀਆਂ ਛੱਡ ਕੇ ਫਿਰ ਤਾਂ ਗੁਰੂ ਅੱਛਾ ਮੇਰੀ ਗੱਲ ਤਾਂ ਨਾ ਗੁੱਸਾ ਨਾ ਭਰਾ ਫਿਰ ਵੀ ਗੱਲ ਕਰਨਾ ਚਾਹੀਦੀ ਆਪਾਂ ਜੇ ਬਾਹਰ ਜਾ ਕੇ ਫੈਸਲਾ ਤਾਂ ਕਹਿ ਦਿੰਦੇ ਸੀ ਆਹ ਕਰ ਲਓ ਮੰਨ ਲਓ ਆਪਾਂ ਨੂੰ ਵੀ ਕਹਿ ਦਿੰਦੇ ਹਾਂ ਅਸੀਂ ਕਰ ਹੀ ਲੈਂਦੇ ਹਾਂ ਮੈਂ ਜਾਂਦੇ ਤੁਹਾਡੇ ਨਾਲ ਕਿਹਾ ਸੱਚ ਪਤਾ ਕੀ ਜੇ ਅਸੀਂ ਰਾਤ ਨੂੰ ਦੱਸ ਦੇ ਰਹੇ ਥੋੜੇ ਦਿਨ ਹੋ ਗਏ ਆ ਜਿਹੜੀ ਉਹ ਜਨਾਨੀ ਨੇ ਪੈਟਰੋਲ ਪਾ ਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਭਜਨ ਉਹ ਸਾਨੂੰ ਪਤਾ ਵੀ ਅਸੀਂ ਰਾਤ ਨੂੰ ਉੱਥੇ ਕਰਨੇ ਦੇ ਕਿੰਨੇ ਜਾਣੇ ਪਤਾ ਜੇ ਆਪਾਂ ਨੂੰ ਉਹ ਕੱਲ ਸ਼ਾਮ ਦਾ ਪੱਕਾ ਨਹੀਂ ਚੁਕਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੁਖੋ ਜਿਹੜੇ ਆਪੋ ਆਪਣੇ ਵਿਚਾਰ ਆ ਉਹ ਸਾਰਿਆਂ ਨੇ ਸਾਂਝੇ ਕੀਤੇ ਜੇਕਰ ਐਫ ਆਈ ਆਰ ਦੀ ਨਕਲ ਦਾ ਉਹ ਕੱਲ੍ਹ ਦਾ ਸ਼ਾਮ ਦਾ ਆਪਾਂ ਨੂੰ ਸਹਿਮ ਦਿੰਦੇ ਆ ਤੇ ਆਪਾਂ ਕੀ ਕੱਲ੍ਹ ਸ਼ਾਮ ਤੱਕ ਇਸ ਮਤੇ ਨਾਲ ਜਾਂ ਇਸ ਕਾਰਜ ਨਾਲ ਇਸ ਕਾਰਜ ਨਾਲ ਆਪਾਂ ਸਾਰੇ ਸਹਿਮਤ ਆ ਜੇ ਮੰਨ ਲਓ ਹੱਥ ਨਹੀਂ ਖੜੇ ਕਰਨੇ ਹੱਥ ਖੜੇ ਕਰੀ ਦਿੰਦੇ ਉਦੋਂ ਜਦੋਂ ਹਾਰ ਜਾਈਏ ਨਹੀਂ ਹੱਥ ਨਹੀਂ ਆਪਾਂ ਖੜੇ ਕਰਨੇ ਹੱਥ ਖੜੇ ਉਹ ਕਰਦਾ ਹੁੰਦਾ ਜਿਹੜਾ ਹਥਿਆਰ ਸੁੱਟ ਦੇਵੇ ਹਾਰ ਜਾਵੇ ਕਿਸੇ ਦੀ ਅਧੀਨਗੀ ਮੰਨ ਲਵੇ ਉਹ ਹੱਥ ਖੜੇ ਕਰਦਾ ਹੁੰਦਾ ਨਹੀਂ ਆਪਾਂ ਹੱਥ ਨਹੀਂ ਖੜੇ ਕਰਨੇ ਆਪਾਂ ਕੱਲ ਸ਼ਾਮ ਤੱਕ ਦਾ ਜੇ ਪ੍ਰਸ਼ਾਸਨ ਨੂੰ ਟਾਈਮ ਦੇ ਦਈਏ ਜੇ ਕੱਲ ਤੱਕ ਸ਼ਾਮ ਤੱਕ ਪ੍ਰਸ਼ਾਸਨ ਆਪਾਂ ਨੂੰ ਪਰਚੇ ਦੀ ਨਕਲ ਨਹੀਂ ਦਿੰਦਾ ਗੁਰਮੁਖੋ ਆਪਾਂ ਗੁਰੂ ਵਾਸਤੇ ਆਉਣਾ ਨਾ ਤੁਸੀਂ ਮੇਰੇ ਹੱਥਾਂ ਨੇ ਆਉਣਾ ਨਾ ਮੈਂ ਤੁਹਾਡੇ ਵਾਸਤੇ ਆਉਣਾ ਜਿਨ੍ਹਾਂ ਦੇ ਅੰਦਰ ਤੇ ਗੁਰੂ ਦਾ ਪਿਆਰ ਆ ਗੁਰੂ ਦਾ ਦੁੱਖ ਆ ਉਹ ਕੱਲ ਨੂੰ ਵੀ ਆ ਜਾਣਗੇ ਤੇ ਜਿਨ੍ਹਾਂ ਨੇ ਨਹੀਂ ਆਉਣਾ ਉਹ ਅੱਜ ਵੀ ਨਹੀਂ ਆਏ ਇਸ ਕਰਕੇ ਮੇਰੀ ਸਾਰੇ ਸਿੰਘਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਜਜ਼ਬਾਤਾਂ ਦੇ ਵਾਹਿਗੁਰੂ ਜਜ਼ਬੇ ਦੇ ਨਾਲ ਜਨ ਸ਼ਕਤੀ ਜ਼ਰੂਰ ਰੱਖਿਆ ਕਰੋ ਜੇਕਰ ਆਪਾਂ ਨੂੰ ਪ੍ਰਸ਼ਾਸਨ ਕੱਲ੍ਹ ਤੱਕ ਦਾ ਸਮਾਂ ਦਿੰਦਾ ਕਿ ਕੱਲ੍ਹ ਸ਼ਾਮ ਤੱਕ ਤੁਹਾਨੂੰ ਅਸੀਂ ਪਰਚੇ ਦੀ ਨਕਲ ਦੇ ਦਿਆਂਗੇ ਕਿ ਆਪਾਂ ਸਾਰੇ ਇਹਦੇ ਨਾਲ ਸਹਿਮਤ ਹਾਂ ਦੇਖੋ ਜੇ ਤੇ ਪ੍ਰਸ਼ਾਸਨ ਨੇ ਸਾਨੂੰ ਟਾਈਮ ਦਿੱਤਾ ਕੱਲ ਸ਼ਾਮ ਨੂੰ ਤੇ ਤੁਹਾਨੂੰ ਪਰਚੀ ਦੀ ਨਕਲ ਦੇ ਦੇਵਾਂਗੇ ਪ੍ਰਸ਼ਾਸਨ ਵਾਲਿਆਂ ਨੇ ਇੱਥੇ ਬਿਲਕੁਲ ਨਹੀਂ ਆਉਣਾ ਕਿਉਂਕਿ ਤੁਹਾਡੀ ਗਿਣਤੀ ਜ਼ਿਆਦਾ ਆ ਇਸ ਕਰਕੇ ਉਹ ਨਹੀਂ ਆਉਣਗੇ ਉੱਥੇ ਆਪਣੇ ਦਫ਼ਤਰ 'ਚ ਬਹਿ ਕੇ ਗੱਲ ਕਰਨਗੇ ਜੇ ਤੇ ਕੱਲ੍ਹ ਸ਼ਾਮ ਤੱਕ ਦਾ ਸਮਾਂ ਆਪਾਂ ਨੂੰ ਦਿੰਦਾ ਅਸੀਂ ਤੁਹਾਡੇ ਨਾਲ ਆ ਕਰਕੇ ਇੱਥੇ ਸਾਂਝਾ ਕਰ ਲਾਂਗੇ ਜੇ ਪ੍ਰਸ਼ਾਸਨ ਨੇ ਕੋਈ ਟਾਲ ਮਟੋਲ ਕੀਤਾ ਜੇ ਸਾਨੂੰ ਭਰਵਾਉਂਦਾ ਹੋਇਆ
ਉਹ ਵੀ ਤੁਹਾਡੇ ਨਾਲ ਇੱਥੇ ਆ ਕੇ ਮੀਡੀਆ ਤੇ ਸਾਰੀ ਗੱਲ ਸਾਂਝੀ ਕਰਨ ਲਈ ਹੁਣ ਅਸੀਂ ਪ੍ਰਸ਼ਾਸਨ ਤੋਂ ਟਾਈਮ ਲੈ ਕੇ ਆਉਂਦੇ ਹਾਂ ਕਿ ਅਸੀਂ ਟਾਈਮ ਲਾਉਣ ਵਾਸਤੇ ਸੰਗਤ ਦਾ ਸੰਗਤ ਦੀ ਇਜਾਜ਼ਤ ਹੋਵੇ ਤਾਂ ਅਸੀਂ ਜਾਈਏ ਪ੍ਰਸ਼ਾਸਨ ਦੇ ਕੋਲੇ ਗੱਲ ਕਰਨ ਵਾਸਤੇ ਸਰਕਾਰੀ ਅਫਸਰ ਕਦੇ ਵਾਸਤੇ ਲਿਖਤੀ ਨਹੀਂ ਦਿੰਦਾ ਲਿਖਤੀ ਦੇਣ ਉਹਨੂੰ ਪਰਚੇ ਨਹੀਂ ਨਿਕਲਣਾ ਸਮਾਂ ਨਹੀਂ ਉਹਦੇ ਵਾਸਤੇ ਲਿਖ ਕੇ ਦਿੰਦਾ ਹੁੰਦਾ ਇਹ ਵਿਸ਼ਵਾਸ ਹੀ ਹੁੰਦਾ ਜੇ ਤੁਸੀਂ ਸਾਡੇ ਤੇ ਯਕੀਨ ਕਰਦੇ ਹਾਂ ਤੇ ਆਪਾਂ ਕੱਲ੍ਹ ਸ਼ਾਮ ਤੱਕ ਦਾ ਪਰਚੇ ਦਾ ਸਮਾਂ ਲੈ ਲੈਂਦੇ ਗੁਰਮੁਖੋ ਜਿਹੜੀ ਧਰਨੇ ਦੀ ਤੁਸੀਂ ਗੱਲ ਕਰਦੇ ਆ ਨਾ ਉਹ ਐਸ ਐਸ ਪੀ ਦੇ ਦਫ਼ਤਰ ਦੇ ਅੱਗੇ ਕੱਲ੍ਹ ਦਾ ਧਰਨਾ ਸਿੰਘਾਂ ਨੇ ਲਾਇਆ ਉੱਥੇ ਉਹ ਨਿਰੰਤਰ ਧਰਨਾ ਚੱਲਦਾ ਤੇ ਸਾਨੂੰ ਤੇ ਸਾਰਿਆਂ ਨੂੰ ਕਈਆਂ ਨੂੰ ਪਤਾ ਨੀ ਉੱਥੇ ਧਰਨੇ ਲੱਗੇ ਦਾ ਮੈਂ ਸਾਰੀ ਸੰਗਤ ਨੂੰ ਦੱਸਦਾ ਨੀ ਕੱਲ੍ਹ ਦਾ ਧਰਨਾ ਐਸ ਐਸ ਪੀ ਦੇ ਦਫ਼ਤਰ ਦੇ ਅੱਗੇ ਲੱਗਾ ਉਹ ਵੀ ਉਹਨਾਂ ਦੇ ਕੋਲੋਂ ਕੱਲ੍ਹ ਸ਼ਾਮ ਦਾ ਟਾਈਮ ਮੰਗਦੇ ਆ ਉਹ ਕੱਲ੍ਹ ਸ਼ਾਮ ਦਾ ਟਾਈਮ ਮੰਗਦੇ ਵੀ ਕੱਲ੍ਹ ਸਾਨੂੰ ਸ਼ਾਮ ਤੱਕ ਦਾ ਟਾਈਮ ਦਿਓ ਅਸੀਂ ਤੁਹਾਨੂੰ ਜ਼ਰੂਰ ਦੇਵਾਂਗੇ ਜਿਹੜੀ ਐਫ ਆਈ ਆਰ ਦੀ ਨਕਲ ਹੈ ਜ਼ਰੂਰ ਕੱਲ੍ਹ ਸ਼ਾਮ ਨੂੰ ਦੇਵਾਂਗੇ ਜੇ ਨਾ ਦੇਣਗੇ ਤੇ ਆਪਾਂ ਗੁਰੂ ਵਾਸਤੇ ਆਉਣਾ ਆਪਣੇ ਨਿੱਜੀ ਸਵਾਰਥਾਂ ਵਾਸਤੇ ਥੋੜ੍ਹਾ ਆਉਣਾ ਤੇ ਜੇ ਸਾਡੇ ਨਿੱਜੀ ਸਵਾਰਥ ਹੈ ਵੀ ਅੱਜ ਆ ਕੇ ਸਾਡੇ ਤੋਂ ਕੱਲ੍ਹ ਨੂੰ ਆਇਆ ਨਹੀਂ ਜਾਣਾ ਫਿਰ ਸਾਡਾ ਗੁਰੂ ਦੇ ਨਾਲ ਕੋਈ ਪਿਆਰ ਨਹੀਂ ਹੈ ਹੁਣ ਅਸੀਂ ਤੁਹਾਡੀ ਇਜਾਜ਼ਤ ਦੇ ਨਾਲ ਪ੍ਰਸ਼ਾਸਨ ਦੇ ਨਾਲ ਦੁਬਾਰਾ ਫਿਰ ਪੰਜ ਛੇ ਸਿੰਘ ਜਾ ਕੇ ਗੱਲ ਕਰਦੇ ਹਾਂ ਉਹਨਾਂ ਚਿਰ ਤੱਕ ਸਾਰੇ ਸਿੰਘਾਂ ਨੇ ਇਹ ਦੇਖੋ ਜਿਹੜੇ ਮੀਡੀਆ ਵਾਲੇ ਆ ਨਾ ਇਹ ਆਪਣਾ ਇੱਕ ਅੰਗ ਆ ਗੁਰਮੁਖੋ ਇਹਨਾਂ ਦੇ ਨਾਲ ਤੂੰ ਮੈਂ ਵਿੱਚ ਕਦੇ ਨਹੀਂ ਆਈਦਾ ਹੁੰਦਾ ਕਿਉਂਕਿ ਇਹਨਾਂ ਦੇ ਜ਼ਰੀਏ ਆਪਣੀ ਗੱਲ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਗਈ ਆ ਇਸ ਕਰਕੇ ਮੀਡੀਆ ਵਾਲੇ ਆਪਣਾ ਇੱਕ ਹਿੱਸਾ ਹੈ ਤੇ ਜਿਹੜਾ ਸਾਰਾ ਹਿੱਸਾ ਹੁੰਦਾ ਨਾ ਉਹਨੂੰ ਜੋੜੀਦਾ ਹੁੰਦਾ ਉਹਨੂੰ ਤੋੜੀਦਾ ਨਹੀਂ ਇਸ ਕਰਕੇ ਗੁੱਸਾ ਨਾ ਕਰਿਓ ਸਾਰੇ ਸਿੰਘਾਂ ਦਾ ਮੀਡੀਆ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਆਓ ਆਪਾਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਗੱਲ ਕਰਦੇ ਹਾਂ ਉਹ ਕੀ ਕਹਿੰਦੇ ਆ ਉਹ ਵਿਚਾਰ ਅਸੀਂ ਤੁਹਾਡੇ ਨਾਲ ਆ ਕਰਕੇ ਫਿਰ ਸਾਂਝੇ ਕਰਾਂਗੇ ਉਹਨਾਂ ਚਿਰ ਸਾਰਿਆਂ ਨੇ ਇੱਥੇ ਅਮਨ ਸ਼ਾਂਤੀ ਦੇ ਨਾਲ ਬੈਠੇ ਰਹਿਣਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੀਡੀਆ